डॉक्टर नरेंद्र सिंह कपूर की पुस्तक है सचो सच अमरीका दा सफरनामा। पहला अंग, दुनिया दा सब तो वड्डा मेला। अमरीका अंदर दाखिल होने दे अनेक राह हन, पर बाहर निकलन लई कोई दरवाज़ा नहीं। लखां लोग अमरीका वेखण गए पर अजे तक नहीं परते। अमरीका नूं वेख के इंज प्रतीत हुंदा है कि जिहड़ा पूजा पाठ असीं करदे हाँ उहदा फल अमरीकन लोग भोग रहे हन। असीं पूजा पाठ नूं ही अपना काम बना लिया है, जबकि उह काम नूं भी पूजा वाली शरधा नाल करदे हन। अमरीका दी अमीरी नूं वेख के उन्नी हैरानी नहीं हुई जिन्ना भारत दी गरीबी दा डूंघा अहसास होया। अमरीका विच मुढ़ले दिनां दौरान मेरी हालत उस व्यक्ति वाली सी जिहड़ा अपने किसी बहुत अमीर रिश्तेदार दे घर बुलाया तां जांदा है, पर सहमिया सहमिया डरिया डरिया उदास उदास दिखाई दिंदा है। साडे देश विच किसी दा हाल पुछ वेखो, अगों उत्तर मिलेगा कुछ कट गई है, बाकी रहिंदी भी कट जाएगी। जो दिन गुजर जाए शुक्र है, दिन कट्टी कर रहे हैं आदि। ये सारे उत्तर सज़ा भुगत रहे कैदियों के मन की स्थिति नूं बयान करते हैं। असी जून हंडाउण आए हाँ, साडा उद्देश जीवन नूं मानना नहीं, इस दुर्लभ जीवन नूं प्रभु भगती विच लाउणा है, उसका भाणा मनना है। अमरीका की अमीरी, उत्थों की विशालता, उस थां की सुंदरता नूं वेख के भारत की गरीबी के कारणों नूं समझण विच बहुती देर नहीं लगती। साडा रब साडी गरीबी विच साडा भाईवाल है। वसदे रहन मेरे दोस्त ते दोस्तां वर्गे रिश्तेदार, जिन्हां दे घरां दे थिंदे बूहे महबूब दीआं बाहां वांग खुल्ले सन। मैं भी अपने मत्थे विच आसां दा दीवा बाल के निकलिया सां। उन्हां दे मुखड़िआं उत्ते माल गड्डी जिन्नी लम्मी मुस्कुराहट ने मैनूं कोलंबस वाला भरोसा दित्ता सी। उन्हां ने एक बाल वांग मैनूं अपने कंधाड़े चुक लिया। उन्हां दे कंधाड़े चढ़ के मैं यूरोप ते अमरीका वेख्या है। बिना सिर दे भारत वापस आ गया हाँ, सिर तां उन्हां दे शुकराने विच चुकिया उत्थे ही रह गया है। उन्हां ने मैनूं भज भज के अमरीका विखाया, उन्हां नूं मेरे नालों भी वधेरे चा सी। उत्थे महसूस होया कि दोस्ती विच किन्ना निघ हुंदा है। उत्थे पहुँच के महसूस होया कि 10 वरे पहला आना चाहीदा सी। अमरीका नूं वेख के उमंग उठी कि उत्थे ही जमना चाहीदा सी। यूरोप भावें बुढ़ा हो रहा है, पर अमरीका जवान है। जवानी दा जो भी सुपना किसी व्यक्ति ने चित्रिया होया है, वह उसनों अमरीका विच सहजे लभ पाएगा। अमरीका विच कुराहे पई जवानी भी दिसेगी, भोग विलास विच उलझी जवानी भी वेखोगे, अणगाहियां मंजिलों वल तुहानू वहीरां घत रही जवानी भी दिखाई देगी। अमरीका की जवानी के इन्ने रंग ते रूप हन कि भारत की जवान पीढ़ी नाल उसकी तुलना करनी योग प्रतीत नहीं हुंदी। अमरीका हर पक्षों जवान है, शरीर वालों, दिमाग वालों, आदर्शों वालों, उद्देशों वालों। अमरीका उछल उछल डुल डुल पैंदा देश है। अमरीका की विशालता, अमरीका की अमीरी, अमरीका की जवानी ते अमरीका की सुंदरता नूं मानन लई उन्ना ही विशाल, उन्ना ही अमीर, उन्ना ही जवान ते उन्ना ही सुंदर दिल चाहिए। जिन्हां दी नज़र विच टीर है, वह अमरीका नूं सही कोण तो नहीं वेख सकते। साडी गरीबी इन्नी संघणी ते विशाल है कि असी अमरीका की अमीरी ते विशालता दा अनुमान नहीं ला सकते। सो अमरीका नूं भंडण लई असी अनेक वाक घड़ ले हन। ये वाक साडी कंगाली दा मुजहरा हन। अमरीका नूं सुंगड़े ते संकोचे हुए दिल नाल वेखना अपने आप नाल वधीकी है। अमरीका बारे हर व्यक्ति ने बड़ा कुछ सुनिया हुंदा है, पर उत्थे पहुँच के सब कुछ इन्ना वक्खरा ते सोहना विखाई देंदा है कि सानू अपनी सोच उत्ते शर्म आउण लग पैंदी है। पर अमरीका किसी नूं शर्मसार नहीं होण दिंदा। अमरीका नूं वेख के मैनूं एक कहानी याद आई। एक वारी खुले समुंदर दी एक मछली एक खूह विच आ डिगी। खूह दे डड्डू ने पुछया, तू कित्थों आई है? उत्तर मिलिया, समुंदर विचों। डड्डू ने पुछया, समुंदर किन्ना वड्डा है?
ਮੱਛਲੀ ਨੇ ਦੱਸਿਆ ਬਹੁਤ ਹੀ ਵੱਡਾ, ਉੱਥੇ ਬਹੁਤ ਪਾਣੀ ਹੁੰਦਾ। ਡੱਡੂ ਨੇ 2 ਇੰਚ ਛਾਲ ਮਾਰ ਕੇ ਕਿਹਾ ਇੰਨਾ ਪਾਣੀ ਹੁੰਦਾ ਹੋਵੇਗਾ। ਪਰ ਮੱਛਲੀ ਨੇ ਕਿਹਾ ਨਹੀਂ, ਉੱਥੇ ਬਹੁਤ ਪਾਣੀ ਹੁੰਦਾ। ਡੱਡੂ ਛਾਲਾਂ ਮਾਰ ਮਾਰ ਪਾਣੀ ਦੀ ਵਿਸ਼ਾਲਤਾ ਦਾ ਅਨੁਮਾਨ ਲਾਉਂਦਾ ਰਿਹਾ, ਪਰ ਮੱਛਲੀ ਲਗਾਤਾਰ ਕਹਿੰਦੀ ਰਹੀ ਕਿ ਉੱਥੇ ਬਹੁਤ ਪਾਣੀ ਹੁੰਦਾ। ਸਾਰੇ ਡੱਡੂਆਂ ਨੇ ਰਲ ਕੇ ਸਰਬਸੰਮਤੀ ਨਾਲ ਫੈਸਲਾ ਕੀਤਾ ਕਿ ਮੱਛਲੀ ਝੂਠ ਬੋਲਦੀ ਹੈ, ਇਸ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਅਮਰੀਕਾ ਬਾਰੇ ਸਾਡੀ ਸੋਚ ਵੀ ਡੱਡੂਆਂ ਵਾਲੀ ਹੈ। ਅਮਰੀਕਾ ਦੀ ਆਬਾਦੀ ਭਾਰਤ ਦਾ 3ਜਾ ਹਿੱਸਾ ਹੈ। ਅਮਰੀਕਾ ਦਾ ਇਲਾਕਾ ਭਾਰਤ ਤੋਂ 3 ਗੁਣਾ ਹੈ। ਅਮਰੀਕਾ ਪਹੁੰਚ ਕੇ ਸਭ ਤੋਂ ਪਹਿਲਾਂ ਮੈਨੂੰ ਮੁਹੰਮਦ ਇਕਬਾਲ ਯਾਦ ਆਇਆ, ਜਿਸ ਨੇ ਹਿੰਦੁਸਤਾਨ ਨੂੰ ਸਾਰੀ ਦੁਨੀਆ ਤੋਂ ਸੋਹਣਾ ਦੱਸਿਆ ਸੀ। ਮੈਨੂੰ ਲੱਗਿਆ ਮੁਹੰਮਦ ਇਕਬਾਲ ਝੂਠ ਬੋਲਦਾ ਰਿਹਾ। ਫਿਰ ਮੈਨੂੰ ਆਪਣੇ ਦੇਸ਼ ਦੇ ਮਹਾਂਪੁਰਸ਼ ਯਾਦ ਆਏ, ਜਿਨ੍ਹਾਂ ਦੇ ਉਪਦੇਸ਼ਾਂ ਨੇ ਸਾਨੂੰ ਕੰਮ ਵੱਲੋਂ ਹਟਾ ਕੇ ਮੁਕਤੀ ਪ੍ਰਾਪਤ ਕਰਨ ਦੇ ਰਾਹ ਪਾਇਆ। ਭਾਰਤ ਵਿੱਚ ਧਰਮਾਂ ਦੀ ਮਾਨਤਾ ਹੈ ਹੀ ਇਸ ਕਰਕੇ ਕਿਉਂਕਿ ਭਾਰਤ ਗਰੀਬ ਹੈ। ਧਰਮ ਗਰੀਬੀ 'ਚ ਪਲਦੇ ਹਨ। ਜਿਸ ਦਿਨ ਸਮਾਜ ਅਮੀਰ ਹੋ ਜਾਏਗਾ, ਉਸ ਦਿਨ ਮਹਾਂਪੁਰਸ਼ਾਂ ਨੂੰ ਲੱਭਣਾ ਔਖਾ ਹੋ ਜਾਏਗਾ। ਯੂਰਪ ਅਤੇ ਅਮਰੀਕਾ ਅਮੀਰ ਹੈ, ਉੱਥੇ ਕਿਸੇ ਮਹਾਂਪੁਰਸ਼ ਦਾ ਪੈਦਾ ਹੋਣਾ ਲਗਭਗ ਅਸੰਭਵ ਹੈ। ਫਿਰ ਮੈਨੂੰ ਗਾਂਧੀ ਜੀ ਯਾਦ ਆਏ, ਜਿਨ੍ਹਾਂ ਨੇ ਰਾਮ ਰਾਜ ਦਾ ਸੁਪਨਾ ਦਿੱਤਾ ਸੀ। ਰਾਮ ਰਾਜ ਇੱਕ ਪੁਰਾਣੀ ਅਤੇ ਪਛੜੀ ਹੋਈ ਸਮਾਜਿਕ ਹਾਲਤ ਹੈ। ਰਾਮ ਰਾਜ ਦੇ ਅਰਥ ਸਾਮੰਤਵਾਦ ਤੋਂ ਹਨ। ਰਾਮ ਰਾਜ ਭਵਿੱਖ ਦੀ ਸਮਾਜ ਯੋਜਨਾ ਨਹੀਂ, ਬੀਤੇ ਦੀ ਪਛੜੀ ਅਤੇ ਹੋਈ ਗੁਜ਼ਰੀ ਹਾਲਤ ਹੈ। ਜਿੱਥੋਂ ਰੱਬ ਲੰਘ ਜਾਏ ਉੱਥੇ ਧੂੜ ਉੱਡਦੀ ਰਹਿ ਜਾਂਦੀ ਹੈ। ਰਾਮ ਦਾ ਰੱਬ ਗੁਜ਼ਰ ਚੁੱਕਾ ਹੈ, ਮਹਾਂਵੀਰ ਦਾ ਰੱਥ ਲੰਘ ਚੁੱਕਾ ਹੈ, ਗਾਂਧੀ ਦਾ ਰੱਥ ਜਾ ਚੁੱਕਾ ਹੈ। ਅਸੀਂ ਕਦੋਂ ਤੱਕ ਉਸ ਧੂੜ ਨੂੰ ਵੇਖਦੇ ਰਹਾਂਗੇ, ਕਦੋਂ ਤੱਕ ਉਸ ਧੂੜ ਨੂੰ ਪੂਜਦੇ ਰਹਾਂਗੇ? ਗਾਂਧੀ ਜੀ ਨੇ ਵਿਗਿਆਨ ਦੇ ਕੇਵਲ ਦੋਸ਼ ਹੀ ਵੇਖੇ ਸਨ, ਵਿਗਿਆਨ ਦੇ ਗੁਣ ਉਹਨਾਂ ਨੂੰ ਦਿਖਾਈ ਨਹੀਂ ਦਿੱਤੇ। ਜੇ ਅਸੀਂ ਗਾਂਧੀ ਜੀ ਦੀ ਹੀ ਮੰਨਦੇ ਰਹੇ ਤਾਂ ਮਨੁੱਖ ਜਾਤ ਕਰੜੀ ਮਿਹਨਤ ਤੋਂ ਕਦੇ ਮੁਕਤ ਨਹੀਂ ਹੋਏਗੀ। ਜੇ ਇੱਕ ਆਦਮੀ ਆਪਣੇ ਲਈ ਕੱਪੜਾ ਬਣਾਉਂਦਾ ਰਹੇ ਤਾਂ ਉਹਨੂੰ 3-4 ਘੰਟੇ ਰੋਜ਼ ਚਰਖਾ ਕੱਤਣਾ ਪਏਗਾ। ਜੇ ਉਸ ਉੱਤੇ ਨਿਰਭਰ ਕੋਈ ਹੋਰ ਬੰਦਾ ਵੀ ਹੈ ਤਾਂ ਉਹਦੇ 8 ਘੰਟੇ ਰੋਜ਼ ਚਰਖਾ ਚਲਾਉਣ ਉੱਤੇ ਹੀ ਲੱਗ ਜਾਣਗੇ। ਜੋ ਆਦਮੀ ਆਪਣੀ ਕੇਵਲ ਕੱਪੜੇ ਦੀ ਲੋੜ ਪੂਰੀ ਕਰਨ ਲਈ 8 ਘੰਟੇ ਚਰਖਾ ਚਲਾਏਗਾ, ਉਹ ਹੋਰ ਕੁਝ ਵੀ ਕਰੇਗਾ ਕਿ ਨਹੀਂ? ਇਹ ਸਵਾਲ ਸਿਰਫ ਚਰਖੇ ਦਾ ਨਹੀਂ, ਇਹ ਸਵਾਲ ਮਨੁੱਖ ਦੇ ਜੀਵਨ ਵਿੱਚ ਚੇਤਨਾ ਦੇ ਜਨਮ ਅਤੇ ਉਹਦੇ ਵਿਕਾਸ ਦਾ ਹੈ। ਅਸੀਂ ਅਨੇਕਾਂ ਸੰਤ ਪੈਦਾ ਕੀਤੇ ਹਨ, ਪਰ ਫਿਰ ਵੀ ਨਿਊਟਨ ਅਸੀਂ ਪੈਦਾ ਨਹੀਂ ਕੀਤਾ। ਸਾਡੇ ਦੇਸ਼ ਦੀ ਸੋਚ ਨੇ ਕਦੀ ਵੀ ਵਿਗਿਆਨਕ ਦਿਸ਼ਾ ਵੱਲ ਉੱਨਤੀ ਨਹੀਂ ਕੀਤੀ। ਅਸੀਂ ਮਸ਼ੀਨ ਵਿਰੋਧੀ ਹਾਂ, 10-9 ਦੀ ਕਮਾਈ ਵਿੱਚ ਵਿਸ਼ਵਾਸ ਕਰਦੇ ਹਾਂ। ਸੰਕੋਚ ਅਤੇ ਝਿਜਕ ਸਾਡੇ ਵਿਹਾਰ ਦੇ ਆਧਾਰ ਹਨ। ਗਾਂਧੀ ਜੀ ਨੇ ਦੇਸ਼ ਲਈ ਜਿੰਨਾ ਕੰਮ ਕੀਤਾ ਹੈ, ਪੂਰੇ ਇਤਿਹਾਸ ਵਿੱਚ ਕਿਸੇ ਮਨੁੱਖ ਨੇ ਦੇਸ਼ ਲਈ ਇੰਨਾ ਕੰਮ ਨਹੀਂ ਕੀਤਾ। ਪਰ ਹੁਣ ਸਾਨੂੰ ਉਸ ਗਾਂਧੀ ਦੀ ਲੋੜ ਹੈ ਜੋ ਅਤੀਤ ਉੱਤੇ ਟਿਕੀਆਂ ਸਾਡੀਆਂ ਅੱਖਾਂ ਨੂੰ ਭਵਿੱਖ ਦੇ ਦੁਮੇਲਾਂ ਵੱਲ ਮੋੜ ਦੇਵੇ। 21ਵੀਂ ਸਦੀ ਦੇ ਸਵਾਲ 3ਜੀ ਸਦੀ ਦੇ ਫਾਰਮੂਲਿਆਂ ਨਾਲ ਹੱਲ ਨਹੀਂ ਹੋਣਗੇ। ਅਮਰੀਕਾ ਵਿੱਚ ਘੁੰਮਦਿਆਂ ਮੈਨੂੰ ਭਾਰਤ ਦੇ ਧਾਰਮਿਕ ਸਥਾਨਾਂ ਵਿੱਚ ਸਵਰਗੀ ਜੀਵਨ ਵਾਲੇ ਦਿੱਤੇ ਜਾਣ ਵਾਲੇ ਲਾਰਿਆਂ ਭਰੇ ਉਪਦੇਸ਼ ਯਾਦ ਆਏ, ਜਿਨ੍ਹਾਂ ਨੂੰ ਮਨ ਮੰਨ ਕੇ ਅਸੀਂ ਆਪਣੇ ਜੀਵਨ ਨੂੰ ਨਰਕ ਬਣਾ ਲਿਆ ਹੈ। ਅਮਰੀਕਾ ਅਤੇ ਯੂਰਪ ਦੇ ਲੋਕਾਂ ਨੂੰ ਧਰਮ ਦੀ ਲੋੜ ਨਹੀਂ, ਕਿਉਂਕਿ ਉਹਨਾਂ ਨੂੰ ਆਪਣੀ ਮਿਹਨਤ ਉੱਤੇ ਵਿਸ਼ਵਾਸ ਹੈ। ਉਹਨਾਂ ਲਈ ਧਰਮ ਵਿਸ਼ਾਲ ਜੀਵਨ ਦਾ ਇੱਕ ਪੱਖ ਹੈ। ਸਾਡੇ ਲਈ ਧਰਮ ਹੀ ਸਭ ਕੁਝ ਹੈ। ਉਹਨਾਂ ਦੇ ਸਰੀਰਾਂ ਵਿੱਚ ਕੰਮ ਕਰਨ ਅਤੇ ਜੀਵਨ ਨੂੰ ਮਾਨਣ ਦੀ ਸ਼ਕਤੀ ਅਤੇ ਇੱਛਾ ਹੈ, ਪਰ ਅਸੀਂ ਮੁੱਢੋ ਹੀ ਥੱਕੇ ਹੋਏ ਹਾਂ। ਸਾਡੀ ਜੀਵਨ ਪ੍ਰਤੀ ਪਹੁੰਚ ਹੀ ਨਾ ਪੱਕੀ ਹੈ, ਕਿਉਂਕਿ ਅਸੀਂ ਬੜੇ ਸੁਚੇਤ ਹਾਂ ਕਿ ਇਹ ਨਹੀਂ ਖਾਣਾ, ਇਹ ਨਹੀਂ ਕਰਨਾ, ਇਹ ਨਹੀਂ ਪਹਿਨਣਾ, ਇਹ ਨਹੀਂ ਸੋਚਣਾ। ਉਹਨਾਂ ਨੇ ਮਨੁੱਖੀ ਸਰੀਰ ਨੂੰ ਸਮਝ ਕੇ ਉਹਦੀਆਂ ਲੋੜਾਂ ਦਾ ਅਧਿਐਨ ਕਰਕੇ ਆਪਣੀ ਖੁਰਾਕ ਨਿਰਧਾਰਿਤ ਕੀਤੀ ਹੈ, ਜਦੋਂ ਕਿ ਅਸੀਂ ਤਿਆਗ ਉੱਤੇ ਬਲ ਦਿੰਦੇ ਕੰਗਾਲ ਹੋ ਗਏ ਹਾਂ। ਜੀਵਨ ਪ੍ਰਤੀ ਦ੍ਰਿਸ਼ਟੀਕੋਣ ਸਰੀਰਕ ਸ਼ਕਤੀ ਉੱਤੇ ਨਿਰਭਰ ਕਰਦਾ ਹੈ। ਕਮਜ਼ੋਰ ਸਰੀਰ ਉਤਸ਼ਾਹ ਦੇਣ ਵਾਲਾ ਵਾਤਾਵਰਣ ਨਹੀਂ ਪੈਦਾ ਕਰ ਸਕਦੇ। ਸਰੀਰਕ, ਮਾਨਸਿਕ ਅਤੇ ਰੂਹਾਨੀ ਪੱਖੋਂ ਬਿਮਾਰ ਵਿਅਕਤੀ ਆਗੂ ਨਹੀਂ ਬਣ ਸਕਦੇ। ਖੁਰਾਕ ਦੇ ਪੱਖੋਂ ਜੇ ਅਮਰੀਕਾ ਅਤੇ ਭਾਰਤ ਦਾ ਮੁਕਾਬਲਾ ਕਰਨਾ ਹੋਵੇ ਤਾਂ ਮੇਰੇ ਵਿਚਾਰ 'ਚ ਜਿੰਨਾ ਭੋਜਨ 5 ਕਰੋੜ ਅਮਰੀਕਨ ਖਾਂਦੇ ਹਨ,
ਉਨਾ ਸਾਡੇ ਦੇਸ਼ ਦੀ 90 ਕਰੋੜ ਆਦਮੀ ਆਬਾਦੀ ਖਾਂਦੀ ਹੈ। ਅਸੀਂ ਗਰੀਬ ਨਹੀਂ, ਅਸੀਂ ਗਰੀਬ ਬਣਾ ਦਿੱਤੇ ਗਏ ਹਾਂ। ਅਸੀਂ ਕਮਜ਼ੋਰ ਨਹੀਂ, ਸਾਨੂੰ ਕਮਜ਼ੋਰ ਬਣਾਇਆ ਗਿਆ ਹੈ। ਜਦੋਂ ਅਸੀਂ ਤਕੜੇ ਹੋ ਗਏ, ਉਦੋਂ ਹੀ ਅਸੀਂ ਆਪਣੀ ਨਵੀਂ ਦੁਨੀਆ ਸਿਰਜਾਂਗੇ। ਅਜੇ ਅਸੀਂ ਸਾਫ਼ ਪਾਣੀ ਵੀ ਪੀਣ ਦੇ ਯੋਗ ਨਹੀਂ ਹੋਏ। ਖਾਣ ਪੀਣ ਦੀ ਸਮੱਗਰੀ ਦੀ ਖੁੱਲ੍ਹੀ ਪ੍ਰਾਪਤੀ ਲਈ ਸਾਨੂੰ ਬੜੀ ਲੰਮੀ ਉਡੀਕ ਕਰਨੀ ਪਏਗੀ। ਸਰੀਰਕ ਕਮਜ਼ੋਰੀ ਹੀ ਸਾਡੇ ਕੱਟੜਵਾਦ, ਫਿਰਕਾ ਪ੍ਰਸਤੀ, ਸੰਕੀਰਨਤਾ ਅਤੇ ਆਪਸੀ ਝਗੜਿਆਂ ਦਾ ਕਾਰਨ ਹੈ। ਸਾਡੀਆਂ ਸਮੱਸਿਆਵਾਂ ਸਾਡੀ ਗਰੀਬੀ ਦੀ ਦੇਣ ਹਨ। ਸਾਡੇ ਕੋਲ ਆਪਣੀ ਗਰੀਬੀ ਦੀਆਂ ਸਮੱਸਿਆਵਾਂ ਦੀ ਲੜਾਈ ਲੜਨ ਲਈ ਕੇਵਲ ਧਰਮ ਦਾ ਮੋਰਚਾ ਹੈ। ਸੈਕੂਲਰ ਹੋਏ ਬਿਨਾਂ ਅਸੀਂ ਖੁਸ਼ਹਾਲ ਨਹੀਂ ਹੋ ਸਕਦੇ, ਖੁਸ਼ਹਾਲ ਹੋਏ ਬਿਨਾਂ ਅਸੀਂ ਸੈਕੂਲਰ ਨਹੀਂ ਹੋ ਸਕਦੇ। ਸੰਸਾਰ ਵਿੱਚ ਜਿਹੜੇ ਦੇਸ਼ ਖੁਸ਼ਹਾਲ ਹਨ ਉਹ ਸੈਕੂਲਰ ਹਨ। ਮੈਂ ਇਹ ਬੜੀ ਸ਼ਿੱਦਤ ਨਾਲ ਮਹਿਸੂਸ ਕੀਤਾ ਕਿ ਸਾਡੇ ਜੀਵਨ ਦੀ ਪੱਧਰ ਦੇ ਨੀਵੇਂ ਹੋਣ ਦਾ ਕਾਰਨ ਇਹ ਹੈ ਕਿ ਅਸੀਂ ਭਰਪੂਰ ਜੀਵਨ ਦਾ ਕੋਈ ਮਾਡਲ ਨਹੀਂ ਬਣਾ ਸਕੇ ਅਤੇ ਖੁਸ਼ਹਾਲੀ ਨੂੰ ਅਸੀਂ ਸ਼ੱਕ ਦੀ ਨਜ਼ਰ ਨਾਲ ਵੇਖਣ ਦੇ ਆਦੀ ਹੋ ਗਏ ਹਾਂ। ਚੰਗੇ ਅਤੇ ਖੁਸ਼ਹਾਲ ਜੀਵਨ ਪ੍ਰਤੀ ਅਸੀਂ ਉਦਾਸੀਨ ਅਤੇ ਉਪਰਾਮ ਹਾਂ। ਅਮਰੀਕਾ ਪਹੁੰਚ ਕੇ ਮੇਰੇ ਪੈਰਾਂ ਹੇਠੋਂ ਜ਼ਮੀਨ ਨਹੀਂ ਖਿਸਕੀ, ਸਗੋਂ ਮੈਨੂੰ ਆਪਣੇ ਜੀਵਨ ਵਿੱਚ ਪਹਿਲੀ ਵਾਰ ਅਨੁਭਵ ਹੋਇਆ ਕਿ ਮੈਂ ਜ਼ਮੀਨ ਉੱਤੇ ਖਲੋਤਾ ਹਾਂ। ਮੈਨੂੰ ਲੱਗਿਆ ਜਿਵੇਂ ਬਿਮਾਰਾਂ ਦੇ ਦੇਸ਼ ਵਿੱਚੋਂ ਚੁੱਕ ਕੇ ਮੈਨੂੰ ਕਿਸੇ ਹੋਰ ਥਾਂ ਪਹੁੰਚਾ ਦਿੱਤਾ ਗਿਆ ਹੋਵੇ। ਅਮਰੀਕਾ ਪਹੁੰਚ ਕੇ ਹਰ ਵਿਅਕਤੀ ਨਾਲ ਕੁਝ ਇਵੇਂ ਵਾਪਰਦਾ ਹੈ ਜਿਵੇਂ ਅੱਖਾਂ ਉੱਤੋਂ ਪੱਟੀ ਖੁੱਲ੍ਹ ਗਈ ਹੋਵੇ। ਜੋ ਸਾਡੇ ਸੁਪਨੇ ਹਨ, ਅਮਰੀਕਾ ਉਹਨਾਂ ਤੋਂ ਵੀ ਅੱਗੇ ਹੈ। ਅਮਰੀਕਾ ਨੂੰ ਸਮਝਣ ਵਾਸਤੇ, ਉਸਦੀ ਵਿਸ਼ਾਲਤਾ ਨੂੰ ਸਮਝਣ ਵਾਸਤੇ ਅਮਰੀਕਾ ਜਾਣਾ ਪਏਗਾ। ਭਾਰਤ ਵਿੱਚ ਰਹਿੰਦੇ ਹੋਏ ਅਸੀਂ ਅਮਰੀਕਾ ਦੀ ਵਿਸ਼ਾਲਤਾ ਦਾ ਅਨੁਮਾਨ ਨਹੀਂ ਲਾ ਸਕਦੇ। ਵੱਡੀਆਂ ਦਾਤਾਂ ਛੋਟੀਆਂ ਝੋਲੀਆਂ 'ਚ ਨਹੀਂ ਆਉਂਦੀਆਂ। ਅਮਰੀਕਾ ਵਿੱਚ ਵਿਚਰਦਿਆਂ, ਭਾਰਤ ਵਿੱਚ ਰਹਿੰਦਿਆਂ ਮਨ ਵਿੱਚ ਉੱਠਣ ਵਾਲੇ ਅਨੇਕਾਂ ਪ੍ਰਸ਼ਨਾਂ ਦੇ ਉੱਤਰ ਉੱਥੇ ਸਹਿਜੇ ਹੀ ਲੱਭ ਗਏ। ਅਮਰੀਕਾ ਸੰਸਾਰ ਭਰ ਦੀਆਂ ਭਾਂਤ ਭਾਂਤ ਦੀਆਂ ਨਸਲਾਂ, ਕੌਮਾਂ, ਰੰਗਾਂ, ਬੋਲੀਆਂ, ਪਹਿਰਾਵਿਆਂ, ਸੱਭਿਆਚਾਰਾਂ ਦਾ ਮੁਰੱਬਾ ਹੈ। ਇਸੇ ਕਰਕੇ ਉੱਥੇ ਦੇ ਜੀਵਨ ਵਿੱਚ ਸੰਸਾਰ ਭਰ ਦੀਆਂ ਨੇਕੀਆਂ ਅਤੇ ਬਦੀਆਂ ਹਨ। ਅਮਰੀਕਾ ਦੇਵਤਿਆਂ ਦਾ ਦੇਸ਼ ਨਹੀਂ, ਅਮਰੀਕਾ ਚੋਰਾਂ ਦਾ ਵੀ ਦੇਸ਼ ਨਹੀਂ। ਉਹ ਬੰਦਿਆਂ ਦਾ ਦੇਸ਼ ਹੈ, ਉਹਨਾਂ ਬੰਦਿਆਂ ਦਾ ਜਿਨ੍ਹਾਂ ਦੇ ਵਿਹਾਰ ਵਿੱਚ ਬੜੀ ਵੰਨਗੀ ਹੈ। ਅਮਰੀਕਾ ਲਲਾਰੀ ਦੇ ਉਸ ਤਸਲੇ ਵਾਂਗ ਹੈ ਜਿਸ ਵਿੱਚੋਂ ਨਿਕਲ ਕੇ ਬੰਦੇ ਦਾ ਕਾਇਆ ਕਲਪ ਹੋ ਜਾਂਦਾ ਹੈ। ਦੁਨੀਆ ਭਰ ਦੇ ਨਿਕੰਮੇ ਇੱਥੇ ਪਹੁੰਚ ਕੇ ਕਰੋੜਾਂ ਪਤੀ ਬਣ ਗਏ। ਅਮਰੀਕਾ ਹਰ ਕਿਸੇ ਤੋਂ ਕੰਮ ਲੈਣਾ ਜਾਣਦਾ ਹੈ। ਹਰ ਵਿਅਕਤੀ ਨੂੰ ਉੱਥੇ ਇੱਕ ਵਾਰੀ ਵੇਲਣੇ ਵਿੱਚੋਂ ਲੰਘਣਾ ਪਏਗਾ। ਜਿਹੜਾ ਲੰਘ ਗਿਆ ਉਹ ਤਰ ਗਿਆ, ਜਿਹੜਾ ਰਹਿ ਗਿਆ ਉਹ ਮੁੜ ਗਿਆ। ਅਮਰੀਕਾ ਸਫਲ ਬੰਦਿਆਂ ਦਾ ਅਖਾੜਾ ਹੈ, ਹਾਰੇ ਹੋਏ ਬੰਦਿਆਂ ਨੂੰ ਅਮਰੀਕਾ ਨਹੀਂ ਪਛਾਣਦਾ। ਕਈ ਧਨਾੜ ਕੰਗਾਲ ਬਣੇ ਉੱਥੇ ਤੁਹਾਨੂੰ ਮਿਲ ਜਾਣਗੇ। ਅਮਰੀਕਾ ਵਿੱਚ ਆਪਣਾ ਰਾਹ ਆਪ ਬਣਾਉਣਾ ਪੈਂਦਾ ਹੈ। ਅਮਰੀਕਾ ਇੱਕ ਅਜਿਹੀ ਪ੍ਰਯੋਗਸ਼ਾਲਾ ਜਿੱਥੇ ਭਾਂਤ ਭਾਂਤ ਦੇ ਤਜਰਬੇ ਕੀਤੇ ਜਾ ਰਹੇ ਹਨ। ਅਮਰੀਕਨਾਂ ਵਿੱਚ ਇਹ ਗੁਣ ਹੈ ਕਿ ਉਹ ਸੋਚਦੇ ਹੀ ਵਿਸ਼ਵ ਦੇ ਸੰਦਰਭ ਵਿੱਚ ਹਨ। ਸੰਸਾਰ ਦਾ ਸਭ ਤੋਂ ਲੰਮਾ ਪੁਲ ਉਹੀ ਬਣਾਉਣਗੇ, ਸੰਸਾਰ ਦੀ ਸਭ ਤੋਂ ਉੱਚੀ ਇਮਾਰਤ ਉਹੀ ਉਸਾਰਨਗੇ। ਉਹਨਾਂ ਨੂੰ ਇਸ ਗੱਲ ਦਾ ਹਿਰਖ ਹੈ ਕਿ ਐਵਰੈਸਟ ਦੀ ਚੋਟੀ ਉਹਨਾਂ ਦੇ ਦੇਸ਼ 'ਚ ਨਹੀਂ। ਜੇ ਹੁੰਦੀ ਤਾਂ ਉਹਨਾਂ ਨੇ ਸੀਟੀਆਂ ਮਾਰਦੇ ਉਸ ਉੱਤੇ ਚੜ੍ਹ ਜਾਣਾ ਸੀ ਅਤੇ ਛਾਲ ਮਾਰ ਕੇ ਥੱਲੇ ਉਤਰ ਆਉਣਾ ਸੀ। ਉਹਨਾਂ ਨੂੰ ਮਾਣ ਹੈ ਕਿ ਉਹ ਜੋ ਕੁਝ ਵੀ ਕਰਨਗੇ ਉਹਦੀ ਵਿਸ਼ਵ ਭਰ 'ਚ ਨਕਲ ਕੀਤੀ ਜਾਏਗੀ। ਉਹ ਜੋ ਕੁਝ ਸੋਚਣਗੇ ਉਹਦਾ ਵਿਸ਼ਵ ਭਰ ਉੱਤੇ ਅਸਰ ਪਏਗਾ। ਕੋਈ ਨਵਾਂ ਵਿਚਾਰ ਦਿਓ, ਦੁਨੀਆ 'ਚ ਸਭ ਤੋਂ ਪਹਿਲਾਂ ਉਸਨੂੰ ਅਮਰੀਕਨ ਅਪਣਾਉਣਗੇ। ਕਿਸੇ ਨਵੀਂ ਮਸ਼ੀਨ ਦੀ ਲੋੜ ਪਵੇ, ਅਮਰੀਕਨ ਉਸ ਨੂੰ ਸਭ ਤੋਂ ਪਹਿਲਾਂ ਬਣਾਉਣਗੇ। ਅਕਸਰ ਸੁਣਿਆ ਕਰਦੇ ਸਾਂ ਕਿ ਅਸੀਂ ਅਮਰੀਕਾ ਤੋਂ ਇੱਕ ਸਦੀ ਪਿੱਛੇ ਹਾਂ। ਸਮਝ ਨਹੀਂ ਸੀ ਆਉਂਦੀ ਕਿ ਅਸੀਂ ਪਿੱਛੇ ਕਿਵੇਂ ਹਾਂ। ਕੈਨੇਡੀ ਸਪੇਸ ਸੈਂਟਰ ਵਿੱਚ ਪਹੁੰਚ ਕੇ ਭੇਤ ਸਮਝ ਆਇਆ। ਭਾਰਤ ਦਾ ਆਪਣਾ ਨਿਰਮਾਣ ਕੀਤਾ ਯਾਤਾਯਾਤ ਦਾ ਸਾਧਨ ਕਿਸਾਨ ਦਾ ਉਹ ਗੱਡਾ ਹੈ ਜਿਸ ਦੇ ਪਹੀਏ ਲੱਕੜ ਦੇ ਹੁੰਦੇ ਹਨ ਅਤੇ ਜਿਹੜਾ ਮਿੱਟੀ ਘੱਟੇ ਵਾਲੇ ਕੱਚੇ ਰਾਹਾਂ ਉੱਤੇ ਮੀਂਹ ਪੈਣ ਉਪਰੰਤ ਚਿੱਕੜ ਵਿੱਚ ਅਕਸਰ ਫਸ ਜਾਂਦਾ ਹੈ। ਯਾਤਾਯਾਤ ਦੇ ਬਾਕੀ ਸਭ ਸਾਧਨ ਅਤੇ ਰਾਹ ਸਾਡੇ ਆਪਣੇ ਨਹੀਂ, ਪੱਛਮ ਦੀ ਨਕਲ ਕੀਤੇ ਹੋਏ ਹਨ। ਦੂਜੇ ਪਾਸੇ ਅਮਰੀਕਾ ਦੇ ਉਹ ਪੁਲਾੜੀ ਵਾਹਨ ਹਨ ਜਿਹੜੇ ਖਰਬਾਂ ਮੀਲ ਦੂਰ ਪੁਲਾੜ ਨੂੰ ਫਰੋਲ ਰਹੇ ਹਨ। ਅਮਰੀਕਾ ਵਿੱਚ ਘੁੰਮ ਕੇ ਅਮਰੀਕਾ ਦੀ ਖੁਸ਼ਹਾਲੀ ਸੁਭਾਵਕ ਪ੍ਰਤੀਤ ਹੋਣ ਲੱਗ ਪਈ।
ਪਰ ਹਰ ਕਦਮ ਉੱਤੇ ਆਪਣੇ ਦੇਸ਼ ਦੇ ਪਛੜੇਪਣ ਦਾ ਅਹਿਸਾਸ ਮੈਨੂੰ ਸ਼ਰਮਸਾਰ ਕਰਦਾ ਰਿਹਾ। ਅਮਰੀਕਾ ਬਾਰੇ ਮੈਂ ਆਪਣੀ ਪਤਨੀ ਨੂੰ ਲਿਖਦਾ ਰਿਹਾ ਅਤੇ ਮੇਰੀਆਂ ਗੱਲਾਂ ਪੜ੍ਹ ਕੇ ਉਹਨੂੰ ਮੇਰੇ ਦਿਮਾਗ ਦੇ ਸਹੀ ਹੋਣ ਦਾ ਸੰਸਾ ਲੱਗ ਗਿਆ ਸੀ। ਸਾਡੀ ਗਰੀਬੀ ਸਾਡੇ ਜੀਵਨ ਦੇ ਹਰ ਖੇਤਰ ਵਿੱਚ ਪ੍ਰਤੱਖ ਹੈ। ਅਸੀਂ ਆਰਥਿਕ ਪੱਖੋਂ ਹੀ ਕਮਜ਼ੋਰ ਨਹੀਂ, ਅਸੀਂ ਰਾਜਨੀਤਿਕ ਪੱਖੋਂ ਵੀ ਹੀਣੇ ਹਾਂ। ਅਸੀਂ ਸੱਭਿਆਚਾਰਕ ਪੱਖੋਂ ਹੀ ਸੁੰਗੜੇ ਹੋਏ ਨਹੀਂ, ਅਸੀਂ ਮਾਨਸਿਕ ਪੱਖੋਂ ਵੀ ਨਿਚੋੜੇ ਹੋਏ ਹਾਂ। ਨਾ ਸਾਡਾ ਵਿਹਾਰ ਖੁੱਲ੍ਹਾ ਖੁਲਾਸਾ ਹੈ, ਨਾ ਸਾਡੀ ਸੋਚ ਆਜ਼ਾਦ ਹੈ। ਇੰਨੇ ਸੰਤਾਂ ਮਹੰਤਾਂ ਸਾਧਾਂ ਫਕੀਰਾਂ ਗੁਰੂਆਂ ਪੀਰਾਂ ਦੇ ਹੋਣ ਦੇ ਬਾਵਜੂਦ ਸਾਡਾ ਇਹ ਹਾਲ ਹੈ। ਇਹਨਾਂ ਦੇ ਨਾ ਹੋਇਆਂ ਸਾਡਾ ਕੀ ਹਾਲ ਹੋਣਾ ਸੀ? ਇਹ ਸਾਰੇ ਰਲ ਕੇ ਸਾਡੀ ਗਰੀਬੀ ਕਿਉਂ ਨਹੀਂ ਕੱਟਦੇ? ਸੱਚ ਤਾਂ ਇਹ ਹੈ ਕਿ ਸਾਡਾ ਜੀਵਨ ਨਾਲ ਮੋਹ ਹੀ ਨਹੀਂ ਜਾਗਿਆ, ਇਸ ਸੰਸਾਰ ਨਾਲ ਸਾਡਾ ਨਾਤਾ ਹੀ ਨਹੀਂ ਜੁੜਿਆ। ਅੰਧ ਵਿਸ਼ਵਾਸਾਂ 'ਚ ਘਿਰਿਆ ਹੋਇਆ ਵਿਅਕਤੀ ਇੱਕ ਅੰਨੇ ਨਾਲੋਂ ਹੀ ਵੀ ਘੱਟ ਵੇਖਦਾ। ਹਜ਼ਾਰਾਂ ਸਾਲਾਂ ਤੋਂ ਅਸੀਂ ਮੁਕਤੀ ਦੇ ਤਰਲੇ ਲੈ ਰਹੇ ਹਾਂ। ਮੈਂ ਮੁਕਤੀ ਪ੍ਰਾਪਤ ਨਹੀਂ ਕਰਨਾ ਚਾਹੁੰਦਾ, ਮੈਂ ਜਨਮ ਮਰਨ ਦੇ ਗੇੜ 'ਚੋਂ ਮੁਕਤ ਨਹੀਂ ਹੋਣਾ ਚਾਹੁੰਦਾ। ਸਾਡੇ ਨਾਲ ਸਦੀਆਂ ਤੋਂ ਫਰੇਬ ਹੋ ਰਿਹਾ ਹੈ। ਅਸੀਂ ਪੀੜ੍ਹੀਆਂ ਦਰ ਪੀੜ੍ਹੀਆਂ ਅੰਧ ਵਿਸ਼ਵਾਸਾਂ ਦੇ ਮੂਲੀ ਕੁਤਰੇ ਉੱਤੇ ਕੱਦੂਕਸ ਹੋ ਰਹੇ ਹਾਂ। ਸਾਡੇ ਧਰਮਾਂ ਨੇ ਸਾਨੂੰ ਮੌਤ ਅਤੇ ਨਰਕ ਦੇ ਇੰਨੇ ਡਰਾਵੇ ਦਿੱਤੇ ਹਨ ਕਿ ਸਾਡੀ ਸੋਚ ਦੇ ਧੁਰ ਅੰਦਰ ਡਰ ਬੈਠ ਗਿਆ ਹੈ। ਸਾਨੂੰ ਸਾਡਾ ਹੱਕ ਅੱਧਾ ਵੀ ਮਿਲ ਜਾਏ ਤਾਂ ਵੀ ਅਸੀਂ ਰੱਬ ਦਾ ਸ਼ੁਕਰਾਨਾ ਕਰਨ ਵੱਲ ਦੌੜਦੇ ਹਾਂ। ਜੋ ਸਾਡੇ ਵੱਸ ਵਿੱਚ ਹੈ ਉਹ ਵੀ ਰੱਬ ਨੂੰ ਕਰਨ ਲਈ ਅਰਦਾਸਾਂ ਕਰਦੇ ਹਾਂ। ਮੈਨੂੰ ਅਨੁਭਵ ਹੋਣ ਲੱਗ ਪਿਆ ਹੈ ਕਿ ਜਾਂ ਤਾਂ ਸਾਡਾ ਰੱਬ ਹੈ ਹੀ ਨਹੀਂ, ਜੇ ਹੈ ਤਾਂ ਉਹ ਜ਼ਰੂਰ ਰਿਸ਼ਵਤਖੋਰ ਹੈ। ਸਾਡਾ ਸਾਰਾ ਜੀਵਨ ਹੀ ਅਰਦਾਸ 'ਚ ਲੰਘ ਜਾਂਦਾ, ਸਾਨੂੰ ਰੱਬ ਨਾਲ ਮਿਲਣ ਦਾ ਕੋਈ ਹੋਰ ਢੰਗ ਅਪਣਾਉਣਾ ਪਏਗਾ। ਜੇ ਜਾਣਨਾ ਚਾਹੁੰਦੇ ਹੋ ਕਿ ਅਮਰੀਕਾ ਕਿਉਂ ਖੁਸ਼ਹਾਲ ਹੈ ਤਾਂ ਅਮਰੀਕਨਾਂ ਨੂੰ ਕੰਮ ਕਰਦੇ ਵੇਖੋ, ਤੁਹਾਨੂੰ ਉਹਨਾਂ ਦੀ ਖੁਸ਼ਹਾਲੀ ਦਾ ਭੇਤ ਸਮਝ ਆ ਜਾਏਗਾ। ਸਨ ਫਰਾਂਸਿਸਕੋ ਵਿੱਚ ਮੈਂ 5000 ਏਕੜ ਦੇ ਇੱਕ ਫਾਰਮ ਨੂੰ ਕੇਵਲ 4 ਬੰਦਿਆਂ ਵੱਲੋਂ ਸੰਭਾਲਦੇ ਹੋਏ ਵੇਖਿਆ। ਉਹਨਾਂ ਨੇ ਮਸ਼ੀਨ ਨੂੰ ਆਪਣੀ ਖੁਸ਼ਹਾਲੀ ਲਈ ਖੂਬ ਵਰਤਿਆ। ਜੇ ਜਾਣਨਾ ਚਾਹੁੰਦੇ ਹੋ ਕਿ ਭਾਰਤ ਕਿਉਂ ਗਰੀਬ ਹੈ ਤਾਂ ਕਿਸੇ ਵੀ ਦਫ਼ਤਰ ਵਿੱਚ ਲੋਕਾਂ ਨੂੰ ਕੰਮ ਕਰਦੇ ਵੇਖੋ। ਭਾਰਤ ਦੀ ਗਰੀਬੀ ਦੇ ਦੂਰ ਨਾ ਹੋਣ ਦੇ ਕਾਰਨ ਸਮਝ ਆ ਜਾਣਗੇ। ਸਾਡੇ ਕਿਸਾਨ ਬੜਾ ਕੰਮ ਕਰਦੇ ਹਨ, ਉਹਨਾਂ ਦੀਆਂ ਪ੍ਰਾਪਤੀਆਂ ਸਲਾਹਣਯੋਗ ਹਨ, ਪਰ ਅਗਲੇਰੀ ਖੁਸ਼ਹਾਲੀ ਨਵੀਆਂ ਤਕਨੀਕਾਂ ਅਤੇ ਨਵੀਆਂ ਮਸ਼ੀਨਾਂ ਦੀ ਵਰਤੋਂ ਨਾਲ ਹੀ ਆਏਗੀ। ਮੈਂ ਕਈ ਵਾਰੀ ਸੋਚਣ 'ਤੇ ਮਜਬੂਰ ਹੋਇਆ ਕਿ ਕੀ ਚਿੱਟੀ ਚਮੜੀ ਵਾਲੇ ਸਾਡੇ ਤੋਂ ਉਚੇਰੀ ਨਸਲ ਹਨ? ਸਾਡੇ ਦੇਸ਼ ਵਿੱਚ 3 ਲੱਖ ਅੰਗਰੇਜ਼ 30 ਕਰੋੜ ਦੀ ਆਬਾਦੀ ਉੱਤੇ ਕਿਵੇਂ ਕਾਬਜ਼ ਹੋ ਗਏ? ਅੰਗਰੇਜ਼ ਅਫਸਰਾਂ ਦੀ ਕਮਾਨ ਵਿੱਚ 2000 ਭਾਰਤੀ ਸਿਪਾਹੀ ਸਾਡੀ 30,000 ਦੀ ਫੌਜ ਨੂੰ ਕਿਵੇਂ ਹਰਾਉਂਦੇ ਰਹੇ? ਛੋਟਾ ਜਿਹਾ ਦੇਸ਼ ਇਜ਼ਰਾਈਲ ਕਰੋੜਾਂ ਦੀ ਆਬਾਦੀ ਵਾਲੇ ਇਸਲਾਮੀ ਦੇਸ਼ਾਂ ਤੋਂ ਕਿਉਂ ਕਾਬੂ ਨਹੀਂ ਆਉਂਦਾ? ਮੇਰਾ ਮਨ ਨਹੀਂ ਮੰਨਦਾ ਕਿ ਅਸੀਂ ਕਿਸੇ ਤੋਂ ਅਕਲ ਵਿੱਚ ਘੱਟ ਹਾਂ, ਪਰ ਮੇਰਾ ਦਿਲ ਕਹਿੰਦਾ ਕਿ ਕਿਧਰੇ ਨਾ ਕਿਧਰੇ ਕੋਈ ਫਰਕ ਜ਼ਰੂਰ ਹੈ। ਇਹ ਗੱਲ ਮੈਂ ਨਿਸ਼ਚੇ ਨਾਲ ਕਹਿ ਸਕਦਾ ਕਿ ਯੂਰਪ ਅਤੇ ਅਮਰੀਕਾ ਦੇ ਮੁਕਾਬਲੇ ਅਸੀਂ ਢਿੱਲੇ, ਸੁਸਤ, ਕਮਜ਼ੋਰ, ਈਰਖਾਲੂ ਅਤੇ ਝਿਜਕਦੇ ਮਾਰੇ ਹੋਏ ਹਾਂ। ਅਸੀਂ ਸਫਲਤਾ ਤੋਂ ਡਰਦੇ ਹਾਂ। ਸਾਡੇ ਜੀਵਨ ਵਿੱਚ ਕੁਝ ਵੀ ਠੀਕ ਹੋ ਜਾਏ ਸਾਨੂੰ ਡਰ ਲੱਗਣ ਲੱਗ ਜਾਂਦਾ ਹੈ ਕਿ ਕੁਝ ਨਾ ਕੁਝ ਅਜਿਹਾ ਵਾਪਰ ਜਾਏਗਾ ਕਿ ਸਭ ਕੁਝ ਰੁੜ ਜਾਏਗਾ, ਅਤੇ ਚਿੰਤਾ ਲੱਗੀ ਰਹਿੰਦੀ ਹੈ ਕਿ ਫਿਰ ਕੀ ਕਰਾਂਗੇ। ਆਪਣੇ ਬੁਢਾਪੇ ਨੂੰ ਬਚਾਉਂਦੇ ਬਚਾਉਂਦੇ ਅਸੀਂ ਆਪਣੀ ਜਵਾਨੀ ਲੁਟਾ ਦਿੰਦੇ ਹਾਂ। ਅਸੀਂ ਪਰੰਪਰਾ ਨੂੰ ਪਾਲਦੇ ਪਾਲਦੇ ਕੁੱਬੇ ਹੋ ਗਏ ਹਾਂ। ਅਮਰੀਕਾ ਦੀ ਪਿੱਠ ਉੱਤੇ ਮਰ ਚੁੱਕੀਆਂ ਪਰੰਪਰਾਵਾਂ ਦਾ ਲੱਕ ਤੋੜਵਾਂ ਬੋਝ ਨਹੀਂ, ਉਹਨਾਂ ਨੂੰ ਆਪਣੇ ਭਵਿੱਖ ਦੇ ਰੌਸ਼ਨ ਹੋਣ ਦਾ ਵਿਸ਼ਵਾਸ ਹੈ। ਉਹ ਬੜੇ ਸੁੱਖ ਰਹਿਣੇ ਲੋਕ ਹਨ, ਪਰ ਉਹ ਕੰਮ ਭੂਤਾਂ ਵਾਂਗ ਕਰਦੇ ਹਨ। ਜੇ ਅਸੀਂ ਉਹਨਾਂ ਵਾਂਗ ਕੰਮ ਕਰਨ ਲੱਗ ਪਈਏ ਤਾਂ 4 ਘੰਟਿਆਂ ਮਗਰੋਂ ਹੀ ਅੱਧੇ ਬੇਹੋਸ਼ ਹੋ ਜਾਈਏ। ਅਸੀਂ ਕੰਮ ਤੋਂ ਬਚਣ ਦਾ ਹਰ ਰਾਹ ਲੱਭ ਲਿਆ ਹੈ। ਕੰਮ ਨਾਲ ਲੁਕਣ ਮੀਚੀ ਖੇਡਣਾ ਸਾਡੀ ਕੌਮੀ ਖੇਡ ਹੈ। ਘਰ ਉਸਾਰਨ ਅਤੇ ਬੱਚਿਆਂ ਦੇ ਵਿਆਹ ਰਚਾਉਣ ਜਿਹੀਆਂ ਜਿਹੜੀਆਂ ਸਮੱਸਿਆਵਾਂ ਸਾਡੇ ਜੀਵਨ ਦੀ ਸਾਰੀ ਖੁਸ਼ੀ ਅਤੇ ਪੂੰਜੀ ਚੱਟ ਜਾਂਦੀਆਂ ਹਨ, ਉਹ ਅਮਰੀਕਾ ਵਿੱਚ ਹੈ ਹੀ ਨਹੀਂ। ਉੱਥੇ ਜਿਸ ਆਸਾਨੀ ਨਾਲ ਘਰ ਵੇਚਿਆ ਅਤੇ ਖਰੀਦਿਆ ਜਾ ਸਕਦਾ ਉਹਨੂੰ ਵੇਖ ਕੇ ਹੈਰਾਨੀ ਹੁੰਦੀ ਹੈ। ਅਸੀਂ ਭਾਵੁਕ ਹੋ ਕੇ ਆਪਣੇ ਪੁਰਾਣੇ ਘਰਾਂ ਨੂੰ ਚਿੱਚੜਾਂ ਵਾਂਗ ਚੰਬੜੇ ਰਹਿੰਦੇ ਹਾਂ। ਉਹਨਾਂ ਵਿੱਚ ਨਵੇਂ ਨਵੇਂ ਘਰਾਂ ਵਿੱਚ ਰਹਿਣ ਦਾ ਉਤਸ਼ਾਹ ਹੈ, ਪਰ ਹਰ ਅਮਰੀਕਨ ਆਪਣੇ ਜੀਵਨ ਵਿੱਚ 7-8 ਘਰ ਬਦਲਦਾ ਹੈ। ਉਹ ਹਰ ਨਵਾਂ ਘਰ ਦੇਸ਼ ਦੇ ਕਿਸੇ ਨਵੇਂ ਹਿੱਸੇ 'ਚ ਖਰੀਦਦਾ ਹੈ। ਅਮਰੀਕਾ ਵਿੱਚ 16-17 ਵਰ੍ਹਿਆਂ ਦੀ ਉਮਰ ਵਿੱਚ ਮੁੰਡੇ ਅਤੇ ਕੁੜੀਆਂ ਆਪਣੇ ਮਾਪਿਆਂ ਤੋਂ ਆਜ਼ਾਦ ਹੋ ਕੇ
अपने जीवन के अर्थ आप लभण लई सिद्धार्थ वांग घरों निकल पैंदे हन। इस उम्र विच उन्होंने यूनिवर्सिटी जाना हुंदा है, काम हर एक ने करना है, काम हर एक नूं मिल जांदा है। स्कूल की पढ़ाई 12 वरे की है तो मुफ्त है, पर यूनिवर्सिटी की पढ़ाई महंगी है। उत्थे काम करना ते नाल नाल पढ़ना एक रिवाज है। केवल 5% विद्यार्थी ही स्कूल के मगरों पढ़न लई यूनिवर्सिटी जाते हैं। जिहड़े जाते हैं वह पढ़ते हैं, इम्तिहान अगे पाउण लई हड़ताल नहीं करते। जे विद्यार्थी यूनिवर्सिटी जाए तो मापे मदद करते हैं, पर विद्यार्थी नूं आप भी कोई ना कोई काम अवश्य करना पैंदा है। पुत्तर धी भावें काम करन लग जाण जां अगलेरी पढ़ाई करन लग पैण, वह घरां नूं नहीं मुड़दे, अपने घर आप उसारदे हन। भारत विच वसण वाले लोग अमरीकी जीवन दे उपरोक्त पक्ष नूं नहीं समझ सकते। साडे देश विच 16-17 साल दी उम्र विच तां असीं बच्चियां नूं अपनी बुक्कल विच्चों ही बाहर नहीं कढ़दे। इस उम्र विच साडे देश विच साडे बच्चियां नूं उठना बैठना भी नहीं आउंदा। असीं उहनां नूं ना कोई जिम्मेवारी सौंपदे हां, ना ही कोई जिम्मेवारी उह निभाउंदे हन। साडे देश विच मापियां लई बच्चे सारी उम्र बच्चे रहिंदे हन। अमरीका विच लोग शहरां तों पिंडां वल जा रहे हन, क्योंकि उत्थे दे पिंडां विच शहरी जीवन वालियां सारियां सहूलतां हन। टैलीविज़न, टैलीफोन ते कार ने सारे अमरीका नूं मंजी दे वाण वांग बुण दित्ता है। अपने देश विच असीं 20वीं सदी दे अंतले वरियां विच वी बुनियादी समस्यावां नाल जूझ रहे हां। भारत विच जे तुसी शहर दे कुछ मील बाहर निकल जाओ तो पिंडां विच जीवन सुत्ता सुत्ता प्रतीत होण लग पैंदा है। अमरीका विच शहरां ते पिंडां विच कोई विशेष अंतर नहीं। टैलीफोन होण करके तुसी किधरे भी रहो कोई फर्क नहीं पैंदा। अमरीका दे पिंड अमरीकी शहरां दे मुकाबले वधेरे साफ सुथरे ते वधेरे दिलचस्प आले दुआले वाले हन। अमरीकी जीवन दा जिहड़ा पक्ष सब तों वध प्रभावित करदा है, उहनां दी जीवन मानण दी इच्छा है। वह जिस शिद्दत नाल काम करदे हन उसे शिद्दत नाल मन परचावा करदे हन। सप्ताह दे अंतले 2 दिन वह इस उत्साह नाल माणदे हन कि इहनां दिनां विच जे उहनां नूं रब भी मिल पए तां उहनूं भी ना पछाणन। जे कोई सानूं उहनां वांग बेड़ी चलाउण ते दौड़न भज्जण लई कहे तां साडे विच्चों अद्धे सुरगवास हो जाण। उहनां दे मन परचावे भी बड़े जोशीले हन। असीं अपना ऐतवार किसी विछड़ी आत्मा की शांति वास्ते अरदास करन विच लाउंदे हां। वह अपने 5 दिनों की मेहनत उपरंत उहदा फल भोगदे हन। कई वारी मैं सोचिया है कि की साडे धार्मिक स्थान गरीबां दे क्लब ने। क्लब विच चंदा देना पैंदा है, धार्मिक स्थान च अपनी श्रद्धा अनुसार मत्था टेकना जां चंदा देना पैंदा है। क्लब विच गीत संगीत हुंदा है, धार्मिक स्थान च भजन कीर्तन हुंदा है। क्लब विच स्विमिंग पूल हुंदा है, धार्मिक स्थान च सरोवर हुंदा है। क्लब विच कैंटीन हुंदी है, धार्मिक स्थान च लंगर जां भंडारा हुंदा है। क्लब विच असीं मानसिक थकावट दूर करन जांदे हां, धार्मिक स्थान च जाण दा भी इही उद्देश हुंदा है। अमीर लोकां ने अपने घरां विच ही अजिहियां थावां बना लईआं हन जिथे उह पूजा पाठ कर सकण, पर अमरीका विच अजिहा किधरे वेखण च नहीं आया। उत्थे वसदे भारतीयां ने अपने घरां विच जे थां होवे ਤਾਂ ਅਜਿਹੀ ਵਿਵਸਥਾ ਕੀਤੀ ਹੈ, ਪਰ ਕਿਸੇ ਅਮਰੀਕਨ ਨੇ ਆਪਣੇ ਘਰ ਵਿੱਚ ਚਰਚ ਦੀ ਨਕਲ ਨਹੀਂ ਕੀਤੀ। ਅਮਰੀਕਨ ਪਾਪ ਪੁੰਨ ਤੋਂ ਮੁਕਤ ਹਨ, ਉਹਨਾਂ ਨੂੰ ਜੋ ਚੀਜ਼ ਜਾਂ ਵਰਤਾਰਾ ਖੁਸ਼ੀ ਦਿੰਦਾ ਖੁੱਲ੍ਹ ਕੇ ਕਰਦੇ ਹਨ। ਮੈਂ ਵੇਖਿਆ ਕਿ ਅਸੀਂ ਭਾਰਤੀਆਂ ਨੇ ਅਮਰੀਕਾ ਸੰਬੰਧੀ ਅਨੇਕਾਂ ਪੱਖਪਾਤ ਪਾਲੇ ਹੋਏ ਹਨ। ਅਸੀਂ ਉਹਨਾਂ ਦੇ ਜੀਵਨ ਦੇ ਦੋਸ਼ ਉਘਾੜ ਕੇ ਆਪਣੇ ਆਪ ਨੂੰ ਤਸੱਲੀ ਦਿੰਦੇ ਹਾਂ। ਅਸੀਂ ਉਹਨਾਂ ਦੀਆਂ ਪ੍ਰਾਪਤੀਆਂ ਨੂੰ ਪਦਾਰਥਕ ਦੱਸ ਕੇ ਆਪਣੀਆਂ ਅਧਿਆਤਮਕ ਉੱਚਤਾ ਦਾ ਭੁਲੇਖਾ ਸਿਰਜਦੇ ਹਾਂ। ਅਸੀਂ ਉਹਨਾਂ ਦੇ ਜੀਵਨ ਢੰਗ ਨੂੰ ਕੋਸ ਕੇ ਆਪਣੀ ਭੁੱਖ ਨੰਗ ਨਾਲ ਸੰਤੁਸ਼ਟ ਹਾਂ। ਮੈਂ ਅਨੁਭਵ ਕੀਤਾ ਕਿ ਸਾਡੇ ਇਹਨਾਂ ਭੁਲੇਖਿਆਂ ਨਾਲ ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ, ਪਰ ਇਹ ਭੁਲੇਖੇ ਸਾਡੇ ਵਿਕਾਸ ਰਾਹ ਦੇ ਰੋੜੇ ਬਣੇ ਹੋਏ ਹਨ। ਉਹਨਾਂ ਵਿੱਚ ਅਨੇਕਾਂ ਦੋਸ਼ ਹਨ, ਪਰ ਉਹਨਾਂ ਨੇ ਆਪਣੇ ਦੇਸ਼ ਵਿੱਚੋਂ ਗਰੀਬੀ ਹੂੰਝ ਦਿੱਤੀ ਹੈ, ਜੀਵਨ ਮਾਨਣ ਯੋਗ ਬਣਾਇਆ ਅਤੇ ਆਲਾ ਦੁਆਲਾ ਸਾਫ ਸੁਥਰਾ ਕੀਤਾ। ਜਿਸ ਸਵਰਗ ਦੇ ਅਸੀਂ ਸੁਪਨੇ ਵੇਖਦੇ ਹਾਂ, ਉਹਨਾਂ ਨੇ ਉਸ ਨਾਲੋਂ ਵੀ ਸੋਹਣਾ ਸਵਰਗ ਧਰਤੀ ਉੱਤੇ ਵਸਾਇਆ ਹੋਇਆ ਹੈ। ਧੰਨਵਾਦ। ਦੂਸਰਾ ਅੰਗ, ਜਦੋਂ ਕੋਈ ਲੰਮੇ ਸਫ਼ਰ ਉੱਤੇ ਨਿਕਲਦਾ ਹੈ
ਤਾਂ ਸਾਰੀਆਂ ਤਿਆਰੀਆਂ ਦੇ ਬਾਵਜੂਦ ਬਹੁਤ ਕੁਝ ਅਣਕਿਆਸਿਆ ਅਤੇ ਅਣਚਾਹਿਆ ਵਾਪਰ ਜਾਂਦਾ ਹੈ। ਸਾਡਾ ਆਪਣਾ ਦੇਸ਼ ਬਹੁਤ ਵਿਸ਼ਾਲ ਹੈ, ਪਰ ਖੁੱਲ੍ਹੀਆਂ ਬਾਹਾਂ ਨਾਲ ਇਹਨੂੰ ਅਪਣਾਉਣ ਅਤੇ ਵੇਖਣ ਦੀ ਸਾਡੇ 'ਚ ਦਲੇਰੀ ਨਹੀਂ। ਲੰਮੇ ਸਫ਼ਰ ਉੱਤੇ ਨਿਕਲਣ ਸਮੇਂ ਮੇਰੇ ਮਨ ਵਿੱਚ ਵੀ ਅਨੇਕਾਂ ਸੰਸੇ ਅਤੇ ਪ੍ਰਸ਼ਨ ਸਨ। ਮੈਨੂੰ ਇੰਝ ਲੱਗ ਰਿਹਾ ਸੀ ਜਿਵੇਂ ਕਿਸੇ ਅਜਿਹੇ ਸਮੁੰਦਰ 'ਚ ਠਿੱਲ ਰਿਹਾ ਹੋਵਾਂ ਜਿਸ ਦੀ ਨਾ ਡੂੰਘਾਈ ਬਾਰੇ ਮੈਨੂੰ ਪਤਾ ਸੀ ਅਤੇ ਨਾ ਦੂਜੇ ਕਿਨਾਰੇ ਬਾਰੇ। ਜਦੋਂ ਯੂਨੀਵਰਸਿਟੀ 'ਚ ਪੜ੍ਹਦਾ ਸਾਂ ਤਾਂ ਆਪਣੇ ਪਿਆਰ ਦੀ ਗਵਾਹੀ ਦੇਣ ਵਾਸਤੇ ਪਟਿਆਲੇ ਤੋਂ ਲੁਧਿਆਣੇ ਰਹਿੰਦੀ ਆਪਣੀ ਸਹੇਲੀ ਨੂੰ ਮਿਲਣ ਪੈਦਲ ਗਿਆ ਸਾਂ, ਸੋ ਮੈਨੂੰ ਆਪਣੀਆਂ ਲੱਤਾਂ ਉੱਤੇ ਪੂਰਾ ਭਰੋਸਾ ਸੀ। ਇਸ ਭਰੋਸੇ ਕਾਰਨ ਮੇਰਾ ਮਨ ਸ਼ਾਂਤ ਸੀ। ਮੈਨੂੰ ਇਸ ਸੋਚ ਦਾ ਵੀ ਧੀਰਜ ਸੀ ਕਿ ਜਿੱਥੇ ਵੀ ਜਾਵਾਂਗਾ ਉੱਥੇ ਲੱਖਾਂ ਲੋਕ ਹੋਣਗੇ, ਜਿਵੇਂ ਉਹ ਕਰਦੇ ਹੋਣਗੇ ਉਵੇਂ ਹੀ ਮੈਂ ਕਰਨ ਲੱਗ ਪਵਾਂਗਾ। ਮੈਂ ਇਹ ਵੀ ਸੋਚਦਾ ਸੀ ਕਿ ਮੈਂ ਪਹਿਲਾ ਆਦਮੀ ਤਾਂ ਨਹੀਂ ਜਿਹੜਾ ਦੁਨੀਆ ਵੇਖਣ ਨਿਕਲਿਆ ਸਾਂ। ਮੈਨੂੰ ਕੋਲੰਬਸ ਵਾਂਗ ਕੋਈ ਅਮਰੀਕਾ ਲੱਭਣ ਦਾ ਭਰਮ ਨਹੀਂ ਸੀ। ਮੈਂ ਤਾਂ ਇਬਨ ਬਤੂਤਾ ਅਤੇ ਐਲਬਰੂਨੀ ਵਾਂਗ ਆਪਣੀਆਂ ਅੱਖਾਂ ਨਾਲ ਦੂਰ ਦੇ ਦੁਮੇਲਾਂ ਨੂੰ ਦਿਲ ਦੀ ਵਹੀ ਉੱਤੇ ਉਕਰਨ ਨਿਕਲਿਆ ਸਾਂ। ਸੁਭਾਵਕ ਹੀ ਰਵਾਨਾ ਹੋਣ ਤੋਂ ਕਈ ਦਿਨ ਪਹਿਲਾਂ ਮੇਰੀ ਹਾਲਤ ਉਸ ਮਰੀਜ਼ ਵਰਗੀ ਸੀ ਜਿਸ ਦੇ ਓਪਰੇਸ਼ਨ ਦੀ ਤਾਰੀਖ ਮਿੱਥ ਦਿੱਤੀ ਗਈ ਸੀ। ਮੇਰੇ ਦਿਲ ਦੀ ਹਾਲਤ ਉਸ ਲਾੜੀ ਵਰਗੀ ਸੀ ਜਿਹੜੀ ਖੁਸ਼ੀਆਂ ਅਤੇ ਸੰਸਿਆਂ ਦੇ ਮਿਲੇ ਜੁਲੇ ਭਾਵਾਂ ਨਾਲ ਆਪਣੇ ਮਾਪਿਆਂ ਦਾ ਘਰ ਪਿੱਛੇ ਛੱਡ ਕੇ ਆਪਣੇ ਪ੍ਰੀਤਮ ਦੇ ਦੇਸ਼ ਵੱਲ ਰਵਾਨਾ ਹੁੰਦੀ ਹੈ। ਮੇਰੀ ਪਤਨੀ ਦੀਆਂ ਕਈ ਸਹੇਲੀਆਂ ਨੇ ਉਹਨੂੰ ਸਮਝਾਇਆ ਕਿ ਉਹ ਉਹਨੂੰ ਭੇਜ ਕੇ ਆਪਣੇ ਪੈਰ ਉੱਤੇ ਆਪ ਕੁਹਾੜਾ ਮਾਰ ਰਹੀ ਹੈ। ਮੈਂ ਉਸ ਦੇ ਮਨ ਦੀ ਹਾਲਤ ਸਮਝਦਾ ਸਾਂ। ਸਾਡੇ ਦੇਸ਼ ਵਿੱਚ ਖਰੇ ਰਿਸ਼ਤੇ ਖੋਟੇ ਹੋਣ ਵਿੱਚ ਦੇਰ ਨਹੀਂ ਲੱਗਦੀ। ਅਮਰੀਕਾ ਵਿੱਚ ਕਈ ਛੱਤਿਆਂ ਦਾ ਸ਼ਹਿਦ ਮਿਲਦਾ ਹੈ। ਮੈਨੂੰ ਆਪਣੇ ਆਪ ਉੱਤੇ ਇੰਨਾ ਭਰੋਸਾ ਨਹੀਂ ਜਿੰਨਾ ਮੇਰੀ ਪਤਨੀ ਨੂੰ ਮੇਰੇ ਉੱਤੇ ਹੈ। ਮੈਨੂੰ ਅਨੇਕਾਂ ਉਹਨਾਂ ਪੁਰਸ਼ਾਂ ਦਾ ਪਤਾ ਹੈ ਜਿਹੜੇ ਗਏ ਅਤੇ ਵਾਪਸ ਆਉਣ ਦਾ ਰਾਹ ਭੁੱਲ ਗਏ। ਅਮਰੀਕਾ ਬੰਦੇ ਨੂੰ ਮੋਹ ਲੈਣ ਦੇ ਅਨੇਕਾਂ ਮੰਤਰ ਟੂਣੇ ਜਾਣਦਾ ਹੈ। ਚੋਰੀ ਦਾ ਮਿਲਣਾ ਜਾਂ ਜ਼ੋਰੀ ਦਾ ਮਿਲਣਾ ਮੇਰੇ ਸੁਭਾਅ 'ਚ ਨਹੀਂ। ਮੇਰੀ ਮਾਂ ਨੇ ਮੇਰੀ ਪਤਨੀ ਨੂੰ ਕਿਹਾ, ਇਹ ਮੇਰਾ ਪੁੱਤਰ ਹੈ, ਇਹ ਵਾਪਸ ਆਵੇਗਾ। ਜਹਾਜ਼ ਉੱਤੇ ਤਾਂ ਮੈਂ ਪਹਿਲਾਂ ਵੀ ਚੜ੍ਹਿਆ ਸਾਂ, ਪਰ ਲੰਮੀ ਯਾਤਰਾ ਇਹ ਪਹਿਲੀ ਸੀ। ਅਨੇਕਾਂ ਲੋਕ ਮਿਲੇ ਜਿਨ੍ਹਾਂ ਦੇ ਸਾਕ ਸੰਬੰਧੀ ਉਹਨਾਂ ਮੁਲਕਾਂ ਵਿੱਚ ਰਹਿੰਦੇ ਹਨ ਜਿਨ੍ਹਾਂ ਵਿੱਚ ਮੈਂ ਰਹਿਣਾ ਜਾਂ ਜਾਣਾ ਸੀ। ਉਹ ਉਹਨਾਂ ਦਾ ਨਾਮ ਪਤਾ ਵੀ ਦਿੰਦੇ ਰਹੇ ਅਤੇ ਉਹਨਾਂ ਵਾਸਤੇ ਤੋਹਫ਼ੇ ਵੀ ਜਮ੍ਹਾਂ ਕਰਵਾਉਂਦੇ ਰਹੇ। 20 ਕਿਲੋਗ੍ਰਾਮ ਸਮਾਨ ਨਾਲ ਲੈ ਜਾਣ ਦੀ ਆਗਿਆ ਹੁੰਦੀ ਹੈ, ਪਰ ਇੱਕੇ ਵਿਅਕਤੀ ਇੱਕ ਇੱਕ ਕਿਲੋ ਅਚਾਰ ਦੇ 5 ਡੱਬੇ ਲੈ ਆਇਆ। ਕੋਲ ਕੋਈ ਜੁੱਤੀਆਂ ਦੇ ਜੋੜੇ ਲੈ ਆਇਆ ਅਤੇ ਪੱਗਾਂ ਤਾਂ ਲਗਭਗ 3 ਦਰਜਨ ਇਕੱਠੀਆਂ ਹੋ ਗਈਆਂ। ਇੱਕ ਨੇ ਇੱਕ ਭਾਰਾ ਪਾਰਸਲ ਦਿੱਤਾ ਜਿਸ ਵਿੱਚ 1 ਦਰਜਨ ਲਾਲ ਮਿੱਟੀ ਦੇ ਬਣੇ ਭਾਰੇ ਝਾਵੇਂ ਸਨ। ਕੁੱਲ ਮਿਲਾ ਕੇ ਮੇਰੇ ਕੋਲ ਇੱਕ ਦੁਕਾਨ ਜਿੰਨਾ ਸਮਾਨ ਇਕੱਠਾ ਹੋ ਗਿਆ ਸੀ। ਮੇਰੇ ਕਮਰੇ ਵਿੱਚ ਦਾਜ ਖੁੱਲ੍ਹਿਆ ਪਿਆ ਸੀ ਅਤੇ ਮੈਂ ਹਰ ਇੱਕ ਦੇ ਸਮਾਨ ਦੀਆਂ ਲਿਸਟਾਂ ਬਣਾਉਣ 'ਚ ਰੁੱਝਿਆ ਹੋਇਆ ਸਾਂ। ਰਵਾਨਾ ਹੋਣ ਤੋਂ ਪਹਿਲੀ ਰਾਤ ਇੱਕ ਸੱਜਣ ਆਪਣੇ ਪੁੱਤਰ ਨੂੰ ਇੰਗਲੈਂਡ ਦੇਣ ਲਈ ਇੱਕ ਭਾਰੀ ਰਜਾਈ ਲੈ ਆਏ ਅਤੇ ਕਹਿਣ ਲੱਗੇ, ਤੁਹਾਨੂੰ ਇੱਕ ਤਕਲੀਫ ਦੇਣੀ ਹੈ। ਮੈਂ ਰਹਿ ਨਾ ਸਕਿਆ ਅਤੇ ਕਿਹਾ, ਹੋਰ ਦੇ ਵੀ ਕੀ ਸਕਦੇ ਹੋ। ਆਪਣੇ ਦੇਸ਼ ਵਾਸੀਆਂ ਦੇ ਪਿਆਰ ਪ੍ਰਗਟਾਉਣ ਦੇ ਢੰਗ ਤਰੀਕਿਆਂ ਦੀ ਭਰਪੂਰ ਸੋਝੀ ਆਈ। ਅਸੀਂ ਇਸ ਭੁਲੇਖੇ ਦਾ ਸ਼ਿਕਾਰ ਹਾਂ ਕਿ ਖਾਲੀ ਹੱਥ ਜਾਣਾ ਚੰਗਾ ਸ਼ਗਨ ਨਹੀਂ ਹੁੰਦਾ। ਬਹੁਤ ਕੁਝ ਛੱਡਣ ਦੇ ਬਾਵਜੂਦ ਇੱਕ ਪੂਰੇ ਕੁਲੀ ਦਾ ਸਮਾਨ ਲੈ ਕੇ ਇਕੱਲਾ ਹੀ ਪਟਿਆਲੇ ਤੋਂ ਚੱਲਿਆ ਸਾਂ। ਜੀਵਨ ਦੇ ਅਨੇਕਾਂ ਅਨੁਭਵਾਂ ਨੇ ਬਿਨਾਂ ਪਲੇਥਣ ਲਾਏ ਰੋਟੀ ਪਕਾਉਣ ਦੀ ਜਾਚ ਸਿਖਾਈ ਹੈ। ਕੁਲੀ ਬਣ ਕੇ ਚੱਲਿਆ ਸਾਂ ਅਤੇ ਅਮਰੀਕਾ ਪਹੁੰਚਣ ਤੱਕ ਕੁਲੀ ਹੀ ਬਣਿਆ ਰਿਹਾ। ਮੇਰਾ ਆਪਣਾ ਸਮਾਨ ਇੰਨਾ ਕੁ ਸੀ ਕਿ ਲਿਫਾਫੇ 'ਚ ਪਾਇਆ ਜਾ ਸਕੇ। ਮੈਂ ਵੇਖਿਆ ਕਿ ਭਾਰ ਚੁੱਕਣ ਦੀ ਆਦਤ ਤੋਂ ਅਸੀਂ ਛੁਟਕਾਰਾ ਨਹੀਂ ਪਾ ਸਕੇ। ਸਾਡੇ ਦੇਸ਼ ਦੇ ਹਰ ਵਿਅਕਤੀ ਦੇ ਧੁਰ ਅੰਦਰ ਇੱਕ ਕਬਾੜੀ ਬੈਠਾ ਹੋਇਆ। ਸਫ਼ਰ ਤਾਂ ਮਹਾਤਮਾ ਬੁੱਧ ਨੇ ਕੀਤਾ ਸੀ, ਸਫ਼ਰ ਤਾਂ ਗੁਰੂ ਨਾਨਕ ਦੇਵ ਜੀ ਨੇ ਵੀ ਕੀਤਾ ਸੀ, ਸਫ਼ਰ ਪੰਛੀ ਕਰਦੇ ਹਨ। ਦਿੱਲੀ ਦੇ ਹਵਾਈ ਅੱਡਿਆਂ ਉੱਤੇ ਪਹੁੰਚਿਆ ਤਾਂ ਗਹਿਮਾ ਗਹਿਮੀ ਵੇਖ ਕੇ ਇੰਝ ਲੱਗਿਆ ਜਿਵੇਂ ਸ਼ਾਮ ਤੱਕ ਦਿੱਲੀ ਖਾਲੀ ਹੋ ਜਾਏਗੀ। ਅਤੇ ਜਿਸ ਢੰਗ ਨਾਲ ਲੋਕ ਜਾਣ ਵਾਲਿਆਂ ਨੂੰ ਰਵਾਨਾ ਕਰ ਰਹੇ ਸਨ, ਉਹਨਾਂ ਨੂੰ ਵੇਖ ਕੇ ਇਵੇਂ ਲੱਗਾ ਜਿਵੇਂ ਮੈਂ ਇੱਕ ਯਤੀਮ ਹੋਵਾਂ ਅਤੇ ਗਲਤੀ ਨਾਲ ਰੇਲਵੇ ਸਟੇਸ਼ਨ ਦੀ ਥਾਂ ਹਵਾਈ ਅੱਡੇ ਉੱਤੇ ਪਹੁੰਚ ਗਿਆ ਹੋਵਾਂ। ਲੋਕਾਂ ਦੇ ਉਤਸ਼ਾਹ ਨੂੰ ਵੇਖ ਕੇ ਕਿੰਨਾ ਹੀ ਚਿਰਿੰਝ ਲੱਗਦਾ ਰਿਹਾ ਜਿਵੇਂ ਜਹਾਜ਼ ਵਾਲੇ ਕਹਿਣਗੇ, ਤੇਰੀ ਸ਼ਕਲ ਜਹਾਜ਼ ਉੱਤੇ ਚੜ੍ਹਨ ਵਾਲੀ ਨਹੀਂ, ਅਸੀਂ ਤੈਨੂੰ ਨਹੀਂ ਲਿਜਾ ਸਕਦੇ। ਮੇਰੀ ਹਾਲਤ
उस आदमी वर्गी सी जिहड़ा परना लपेट के सूटां साड़ियां साड़ियां वालियां विचकार आ खलोता होवे। मैं अपने कागज़ फिर वेखे तो लम्मा साह लैके लाइन च खलो गया। ये स्टेडियम जिन्ना वड्डा हॉल सी ते इन्ना ही वड्डा कालीन विछिया होया सी। मैनू चंगी तरह महसूस हो गया कि यह तो मेरे जिहे लोकां वास्ते नहीं सी। गड्डियां विच धक्के खाण दे आदी असी नहीं जाण सकदे कि पैसे वालियां ने अपनी दुनिया किहो जी बनाई हुई है। लाइन विच कई मेरे तो भी गए गुजरे खलोते सन। उन्हां नू वेख के मैं अपने दिल की धड़कन नू बंद ना होण दिता। जदों जहाज़ वालियां ने मैनू लै जाण दी हामी भर दित्ती तां मैं तरली भरियां नज़रां नाल पुछया, किधरे तुसीं मखौल तां नहीं कर रहे? इस दे बावजूद मैनू इंज लगदा रहा कि कुछ ना कुछ अजिहा वापर जाएगा कि उह मैनू लै जाण तों इनकार कर देणगे। हुण मैं सोचदा कि साडे देश विच हर सधारण आदमी नाल इन्नियां वधीकियां हुंदियां हन कि उहनूं कम हो जाण दे बावजूद चिंता लगी रहिंदी है। चिंता ने साडियां खुशियां चट लईआं हन। जदों जहाज़ उड्डण लग पिया तां मैनूं विश्वास होया कि हुण तां मैनूं लै ही जाणगे। फिर ख्याल आया कि जहाज़ डिग पवे तां बचण दी कोई आस नहीं होएगी। पर मैनूं इस गल दा पता सी कि हवाई हादसे विच मौत हो जाण नाल मेरी पत्नी नूं 30 लाख रुपए मिलने सन। मैनूं 30 लाख की रकम नाल बड़ी तरवास हुई तो यह सौदा लाहेवंद लग्या। किन्ना ही चिर मैं हवाई हादसे की उड़ीक करता रहा, दूजे सुपनिया वांग मेरा ये सुपना भी पूरा ना होया। उड़दा जहाज़ एक वक्री दुनिया हुंदी है, क्योंकि जहाज़ व्यापारी बिरती नाल उड़ाए जाते हैं। सो जे जहाज़ भरिया होया हो बहना इंज लगता है कि जिवें किसी ने जकड़ के बिठाया हो। सवारियां दी सेवा विच लगियां मशीनी मुस्कुराहट वालियां सेवकावां सवारियां दी सेवा विच निरंतर जुटियां रहिंदियां हन। जिस ढंग नाल जहाज़ विच सवारियां दी सेवा हुंदी है उवें शायद क्यासे हुए स्वर्ग विच वी ना हुंदी होवे। पर क्योंकि सानू सेवा करवाउण दी जाच नहीं, सो साडे देश दीआं कई सवारियां सेवकावां नाल गुज्जतां करदीआं हन। मेरी गुआंढी सवारी ने अपनी हीनता की भावना कारण एक सेवका नूं बड़े भद्दे ढंग नाल कहा, तुहानूं सवारियां की सेवा करनी नहीं सिखाई गई? मेरा दिल तो किया कि उन्हूं कहां जिहड़ी सेवा दे तुसीं योग हो, जे आग्या होवे तां मैं कर देवां। मैं महसूस किया कि सफ़र के सुखावें होण विच सुखावें गुआंढी का होना बहुत जरूरी है। सब तो चंगा सफ़र लंदन तो न्यूयॉर्क सी, जिस विच सेवा दा यूरोपीन पद्धर मन नूं प्रसन्न करन वाला सी। बार बार कहण दे बावजूद साडे देश दे लोक जहाज़ विच खलौण ते इधर उधर जाण तो बाज नहीं आउंदे। हिलदे हुए कमीने दंदां वांग ना इह कढे जा सकदे हन ना रखे जा सकदे हन। जहाज़ ने लगभग 5 घंटे की उड़ान उपरंत कुवैत दे हवाई अड्डे उत्ते लगभग 1 घंटे लई रुकना सी। उत्थे मेरा साला रहिंदा है ते उन्हें मैनू कहा होया सी कि मैं उन्हूं हवाई अड्डे उत्तों टैलीफोन करा। वह हवाई जहाज़ के कप्तान नूं जानदा सी, जिन्हूं पुछ के ते जिस की सिफारिश नाल ही मैं टैलीफोन करन गया सां। रस्ते विच एक दरवाजे उत्ते एक कुवैती इस्त्री नूं कप्तान ने मैनू लंघ जाण देण लई आख्या सी। जदों मैं वापस आया तो वह इस्त्री इत्थे नहीं सी। पुलिस वाले मैनू अंदर जाण ना देण, जहाज़ मेरा तैयार खड़ा सी। मेरे कोल तां कुछ भी नहीं सी, सारे कागज़ पत्र तां जहाज़ च पए थैले विच सन। पुलिस वाले अंग्रेज़ी नहीं जानते सन, मैं उन्हां दी अरबी नहीं समझदा सां। उन्हां मैनू बिना लोड़ींदे कागज़ां नाल अंदर आउण दे जुर्म विच गिरफ्तार करन दा फैसला कर लिया सी ते मैनू एक बेंच उत्ते बैठ जाण दा हुक्म दे दिता सी। मैनू अपने साले दा दे नां तो सिवाए कुछ भी नहीं सी पता। मैनू अपनी दुनिया उजड़दी लगी। उस रौनक वाली थां उत्ते भी मैनू दूर दूर तक उदासी विछी हुई प्रतीत हुई। इन्नी घबराहट मैनू पहला कदे महसूस नहीं हुई सी। मेरी अखां दे सामने कहार मेरी डोली लुट रहे सन। जहाज़ दे चलन विच कुछ मिनट ही रहिंदे सन कि अचानक वो इस्त्री आ गई। उहनूं वेख के मैं किवें लपकिया होवांगा तुसीं अनुमान नहीं लगा सकते। उहने मैनू वापस जहाज़ विच जाण दी आग्या सिर हिला के दे दित्ती। झील तो छप्पड़ बनती बनती मेरी दुनिया दरिया बन गई। मैनू पहली बार महसूस होया कि मेरे पैर जमीन उत्ते नहीं लग रहे सन। इस घटना नाल मैं अपने उजाड़े नूं इन्नी नेड़ियों वेख लिया सी कि हर चीज़ ही अजीब जग पई।
जे मैनू वो जेल विच पा दिंदे तां मैं उवें ही उडीकदिआं उडीकदिआं मर जाणा सी, जिवें किसी गरीब घर की लड़की दमे दे मरीज़ अपने प्यो वल्लों दाज ना जुड़न कारण बरात नूं उडीकदी उडीकदी किसी नाल उजड़ के मर जाती है। लगभग 6 घंटे की उड़ान उपरंत जहाज़ ने लंदन उतरना सी। लंदन उतर के अनुभव होया कि किवें विज्ञान ने दुनिया दरी दे धाग्यां वांग बुण दित्ती है ते फासलियां नूं सीणा मार दित्तियां हन। स्कूल विच विज्ञान दे वरदान उत्ते जिहड़ा लेख लिखिया करदे सां वो अपने नाल वापरदा लग्गिया। लंदन दे एक वड्डे कस्बे विच कुछ दिन रह के मैं स्कॉटलैंड चला गया ते वापसी उत्ते लंदन वेखण दा प्रोग्राम सी। जदों गड्डी लंदन अपड़ी तां शाम दे 7 बजे सन। लोकां दे समान नाल भरिया ट्रक जिन्ना सूटकेस फर्श उत्ते टिका के मैं उन्हां दी उडीक करन लगा जिन्हां ने लैण आउणा सी। लंदन दे वड्डे स्टेशन उत्ते भांत भांत दी रौनक सी पर मैं उदास सां क्योंकि जिन्हां ने लैण आउणा सी उह आए नहीं सन। टैलीफोन करन दी कोशिश कीती पर कोई चुके ना। 7 तों 8 वज गए, 1 घंटा अद्धी उम्र वांग बीतिया। यूनिवर्सिटी विच जदों पढ़दा सां तां मेरी उस समय बनी सहेली ने उडीक करनी बहुत चंगी तरह सिखा दित्ती सी। 9 वज गए, स्टेशन दी गहमा गहमी बरकरार सी पर मेरियां आसां मलबा हो गईयां सन। रात उत्थे ही गुजारन दा मैं अपने मन नाल फैसला कर लिया सी। मैनू इस गल दी तसली सी कि मैं किसी निगूणी थां नहीं लंदन विच रोल रहा सां। मैनू अपना कोई फिक्र नहीं सी, फिक्र तां मैनू लोकां दे भरे समान वाले सूटकेस दा सी। इस सूटकेस ने मेरी चाल वगाड़ दित्ती सी। हुण तक इस सूटकेस उत्ते इस विचले समान नालों वधेरे खर्चा हो चुका सी। पर असल परेशानी तां इह सी कि सूटकेस वेखदिआं ही मैनू खिच चढ़ जांदी सी। मैं रात भर समाधी लाउण लई थां चुण रहा सां कि उह आ गए। आवाजाई दे विघन पैण कारण उह रस्ते विच अड़ गए सन। जिवें बहुत उदास बंदे लई इकदम मुस्कुराउणा मुश्किल हुंदा है, मेरा भी उही हाल सी। जदों उन्हां अपने लेट हो जाण दा कारण दस्सिया तां मैं मन विच सोचिया जे तुसीं ना वी आउंदे तां वी मैं तुहाडा की वगाड़ लैणा सी। घर पहुँच के एक वारी फिर बहार आ गई। इस सब कुछ दा लाभ यह होया कि मैं लंदन दा स्टेशन खूब वेख्या। किसी कोल वी मेरे जिहा भारा सूटकेस नहीं सी। हुण मैं सोचदा कि किवें कई वारी सूटकेस जी निगुणी चीज़ भी आत्मघात दा कारण बन जाती है। लंदन तो मैं पैरिस जाना सी। यूनिवर्सिटी विचले एक मित्र ने सलाह दित्ती सी कि पैरिस विच मैं पैदल घूमा। मैं लंदन तो गड्डी राही पैरिस चलिया। उसे टिकट उत्ते मैं हवाई जहाज़ राही भी जा सकता सां पर गड्डी राही सफ़र करना वधेरे सुखदाई ही नहीं वधेरे दिलचस्प भी है। गड्डी विच मेरे तो 2 सीटां अगे एक मुंडा ते एक कुड़ी समागम कर रहे सन ते मैनू हैरानी इस गल दी सी कि उन्हां नूं किसी सवारी की परवाह सी ते ना ही किसी सवारी नूं उन्हां दी। मेरे लिए कौतक हुंदा वेखना सहल नहीं सी। मेरे विच बहुत कुछ वेख के अंडिट करन दी शक्ति है पर जिस ढंग नाल ओह एक दूजे नूं गुन रहे सन उस असलियत दी आफत बर्दाश्त करनी शायद मेरे वस दी गल नहीं सी। मैनू ख्याल आया कि साडे देश विच तां पाणी दी नाल टुट जाए तां वेखण लई 200 दी भीड़ जुड़ जांदी है। गड्डी तो समुंदरी जहाज़ विच ते मुड़ गड्डी विच बह के शाम पए पैरिस स्टेशन ते अपड़िया जिथे यूरोप दे दूजे देशां लई गड्डियां रवाना हो रहियां सन। मैं अंडरग्राउंड ट्रेन राही अपने होटल पहुँचना सी। आले दुआले नूं वेख रहा सां कि रावलपिंडी दा एक डॉक्टर मेरे कोल आके पंजाबी विच मेरी सुख सांत पुछण लग्या। वह पाकिस्तानी कश्मीर दा जमपल सी। वह जिवें मैनू ही उडीक रहा सी जिवें दरियावां नूं समुंदर दी गलवक्कड़ी उडीकदी है। विदेश विच कोई अपना मिल पवे तां बाहां आपे खुल जांदियां हन। साडियां सधारण गल्लां दे पिछे लंमे इतिहास दा दर्द सी। मैं अनुभव कीता है कि किसी विदेशी नूं मिलण दी ते किसी अजनबी नूं बुलाउण दी पहल करन विच अपना ही रस है। उन्हें मैनू अपने नाल चलण लई कहा। वह मैनू मेरे होटल वल जाण वाली गड्डी विच उचेचा चढ़ाउण लई आया। बंदा दुनिया दे किसी भी हिस्से च चला जावे
मनुख मनुखता दे नाते उस दियां समस्यावां सुलझाउण लई हर थां मिल जाणगे। मैनू इस गल दी खुशी सी कि मैं पैरिस पहुँच गया सां। मैं तां उत्थे मर जाण लई वी तैयार सां। मैनू इस गल दा माण सी कि मेरे बच्चे क्या करनगे कि उहनां दा प्यो पैरिस विच मरिया सी। पैरिस विच जिउणा होर जिही गल है। सुनिया सी कि पैरिस दियां सड़कां शीशे दियां हन। सुनिया सी कि पैरिस संसार विच कला दी राजधानी है। सुनिया सी सुंदरता चमकाउण वालियां सारियां वस्तां पैरिस विच बणदियां हन। लगभग 20 सालां तों पैरिस वेखण दे सुपने लैंदा रिहा सां। पैरिस बहुत वड्डा नहीं, पैदल सहजे ही घूमिया जा सकदा है। मैं तां कहांगा कि पैरिस नंगे पैरां नाल घूमना चाहीदा है। पैरिस विच नगन इस्त्रियां पुरशां दे इन्ने सोहणे बुत हन कि उहनां नूं वेख वेख भुख वधदी है। पैरिस एक सोहणी इस्त्री वांग है जिस दी शमीज़ विचों उहदा हुसन झलकदा होवे। लंदन एक प्रभावशाली पुरश वांग है। न्यूयॉर्क एक धनवान करूप बुढ़े वांग लग्या। साडा बंबई न्यूयॉर्क दी नकल कर रहा है। पैरिस विच लोकल बसां ते लोकल गड्डियां दीआं टिकटां एक दूजी वास्ते वरतियां जा सकदियां हन। लंदन विच किसी भी एक थां तों दूजी थां जाण वास्ते एक टिकट लगदी है। पैरिस विच भी यही ख्याल करके एक लोकल बस विच जा रहा सां। एक टिकट मैं मशीन चों लंघा लई सी ते 9 टिकटां मेरे कोल सन। बस विच छपे रूट अनुसार बस ने पैरिस यूनिवर्सिटी जाना सी। एक थां उत्ते 3 इंस्पैक्टर बस विच आ के टिकटां वेखण लग पए। उन्होंने मैनू फ्रांसीसी विच कुछ कहा जिस दी मैनू समझ ना पई। फ्रांस दे लोग अंग्रेजी बोलनी अपनी हेठी समझदे हन। उन्हां दे इशारियां तों समझ पई कि रूट लम्मा सी, सो मैनू 2 टिकटां वरतनियां चाहीदियां सन। मैं अपनियां अणवरतियां टिकटां उन्हां दे अग्गे कीतियां, पर उन्हां ने 75 फ्रैंक जां लगभग 200 रुपए जुर्माना कर दिता। कुछ सवारियां ने उन्हां नू समझाउण दा यतन कीता, पर उह जुर्माना उगराउण दी जिद करन लगे। उन्हां मैनू अपने नाल चलण लई कहा। इह सोच के कि पता नहीं की व्यवहार करनगे, मैं जुर्माना देना ही योग समझिया। इस गल ने मैनू उदास कर दिता सी। पर अगले दिन जदों मैं घूमण लई निकलिया तां एक इकली इस्त्री मिल गई। वह अंग्रेजी की एक किताब पढ़ रही सी। वह अमरीका की रहने वाली सी ते भारत आउण दा उहदा सुपना सी, जदों कि मैं अमरीका जा रहा सां। वह दिन असी इकट्ठे घूमे। यूरोप विच जे इस्त्री नाल होवे तां सारा खर्च पुरश ने करना हुंदा है। खर्चे दे बावजूद मैनू उहदा साथ तसली दे रहा सी। इह इतफाक दी गल सी। अजे इतफाक पैरिस विच अक्सर वापरदे हन। रात वेले अजय इतफाक वधेरे वापरदे हन। तीजे दिन मैं अजैब घर वेखण दा प्रोग्राम बनाया होया सी। एक अजैब घर विच गया जिहड़ा इन्ना वड्डा सी कि मैं घूम घूम के थक गया। कई मंजिलों वाले इस अजैब घर विच उपरली मंजिल ते पहुँचण लई मैं एक खाली पई लिफ्ट उत्ते चढ़ गया ते उपर जाण लई बटन दबाया। थोड़ी देर बाद लिफ्ट तां रुक गई पर दरवाज़ा ना खुले। अजैब घर विच टावां टावां व्यक्ति सी। मैं किसी नूं आवाज़ भी नहीं मार सकता सी। मैनूं इंज लग्या जिवें पैरिस विच अपने मरण दी ख्वाहिश ते पूरी होण दा सबब बन गया सी। सकिंट गुजर रहे सन पर मेरी जान निकल रही सी। अचानक लगभग 1 मिनट मगरों लिफ्ट दा दरवाज़ा खुल्लिया। मैं वेख्या अंदर आउण लई एक इस्त्री खलोती सी। पसीने विच नहाते हुए मैनूं वेख के उसने मैनूं अगे पिछों वेख्या। कई मिनटां उपरंत ही मैनू साह ठीक आउण लगा। मैं सबक सीख्या कि लिफ्ट विच कदी इकल्लियां नहीं चढ़ना चाहीदा। पैरिस बहुत ही महंगा शहर है। एक वारी पेशाब करन दे भी 10 रुपए लगते हैं। सोडा आम है, लोग पानी पीते ही नहीं, पर बोतल विचला लगभग 1 गिलास पानी 20 रुपए तो भी महंगा है। दोहां पासियां तो बचत करन लई एक दिन मैं बिना पानी तो गुजारिया। उस शाम होटल मुड़न तो पहला एक अरबी होटल विच गया। जदों खाण लई आलू दियां चांपां ते भुनिया होया मुर्गा मंगवाया तो होटल दे मालक ने
ਸ਼ੀਸ਼ੇ ਦੀ ਪਾਣੀ ਨਾਲ ਭਰੀ ਇੱਕ ਸੁਰਾਹੀ ਮੇਰੀ ਮੇਜ਼ 'ਤੇ ਰੱਖ ਦਿੱਤੀ। ਮੈਂ ਉਹਨੂੰ ਦੱਸਿਆ ਕਿ ਪਾਣੀ ਲਈ ਮੇਰੇ ਕੋਲ ਪੈਸੇ ਨਹੀਂ। ਉਹਨੇ ਜਦੋਂ ਇਹ ਕਿਹਾ ਕਿ ਉਹ ਪਾਣੀ ਦੇ ਪੈਸੇ ਨਹੀਂ ਲਏਗਾ ਤਾਂ ਉਹਦੇ ਸਤਿਕਾਰ ਵਿੱਚ ਮੈਂ ਆਪ ਮੁਹਾਰੇ ਖੜ੍ਹਾ ਹੋ ਗਿਆ ਅਤੇ ਮੈਨੂੰ ਪਿਆਸੇ ਨੂੰ ਉਹ ਦੁਨੀਆ ਦਾ ਸਭ ਤੋਂ ਸੋਹਣਾ ਬੰਦਾ ਲੱਗਿਆ। ਮੇਰਾ ਦਿਲ ਕਰਦਾ ਉਹ ਕਦੀ ਮੇਰੇ ਦੇਸ਼ ਆਏ ਅਤੇ ਤੋਹਫ਼ੇ ਵਜੋਂ ਮੈਂ ਉਹਨੂੰ ਇੱਕ ਦਰਿਆ ਦੇ ਦੇਵਾਂ। ਪੈਰਿਸ ਦੇ ਬਾਦਸ਼ਾਹ ਦਾ ਮੈਂ ਪੁਰਾਣਾ ਮਹਿਲ ਵੇਖਿਆ, ਜਿਹਦੇ ਮੁਕਾਬਲੇ ਸਾਡੇ ਰਿਆਸਤੀ ਰਾਜਿਆਂ ਦੇ ਮਹਿਲ ਅਸਤਬਲ ਹੀ ਪ੍ਰਤੀਤ ਹੁੰਦੇ ਹਨ। ਜਿਸ ਸਲੀਕੇ ਨਾਲ ਉਹਨਾਂ ਨੇ ਚੀਜ਼ਾਂ ਸਜਾ ਕੇ ਰੱਖੀਆਂ ਸਨ, ਉਸ ਵਿੱਚ ਕਲਾਕਾਰਾਂ ਦਾ ਦਿਲ ਧੜਕਦਾ ਸੀ। ਯੂਰਪ ਦੇ ਬਾਦਸ਼ਾਹ ਸਭ ਪ੍ਰਕਾਰ ਦੀਆਂ ਕਲਾ ਦੇ ਸਰਪ੍ਰਸਤ ਰਹੇ ਹਨ, ਜਦੋਂ ਕਿ ਸਾਡੇ ਰਾਜੇ ਆਪਣੀਆਂ ਰਾਣੀਆਂ ਦੀ ਗਿਣਤੀ ਵਧਾਉਣ ਉੱਤੇ ਜ਼ੋਰ ਲਾਉਂਦੇ ਰਹੇ ਹਨ। ਕਈ ਸਦੀਆਂ ਪੁਰਾਣੀਆਂ ਚੀਜ਼ਾਂ ਅਤੇ ਥਾਵਾਂ ਸੰਭਾਲ ਕੇ ਯਾਤਰੀਆਂ ਨੂੰ ਵਿਖਾ ਕੇ ਉਹਨਾਂ ਨੇ ਆਮਦਨ ਦਾ ਵੱਡਾ ਵਸੀਲਾ ਬਣਾਇਆ ਹੋਇਆ ਹੈ। ਪੈਰਿਸ ਵਿੱਚ ਸਭ ਕੁਝ ਦੇਖਣ ਵਾਲਾ ਹੈ। ਪੈਰਿਸ ਉਸ ਸੋਹਣੀ ਨਾਰ ਵਾਂਗ ਹੈ ਜਿਹਦੇ ਹਰ ਅੰਗ ਵਿੱਚ ਬੁਲਾਵਾ ਹੋਵੇ। ਰਾਤ ਵੇਲੇ ਪੈਰਿਸ ਦਿਨ ਦੇ ਪੈਰਿਸ ਨਾਲੋਂ ਵੀ ਸੋਹਣਾ ਹੁੰਦਾ ਹੈ। ਉੱਥੇ ਹਰ ਰਾਤ ਪੁੰਨਿਆਂ ਦਾ ਚੰਨ ਚੜ੍ਹਦਾ ਹੈ। ਜਦੋਂ ਅਮਰੀਕਾ ਪਹੁੰਚਿਆ ਤਾਂ ਜਿਨ੍ਹਾਂ ਮਿੱਤਰਾਂ ਉੱਤੇ ਮਾਣ ਸੀ ਉਹ ਹੁੰਮ ਹੁਮਾ ਕੇ ਪਹੁੰਚੇ ਹੋਏ ਸਨ। ਮਿੱਤਰਾਂ ਨੂੰ ਵੇਖ ਕੇ ਦਿਲ ਦੇ ਸਾਗਰ ਉੱਛਲ ਪਏ। ਉੱਥੇ ਪਹੁੰਚ ਕੇ ਜੀਵਨ ਸਫਲਾ ਹੋ ਗਿਆ ਪ੍ਰਤੀਤ ਹੋਇਆ। ਅਮਰੀਕਾ ਬਾਹਰਲੇ ਬੰਦੇ ਦਾ ਸਵਾਗਤ ਕਰਨ ਲੱਗਿਆਂ ਆਪਣੀਆਂ ਸਾਰੀਆਂ ਦੌਲਤਾਂ ਵਾਰ ਦਿੰਦਾ ਹੈ। ਪਹਿਲੇ ਦਿਨ ਮੈਂ ਮਹਿਸੂਸ ਕੀਤਾ ਕਿ ਅਮਰੀਕਾ ਸੰਬੰਧੀ ਅਸੀਂ ਅਨੇਕਾਂ ਹੀ ਭੁਲੇਖੇ ਪਾਲੇ ਹੋਏ ਹਨ। ਅਮਰੀਕਾ ਵਿੱਚ ਸਭ ਕੁਝ ਚੰਗਾ ਨਹੀਂ, ਪਰ ਉਹਨਾਂ ਨੇ ਮਨੁੱਖੀ ਜੀਵਨ ਨੂੰ ਬਹੁਤ ਸੁਖਾਲਾ ਬਣਾ ਲਿਆ। ਅਮਰੀਕਾ ਦੀ ਖੁੱਲ੍ਹ, ਅਮਰੀਕਾ ਦੀ ਰਫ਼ਤਾਰ, ਅਮਰੀਕਾ ਦੀ ਨਵੀਨਤਾ, ਅਮਰੀਕਾ ਦੀ ਵਿਸ਼ਾਲਤਾ ਚੰਦਿਆਉਣ ਵਾਲੀ ਹੈ। ਉਹ ਬਹੁਤ ਅੱਗੇ ਨਿਕਲ ਗਏ ਹਨ, ਅਸੀਂ ਉਹਨਾਂ ਤੋਂ ਇੱਕ ਸਦੀ ਪਿੱਛੇ ਹਾਂ। ਅਮਰੀਕਾ ਨੂੰ ਵੇਖ ਕੇ ਮੈਨੂੰ ਆਪਣੇ ਦੇਸ਼ ਨੂੰ ਖੁਸ਼ਹਾਲ ਵੇਖਣ ਦੀ ਹਿਚਕੀ ਲੱਗ ਗਈ ਹੈ। ਬਾਹਰੋਂ ਭਾਵੇਂ ਮੈਂ ਪਹਿਲੇ ਜਿਹਾ ਹੀ ਦਿਸਦਾ ਹੋਵਾਂ, ਪਰ ਅੰਦਰੋਂ ਮੈਂ ਬਦਲ ਗਿਆ ਹਾਂ। ਸਾਡਾ ਦੇਸ਼ ਵੀ ਵੇਖਣ ਦੀ ਦ੍ਰਿਸ਼ਟੀ ਤੋਂ ਬੜਾ ਦਿਲਚਸਪ ਹੈ। ਜੇ ਅਸੀਂ ਆਪਣੇ ਦੇਸ਼ ਨੂੰ ਥੋੜ੍ਹਾ ਜਿਹਾ ਸਾਫ਼ ਸੁਥਰਾ ਬਣਾ ਲਈਏ ਅਤੇ ਇਸ ਦੀ ਮੰਜੀ ਵਿੱਚ ਪਈ ਧਾਰਮਿਕ ਕੱਟੜਵਾਦ ਦੀ ਕਾਣ ਨੂੰ ਕੱਢ ਦਈਏ ਤਾਂ ਅਸੀਂ ਵੀ ਦਰਿਆ ਵਾਂਗ ਵਗਣ ਲੱਗ ਪਵਾਂਗੇ। ਕੈਲੀਫੋਰਨੀਆ ਤੋਂ ਮੈਂ ਐਰੀਜ਼ੋਨਾ ਸੂਬੇ 'ਚ ਜਾਣਾ ਸੀ। ਜਹਾਜ਼ ਨੇ ਪਹੁੰਚਣ ਵਾਲੀ ਥਾਂ 'ਤੇ ਸ਼ਾਮ ਨੂੰ 6 ਵਜੇ ਅੱਪੜਨਾ ਸੀ। ਜਦੋਂ ਮੈਂ ਜਹਾਜ਼ ਤੋਂ ਬਾਹਰ ਆਇਆ ਤਾਂ ਘੜੀ ਉੱਤੇ 6:45 ਸਨ। ਜਹਾਜ਼ ਅਗਲੇਰੀ ਉਡਾਨ ਉੱਤੇ ਜਾ ਚੁੱਕਾ ਸੀ। ਮੈਨੂੰ ਇੰਝ ਲੱਗਿਆ ਜਿਵੇਂ ਮੈਂ ਅੱਗੇ ਜਾਣਾ ਸੀ ਪਰ ਪਹਿਲਾਂ ਹੀ ਉਤਰ ਗਿਆ ਹੋਵਾਂ। ਅਜੀਬ ਗੱਲ ਇਹ ਸੀ ਕਿ ਜਹਾਜ਼ 15 ਮਿੰਟ ਪਹਿਲਾਂ ਹੀ ਉਤਰ ਗਿਆ ਸੀ। ਐਰੋਜ਼ੀਨਾ ਮਾਰੂਥਲ ਹੈ। ਬਾਹਰ ਨਿਕਲਿਆ ਤਾਂ ਬਾਹਰ ਤੰਦੂਰ ਵਾਲੀ ਗਰਮੀ ਸੀ। ਜਿਨ੍ਹਾਂ ਲੈਣ ਆਉਣਾ ਸੀ ਉਹ ਲਗਭਗ 6:30 ਵਜੇ ਆਏ। ਮੈਂ ਮਹਿਸੂਸ ਕੀਤਾ ਕਿ ਉਡੀਕ ਜਿਹਾ ਕੋਈ ਤਸੀਹਾ ਨਹੀਂ। ਜਿਸ ਸ਼ਹਿਰ ਮੈਂ ਠਹਿਰਿਆ ਹੋਇਆ ਸਾਂ ਉੱਥੇ ਦੇਰ ਸ਼ਾਮ ਤੋਂ ਪਹਿਲਾਂ ਬਾਹਰ ਨਿਕਲਣਾ ਸੰਭਵ ਨਹੀਂ ਸੀ। ਇੱਥੇ ਇੰਨੀ ਗਰਮੀ ਪੈਂਦੀ ਹੈ ਕਿ ਮਕਾਨਾਂ ਦੀ ਉਸਾਰੀ ਦਾ ਕੰਮ ਰਾਤੀ 12 ਵਜੇ ਤੋਂ ਸਵੇਰੇ 8 ਵਜੇ ਤੱਕ ਚੱਲਦਾ ਹੈ। ਇਸ ਥਾਂ ਉੱਤੇ ਮਨੁੱਖ ਜ਼ਿੱਦ ਨਾਲ ਰਹਿ ਰਿਹਾ ਹੈ। ਇੱਥੇ ਦਰਖਤ ਉੱਗਦੇ ਨਹੀਂ, ਉੱਗੇ ਉਗਾਏ ਦਰਖਤ ਦੂਰੋਂ ਕਿਧਰੋਂ ਪੁੱਟ ਕੇ ਇੱਥੇ ਲਾ ਦਿੱਤੇ ਜਾਂਦੇ ਹਨ। ਘਾਹ ਉੱਤੇ ਬਗੀਚਾ ਇਸ ਥਾਂ ਦੇ ਘਰਾਂ ਦੀ ਅਮੀਰੀ ਦਾ ਮਾਪ ਤੋਲ ਹੈ। ਅਮਰੀਕਨਾਂ ਕੋਲ ਹਰ ਸਮੱਸਿਆ ਦਾ ਹੱਲ ਹੈ। ਇਸ ਇੱਕ ਘਰ ਮੈਂ ਠਹਿਰਿਆ ਹੋਇਆ ਸਾਂ ਕਿ ਪਤਨੀ ਪਤੀ ਲੜ ਪਏ। ਉਹਨਾਂ ਦੀ ਸਾਲਸੀ ਕਰਨ ਦੀ ਬਿਪਤਾ ਆਣ ਪਈ। ਹਥਿਆਰ ਆਮ ਹਨ ਅਤੇ ਗੁੱਸੇ 'ਚ ਆਏ ਉਹ ਅੱਗਾ ਪਿੱਛਾ ਨਹੀਂ ਵੇਖਦੇ, ਸੋ ਮੈਂ ਉਹਨਾਂ ਨੂੰ ਲੰਮੀ ਬਹਿਸ ਵਿੱਚ ਪਾ ਕੇ ਠੰਡਾ ਕੀਤਾ। ਪਤਨੀ ਸੁਣਦੀ ਵੀ ਰਹੀ ਅਤੇ ਨਾਲ ਨਾਲ ਉਬਾਸੀਆਂ ਵੀ ਲੈਂਦੀ ਰਹੀ। ਉਸਦੀਆਂ ਉਬਾਸੀਆਂ ਨਾਲ ਮੈਨੂੰ ਬੜੀ ਧਰਵਾਸ ਮਿਲੀ ਕਿਉਂਕਿ ਗਾਲਾਂ ਉਹਦੇ ਹੋਠਾਂ 'ਤੇ ਆ ਕੇ ਉਬਾਸੀ ਦੇ ਖੂਹ 'ਚ ਡੁੱਬ ਜਾਂਦੀਆਂ ਰਹੀਆਂ। ਪਤੀ ਦੀ ਐਨਕ ਮੈਂ ਆਪਣੇ ਸੋਫੇ ਥੱਲੇ ਲੁਕਾ ਲਈ ਸੀ। ਕਮਜ਼ੋਰ ਨਜ਼ਰ ਵਾਲਾ ਵਿਅਕਤੀ ਹਥਿਆਰ ਹੋਣ ਦੇ ਬਾਵਜੂਦ ਨਿਹੱਥਾ ਹੁੰਦਾ ਹੈ। ਮੈਂ ਸੁਣਿਆ ਹੋਇਆ ਸੀ ਕਿ ਪੁਰਸ਼ਾਂ ਨਾਲੋਂ ਇਸਤਰੀਆਂ ਬਹੁਤੇ ਗੀਤ ਗਾਉਂਦੀਆਂ ਹਨ, ਪਰ ਮੈਂ ਵੇਖਿਆ ਕਿ ਗਾਲਾਂ ਦੇ ਖੇਤਰ ਵਿੱਚ ਵੀ ਇਸਤਰੀਆਂ ਪੁਰਸ਼ਾਂ ਨੂੰ ਪਛਾੜ ਦਿੰਦੀਆਂ ਹਨ। ਪਤੀ ਪਤਨੀ ਦੀ ਗਾਲਾਂ ਦੀ ਦੌਲਤ ਉੱਤੇ ਮੈਂ ਹੈਰਾਨ ਸਾਂ। ਅਮਰੀਕਾ ਦੀ ਖੁਸ਼ਹਾਲੀ ਦਾ ਇੱਕ ਹੋਰ ਪੱਖ
मेरे सामने उजागर होया सी। फ्लोरिडा विच मैं जिस घर ठहरिया होया सा उत्थे अणजोड़ विआह की समस्या सी। पत्नी कट्टे हुए परां वाली सहमी हुई चिड़ी प्रतीत हुई ते पति उम्र विच उस तों दुगना पर थानेदारी रूप नाल रह रहा सी। स्पष्ट सी कि उस घर कदी भी मेरे शरीर दे पत्ते लटकाउण नहीं आउणगे ते ना ही उत्थे कदे खुसरे नच्चण लई बुलाए जाणगे। उभरियां नाड़ां वाला सफेद हथ पत्नी दे ठरे हुए शरीर नूं निग नहीं सी दे रहा। वह पुरश मैनू इतिहास की पुस्तक का एक फटिया होया वर्का प्रतीत होया ते उहदी पत्नी थाने दे बाहर धूड़ ते हनेरे दी लपेट विच रुलिया होया एक परछावां प्रतीत होई। ये सज्जन एक नर्स का काम करता सी ते उन्हें धड़ तों थले अधरंग का शिकार एक मरीज़ घर रख्या होया सी। उत्थे कई भारती ये काम करते हैं। यह सज्जन आप कैंसर का मरीज़ सी ते उहदी हालत घर विच रखे मरीज़ नालों वधेरे गंभीर सी। वह दिनों दिन मौत दे नेड़े हुंदा जा रहा सी। उहदा सारा शरीर दर्द कर रहा हुंदा पर उहने मैनू घुमाउण दी पूरी वाह ला दित्ती। कार चलाउण समय अक्सर उहदी ब्रेक लाउण वाली लत सौं जांदी जां कमजोरी कारण उह आप सौं जांदा। किसे भी वेले हादसा हो सकदा सी। कई वारी असी मौत नाल हथ मिलाउंदे मिलाउंदे मोकले राहां ते सुंगड़ के लंघ जांदे रहे। जे संभव होवे तां मैं अपनी उम्र दे कुछ वरे उहदे ना करवाउणा चाहुंदा हाँ। उस बारे जदों सोचदा हाँ तां मेरे अंदर चुप पसर जांदी है। जदों दर्द असह हो जांदी है तां उह अक्सर कहा करदा सी कि कैंसर उहनूं अमरीका ने दित्ता है। सोचदा हाँ जदों इह सज्जन मौत दी जूह विच दाखल होएगा तां उहदी पत्नी दी मांग विच संदूर दी थां खेह उड़ेगी अते उह सुहागण होण तों पहलां विधवा हो जाएगी। मैं अनुभव कीता कि हर अग दा धुआं नहीं हुंदा। अमरीका विच कोई किसी नाल हमदर्दी नहीं विखाउंदा। जदों पंछी उड़ जाएगा तां उहदे आलणे नूं लुट्टण वाले कई भांजे भतीजे खुंभां वांग उग पैणगे। दुनिया दे जिस हिस्से विच्चों कोई व्यक्ति अमरीका जांदा है वह बहुत समा उत्थे रहिंदे अपने देश दे लोकां विच गुजारदा है। सो सुभाविक ही मैं भी बहुत समा पंजाबियां दे घर ही रहा। जिस दोस्त दे घर नूं मैं अपनी राजधानी बनाया होया सी वह करदा कुछ नहीं सी पर निरंतर रुझिया रहिंदा सी। दुनिया की कोई चीज़ नहीं जिस दे आकार नाल मैं उहदे दिल की तुलना कर सकां। वह कृष्ण सी ते मैं उहदे घर सुदामा बन के गया सी। उन्हें जिन्ना माण मैनू दिता उन्ना मैनू होर किधरे प्राप्त नहीं होया। मैनू इतिहास विच सिकंदर ते नेपोलियन ही अजे दो व्यक्ति प्रतीत हुंदे हन जिहड़े उस दे मेच आ सकदे हन। इस मित्र प्यारे ने अपना सब कुछ मेरे लेखे ला दिता ते अमरीकी जीवन दे हर सरोवर विच इशनान करन दे साधन पैदा किते ते मैनू हर बुरज दे सिखर वल नू सीधिया। वह महाभारत विच मेरा कृष्ण सी। वह अमरीका विच गुआचियां दा तंबू है। उहदा दिल फकीर दी दरगाह जिहा है। वह मेरे वास्ते आप फुलके लाउंदा रहा। मेरे चेते विच वह अडोल खलोता रोशनी दा मीनार है। मैनू हीर रांझे दी संतान लगदा है। मेरा दिल उहदी ताबिया विच बलिहार खड़ा है। मैं ही उहदा वस नहीं चलण दिता। उहने मैनू उत्थे ही रख लैणा सी। उन्हें दोस्ती दे 30 साल पुराने दीवे विच 3 युगां जिन्ना तेल पा दिता है। मैनू दुख इस गल दा है कि कई बोलियां जानदे होण दे बावजूद उहदा धन्नवाद करन लई भी मेरे कोल उहदे मेचे दे शब्द नहीं। अमरीका विच मेरे 3 दोस्त हन जिहड़े मैनू अपने कोल रखण लई आपस विच लड़दे रहे। उहनां दी दोस्ती ज्वार भाटे दी समुंदरी झग वांग निर्मल है। वह मुहब्बत दा छज भर के मेरी झोली च पाउंदे रहे। सारे नानके मेल वांग मिले ते असी रल के सद बहारे चल मारदे रहे। वह मेरे वास्ते सब जायज़ नजायज़ करन वास्ते तैयार सन। एक ने मैनू मखौल नाल कहा, तेरा छोटा मोटा एक्सीडेंट कर दिंदा तू मेरे ते दावा कर दई, इवें तेरा आन जान बनिया रहेगा ते खुली माया भी मिल जाएगी। मुहब्बत की झील लंघ के माया के छप्पड़ वड़ना साढ़े विचों किसी नूं पसंद नहीं सी।
ਇਹ ਮੈਨੂੰ ਪਤਾ ਸੀ ਕਿ ਉਹ ਮੇਰੇ ਉੱਤੇ ਰੋਪੜੀ ਜਿੰਦਾ ਲਾਉਣਾ ਚਾਹੁੰਦੇ ਸਨ। ਉਹਨਾਂ ਨੂੰ ਵੀ ਪਤਾ ਸੀ ਕਿ ਮੈਂ ਘਰਵਾਦੀ ਹਾਂ। ਰਵਾਨਾ ਹੋਣ ਸਮੇਂ ਆਗਰੇ ਦੇ ਪੇਠੇ ਵਰਗੇ ਮਿੱਠੇ ਅਤੇ ਬੋਸਕੀ ਦੇ ਥਾਣ ਵਰਗੇ ਕੂਲੇ ਸ਼ਰਬਤੀ ਬੋਲਾਂ ਨਾਲ ਉਹਨਾਂ ਮੈਨੂੰ ਸਦੀਵੀ ਸੱਦਾ ਪੱਤਰ ਦਿੱਤਾ। ਤੀਸਰਾ ਅੰਗ, ਕੰਮ ਦੀ ਕਰਾਮਾਤ। ਅਮਰੀਕਾ ਦੀ ਸਰਬਪੱਖੀ ਉੱਨਤੀ ਦਾ ਭੇਦ ਇਹ ਹੈ ਕਿ ਅਮਰੀਕਾ ਵਿੱਚ ਬੈਠਣ ਲਈ ਕੋਈ ਥਾਂ ਨਹੀਂ। ਡਾਕਖਾਨਿਆਂ, ਬੈਂਕਾਂ, ਦਫ਼ਤਰਾਂ, ਕਾਰਖਾਨਿਆਂ, ਸਟੋਰਾਂ ਆਦਿ ਵਿੱਚ ਕੁਰਸੀ ਹੈ ਹੀ ਨਹੀਂ ਅਤੇ ਸਾਰੇ ਖਲੋ ਕੇ ਕੰਮ ਕਰਦੇ ਹਨ। ਖਲੋ ਕੇ ਵਿਹਲਾ ਰਹਿਣਾ ਬੜਾ ਮੁਸ਼ਕਿਲ ਹੈ। ਅਮਰੀਕਾ ਨੂੰ ਵੇਖ ਕੇ ਮੈਂ ਸਭ ਤੋਂ ਵੱਧ ਉਹਨਾਂ ਲੋਕਾਂ ਦੀ ਕੰਮ ਦੀ ਲਗਨ ਤੋਂ ਪ੍ਰਭਾਵਿਤ ਹੋਇਆ ਹਾਂ। ਮੇਰਾ ਵਿਸ਼ਵਾਸ ਹੈ ਕਿ ਮਨੁੱਖ ਨੇ ਸੱਭਿਅਤਾ ਦਾ ਵਿਕਾਸ ਨਿਰੰਤਰ ਕੰਮ ਕਰਕੇ ਕੀਤਾ ਹੈ। ਜਦੋਂ ਮਨੁੱਖ ਕੰਮ ਤੋਂ ਉਦਾਸੀਨ ਹੋ ਜਾਏਗਾ ਉਦੋਂ ਉਹਦਾ ਜੀਵਨ ਪੱਧਰ ਵੀ ਨਿਕਲ ਜਾਏਗਾ। ਯੂਰਪ ਦੀ ਤਰੱਕੀ ਪਿੱਛੇ 7 ਸਦੀਆਂ ਦੀ ਨਿਰੰਤਰ ਮਿਹਨਤ ਖਲੋਤੀ ਹੈ। ਕੇਵਲ ਸੁਪਨੇ ਵੇਖਣ ਵਾਲੀ ਕੌਮ ਕਦੇ ਖੁਸ਼ਹਾਲ ਨਹੀਂ ਹੋ ਸਕਦੀ। ਮਨੁੱਖ ਕਦੇ ਵੀ ਕਿਸੇ ਅਜਿਹੀ ਸਮਾਜਿਕ ਪ੍ਰਣਾਲੀ ਦਾ ਨਿਰਮਾਣ ਨਹੀਂ ਕਰ ਸਕੇਗਾ ਜਿਸ ਵਿੱਚ ਕੰਮ ਕਰਨ ਦੀ ਲੋੜ ਨਹੀਂ ਹੋਏਗੀ। ਕੰਮ ਕਰਨਾ ਮਨੁੱਖ ਲਈ ਸਰਾਪ ਨਹੀਂ, ਇਹ ਤਾਂ ਜੀਵਨ ਦੇ ਅਰਥ ਜਾਣਨ ਦਾ ਇੱਕ ਵਸੀਲਾ ਹੈ। ਮਨੁੱਖ ਦਾ ਸਮੁੱਚਾ ਗਿਆਨ ਅਸਲ ਵਿੱਚ ਉਪਜੀਵਿਕਾ ਦੇ ਰਾਹ ਵਿੱਚ ਆਈਆਂ ਮੁਸ਼ਕਲਾਂ ਨੂੰ ਹੱਲ ਕਰਨ ਵਿੱਚੋਂ ਪ੍ਰਾਪਤ ਹੋਇਆ ਹੈ। ਜਿਨ੍ਹਾਂ ਨੂੰ ਆਪਣੀ ਰੋਜ਼ੀ ਕਮਾਉਣ ਦੀ ਮਜਬੂਰੀ ਨਹੀਂ, ਉਹ ਸਮਾਜ ਵਿੱਚ ਕੇਵਲ ਵਿਚਾਰ ਹੀ ਫੈਲਾਉਂਦੇ ਹਨ। ਡੇਰਿਆਂ ਦੇ ਸੰਤ ਮਹੰਤ ਕਿਸੇ ਦਾ ਕੁਝ ਨਹੀਂ ਸਵਾਰ ਸਕਦੇ ਅਤੇ ਨਾ ਹੀ ਉਹ ਕਿਸੇ ਉੱਚੇ ਗਿਆਨ ਦੇ ਮਾਲਕ ਹੋ ਸਕਦੇ ਹਨ, ਕਿਉਂਕਿ ਉਹਨਾਂ ਨੂੰ ਕੰਮ ਕਰਨ ਦੀ ਮਜਬੂਰੀ ਨਹੀਂ। ਉਹੀ ਸੰਤ ਮਹੰਤ ਸਤਿਕਾਰੇ ਜਾਣਗੇ ਜਿਹੜੇ ਲੋਕ ਭਲਾਈ ਦੇ ਕੰਮਾਂ ਵਿੱਚ ਰੁੱਝੇ ਰਹਿਣਗੇ, ਅਰਥਾਤ ਜਿਹੜੇ ਉਪਦੇਸ਼ ਦੇਣ ਦੀ ਥਾਂ ਕੰਮ ਕਰਨਗੇ। ਭਾਰਤ ਦੀ ਗਰੀਬੀ ਦਾ ਇੱਕ ਕਾਰਨ ਮੈਨੂੰ ਇਹ ਪ੍ਰਤੀਤ ਹੋਇਆ ਹੈ ਕਿ ਇੱਥੇ ਕੰਮ ਕਰਨ ਵਾਲੇ ਕਿਸਾਨਾਂ ਅਤੇ ਮਜ਼ਦੂਰਾਂ ਦੀ ਮਿਹਨਤ ਉੱਤੇ ਦਫ਼ਤਰਾਂ ਵਿੱਚ ਕੰਮ ਕਰਨ ਵਾਲਾ ਵਿਹਲੜ ਅਮਲਾ ਪਲਦਾ ਹੈ। ਇਸ ਅਮਲੇ ਦਾ ਕੰਮ ਵਿੱਚ ਵਿਘਨ ਪਾਉਣਾ, ਰੁਕਾਵਟਾਂ ਪੁਜਾਉਣਾ, ਇਤਰਾਜ਼ ਘੜਨਾ ਅਤੇ ਘੁਣਤਰਾਂ ਉਸਾਰਨਾ ਹੈ। ਇਹ ਲੋਕ ਆਪਣਾ ਰੋਸ ਚੱਲਦੇ ਕੰਮ ਵਿੱਚ ਵਿਘਨ ਪਾ ਕੇ ਗੱਡੀਆਂ ਬੱਸਾਂ ਆਦਿ ਰੋਕ ਕੇ ਕਰਦੇ ਹਨ। ਸਾਡੀਆਂ ਸਰਕਾਰਾਂ ਵਿਉਂਤਾਂ ਤਾਂ ਅਨੇਕਾਂ ਬਣਾਉਂਦੀਆਂ ਹਨ ਪਰ ਸਿਰੇ ਨਹੀਂ ਚੜਾਉਂਦੀਆਂ। ਰਾਜਨੀਤਿਕ ਖੇਤਰ ਵਿੱਚ ਧਿਆਨ ਇਸ ਗੱਲ ਉੱਤੇ ਕੇਂਦਰਿਤ ਹੈ ਕਿ ਕਿਸ ਦੀ ਸਰਕਾਰ ਬਣੇ, ਨਾ ਕਿ ਕਿਹੋ ਜਿਹੀ ਸਰਕਾਰ ਬਣੇ। ਅਜਿਹੀਆਂ ਹਾਲਤਾਂ ਵਿੱਚ ਹੈਰਾਨੀ ਨਹੀਂ ਹੋਣੀ ਚਾਹੀਦੀ ਕਿ ਅਸੀਂ ਇੰਨੇ ਗਰੀਬ ਕਿਉਂ ਹਾਂ। ਅਮਰੀਕਾ ਦੀ ਆਰਥਿਕ ਖੁਸ਼ਹਾਲੀ ਦਾ ਇੱਕ ਪੱਖ ਇਹ ਹੈ ਕਿ ਉੱਥੇ ਸਮੁੱਚੇ ਜੀਵਨ ਨੂੰ ਨੇਮਬੱਧ ਕੀਤਾ ਗਿਆ ਹੈ ਅਤੇ ਕਿਸੇ ਪ੍ਰਕਾਰ ਦਾ ਵਿਘਨ ਸਵੀਕਾਰ ਨਹੀਂ ਕੀਤਾ ਜਾਂਦਾ। ਉੱਥੇ ਕਾਨੂੰਨਾਂ ਦਾ ਉਦੇਸ਼ ਜੀਵਨ ਨੂੰ ਸੁਖਾਲਾ ਬਣਾਉਣਾ ਹੈ। ਇਹ ਦੁਕਾਨਦਾਰ ਦੀ ਮਰਜ਼ੀ ਹੈ ਕਿ ਉਹ ਆਪਣੀ ਦੁਕਾਨ ਕਦੋਂ ਖੋਲ੍ਹੇ ਅਤੇ ਕਦੋਂ ਬੰਦ ਕਰੇ। ਉਹ ਚਾਹੇ ਤਾਂ ਆਪਣੀ ਦੁਕਾਨ ਨਿਰੰਤਰ ਖੁੱਲ੍ਹੀ ਰੱਖ ਸਕਦਾ ਅਤੇ ਅਜਿਹੀਆਂ ਅਨੇਕਾਂ ਦੁਕਾਨਾਂ ਹਨ ਜਿਹੜੀਆਂ ਕਦੀ ਬੰਦ ਹੁੰਦੀਆਂ ਹੀ ਨਹੀਂ। ਇਹ ਵੀ ਖੁੱਲ੍ਹ ਹੈ ਕਿ ਕੋਈ ਚੀਜ਼ ਕਿੰਨੇ ਦੀ ਵੇਚੇ, ਕਿਉਂਕਿ ਇਹ ਖੁੱਲ੍ਹ ਸਭ ਲਈ ਹੈ ਅਤੇ ਮੁਕਾਬਲਾ ਬੜਾ ਸਖਤ ਹੈ, ਸੋ ਇਸ ਖੁੱਲ੍ਹ ਦਾ ਖਰੀਦਦਾਰ ਨੂੰ ਲਾਭ ਵੀ ਹੁੰਦਾ ਹੈ। ਅਮਰੀਕਾ ਵਿੱਚ ਸਰਕਾਰ ਦੀ ਵਪਾਰ ਵਿੱਚ ਕੋਈ ਦਖਲ ਅੰਦਾਜ਼ੀ ਨਹੀਂ। ਦੁਕਾਨਦਾਰ ਨੂੰ ਖੁੱਲ੍ਹ ਹੈ ਕਿ ਉਹ ਭਾਵੇਂ $1 ਦੀ ਚੀਜ਼ $1,00,000 ਦੀ ਵੇਚੇ, ਪਰ ਉਹਦਾ ਕਾਨੂੰਨੀ ਫਰਜ਼ ਹੈ ਕਿ ਵਿਕਰੀ ਕਰ ਸਰਕਾਰ ਕੋਲ ਜਮ੍ਹਾਂ ਕਰਵਾਏ। ਟੈਕਸ ਨਾ ਦੇਣਾ ਅਮਰੀਕਾ ਵਿੱਚ ਰਾਜ ਧਰੋਹ ਮੰਨ ਕੇ ਮੁਕੱਦਮਾ ਚਲਾਇਆ ਜਾਂਦਾ ਹੈ। ਉੱਥੇ ਕੋਈ ਆਮਦਨ ਛੁਪਾਈ ਨਹੀਂ ਜਾ ਸਕਦੀ। ਅਮਰੀਕਾ ਵਿੱਚ ਹਰ ਕੋਈ ਆਪਣੇ ਰੁਤਬੇ ਅਨੁਸਾਰ ਰੁਤਬੇ ਵਾਲੀ ਦੁਕਾਨ ਉੱਤੇ ਜਾਂਦਾ ਹੈ। ਇੱਕ ਚੀਜ਼ ਇੱਕ ਸਟੋਰ ਵਿੱਚ $50 ਦੀ ਮਿਲੇਗੀ, ਉਹੀ ਚੀਜ਼ ਕਿਸੇ ਹੋਰ ਸਟੋਰ ਵਿੱਚ ਹੋ ਸਕਦਾ $10 ਦੀ ਮਿਲ ਜਾਏ। ਚੰਗੇ ਸਟੋਰਾਂ ਵਿੱਚ ਗਰੰਟੀ ਸ਼ੁਦਾ ਮਾਲ ਵਿਕਦਾ ਹੈ। ਅਮਰੀਕਾ ਇੰਨੀ ਵੱਡੀ ਮੰਡੀ ਹੈ ਕਿ ਦੁਨੀਆ ਦੇ ਹਰ ਦੇਸ਼ ਦੀਆਂ ਚੀਜ਼ਾਂ ਉੱਥੇ ਮਿਲਦੀਆਂ ਹਨ। ਅਮਰੀਕਾ ਦੀ ਸਾਰੀ ਆਬਾਦੀ ਸਭ ਕੁਝ ਖਰੀਦ ਸਕਦੀ ਹੈ,
ਸੋ ਸਭ ਕੁਝ ਬਹੁਤ ਮਾਤਰਾ ਵਿੱਚ ਵਿਕਦਾ ਹੈ। ਸਾਡੇ ਮਾਲ ਦੀ ਪੱਧਰ ਭਰੋਸੇਯੋਗ ਨਾ ਹੋਣ ਕਾਰਨ ਅਮਰੀਕਾ ਵਿੱਚ ਸਾਡੀਆਂ ਬਣਾਈਆਂ ਚੀਜ਼ਾਂ ਦੀ ਸਾਖ ਬਹੁਤੀ ਚੰਗੀ ਨਹੀਂ। ਅਮਰੀਕਨਾਂ ਦੀ ਬਹੁਗਿਣਤੀ ਦੇ ਕੰਮ ਦਾ ਸਮਾਂ ਸਵੇਰੇ 8 ਵਜੇ ਤੋਂ ਸ਼ਾਮ ਦੇ 5 ਵਜੇ ਹੈ। ਇਹਨਾਂ 9 ਘੰਟਿਆਂ ਵਿੱਚੋਂ ਅੱਧਾ ਘੰਟਾ ਦੁਪਹਿਰ ਵੇਲੇ ਕੁਝ ਖਾਣ ਪੀਣ ਲਈ ਅਤੇ 15-15 ਮਿੰਟ 2 ਵਾਰੀ ਚਾਹ ਕੌਫੀ ਲਈ ਹੁੰਦੇ ਹਨ। ਖਾਣ ਪੀਣ ਦੀ ਚੰਗੀ ਕੰਮ ਕਰਨ ਵਾਲੀ ਥਾਂ ਦੇ ਅੰਦਰ ਹੀ ਪ੍ਰਾਪਤ ਹੁੰਦੀ ਹੈ। ਖਾਣ ਪੀਣ ਦੀ ਚੀਜ਼ ਕੰਮ ਕਰਨ ਵਾਲੀ ਥਾਂ ਦੇ ਅੰਦਰ ਹੀ ਪ੍ਰਾਪਤ ਹੁੰਦੀ ਹੈ। ਕਿਧਰੇ ਜਾਣਾ ਨਹੀਂ ਪੈਂਦਾ ਅਤੇ ਬਹੁਤੀਆਂ ਥਾਵਾਂ ਉੱਤੇ ਖਾਣ ਪੀਣ ਵਾਲੀਆਂ ਚੀਜ਼ਾਂ ਮੁਫਤ ਹੀ ਮਿਲਦੀਆਂ ਹਨ। ਅੱਧੇ ਘੰਟੇ ਦੇ ਅਰਥ ਅੱਧਾ ਘੰਟਾ ਹਨ ਅਤੇ 15 ਮਿੰਟ 15 ਮਿੰਟ ਹੀ ਹੁੰਦੇ ਹਨ। ਖਾਣ ਪੀਣ ਵਾਲੀਆਂ ਚੀਜ਼ਾਂ ਇੰਨੀਆਂ ਸਸਤੀਆਂ ਹਨ ਕਿ ਮਾਲਕ ਅਕਸਰ ਆਪਣੇ ਵੱਲੋਂ ਮੁਫਤ ਹੀ ਦਿੰਦੇ ਹਨ। ਸਮੇਂ ਦੀ ਪਾਬੰਦੀ ਅਮਰੀਕਨ ਜੀਵਨ ਦਾ ਸਭ ਤੋਂ ਵੱਧ ਪ੍ਰਭਾਵਿਤ ਕਰਨ ਵਾਲਾ ਪੱਖ ਹੈ। ਸਭ ਕੋਲ ਆਪਣੀਆਂ ਕਾਰਾਂ ਹਨ, ਸੋ ਕਿਸੇ ਦੇ ਦੇਰ ਨਾਲ ਆਉਣ ਦਾ ਪ੍ਰਸ਼ਨ ਹੀ ਪੈਦਾ ਨਹੀਂ ਹੁੰਦਾ। ਕੋਈ ਹਾਜ਼ਰੀ ਰਜਿਸਟਰ ਨਹੀਂ, ਕੋਈ ਨਿਗਰਾਨ ਨਹੀਂ। 1 ਮਿੰਟ ਲੇਟ ਆਉਣ ਨਾਲ 15 ਮਿੰਟ ਕੱਟੇ ਜਾਂਦੇ ਹਨ ਅਤੇ 5 ਮਿੰਟ ਤੱਕ ਲੇਟ ਆਉਣ ਨਾਲ ਅੱਧਾ ਘੰਟਾ ਕੱਟਿਆ ਜਾਂਦਾ ਹੈ। ਗੇਟ ਉੱਤੇ ਹੀ ਮਸ਼ੀਨ ਲੱਗੀ ਹੋਈ ਹੈ ਅਤੇ ਹਰ ਕਾਮੇ ਨੇ ਅੰਦਰ ਜਾਣ ਵੇਲੇ ਆਪਣਾ ਕਾਰਡ ਉਸ ਵਿੱਚੋਂ ਲੰਘਾਉਣਾ ਹੁੰਦਾ ਹੈ। ਉੱਥੇ ਦੇ ਜੀਵਨ ਦੀ ਪ੍ਰਭਾਵਸ਼ਾਲੀ ਗੱਲ ਇਹ ਹੈ ਕਿ ਸਾਰੇ ਆਪਣੀ ਜ਼ਿੰਮੇਵਾਰੀ ਨਿਭਾਉਂਦੇ ਹਨ। ਹਰ ਕੋਈ ਇਸ ਭਾਵਨਾ ਨਾਲ ਕੰਮ ਕਰਦਾ ਹੈ ਜਿਵੇਂ ਸਭ ਕੁਝ ਉਸਦੇ ਕੰਮ ਉੱਪਰ ਨਿਰਭਰ ਕਰਦਾ ਹੈ। ਦੂਜੇ ਪਾਸੇ ਅਸੀਂ ਕੰਮ ਤੋਂ ਟਲਣ ਦੇ ਨਵੇਂ ਨਵੇਂ ਢੰਗ ਤਰੀਕੇ ਲੱਭ ਲਏ ਹਨ। ਉਹਨਾਂ ਦੇ ਮੁਕਾਬਲੇ ਅਸੀਂ ਵਿਹਲੜ ਹੀ ਪ੍ਰਤੀਤ ਹੁੰਦੇ ਹਾਂ। ਵਿਹਲੜ ਇੱਕ ਰੁਕੀ ਹੋਈ ਘੜੀ ਵਾਂਗ ਜਾਂ ਖਲੋਤੇ ਹੋਏ ਪਾਣੀ ਵਾਂਗ ਹੁੰਦਾ ਹੈ। ਮੰਗਤੇ ਵਿਹਲੜਾਂ ਦੀ ਪ੍ਰਮੁੱਖ ਉਦਾਹਰਣ ਹਨ, ਜਿਨ੍ਹਾਂ ਦੇ ਮੂੰਹ ਭੋਜਨ ਦੀ ਉਡੀਕ ਵਿੱਚ ਲੈਟਰ ਬਾਕਸ ਵਾਂਗ ਸਦਾ ਖੁੱਲ੍ਹੇ ਰਹਿੰਦੇ ਹਨ। ਕਹਿੰਦੇ ਹਨ ਕਿ ਕੰਮ ਨੂੰ ਟਾਲਣ ਦਾ ਸੰਸਾਰ ਵਿੱਚ ਜੇ ਕੋਈ ਬਹਾਨਾ ਹੋ ਸਕਦਾ ਹੈ ਤਾਂ ਉਹ ਅਸੀਂ ਲੱਭ ਲਵਾਂਗੇ। ਇਸ ਖੇਤਰ ਵਿੱਚ ਅਸੀਂ ਪਹਿਲਾਂ ਹੀ ਬੜੀਆਂ ਪ੍ਰਾਪਤੀਆਂ ਕੀਤੀਆਂ ਹੋਈਆਂ ਹਨ। ਵਿਹਲੜਪੁਣਾ ਕਮਜ਼ੋਰ ਦਿਮਾਗਾਂ ਦਾ ਢਾਸਣਾ ਹੁੰਦਾ ਹੈ ਅਤੇ ਮੂਰਖਾਂ ਦਾ ਸਿਰਹਾਣਾ। ਜਿਹੜੇ ਕੁਝ ਨਹੀਂ ਕਰਦੇ ਉਹ ਕੁਝ ਨਹੀਂ ਬਣਦੇ। ਇਮਾਨਦਾਰੀ, ਸੱਚਾਈ, ਵਫਾਦਾਰੀ ਆਦਿ ਸੰਕਲਪ ਕੰਮ ਕਰਨ ਵਾਲੇ ਵਿਅਕਤੀਆਂ ਨਾਲ ਜੁੜੇ ਹੋਏ ਹਨ। ਕੰਮ ਕਰਦੇ ਵਿਅਕਤੀ ਕਦੇ ਬਿਮਾਰ ਨਹੀਂ ਹੁੰਦੇ। ਬਿਮਾਰੀਆਂ ਕੰਮ ਚੋਰਾਂ ਨੂੰ ਹੀ ਘੇਰਦੀਆਂ ਹਨ। ਕੰਮ ਚੋਰ ਵੀ ਨਿਰੰਤਰ ਰੁੱਝੇ ਰਹਿੰਦੇ ਹਨ, ਪਰ ਉਹ ਆਪਣੇ ਕੰਮ ਵਿੱਚ ਨਹੀਂ ਹੋਰ ਹੋਰ ਕੰਮਾਂ 'ਚ ਰੁੱਝੇ ਰਹਿੰਦੇ ਹਨ। ਸਭ ਤੋਂ ਡਰਾਉਣੀ ਚੀਜ਼ ਭੂਤ ਪ੍ਰੇਤ ਨਹੀਂ ਹੁੰਦੇ, ਨਿਕੰਮਾ ਵਿਅਕਤੀ ਹੁੰਦਾ ਹੈ। ਅਮਰੀਕਾ ਵਿੱਚ ਨਿਕੰਮੇ ਵਿਅਕਤੀਆਂ ਲਈ ਕੋਈ ਥਾਂ ਨਹੀਂ। ਉੱਥੇ ਖਲੋਤੇ ਹੋਣ ਦੇ ਅਰਥ ਖਤਮ ਹੋਣ ਤੋਂ ਹਨ। ਉੱਥੇ ਜੋ ਰੁਕ ਗਿਆ ਉਹ ਪਛੜ ਗਿਆ ਅਤੇ ਉਹ ਵਿਅਕਤੀ ਗਿਆ ਗੁਜ਼ਰਿਆ ਹੋ ਜਾਂਦਾ ਹੈ। ਅਮਰੀਕੀ ਲੋਕਾਂ ਦੀ ਆਪਣੇ ਕੰਮ ਪ੍ਰਤੀ ਜ਼ਿੰਮੇਵਾਰੀ ਨਾ ਕੇਵਲ ਉਹਨਾਂ ਨੂੰ ਪ੍ਰਸ਼ੰਸਾਯੋਗ ਬਣਾਉਂਦੀ ਹੈ, ਸਗੋਂ ਸਾਨੂੰ ਬਹੁਤ ਕੁਝ ਸਿੱਖਣ ਲਈ ਵੀ ਪ੍ਰੇਰਦੀ ਹੈ। ਪਿਤਾ ਜੀ ਕਿਹਾ ਕਰਦੇ ਹਨ ਕਿ ਕੋਈ ਵਿਅਕਤੀ ਸਿਆਣਾ ਉਦੋਂ ਹੁੰਦਾ ਹੈ ਜਦੋਂ ਨਿਗਰਾਨੀ ਤੋਂ ਬਿਨਾਂ ਆਪਣਾ ਕੰਮ ਕਰਨ ਲੱਗ ਪਵੇ। ਅਮਰੀਕਾ ਵਿੱਚ ਨਿਗਰਾਨ ਨਹੀਂ ਹਨ। ਸਾਨੂੰ ਇਕੱਲਿਆਂ ਬਹਿ ਕੇ ਕੰਮ ਕਰਨ ਦੀ ਆਦਤ ਨਹੀਂ। ਅਸੀਂ ਆਰਥਿਕ ਪੱਖੋਂ ਹੀ ਨਹੀਂ ਮਾਨਸਿਕ ਪੱਖੋਂ ਵੀ ਬਿਮਾਰ ਹਾਂ। ਇਹੋ ਕਾਰਨ ਹੈ ਕਿ ਅਸੀਂ ਨਿੱਕੀਆਂ ਨਿੱਕੀਆਂ ਚੁਸਤੀਆਂ, ਚਲਾਕੀਆਂ, ਚਾਲਾਂ ਅਤੇ ਸਾਜਿਸ਼ਾਂ ਵਿੱਚ ਰੁੱਝੇ ਰਹਿੰਦੇ ਹਾਂ ਅਤੇ ਆਪਣੇ ਆਪ ਨੂੰ ਰੁੱਝੇ ਹੋਣ ਦਾ ਭੁਲੇਖਾ ਪਾਈ ਰੱਖਦੇ ਹਾਂ। ਅਸੀਂ ਕੰਮ ਵਿੱਚ ਰੁੱਝੇ ਤਾਂ ਰਹਿੰਦੇ ਹਾਂ ਪਰ ਕੰਮ ਨਿਪਟਾਉਂਦੇ ਨਹੀਂ। ਅਸੀਂ ਕੰਮ ਨੂੰ ਲਟਕਾਉਣ, ਲਮਕਾਉਣ, ਵਿੱਚੇ ਛੱਡਣ ਜਾਂ ਮੁਲਤਵੀ ਕਰਨ ਵਿੱਚ ਹੀ ਤਸੱਲੀ ਭਾਲਦੇ ਹਾਂ। ਕੰਮ ਵਿੱਚ ਰੋਕਾਂ ਪਾ ਕੇ ਅਸੀਂ ਆਪਣੇ ਆਪ ਦੇ ਮਹੱਤਵਪੂਰਨ ਹੋਣ ਦਾ ਭੁਲੇਖਾ ਸਿਰਜਦੇ ਹਾਂ। ਅਸੀਂ ਜੀਵਨ ਤੋਂ ਭਗੌੜੇ ਹੋਏ ਫਿਰਦੇ ਹਾਂ। ਅਮਰੀਕਾ ਵਿੱਚ ਕੰਮ ਕਰਨ ਦੀ ਥਾਂ ਉੱਤੇ ਕਿਸੇ ਨਿੱਜੀ ਕੰਮ ਲਈ ਮਿਲਣ ਜਾਣਾ ਜਾਂ ਟੈਲੀਫੋਨ ਕਰਨਾ ਅਸੰਭਵ ਹੈ। ਤੁਹਾਡਾ ਕੋਈ ਵੀ ਮਿੱਤਰ ਪਿਆਰਾ ਤੁਹਾਨੂੰ ਕੰਮ ਵਾਲੀ ਥਾਂ ਦਾ ਟੈਲੀਫੋਨ ਨੰਬਰ ਨਹੀਂ ਦੇਵੇਗਾ। ਕੰਮ ਵਾਲੀ ਥਾਂ ਉੱਤੇ ਕਿਸੇ ਦਾ ਨਿੱਜੀ ਫੋਨ ਆ ਜਾਣਾ ਉਹਦੇ ਮਾਣ ਸਤਿਕਾਰ ਨੂੰ ਘਟਾਉਂਦਾ ਹੈ। ਅਮਰੀਕਾ ਵਿੱਚ ਕੰਮ ਦੇ ਸਮੇਂ ਕੰਮ ਕਰਨਾ ਪੈਂਦਾ ਹੈ। ਤੁਹਾਨੂੰ ਭਰਵੀਂ ਉਜਰਤ ਮਿਲੇਗੀ ਪਰ ਅਦਾਇਗੀ ਤੋਂ ਪਹਿਲਾਂ ਤੁਹਾਨੂੰ ਨਿਚੋੜ ਲਿਆ ਜਾਏਗਾ। ਇੱਕ ਕਾਰਖਾਨੇ 'ਚ ਮੈਂ ਵੇਖਿਆ ਕਿ ਉੱਪਰੋਂ ਹਰ 15 ਸੈਕਿੰਟਾਂ ਮਗਰੋਂ
एक 30 फुट लम्मा पाइप बन के आ रहा सी, जिसनों एक व्यक्ति फड़ के लम्मा पा रहा सी। उसके वापस आने उत्ते अगलेरा पाइप आ चुका हुंदा सी, सो काम ढिले कदमां नाल टुरना गवारा ही नहीं सी कर सकता। बहुती कारखानियां विच बेल्ट सिस्टम है, अर्थात काम अपनी थां उत्ते खलोता रहिंदा है ते जो काम उसने करना हुंदा है वो उसके अगे आ जाता है। उस काम ने उस अगे उन्ना समय ही रुकना है जिन्ना निर्धारित किया गया है, उस मगरों अगला काम आ पहुँचेगा। सो किसी नाल काम वाली थां उत्ते गल्लां करनियां संभव ही नहीं। जे सानू उवें काम करना पै जाए तो सानू इंज लगेगा जिवें असी चरखड़ी उत्ते चढ़े हुई। सोमवार तो शुक्रवार तक शाम नू जदों अमरीकन काम तो वापस मुड़ते हैं तो उन्हां दी हालत मरे हुए सप वाली हुंदी है। इन्हां दिनां विच किसी नू मिलना जां मिलण दा यतन करना मूर्खता समझिया जांदा है। जिन्हां लोकां दा अपना काम है वो अपने समय दे आप मालक हैं, पर उन्हां दा समां कामियां दे समय दे मुकाबले बड़ा महंगा हुंदा है, सो वह होर भी वधेरे रुझे रहिंदे हैं। अमरीका विच किसी मित्र का तुहानू सब तो वड्डा तोहफा यह है कि वह तुहाडे लई समां कढे। समय की कीमत का उत्थे ही पता लगता है। सवेरे किसी के घर जाना संभव नहीं, सवेरे तो टैलीफोन भी नहीं किया जाता। आम करके अमरीकन सवेरे 6:30 बजे काम से रवाना हो जाते हैं तो शाम नू लगभग 7 बजे वापस परतते हैं अते आके टैलीविज़न के सामने ढेरी हो जाते हैं। यही कारण है कि उन्हां कोल भोजन पकाउण की हिम्मत ही नहीं हुंदी, सो वह पक्या पकाया भोजन लिया रखते हैं तो गर्म करके खा लेंदे हैं। कईयां नूं यह सब कुछ बड़ा अजीब लगता होएगा, पर शुक्रवार शाम नूं हर अमरीकी दे चेहरे उत्ते एक कन्न तो दूजे कन्न तक मुस्कुराहट पसरी हुंदी है। ये 2 दिन भी वह बड़े रुझेवें भरे मन परचावियां नाल गुजारते हैं। उन्होंने कोल खत लिखण का वक्त ही नहीं, यही कारण है कि अमरीकन खत नहीं लिखते, टैलीफोन करते हैं। साढ़े देश में सप्ताह के अंतले 2 दिन छुट्टी तो कर दिती गई है, पर उन्होंने मानने के साधन ना होने करके ये दिन आलस से सुस्ती विच ही गुजरते हैं। शरीरक शक्ति घट होने करके असी जल्दी थक जाते हैं, सो बहुते लोग छुट्टियां सौं के गुजारते हैं। असी छुट्टियां मानने का कोई ढंग तरीका नहीं लभ्या, सो ये दिन किसी लेखे नहीं लगते। काम तो असी बाकी दिन भी नहीं करते, पर इन्हां 2 दिनों विच तां असी काम वाली थां भी नहीं जाना हुंदा क्योंकि साडा काम नाल रिश्ता नहीं उसरिया। इसे करके साडियां गल्लां घट ते चुगलियां वधेरे हुंदियां हन। यही कारण है कि साडे चेहरियां उत्ते साड़ी अंदरली रोशनी की चमक नहीं, ये चमक सुरखी पाउडर नाल नहीं काम नाल आउंदी है। पिता जी क्या करते सन कि जो किसान की समस्या हल करने लई अफसर खेतों विच किसान कोल जान लग पैणगे ते जदों मजदूर की उजरत दफ्तर विचले बागुआ नालों वधेरे हो जाएगी उदों ही असीं सावें संतुलित विकास दे राह पवांगे। मैं लख यतन कर लवां अपने देशवासियों को विश्वास नहीं दवा सकता कि अमरीका विच एवें हुंदा है। उत्थे बैंक के अफसर नालों सड़क की मुरम्मत करने वाला मजदूर वधेरे उजरत कमाउंदा है ते यूनिवर्सिटी के प्रोफेसर नालों ट्रक ड्राइवर वधेरे कमाई करता है। उत्थे गए किसी व्यक्ति संबंधी गल्लां विच तुसी आम सुनोगे कि फलाना उत्थे झाड़ू दिंदा है जां होटल विच प्लेटां साफ करदा है, पर वो ये नहीं दसेगा कि झाड़ू दे के प्लेटा साफ करके वो व्यक्ति इज्जत वाला जीवन जिउंदा है। असी एक अजिहा निकम्मा प्रबंध उसार लिया है जिस विच असी वेलड़ा नूं कामयाब मजदूरां दी किस्मत दे फैसले करन दा काम सौंपिया गया है। पिता जी क्या करदे सन कि जे काम घट होवे ते समां वधेरे तां इतराज़ लाउण ते नुक्स कढ़न दी बिरती उपजदी है। साडे दफ्तरां विच इवें ही हो रहा है। आलस, सुस्ती, ढिल, देरी आदि साड़ी पछाण बन गए हैं। अमरीका विच मैं वेख्या है कि काम का कोई बदल नहीं हुंदा, काम कीतियां ही मुक्कणगे, काम करन वाले ही किसी के काम आ सकते हैं। अमरीकनां की बहुगिणती
ਅਕਲ ਦੇ ਪੱਖੋਂ ਬਹੁਤ ਉੱਚੀ ਨਹੀਂ, ਪਰ ਜਿਹੜਾ ਵਿਅਕਤੀ ਜਿਹੜਾ ਕੰਮ ਕਰ ਰਿਹਾ ਹੈ ਉਹ ਉਹਦਾ ਮਾਹਿਰ ਹੈ। ਸੰਕਟ ਦੀ ਘੜੀ ਵਿੱਚ ਉਹ ਸੰਦ ਲੱਭਣ ਲਈ ਨਹੀਂ ਦੌੜੇਗਾ, ਸੰਦ ਉਸ ਕੋਲ ਹੋਣਗੇ ਅਤੇ ਬੁਲਾਏ ਜਾਣ 'ਤੇ ਪਹਿਲੇ ਮਿੰਟ ਵਿੱਚ ਉਹ ਇੱਕ ਮਾਹਿਰ ਵਾਂਗ ਕੰਮ ਕਰ ਰਿਹਾ ਹੋਏਗਾ। ਬਹੁਤੇ ਅਮਰੀਕਨ ਆਪਣੇ ਕੰਮ ਤੋਂ ਸਿਵਾਏ ਕੁਝ ਨਹੀਂ ਜਾਣਦੇ। ਇਹ ਭੁਲੇਖ ਹੈ ਕਿ ਅਮਰੀਕਨ ਬਹੁਤ ਪੜ੍ਹਦੇ ਹਨ। ਸੱਚ ਤਾਂ ਇਹ ਹੈ ਕਿ ਬਹੁਤੇ ਘਰਾਂ ਵਿੱਚ ਅਖਬਾਰ ਆਉਂਦੀ ਨਹੀਂ, ਅਤੇ ਜਿਨ੍ਹਾਂ ਘਰਾਂ 'ਚ ਆਉਂਦੀ ਵੀ ਹੈ ਉੱਥੇ ਵੀ ਬਹੁਤੀ ਵਾਰੀ ਖੁੱਲ੍ਹੀ ਵੀ ਨਹੀਂ ਜਾਂਦੀ। ਉਪਰੋਕਤ ਵਿਹਾਰ ਦਾ ਕਾਰਨ ਉਹਨਾਂ ਦੀ ਕੰਮ ਪ੍ਰਤੀ ਪੂਰੀ ਵਫਾਦਾਰੀ ਹੈ। ਕੰਮ ਨਾਲ ਉਜਰਤ ਜੁੜੀ ਹੋਈ ਹੈ, ਵਿਹਲਣ ਨੂੰ ਕੁਝ ਨਹੀਂ ਮਿਲੇਗਾ, ਸੋ ਧਿਆਨ ਕੰਮ ਵੱਲ ਹੈ, ਕੰਮ ਤੋਂ ਧਿਆਨ ਹਟਾਉਣ ਵਾਲੀਆਂ ਗੱਲਾਂ ਵੱਲ ਨਹੀਂ। 80% ਤੋਂ ਵਧੇਰੇ ਅਮਰੀਕਨ ਵਿਸ਼ਵ ਦੇ ਨਕਸ਼ੇ ਉੱਤੇ ਆਪਣਾ ਦੇਸ਼ ਨਹੀਂ ਲੱਭ ਸਕਦੇ, ਪਰ ਉਹ ਸੰਸਾਰ ਦੇ ਦੂਜੇ ਦੇਸ਼ਾਂ ਵਿੱਚ ਮਾਹਿਰਾਂ ਵਜੋਂ ਬੁਲਾਏ ਜਾਂਦੇ ਹਨ। ਉਹਨਾਂ ਦੀ ਅਗਿਆਨਤਾ ਵੇਖ ਕੇ ਹੈਰਾਨੀ ਹੁੰਦੀ ਹੈ, ਪਰ ਹੁਣ ਮੈਂ ਸੋਚਦਾ ਕਿ ਸਾਡੀ ਵਿੱਦਿਅਕ ਪ੍ਰਣਾਲੀ ਸਾਡੇ ਦਿਮਾਗਾਂ ਵਿੱਚ ਕਦੇ ਵੀ ਕੰਮ ਨਾ ਆਉਣ ਵਾਲੀਆਂ ਸੂਚਨਾਵਾਂ ਤਾਂ ਭਰ ਦਿੰਦੀ ਹੈ, ਪਰ ਸਾਨੂੰ ਕਿਸੇ ਅਮਲੀ ਕੰਮ ਦੇ ਯੋਗ ਨਹੀਂ ਬਣਾਉਂਦੀ। ਕਿਸਾਨਾਂ ਦੇ ਟੱਬਰਾਂ ਵਿੱਚੋਂ ਆਏ ਵਿਦਿਆਰਥੀ ਸ਼ਹਿਰਾਂ ਵਿਚਲੇ ਕਾਲਜਾਂ 'ਚ ਪੜ੍ਹ ਕੇ ਪਿੰਡ ਵਾਪਸ ਜਾ ਕੇ ਕੰਮ ਕਰਨਾ ਪਸੰਦ ਨਹੀਂ ਕਰਦੇ। ਅਸੀਂ ਦਫ਼ਤਰੀ ਨੌਕਰੀ ਨੂੰ ਅਮਲੀ ਕੰਮ ਤੋਂ ਵਧੇਰੇ ਸਤਿਕਾਰ ਦੇ ਕੇ ਆਪਣੇ ਦੇਸ਼ ਦੇ ਵਿਕਾਸ ਦਾ ਰਾਹ ਰੋਕਿਆ ਹੋਇਆ ਹੈ। ਖੇਤੀਬਾੜੀ ਵਿੱਚ ਮਸ਼ੀਨਾਂ ਦੀ ਵਰਤੋਂ ਦੇ ਵਧਣ ਨਾਲ ਕੰਮ ਕਰਨ ਦੀ ਇਹ ਸੰਗ ਟੁੱਟੇਗੀ ਅਤੇ ਮਨੁੱਖ ਦਾ ਸਤਿਕਾਰ ਉਹਦੇ ਅਹੁਦੇ ਤੋਂ ਨਹੀਂ ਉਹਦੀ ਆਮਦਨ ਤੋਂ ਹੋਣ ਲੱਗ ਪਏਗਾ। ਇਵੇਂ ਅੰਤ ਨੂੰ ਵਾਪਰਨਾ ਹੈ ਅਤੇ ਕਈ ਖੇਤਰਾਂ ਵਿੱਚ ਵਾਪਰਨ ਲੱਗ ਪਿਆ ਹੈ। ਸਾਡੇ ਦੇਸ਼ ਵਿੱਚ ਸਰਕਾਰੀ ਅਮਲਾ ਲੋਕਾਂ ਦਾ ਸੇਵਕ ਹੋਣ ਦੀ ਥਾਂ ਉਹਨਾਂ ਨੂੰ ਤੰਗ ਕਰਨ ਦਾ ਵਸੀਲਾ ਹੈ। ਇਹ ਅਮਲਾ ਲੋਕਾਂ ਦੇ ਦਿੱਤੇ ਟੈਕਸਾਂ ਵਿੱਚੋਂ ਤਨਖਾਹ ਲੈਂਦਾ, ਸੋ ਇਸ ਦਾ ਜਨਤਾ ਪ੍ਰਤੀ ਵਿਹਾਰ ਸੇਵਕਾਂ ਵਾਲਾ ਹੋਣਾ ਚਾਹੀਦਾ ਹੈ। ਅਮਰੀਕਾ ਦੀ ਉੱਨਤੀ ਦਾ ਇੱਕ ਮਹੱਤਵਪੂਰਨ ਕਾਰਨ ਇਹ ਵੀ ਹੈ ਕਿ ਉੱਥੇ ਇਸਤਰੀਆਂ ਪੁਰਸ਼ਾਂ ਵਾਲੇ ਸਾਰੇ ਕੰਮ ਹੀ ਨਹੀਂ, ਸਗੋਂ ਪੁਰਸ਼ਾਂ ਦੇ ਮੁਕਾਬਲੇ ਵਧੇਰੇ ਕੰਮ ਕਰ ਸਕਦੀਆਂ ਹਨ ਅਤੇ ਕਰਦੀਆਂ ਹਨ। ਰੇਲ ਗੱਡੀਆਂ, ਬੱਸਾਂ, ਟਰੱਕਾਂ, ਟੈਕਸੀਆਂ ਤਾਂ ਇਸਤਰੀਆਂ ਚਲਾਉਂਦੀਆਂ ਹੀ ਹਨ। ਮੈਂ ਨਿਊਯਾਰਕ ਵਿੱਚ ਇੱਕ 20 ਮੰਜ਼ਲੀ ਇਮਾਰਤ ਦੀ ਚੌਕੀਦਾਰ ਇੱਕ ਇਸਤਰੀ ਵੇਖੀ। ਉਹਨਾਂ ਨੇ ਸਾਰੇ ਦੇਸ਼ ਵਿੱਚ ਕੰਮ ਨੂੰ ਇੰਝ ਵਿਉਂਤਿਆ ਹੋਇਆ ਹੈ ਕਿ ਇਸਤਰੀ ਅਤੇ ਪੁਰਸ਼ ਦੋਵੇਂ ਹਰ ਪ੍ਰਕਾਰ ਦੇ ਕੰਮ ਕਰ ਸਕਦੇ ਹਨ। ਮੈਂ ਕੈਲੀਫੋਰਨੀਆ ਯੂਨੀਵਰਸਿਟੀ ਵਿੱਚ ਇੱਕ ਇਸਤਰੀ ਪ੍ਰੋਫੈਸਰ ਨੂੰ ਪੁੱਛਿਆ ਕਿ ਅਜੇ ਤੱਕ ਅਮਰੀਕਾ ਵਿੱਚ ਕਿਸੇ ਇਸਤਰੀ ਨੂੰ ਰਾਸ਼ਟਰਪਤੀ ਕਿਉਂ ਨਹੀਂ ਚੁਣਿਆ ਗਿਆ, ਤਾਂ ਉਹਨੇ ਉੱਤਰ ਦਿੱਤਾ ਕਿ ਇਹਦਾ ਕਾਰਨ ਇਹ ਨਹੀਂ ਕਿ ਕੋਈ ਇਸਤਰੀ ਰਾਸ਼ਟਰਪਤੀ ਬਣਨ ਦੇ ਯੋਗ ਨਹੀਂ, ਸਗੋਂ ਇਹ ਹੈ ਕਿ ਕਿਸੇ ਇਸਤਰੀ ਨੂੰ ਰਾਸ਼ਟਰਪਤੀ ਹੋਣਾ ਪਸੰਦ ਨਹੀਂ, ਕਿਉਂਕਿ ਉਹ ਰਾਸ਼ਟਰਪਤੀ ਦੀ ਪਤਨੀ ਵਜੋਂ ਵਧੇਰੇ ਖੁਸ਼ ਰਹਿੰਦੀ ਹੈ। ਇੱਕ ਹੋਰ ਨੇ ਦੱਸਿਆ ਕਿ ਅਮਰੀਕਾ ਦਾ ਰਾਸ਼ਟਰਪਤੀ ਬਣਨ ਲਈ ਘੱਟੋ ਘੱਟ ਉਮਰ 35 ਵਰੇ ਚਾਹੀਦੀ ਹੈ, ਪਰ ਕੋਈ ਵੀ ਇਸਤਰੀ ਮੰਨਣ ਲਈ ਤਿਆਰ ਨਹੀਂ ਕਿ ਉਹ 35 ਵਰੇ ਦੀ ਹੋ ਗਈ ਹੈ, ਅਤੇ ਜੇ ਕਿਸੇ ਇਸਤਰੀ ਨੇ ਇਹ ਮੰਨ ਲਿਆ ਤਾਂ ਪੁਰਸ਼ ਉਹਨੂੰ ਵੋਟ ਨਹੀਂ ਪਾਉਣਗੇ, ਕਿਉਂਕਿ ਉਹ 35 ਵਰੇ ਤੋਂ ਘੱਟ ਉਮਰ ਵਾਲੀ ਇਸਤਰੀ ਨੂੰ ਹੀ ਪਸੰਦ ਕਰਦੇ ਹਨ। ਨਿਰਸੰਦੇ ਅਮਰੀਕਾ ਦੀ ਆਬਾਦੀ ਦੇ 3/4 ਤੋਂ ਵਧੇਰੇ ਗਿਣਤੀ ਦੀ ਦਾ ਮਾਨਸਿਕ ਪੱਧਰ ਉੱਚਾ ਨਹੀਂ, ਪਰ ਇਹਦੇ ਬਾਵਜੂਦ ਇਹ ਦੇਸ਼ ਇੰਨਾ ਖੁਸ਼ਹਾਲ ਅਤੇ ਅਮੀਰ ਕਿਉਂ ਹੈ? ਇਹਦਾ ਉੱਤਰ ਅਮਰੀਕਾ ਵਿੱਚ ਘੁੰਮ ਕੇ ਹੀ ਸਮਝਿਆ ਜਾ ਸਕਦਾ ਹੈ। ਅਮਰੀਕਾ ਨੂੰ ਕੁਝ ਵੱਡੀਆਂ ਕੰਪਨੀਆਂ ਅਤੇ ਮਾਹਿਰ ਅਤੇ ਚੁਸਤ ਲੋਕ ਚਲਾ ਰਹੇ ਹਨ। ਅਮਰੀਕਾ ਦੀ ਬਹੁਤੀ ਆਬਾਦੀ ਇਹਨਾਂ ਮੁੱਠੀ ਭਰ ਸਿਆਣਿਆਂ ਅਤੇ ਮਾਹਿਰਾਂ ਦੀ ਨੀਤੀਆਂ ਅਤੇ ਫੈਸਲਿਆਂ ਨੂੰ ਅਮਲ ਵਿੱਚ ਲਿਆਉਣ 'ਚ ਲੱਗੀ ਹੋਈ ਹੈ। ਅਮਰੀਕਨ ਬਹੁਤੇ ਸਿਆਣੇ ਨਹੀਂ, ਪਰ ਸੰਪੂਰਨ ਭਾਂਤ ਜ਼ਿੰਮੇਵਾਰ ਅਤੇ ਆਪਣੇ ਨਿਰਧਾਰਿਤ ਕੰਮ ਪ੍ਰਤੀ ਵਫ਼ਾਦਾਰ ਹਨ। ਸਾਰੇ ਬਿਨਾਂ ਕਿਸੇ ਨਿਗਰਾਨੀ ਦੇ ਆਪਣਾ ਕੰਮ ਕਰਦੇ ਹਨ। ਅਮਰੀਕਾ ਵਿੱਚ ਕੰਮ ਉੱਤੇ ਕਿਸੇ ਵਿਅਕਤੀ ਨੂੰ ਲਾਉਣ ਸਮੇਂ ਉਹਦੀਆਂ ਡਿਗਰੀਆਂ ਨਹੀਂ ਵੇਖੀਆਂ ਜਾਂਦੀਆਂ। ਮੇਰੇ ਇੱਕ ਮਿੱਤਰ ਨੇ ਦੱਸਿਆ ਕਿ ਉਹਨੂੰ ਸਭ ਤੋਂ ਪਹਿਲਾਂ ਕੰਮ ਮੂੰਹ ਉੱਤੇ ਲਾਉਣ ਵਾਲੀ ਕਰੀਮ ਲਈ ਡੱਬੀਆਂ ਬਣਾਉਣ ਦਾ ਮਿਲਿਆ। ਜਦੋਂ ਗੱਲਬਾਤ ਕਰਕੇ ਉਹਨੂੰ ਚੁਣ ਲਿਆ ਗਿਆ ਤਾਂ ਮਾਲਕ ਉਹਨੂੰ ਇੱਕ ਮਸ਼ੀਨ ਕੋਲ ਲੈ ਗਿਆ ਅਤੇ ਕਹਿਣ ਲੱਗਾ, ਇਹ ਮਸ਼ੀਨ 1 ਘੰਟੇ ਵਿੱਚ 160 ਡੱਬੀਆਂ ਬਣਾਉਂਦੀ ਹੈ, ਜਦੋਂ ਕਿ ਉਹਨੇ ਇੱਕ ਦਿਹਾੜੀ ਵਿੱਚ 150 ਡੱਬੀਆਂ ਪ੍ਰਤੀ ਘੰਟੇ ਦੇ ਹਿਸਾਬ, ਇੱਕ ਦਿਹਾੜੀ ਵਿੱਚ 1200 ਡੱਬੀਆਂ ਬਣਾ ਕੇ ਦੇਣੀਆਂ ਹਨ। ਉਹਦਾ ਕੋਈ ਨਿਗਰਾਨ ਨਹੀਂ ਹੋਏਗਾ ਅਤੇ ਵਾਧੂ ਲਾਏ ਸਮੇਂ ਦੇ ਪੈਸੇ ਨਹੀਂ ਮਿਲਣਗੇ। ਉਹ 1200 ਡੱਬੀਆਂ ਬਣਾ ਕੇ ਛੁੱਟੀ ਕਰੇਗਾ। ਅਜਿਹੀ ਹਾਲਤ ਵਿੱਚ ਮੇਰੇ ਮਿੱਤਰ ਲਈ ਉਹ ਮਸ਼ੀਨ ਉਹਦਾ ਮੱਕਾ ਮਦੀਨਾ ਬਣ ਗਈ ਅਤੇ ਡੱਬੀਆਂ ਉਹਦੀ ਮਾਲਾ ਦੇ ਮਣ ਗਏ।
एक उदाहरण है उत्थे काम करन दी ते काम लैन दी। काम उपरंत किसी व्यक्ति च इन्नी समर्था ही नहीं हुंदी कि वह कुछ होर कर सके। आरंभ विच चंगेरी उजरत प्राप्त करन लई लगभग हर व्यक्ति नूं काम उपरंत कोई ट्रेनिंग लैनी पैंदी है। स्पष्ट है कि उत्थे जीवन बड़ा मुशक्कत भरिया। मैनू अमरीकना दे साऊ होण दा वी कारण ही प्रतीत होया है कि काम विच रुझिया ते काम दा बकाया काम दा थकाया व्यक्ति बड़ा साऊ भोला प्यारा ते सुंदर प्रतीत हुंदा है। उसदी जीवन प्रति पहुँच हाँ पक्की हो जाती है। साडे देश विच मुश्किल ये बनी हुई है कि सारे दफ्तरी ते अणउपजाऊ काम करना चाहते हैं। जे लोगों को कहा जाए कि एक पासे पईयां इट्टां नूं दूजे पासे सुट्टे जाओ तो दूजे पासे दे लोगों को कहा जाए कि वह इट्टां वापस सुट्टे जाण तां उह तुहाडे वल हैरानी नाल वेखणगे, पर फाइलां नाल इवें ही कीता जा रहा है। साडे देश विच नेम बंदियां अनुसार नहीं बनाए जा रहे, बंदे नेमां दी बलि चढ़ाए जा रहे हैं। साडी बदकिस्मती ये है कि साडे देश विच बंदियां नालों फाइलां वधेरे महत्वपूर्ण हैं। पिता जी क्या करते सन कि साडे देश विच हर व्यक्ति अपनी योग्यता दी पद्धर तक तरक्की प्राप्त करनी चाहुंदा है। इस सिद्धांत दे अर्थ ही हैं कि हर व्यक्ति उस पदवी लई तंग रहा है जिदे वो योग नहीं। उस पदवी उत्ते लग्या व्यक्ति अपनी अयोग्यता च पाउण लई चलित्र करन लग पैंदा है, धड़ेबंदी च पै जांदा है, चालां चलन लग पैंदा है। इह सब यतन उस वल्लों अपनी अयोग्यता छुपाउण दे उपराले हुंदे हन। साडे देश विच काम ना करन दा इक होर ढंग प्रचलित हो रहा है। काम नूं इस ढंग नाल उलझाया जांदा है ताकि उलझाउण वाला व्यक्ति ही उहनूं सुलझा सके। मुकदमेबाजी नूं इस हद तक गुंझलदार बनाया जा चुका है कि जे कोई चाहे तां इक मुकदमा 700 वरे लमक सकदा है। साडियां सड़कां उत्ते नित उसारे जा रहे स्पीड ब्रेकर दुर्घटनावां नूं घटाउण दी थां वधाउण दा काम कर रहे हैं। ये स्पीड ब्रेकर साड़ी विघन पाओ अटकाओ सोच दे प्रतीक हैं। अपने देश नूं विकास दी शाहराह उत्ते लै जाण लई इह सब कुछ ढाउणा पएगा। मेरा विश्वास है कि जदों साड़ी सोच सीधी हो जाएगी तो साड़ियां सड़कां गलियां आदि भी सीधियां हो जाणगियां। साड़ियां सड़कां उत्ते चुंगियां फाटक ते होर रुकावटां साड़ी जीवन टोर दे राह विच रुकावटां हन। ਜਦੋਂ ਅਸੀਂ ਖੁਸ਼ਹਾਲ ਹੋ ਜਾਵਾਂਗੇ ਤਾਂ ਅਮਰੀਕਾ ਵਾਂਗ ਹੀ ਅਸੀਂ ਵੀ ਲੰਮੀਆਂ ਖੁੱਲ੍ਹੀਆਂ ਸੜਕਾਂ ਉੱਤੇ ਬੇਰੋਕ ਲੰਮੇ ਪੈਂਡਿਆਂ ਉੱਤੇ ਨਿਕਲ ਸਕਾਂਗੇ। ਖੁਸ਼ਹਾਲੀ ਰੁਕਾਵਟ ਵਿਰੋਧੀ ਹੁੰਦੀ ਹੈ। ਖੁਸ਼ਹਾਲੀ ਰੁਕਾਵਟਾਂ ਦੂਰ ਕਰਨ ਉਪਰੰਤ ਹੀ ਸੰਭਵ ਹੁੰਦੀ ਹੈ। ਪਿਤਾ ਜੀ ਕਿਹਾ ਕਰਦੇ ਸਨ ਕਿ ਕਿਸੇ ਕਾਰੀਗਰ ਦੀ ਆਪਣੇ ਕੰਮ ਪ੍ਰਤੀ ਰੁਚੀ ਵੇਖਣੀ ਹੋਵੇ ਤਾਂ ਉਹਦੀ ਆਪਣੇ ਸੰਦਾਂ ਪ੍ਰਤੀ ਬਿਰਤੀ ਦੇਖੋ। ਅਮਰੀਕਾ ਵਿੱਚ ਕੰਮ ਦੇ ਤੇਜ਼ ਹੋਣ ਦਾ ਕਾਰਨ ਉੱਥੇ ਸਭ ਪ੍ਰਕਾਰ ਦੇ ਸੰਦਾਂ ਦੀ ਸੌਖੀ ਅਤੇ ਸਸਤੀ ਹੋਂਦ ਹੈ। ਕਾਰਾਂ ਦੀਆਂ ਰੇਸਾਂ ਵਿੱਚ ਇੱਕ ਕਾਰ ਵਿੱਚ ਪੈਟਰੋਲ ਪਾਉਣ ਅਤੇ ਉਹਦੇ ਚਾਰੇ ਪਹੀਏ ਬਦਲਣ ਦਾ ਕੰਮ 16 ਸਕਿੰਟਾਂ ਵਿੱਚ ਕਰ ਦਿੱਤਾ ਜਾਂਦਾ ਹੈ। ਜਿਸ ਫੁਰਤੀ ਨਾਲ ਉਹ ਲੋਕ ਕੰਮ ਕਰਦੇ ਹਨ ਉਸਨੂੰ ਵੇਖ ਕੇ ਉਹਨਾਂ ਦੀ ਕਾਰੀਗਰੀ ਤੋਂ ਬਲਿਹਾਰ ਹੋਏ ਬਿਨਾਂ ਨਹੀਂ ਰਿਹਾ ਜਾ ਸਕਦਾ। ਨਿਕੰਮੇ ਵਿਅਕਤੀ ਅਮਰੀਕਾ ਵਿੱਚ ਵੀ ਹਨ, ਪਰ ਜੋ ਉਹਨਾਂ ਦੀ ਦੁਰਗਤ ਹੁੰਦੀ ਹੈ ਉਹ ਵੇਖਣ ਵਾਲੀ ਹੈ। ਜਿੱਥੇ ਸਾਰੇ ਆਪਣੇ ਕੰਮਾਂ 'ਚ ਰੁੱਝੇ ਹੋਣ ਉੱਥੇ ਨਿਕੰਮਾ ਹੋਣਾ ਬੜਾ ਮੁਸ਼ਕਿਲ ਹੈ। ਅਮਰੀਕਾ ਵਿੱਚ ਕੰਮ ਵਪਾਰ ਦੇ ਖੇਤਰ ਦਾ ਇਹ ਅਸੂਲ ਹੈ ਕਿ ਜੇ ਦੋ ਵਿਅਕਤੀ ਇੱਕੋ ਕੰਮ ਕਰਦੇ ਹਨ ਤਾਂ ਸਮਝੋ ਉਹਨਾਂ ਵਿੱਚੋਂ ਇੱਕ ਫਾਲਤੂ ਹੈ। ਉੱਥੇ ਫਾਲਤੂ ਵਿਅਕਤੀ ਕਿਧਰੇ ਨਹੀਂ ਮਿਲੇਗਾ। ਜੇ ਲਾਇਬ੍ਰੇਰੀ ਵਿੱਚ ਇੱਕ ਵਿਅਕਤੀ ਕਿਤਾਬਾਂ ਲੈਣ ਦੇਣ ਦਾ ਕੰਮ ਕਰ ਰਿਹਾ ਹੈ ਤਾਂ ਕੰਮ ਮੁੱਕਣ ਉਪਰੰਤ ਉਹ ਸ਼ੈਲਫਾਂ ਵਿੱਚ ਕਿਤਾਬਾਂ ਠੀਕ ਕਰਨ ਲੱਗ ਪਏਗਾ। ਇਹ ਕੰਮ ਮੁਕਾ ਕੇ ਉਹ ਸਾਫ਼ ਸਫਾਈ 'ਚ ਰੁੱਝ ਜਾਏਗਾ। ਕੰਮ ਦੇ ਸੰਬੰਧ ਵਿੱਚ ਅਮਰੀਕਾ ਵਿੱਚ ਜਿਹੜੀ ਗੱਲ ਸਭ ਤੋਂ ਵੱਧ ਪ੍ਰਭਾਵਿਤ ਕਰਦੀ ਹੈ ਉਹ ਹੈ ਕੰਮ ਵਾਲੀਆਂ ਥਾਵਾਂ ਦਾ ਵਾਤਾਵਰਣ। ਵਾਤਾਵਰਣ ਹੀ ਅਜਿਹਾ ਹੈ ਕਿ ਕੰਮ ਕਰਨ ਨੂੰ ਮੱਲੋ ਮੱਲੀ ਦਿਲ ਕਰਦਾ ਹੈ। ਅਨੇਕਾਂ ਵਿਅਕਤੀ ਜਿਹੜੇ ਸਾਡੇ ਸ਼ਹਿਰਾਂ ਵਿੱਚ ਵੀ ਕੰਮ ਕਰਨ ਲਈ ਤਿਆਰ ਨਹੀਂ, ਉਹ ਉੱਥੇ ਛੋਟੇ ਛੋਟੇ ਪਿੰਡਾਂ ਵਿੱਚ ਵੀ ਖੁਸ਼ ਹਨ, ਜਿਹਦਾ ਕਾਰਨ ਇਹ ਹੈ ਕਿ ਉੱਥੇ ਪਿੰਡ ਕਲਾ ਦੇ ਨਮੂਨੇ ਹਨ। ਸਾਡੇ ਦੇਸ਼ ਵਿੱਚ ਜਿੱਥੇ ਲੋਕ ਫਲੈਟਾਂ 'ਚ ਰਹਿੰਦੇ ਹਨ ਉੱਥੇ ਲਾਂਘਾ ਸਫਾਈ ਲਈ ਨਿਰੰਤਰ ਤਰਸਦਾ ਰਹਿੰਦਾ ਹੈ। ਪਿਤਾ ਜੀ ਕਿਹਾ ਕਰਦੇ ਸਨ ਕਿ ਸਾਂਝੇ ਬਾਪ ਨੂੰ ਕੋਈ ਨਹੀਂ ਰੋਂਦਾ। ਅਮਰੀਕਾ ਵਿੱਚ ਕੰਮ ਕੀਤੇ ਬਿਨਾਂ ਕੋਈ ਵਿਅਕਤੀ ਇੱਕ ਮਹੀਨਾ ਵੀ ਜਿਉਂਦਾ ਨਹੀਂ ਰਹਿ ਸਕਦਾ।
काम ना करन दी सूरत विच उदा सब कुछ विक जाएगा, सब कुछ खुस जाएगा। अमरीका विच वी विरले ही हन जिन्हां नूं अपनी मर्जी जां दिलचस्पी अनुसार काम मिलदा है, पर काम कोई भी होवे उस नाल आमदन जुड़ी हुंदी है, सो आमदन ही काम नूं दिलचस्प बनाउंदी है। यूनिवर्सिटी दा पढ़िया लिखिया एक व्यक्ति मिलिया, वो ट्रक चलाउंदा सी, उहदी पत्नी यूनिवर्सिटी विच पढ़ाउंदी है। उन्हें दसिया कि उहदा मन भाउंदा काम डाकखाने दा है, पर उत्थे आमदन घट है, सो तिगणी आमदन वाला ट्रक चलाउण दा काम करदा है। अमरीका विच डाकिए जीप उत्ते डाक वंडदे हन। अमरीका विच हर सिपाही नूं कार मिलदी है। अमरीकनां नूं किसे भी चीज़ नाल चिमड़े रहिण दी आदत नहीं, वो हर खेत्र विच नवीनता ते वन सुवनता दे चाहवान हन। वधेरे उजरत वाला काम मिलण उत्ते उसे जिही नवीं थां उत्ते चले जांदे हन। ये आन जान बनिया रहिंदा है ते जिंदगी दे पाणी गंधले नहीं हुंदे। पिता जी क्या करदे सन कि जे दरिया चलदे रहन तां पाणी साफ रहिंदा है। अमरीका विच काम वधेरे हन, बंदे घट हन, सो किसी नूं बेरोज़गार होण दा डर नहीं। अमरीका विच हर व्यक्ति जीवन विच वी कु वक्ख वक्ख काम करदा है। हर व्यक्ति नूं काम करना पवेगा। राष्ट्रपति दे धी पुत्तर नूं वी काम करना पवेगा। किसी राष्ट्रपति दे बच्चे उस कोल नहीं रहिंदे, आपो अपनी थां काम करदे हन, अपनी जिंदगी दे नक्शे वो आप उलीकदे हन। मेरे एक वाकफ हन, वो क्या करदे हन कि बहुत कमा लिया ते सत पुश्तां वी वेलियां बह के खांदियां रहन तां वी नहीं मुकदा। वेले बह के खाणा साडा आदर्श है। अनुभव दे पक्खों साडी कंगाली दा यही कारण है। हैरानी नहीं होनी चाहीदी कि साडी जीवन खेड दुखियां तिकियां तो अगे क्यों नहीं वधदी। असी छोटियां प्राप्तियां ते निक्कियां जित्तां नाल ही संतुष्ट हो जांदे हां। असी ना काम करदे हां, ना जीवन माणदे हां। शायद काम ना करन दा ही पाप है जिहड़ा बख्शवाउण विच असी नित अरदासां करदे हां। अमरीका नूं वेख के भारत दी गरीबी हैरान नहीं करदी। असी जिन्ना कु काम करदे हां उन्ने कु ही खुशहाल हां। अमरीका विच लोकां नूं काम करदिआं वेख के सब तो वध खुशी इस गल दी होई कि उत्थे उपजाऊ काम विच लगे व्यक्तियां दा मान सत्कार ही वधेरे नहीं, सगों उहनां दी उजरत वी वधेरे है। साडे देश विच जो दुर्गति मजदूर दी हो रही है उहदी अमरीका विच कल्पना वी नहीं कीती जा सकदी। साडे देश विच ब्राह्मणवाद दे प्रभाव अधीन जो कुछ भी नहीं उपजाउंदे उह सब तो वध मौजां माण रहे हन, ते जिहड़े सही अर्थां 'च काम करदे हन वह अगलेरे डंग दी रोटी लई वी चिंतित हन। बहुते अमरीकन दफ्तर दे काम नूं नफरत करदे हन। अमरीका विच हर एक व्यक्ति भोजन दे पक्खों बराबर है। जो भोजन अमरीका दा प्रधान खांदा है उही भोजन अमरीका दा मजदूर भी खांदा है। सो सारे अमरीकन रंग रूप ते सेहत दे पक्खों समोसिआं वांग इक्को जिहे लगदे हन। उन्होंने हत्थी काम करन इन्ना सत्कारयोग बना दिता है कि अमरीका का राष्ट्रपति भी अपना सूटकेस आप चुकना पसंद करता है। असी काम तो बचन का हर ढंग लभ लिया है। उन्होंने हर काम नूं करन दा तरीका सिरज लिया है। साडे देश विच पूजा ही काम है, उत्थे काम ही पूजा है। अमरीका की खुशहाली मैनू हैरान नहीं करती, तुहानू भी नहीं करेगी। अंग चौथा, मेहनत अते मनोरंजन। खुशहाली दे अर्थ ये नहीं कि पैसा बहुत होवे, सगों ये हन कि मेहनत करन दे अवसर होण ते मनोरंजन की इच्छा ते संभावना होवे। अमरीका की खुशहाली का भेद यह है कि जिथे वो पूरी श्रद्धा नाल काम करते हैं उत्थे वो जीवन नूं पूरे जोश नाल माणदे भी हन। मशीनां दी वरतों नाल हर अमरीकी कामां भरपूर काम करदा है। भारती कामां भी अमरीकी कामे वांग बहुत काम करदा है, पर साडे कोल ढुकवें साधन नहीं कि असी मनोरंजन भी कर सकी। मैं तां कहांगा कि साडे कोल मनोरंजन दे वसीले भी नहीं ते समर्था भी नहीं। अमरीका वांग साडे देश विच भी सरकारी दफ्तरां विच 5 दिनां दा हफ्ता है, पर साढ़े देश के लोगों में मायक अते शरीरक समर्था नहीं कि 2 वेले दिनों किसी उसारू मनोरंजन चला सकन।
ਸੋ ਇਹ ਦੋ ਦਿਨ ਆਲਸ ਦਲਿੱਦਰੀ ਅਤੇ ਲੜਾਈ ਝਗੜੇ ਵਿੱਚ ਹੀ ਗੁਜ਼ਰਦੇ ਹਨ। ਹਰ ਅਮਰੀਕਨ ਸ਼ੁੱਕਰਵਾਰ ਨੂੰ ਮੁਕਲਾਵੇ ਦੇ ਦਿਨ ਵਾਂਗ ਉਡੀਕਦਾ ਹੈ ਕਿਉਂਕਿ ਇਸ ਦਿਨ ਸ਼ਾਮ ਨੂੰ ਜਿੱਥੇ ਉਹਨੂੰ ਹਫ਼ਤੇ ਦੀ ਤਨਖਾਹ ਮਿਲਦੀ ਹੈ ਉੱਥੇ ਦੋ ਦਿਨ ਛੁੱਟੀ ਦੇ ਵੀ ਹੁੰਦੇ ਹਨ। ਹਸਪਤਾਲਾਂ ਦੁਕਾਨਾਂ ਆਦਿ ਵਿੱਚ ਕੰਮ ਪਹਿਲੇ ਵਾਂਗ ਹੀ ਚੱਲਦਾ ਹੈ ਪਰ ਓਵਰ ਟਾਈਮ ਲਾਉਣ ਲਈ ਅਮਰੀਕਨ ਘੱਟ ਹੀ ਤਿਆਰ ਹੁੰਦੇ ਹਨ। ਓਵਰ ਟਾਈਮ ਲਾਉਣ ਦਾ ਕੰਮ ਪ੍ਰਵਾਸੀ ਕਰਦੇ ਹਨ ਜਿਨ੍ਹਾਂ ਲਈ ਪੈਸਾ ਜੋੜਨਾ ਅਤੇ ਉਹਦਾ ਹਿਸਾਬ ਕਰਨਾ ਅਤੇ ਉਹਨੂੰ ਆਪਣੇ ਦੇਸ਼ ਦੇ ਪੈਸੇ ਨਾਲ ਗੁਣਾ ਕਰਨਾ ਹੀ ਸਭ ਤੋਂ ਵੱਡਾ ਮਨੋਰੰਜਨ ਹੈ। ਭਾਰਤੀ ਪਾਕਿਸਤਾਨੀ ਆਦਿ ਓਵਰ ਟਾਈਮ ਲਾਉਣ ਲਈ ਪ੍ਰਸਿੱਧ ਹਨ। ਇਸ ਪ੍ਰਵਿਰਤੀ ਦਾ ਇੱਕ ਕਾਰਨ ਮੈਨੂੰ ਇਹ ਪ੍ਰਤੀਤ ਹੋਇਆ ਹੈ ਕਿ ਭਾਰਤੀ ਸੰਸਕ੍ਰਿਤੀ ਵਿੱਚ ਮਨੋਰੰਜਨ ਦਾ ਕੋਈ ਸ਼ਕਤੀਸ਼ਾਲੀ ਸੰਕਲਪ ਨਹੀਂ। ਅਸੀਂ ਵਿਹਲੇ ਸਮੇਂ ਨੂੰ ਆਪਣੇ ਧਾਰਮਿਕ ਸਥਾਨਾਂ ਵਿੱਚ ਗੁਜ਼ਾਰਦੇ ਹਾਂ ਅਤੇ ਰੱਬ ਦੀ ਪੂਜਾ ਨੂੰ ਹੀ ਮਨੋਰੰਜਨ ਸਮਝਦੇ ਹਾਂ। ਇਸਲਾਮ ਤਾਂ ਹੈ ਹੀ ਸੋਗ ਦਾ ਧਰਮ, ਉਸ ਵਿੱਚ ਤਾਂ ਮਨੋਰੰਜਨ ਦੀ ਲਗਭਗ ਮਨਾਹੀ ਹੈ। ਦੂਜੇ ਸ਼ਬਦਾਂ ਵਿੱਚ ਮਨੋਰੰਜਨ ਨੂੰ ਅਸੀਂ ਪਾਪ ਦੇ ਅਰਥਾਂ 'ਚ ਵੇਖਦੇ ਹਾਂ। ਇੱਕ ਕਾਰਨ ਇਹ ਵੀ ਹੈ ਕਿ ਅਸੀਂ ਬੁਢਾਪੇ ਤੋਂ ਬਹੁਤ ਡਰਦੇ ਹਾਂ ਅਤੇ ਸਾਰਾ ਜੀਵਨ ਇਹਨਾਂ ਫਿਕਰਾਂ 'ਚ ਗ੍ਰਸੇ ਰਹਿੰਦੇ ਹਾਂ ਕਿ ਬੁਢਾਪੇ ਨੂੰ ਸੁਖਾਲਾ ਕਿਵੇਂ ਬਣਾਈਏ। ਇੱਕ ਕਾਰਨ ਇਹ ਵੀ ਹੈ ਕਿ ਅਸੀਂ ਫਰਜ਼ ਨੂੰ ਮਨੋਰੰਜਨ ਤੋਂ ਵਧੇਰੇ ਮਹੱਤਵ ਦਿੰਦੇ ਹਾਂ ਅਤੇ ਸਾਡਾ ਸਾਰਾ ਜੀਵਨ ਪਰਿਵਾਰਕ ਅਤੇ ਸਮਾਜਿਕ ਫਰਜ਼ਾਂ ਨੂੰ ਪੂਰਨ ਕਰਨ ਵਿੱਚ ਹੀ ਲੰਘ ਜਾਂਦਾ ਹੈ। ਦੂਜੇ ਸ਼ਬਦਾਂ ਵਿੱਚ ਅਸੀਂ ਮਨੋਰੰਜਨ ਪ੍ਰਤੀ ਉਦਾਸੀਨ ਹਾਂ। ਅਮਰੀਕਾ ਵਿੱਚ ਵਸਦੇ ਭਾਰਤੀਆਂ ਅਤੇ ਏਸ਼ੀਆਈ ਲੋਕਾਂ ਦੀ ਅਗਲੀ ਪੀੜ੍ਹੀ ਆਪਣੇ ਮਾਪਿਆਂ ਨੂੰ ਇਸ ਕਰਕੇ ਨਫ਼ਰਤ ਕਰਦੀ ਹੈ ਕਿ ਉਹ ਜੀਵਨ ਨੂੰ ਮਾਨਣ ਦੀ ਥਾਂ ਪੈਸਾ ਜੋੜਨ ਵਿੱਚ ਵਧੇਰੇ ਵਿਸ਼ਵਾਸ ਰੱਖਦੇ ਹਨ, ਜਦੋਂ ਕਿ ਨਵੀਂ ਪੀੜ੍ਹੀ ਖਾਣ ਹੰਢਾਉਣ ਦੀ ਅਭਿਲਾਸ਼ੀ ਹੈ ਅਤੇ ਆਪਣੇ ਮਾਪਿਆਂ ਵੱਲੋਂ ਸੁਣਾਈਆਂ ਜਾਂਦੀਆਂ ਆਰਥਿਕ ਤੰਗੀ ਦੀਆਂ ਕਹਾਣੀਆਂ ਸੁਣ ਸੁਣ ਕੇ ਅੱਕੀ ਹੋਈ ਹੈ। ਬੱਚੇ ਮਾਪਿਆਂ ਨੂੰ ਇਸ ਕਰਕੇ ਨਫ਼ਰਤ ਕਰਦੇ ਹਨ ਕਿਉਂਕਿ ਉਹ ਅਮਰੀਕਾ ਵਿੱਚ ਮਜ਼ਦੂਰ ਬਣ ਕੇ ਆਏ ਸਨ ਅਤੇ ਖੁਸ਼ਹਾਲ ਹੋਣ ਦੇ ਬਾਵਜੂਦ ਉਹ ਆਪਣੇ ਗਰੀਬ ਅਤੀਤ ਨੂੰ ਵਡਿਆਉਂਦੇ ਹਨ। ਮੈਂ ਇਹ ਵੀ ਵੇਖਿਆ ਹੈ ਕਿ ਅਸੀਂ ਅਮਰੀਕਨਾਂ ਵਾਂਗ ਲਾਪਰਵਾਹ ਅਤੇ ਮੌਜੀ ਨਹੀਂ ਹੋ ਸਕਦੇ ਕਿਉਂਕਿ ਸੱਭਿਆਚਾਰਕ ਪੱਖੋਂ ਉਹ ਸਾਡੇ ਨਾਲੋਂ ਬਹੁਤ ਹੀ ਵੱਖਰੇ ਹਨ। ਉਦਾਹਰਣ ਵਜੋਂ ਅਸੀਂ ਪਹਿਲਾਂ ਕਮਾਉਣ ਅਤੇ ਫਿਰ ਖਰਚਣ 'ਚ ਵਿਸ਼ਵਾਸ ਕਰਦੇ ਹਾਂ ਜਦਕਿ ਉਧਾਰ ਲੈ ਕੇ ਮਗਰੋਂ ਉਧਾਰ ਚੁਕਾਉਣ ਵਿੱਚ ਵਿਸ਼ਵਾਸ ਕਰਦੇ ਹਨ। ਅਸੀਂ ਮਨੋਰੰਜਨ ਨੂੰ ਸਮੇਂ ਦੀ ਬਰਬਾਦੀ ਹੀ ਸਮਝਦੇ ਹਾਂ। ਸੱਭਿਆਚਾਰਾਂ ਦਾ ਇਹ ਅੰਤਰ ਸਾਡੇ ਅਤੇ ਉਹਨਾਂ ਦੇ ਜੀਵਨ ਦੇ ਹਰ ਖੇਤਰ ਵਿੱਚ ਵਿਦਮਾਨ ਹੈ। ਅਮਰੀਕਾ ਦਾ ਰਾਸ਼ਟਰਪਤੀ ਵੀ ਸੱਤਾ ਦੇ ਅੰਤਲੇ ਦੋ ਦਿਨਾਂ ਦੀ ਉਡੀਕ ਕਰਦਾ ਹੈ। ਕਈਆਂ ਨੂੰ ਇਹ ਜਾਣ ਕੇ ਹੈਰਾਨੀ ਹੋਏਗੀ ਕਿ ਅਮਰੀਕਾ ਦਾ ਰਾਸ਼ਟਰਪਤੀ ਇਹਨਾਂ ਦੋ ਦਿਨਾਂ ਵਿੱਚ ਆਪਣੇ ਸਰਕਾਰੀ ਨਿਵਾਸ ਸਥਾਨ ਨੂੰ ਛੱਡ ਕੇ ਜਾਂ ਆਪਣੇ ਘਰ ਚਲਾ ਜਾਂਦਾ ਜਾਂ ਛੁੱਟੀਆਂ ਮਨਾਉਣ ਲਈ ਕਿਸੇ ਦੂਰ ਦੁਰਾਡੀ ਥਾਂ ਵੱਲ ਰਵਾਨਾ ਹੋ ਜਾਂਦਾ ਹੈ। ਜੇਕਰ ਸੋਮਵਾਰ ਦੀ ਛੁੱਟੀ ਹੋ ਜਾਏ ਤਾਂ ਅਮਰੀਕਨ ਪਾਗਲ ਹੀ ਹੋ ਜਾਂਦੇ ਹਨ ਅਤੇ ਤਿੰਨ ਛੁੱਟੀਆਂ ਨੂੰ ਮਨਾਉਣ ਲਈ ਕਈ ਮਹੀਨੇ ਪਹਿਲੇ ਹੀ ਪ੍ਰੋਗਰਾਮ ਬਣਦੇ ਰਹਿੰਦੇ ਹਨ। ਛੁੱਟੀਆਂ ਵਾਲੇ ਦਿਨ ਅਮਰੀਕਾ ਦੀ ਲਗਭਗ ਇੱਕ ਤਿਹਾਈ ਆਬਾਦੀ ਲਈ ਭਰਪੂਰ ਆਮਦਨ ਦੇ ਦਿਨ ਹੁੰਦੇ ਹਨ ਕਿਉਂਕਿ ਸਾਰੇ ਹਫ਼ਤੇ ਦੀ ਕਮਾਈ ਇਹਨਾਂ ਦੋ ਦਿਨਾਂ ਵਿੱਚ ਹੀ ਖਰਚ ਹੋਣੀ ਹੁੰਦੀ ਹੈ। ਅਮਰੀਕਨ ਮਨੋਰੰਜਨ ਅਮਰੀਕਾ ਦਾ ਸਭ ਤੋਂ ਵੱਡਾ ਕੰਮ ਧੰਦਾ ਪ੍ਰਤੀਤ ਹੁੰਦਾ ਹੈ। ਅਮਰੀਕਾ ਵਿੱਚ ਤਾਂ ਛੁੱਟੀ ਵਾਲੇ ਦਿਨ ਬਿਮਾਰ ਵੀ ਘਰ ਨਹੀਂ ਰਹਿੰਦੇ। ਛੁੱਟੀ ਵਾਲੇ ਦਿਨ ਕਿਸੇ ਰਮਣੀਕ ਥਾਂ 'ਤੇ ਜਾਣਾ ਹਰ ਅਮਰੀਕੀ ਦਾ ਸੁਪਨਾ ਹੁੰਦਾ ਹੈ। ਉਹ ਖੂਬ ਖਰਚਦੇ ਹਨ, ਖੂਬ ਨੱਚਦੇ ਹਨ, ਖੂਬ ਦੌੜਦੇ ਭੱਜਦੇ ਹਨ ਅਤੇ ਜਦੋਂ ਵਾਪਸ ਪਰਤਦੇ ਹਨ ਤਾਂ ਉਹਨਾਂ ਦੀਆਂ ਜੇਬਾਂ ਵਿੱਚ ਮੋਰੀਆਂ ਹੋਈਆਂ ਹੁੰਦੀਆਂ ਹਨ। ਅਮਰੀਕਾ ਦੇ ਪੱਛਮੀ ਅਤੇ ਪੂਰਬੀ ਪਾਸਿਆਂ ਨੂੰ ਸਮੁੰਦਰ ਲੱਗਦਾ ਹੈ ਅਤੇ ਅਮਰੀਕਾ ਦੀ ਆਬਾਦੀ ਦਾ ਬਹੁਤ ਵੱਡਾ ਭਾਗ ਸਮੁੰਦਰ ਦੇ ਨੇੜੇ ਰਹਿੰਦਾ ਹੈ। ਸੋ ਸਮੁੰਦਰ ਵਿੱਚ ਨਹਾਉਣ ਅਤੇ ਖੇਡਣ ਕੁੱਦਣ ਦਾ ਜਿੰਨਾ ਸ਼ੌਕ ਅਮਰੀਕਨਾਂ ਨੂੰ ਹੈ ਉਹ ਦੁਨੀਆ ਦੇ ਕਿਸੇ ਵੀ ਹੋਰ ਦੇਸ਼ ਦੇ ਲੋਕਾਂ ਨੂੰ ਨਹੀਂ। ਸਮੁੰਦਰ ਦੇ ਦੂਰ ਅੰਦਰ ਤੱਕ ਜਾ ਕੇ ਨਹਾਉਣਾ, ਪਾਣੀ ਵਾਲੀਆਂ ਖੇਡਾਂ ਖੇਡਣੀਆਂ, ਬੇੜੀ ਚਲਾਉਣਾ, ਪਾਣੀ ਵਿੱਚ ਚੱਲਣ ਵਾਲਾ ਮੋਟਰਸਾਈਕਲ ਚਲਾਉਣਾ, ਬੇੜੀ ਦੇ ਪਿੱਛੇ ਰੱਸੀ ਫੜ ਕੇ ਪਾਣੀ ਉੱਤੇ ਦੌੜਨਾ ਆਦਿ ਇਹਨਾਂ ਦੇ ਮਨ ਭਾਉਂਦੇ ਸ਼ੌਕ ਹਨ। ਅਥਾਹ ਪਾਣੀ ਦਾ ਦ੍ਰਿਸ਼ ਥਕਾਵਟ ਉਤਾਰਨ ਦਾ ਸਭ ਤੋਂ ਵੱਡਾ ਸਾਧਨ ਹੈ। ਅਸੀਂ ਪੰਜਾਬੀ ਸਮੁੰਦਰ ਦੇ ਕਿਨਾਰੇ ਨਹੀਂ ਰਹਿੰਦੇ ਅਤੇ ਅਸੀਂ ਬੰਨ ਮਾਰ ਕੇ ਆਪਣੇ ਦਰਿਆਵਾਂ ਨੂੰ ਪਾਣੀਆਂ ਤੋਂ ਵਿਛੋੜ ਦਿੱਤਾ ਹੈ। ਅਸੀਂ ਟੋਭਿਆਂ ਅਤੇ ਸਰੋਵਰਾਂ ਦੇ ਜਾਣੂ ਅਤੇ ਬਾਲਟੀਆਂ ਨਾਲ ਨਹਾਉਣ ਵਾਲੇ ਲੋਕ ਸਮੁੰਦਰ ਦੀ ਵਿਸ਼ਾਲਤਾ ਨੂੰ ਨਹੀਂ ਜਾਣ ਸਕਦੇ।
ਜਿਵੇਂ ਪੰਜਾਬ ਵਿੱਚ ਸੜਕਾਂ ਦੇ ਦੋਵੇਂ ਪਾਸੇ ਹਰਿਆਲੀ ਖੇਤ ਹੁੰਦੇ ਹਨ, ਉਵੇਂ ਅਮਰੀਕਾ ਵਿੱਚ ਦੂਰ ਦੂਰ ਤੱਕ ਸਮੁੰਦਰ ਸੈਨਤਾਂ ਕਰਦਾ ਪ੍ਰਤੀਤ ਹੁੰਦਾ ਹੈ। ਮੇਰਾ ਵਿਸ਼ਵਾਸ ਹੈ ਕਿ ਵਿਸ਼ਾਲਤਾ ਜਿਹੇ ਸ਼ਬਦ ਨੂੰ ਸਮੁੰਦਰ ਨੂੰ ਵੇਖੇ ਬਿਨਾਂ ਸਮਝਿਆ ਹੀ ਨਹੀਂ ਜਾ ਸਕਦਾ। ਸਾਡੇ ਵਿਹਾਰ ਵਿੱਚ ਝਿਜਕ, ਸੰਗ ਅਤੇ ਸ਼ਰਮ ਹੈ। ਸਾਡੇ ਦੇਸ਼ ਵਿੱਚ ਤਾਂ ਪਤਨੀ ਵੀ ਆਪਣੇ ਪਤੀ ਸਾਹਮਣੇ ਕੱਪੜੇ ਉਤਾਰਨ ਤੋਂ ਝਿਜਕਦੀ ਹੈ, ਪਰ ਅਮਰੀਕਾ ਵਿੱਚ ਇਸਤਰੀ ਪੁਰਸ਼ਾਂ ਦਾ ਸਮੁੰਦਰਾਂ ਵਿੱਚ ਨੰਗੇ ਨਹਾਉਣਾ ਇੱਕ ਆਮ ਜਿਹੀ ਗੱਲ ਹੈ। ਸੋ ਉਹਨਾਂ ਦੀ ਨੰਗੇ ਹੋਣ ਦੀ ਗੱਲ ਨਹੀਂ ਕਰ ਰਿਹਾ, ਮੈਂ ਤਾਂ ਉਹਨਾਂ ਦੇ ਵਿਹਾਰ ਵਿੱਚ ਝਿਜਕ ਦੀ ਗੈਰ ਹਾਜ਼ਰੀ ਨੂੰ ਪ੍ਰਗਟ ਕਰ ਰਿਹਾ। ਮੇਰੇ ਵਿੱਚ ਵੀ ਝਿਜਕ ਸੀ ਜਿਸ ਨੂੰ ਮੈਂ ਬੜੀ ਮੁਸ਼ਕਲ ਨਾਲ ਉਲੰਘ ਸਕਿਆ। ਇੱਕ ਹੋਟਲ ਵਿੱਚ ਠਹਿਰਿਆ ਹੋਇਆ ਸਾਂ। ਸਵੇਰੇ ਜਦੋਂ ਸਾਂਝੇ ਵਿਸ਼ਾਲ ਗੁਸਲਖਾਨੇ ਵਿੱਚ ਨਹਾਉਣ ਗਿਆ ਤਾਂ ਲਗਭਗ ਇੱਕ ਦਰਜਨ ਨੰਗੇ ਪੁਰਸ਼ ਭਾਫ਼ ਦਾ ਇਸ਼ਨਾਨ ਕਰ ਰਹੇ ਸਨ। ਉੱਥੇ ਜਾਣ ਦਾ ਮੇਰਾ ਹੌਸਲਾ ਨਾ ਪਵੇ, ਪਰ ਮੈਂ ਵਾਹਿਗੁਰੂ ਨੂੰ ਯਾਦ ਕਰਕੇ ਕੱਪੜੇ ਉਤਾਰ ਕੇ ਅੱਖਾਂ ਮੀਟ ਕੇ ਉਹਨਾਂ ਵਾਂਗੂੰ ਹੀ ਵਿੰਗ ਵਲੇਵੇਂ ਖਾਣ ਲੱਗ ਪਿਆ। ਵਿਹਾਰ ਦੇ ਪੱਖੋਂ ਮੈਨੂੰ ਯੂਰਪ ਅਤੇ ਅਮਰੀਕਾ ਵਿੱਚ ਇਹ ਗੱਲ ਬਹੁਤ ਅੱਛੀ ਲੱਗੀ ਹੈ ਕਿ ਉਹਨਾਂ ਦੇ ਵਿਹਾਰ ਵਿੱਚ ਝਿਜਕ, ਸੰਗ, ਸ਼ਰਮ ਨਹੀਂ। ਉਹਨਾਂ ਦੇ ਵਿਹਾਰ ਨੂੰ ਕਿਸੇ ਵੀ ਪੱਖੋਂ ਬੇਸ਼ਰਮੀ ਵਾਲਾ ਨਹੀਂ ਕਿਹਾ ਜਾ ਸਕਦਾ, ਸਗੋਂ ਇਹ ਕਹਿਣਾ ਵਧੇਰੇ ਯੋਗ ਹੋਏਗਾ ਕਿ ਉਹ ਖੁੱਲ੍ਹੇ ਖੁਲਾਸੇ ਹਨ। ਅਮਰੀਕਾ ਵਿੱਚ ਚਿੱਕੜ ਅਤੇ ਦਲਦਲ ਵਿੱਚ ਚੱਲਣ ਵਾਲੇ ਮੋਟਰਸਾਈਕਲ ਮਿਲਦੇ ਹਨ। ਇਹ ਖੇਡ ਮੇਰੇ ਲਈ ਅਸਲੋਂ ਹੀ ਨਵੀਂ ਗੱਲ ਸੀ। ਇਹਨਾਂ ਮੋਟਰਸਾਈਕਲਾਂ ਨੂੰ ਚਿੱਕੜ ਵਿੱਚ ਚਲਾ ਕੇ ਲੱਥ ਪੱਥ ਹੋ ਕੇ ਲੋਕ ਬੜੇ ਖੁਸ਼ ਹੁੰਦੇ ਹਨ। ਇੱਕ ਅਜਿਹੇ ਵਿਅਕਤੀ ਨੂੰ ਮੈਂ ਪੁੱਛਿਆ, ਕੀ ਕਰ ਰਹੇ ਹੋ? ਉੱਤਰ ਮਿਲਿਆ, ਆਪਣਾ ਗੁੱਸਾ ਕੱਢ ਰਿਹਾ ਹਾਂ। ਉਹਨਾਂ ਦੇ ਵਿਹਾਰ 'ਚ ਮੈਨੂੰ ਇਹ ਗੱਲ ਵੀ ਬੜੀ ਚੰਗੀ ਲੱਗੀ ਕਿ ਤੁਸੀਂ ਕਿਸੇ ਵੀ ਇਸਤਰੀ ਪੁਰਸ਼ ਨਾਲ ਬਿਨਾਂ ਝਿਜਕ ਗੱਲ ਕਰ ਸਕਦੇ ਹੋ। ਮੇਰਾ ਵਿਸ਼ਵਾਸ ਹੈ ਕਿ ਅਸੀਂ ਜਦੋਂ ਸੱਚੇ ਅਰਥਾਂ 'ਚ ਖੁਸ਼ਹਾਲ ਹੋ ਜਾਵਾਂਗੇ ਤਾਂ ਸਾਡੇ ਵਿਹਾਰ ਵਿੱਚ ਵੀ ਖੁਲਾਸਾਪਣ ਆ ਜਾਏਗਾ। ਉਂਝ ਤਾਂ ਸਾਰਾ ਅਮਰੀਕਾ ਹੀ ਝੀਲਾਂ ਅਤੇ ਬੀਚਾਂ ਨਾਲ ਭਰਿਆ ਪਿਆ ਹੈ, ਪਰ ਫਲੋਰੀਡਾ ਨੀਲੇ ਨਿਰਮਲ ਪਾਣੀਆਂ ਲਈ ਵਿਸ਼ੇਸ਼ ਤੌਰ 'ਤੇ ਪ੍ਰਸਿੱਧ ਹੈ। ਮੈਂ ਵੇਖਿਆ ਕਿ ਕੁਦਰਤ ਨੇ ਵੀ ਅਮਰੀਕਾ ਉੱਤੇ ਮਿਹਰਬਾਨ ਹੋਣ ਵਿੱਚ ਹੱਦ ਹੀ ਕਰ ਦਿੱਤੀ ਹੈ। ਹਰ ਅਮਰੀਕਨ ਦਾ ਸੁਪਨਾ ਹੈ ਕਿ ਉਹ ਰਿਟਾਇਰ ਹੋ ਕੇ ਫਲੋਰੀਡਾ ਰਹੇ, ਜਿੱਥੇ ਦੀ ਮਿਆਮੀ ਬੀਚ ਸੰਸਾਰ ਭਰ ਵਿੱਚ ਪ੍ਰਸਿੱਧ ਹੈ। ਇਹਨੂੰ ਵੇਖ ਕੇ ਮੈਨੂੰ ਸਭ ਕੁਝ ਭੁੱਲ ਗਿਆ। ਆਮ ਕਰਕੇ ਸਮੁੰਦਰ ਦੇ ਕਿਨਾਰੇ 'ਤੇ ਰਿਵਾਇਤੀ ਪ੍ਰਕਾਰ ਦੀ ਰੇਤ ਹੁੰਦੀ ਹੈ, ਜਿਸ ਦੇ ਕਾਰਨ ਕਿਨਾਰਿਆਂ ਦਾ ਪਾਣੀ ਕੁਝ ਗੰਧਲਾ ਹੁੰਦਾ ਹੈ, ਪਰ ਫਲੋਰੀਡਾ ਵਿੱਚ ਸਮੁੰਦਰੀ ਕਿਨਾਰਿਆਂ ਉੱਤੇ ਰੇਤ ਸਿੱਪੀਆਂ ਦੀ ਹੁੰਦੀ ਹੈ ਜਿਹੜੀ ਪਾਊਡਰ ਵਾਂਗ ਹੁੰਦੀ ਹੈ। ਇਸ ਨਾਲ ਸਮੁੰਦਰ ਦਾ ਪਾਣੀ ਨੀਲਾ ਨਿਰਮਲ ਦਿਖਾਈ ਦਿੰਦਾ ਹੈ। ਫਲੋਰੀਡਾ ਵਿੱਚ ਲਗਭਗ ਹਰ ਰੋਜ਼ ਮੀਂਹ ਦਾ ਵੀ ਛਿੱਟਾ ਪੈ ਜਾਂਦਾ ਹੈ ਅਤੇ ਇੰਨੀ ਗੂੜੀ ਹਰਿਆਲੀ ਹੈ ਕਿ ਕੋਈ ਵੀ ਵਿਅਕਤੀ ਇਸ ਥਾਂ ਨੂੰ ਖਿੜੇ ਮੱਥੇ ਛੱਡਣ ਲਈ ਤਿਆਰ ਨਹੀਂ ਹੁੰਦਾ। ਇੱਥੇ ਕੁਦਰਤ ਦੇ ਚੋਜ ਵੇਖਣ ਵਾਲੇ ਹਨ। ਇੱਕ ਸੜਕ ਉੱਤੇ ਅਸੀਂ ਜਾ ਰਹੇ ਸਾਂ ਜਿਸ ਦੇ ਅੱਧੇ ਹਿੱਸੇ 'ਤੇ ਮੀਂਹ ਪੈ ਰਿਹਾ ਸੀ। ਇਹ ਥਾਂ ਇੰਨੀ ਰਮਣੀਕ ਹੈ ਕਿ ਜੇ ਇੱਥੇ ਰੱਬ ਵੀ ਆ ਜਾਏ ਤਾਂ ਉਹ ਵੀ ਇੱਥੇ ਟਿਕ ਜਾਵੇ। ਅਮਰੀਕਾ ਕੁਝ ਇਸ ਪ੍ਰਕਾਰ ਦਾ ਦੇਸ਼ ਹੈ ਕਿ ਹਰ ਸ਼ਹਿਰ 5-6 ਲੰਮੀਆਂ ਸੈਰਾਂ ਤੋਂ ਪਿੱਛੋਂ ਜਾਣਿਆ ਪਛਾਣਿਆ ਲੱਗਣ ਲੱਗ ਪੈਂਦਾ ਹੈ ਅਤੇ ਸੈਰ ਕਰਦੇ ਰਹਿਣ ਦੀ ਸਾਰੀ ਇੱਛਾ ਮੰਦ ਪੈ ਜਾਂਦੀ ਹੈ। ਪਰ ਫਲੋਰੀਡਾ ਦੇ ਸ਼ਹਿਰਾਂ ਵਿੱਚ ਇਵੇਂ ਨਹੀਂ ਵਾਪਰਦਾ। ਇੱਥੇ ਧਰਤੀ ਕੁਆਰੀ ਹੈ। ਇਸ ਧਰਤੀ ਨੂੰ ਵੇਖਣਾ ਆਪਣੇ ਪ੍ਰੇਮਿਕਾ ਨੂੰ ਚੁੰਮਣ ਵਰਗਾ ਅਹਿਸਾਸ ਹੁੰਦਾ ਹੈ ਅਤੇ ਹਰ ਚੁੰਮਣ ਅਗਲੇਰੇ ਚੁੰਮਣ ਲਈ ਬੁਲਾਵਾ ਸਿੱਧ ਹੁੰਦਾ ਹੈ। ਜਿਵੇਂ ਕੋਈ ਪ੍ਰੇਮਿਕਾ ਨੂੰ ਚੁੰਮਣ ਤੋਂ ਨਹੀਂ ਅੱਕਦਾ, ਇਵੇਂ ਫਲੋਰੀਡਾ ਕਿਸੇ ਨੂੰ ਅੱਕਣ ਨਹੀਂ ਦਿੰਦਾ। ਇਸ ਥਾਂ ਉੱਤੇ ਵਿਚਰਨਾ, ਰਹਿਣਾ, ਘੁੰਮਣਾ ਇੱਕ ਮਾਣ ਵਾਲੀ ਗੱਲ ਹੈ। ਕਈ ਥਾਈਂ ਤਾਂ ਬਲੌਰੀ ਸੜਕ ਦੇ ਦੋਵੇਂ ਪਾਸੇ ਵਿਸ਼ਾਲ ਸਮੁੰਦਰ ਹੈ ਅਤੇ ਇੰਝ ਮਹਿਸੂਸ ਹੁੰਦਾ ਜਿਵੇਂ ਕਿਸੇ ਦੀ ਮਹਿਬੂਬ ਹੁਣੇ ਹੁਣੇ ਨਹਾ ਕੇ ਪਤਲੇ ਜਿਹੇ ਕੱਪੜੇ ਪਾ ਕੇ ਅਚਾਨਕ ਸਾਹਮਣੇ ਆ ਖੜੀ ਹੋਵੇ। ਕਈ ਵਾਰੀ ਇੰਝ ਲੱਗਦਾ ਹੈ ਜਿਵੇਂ ਸਮੁੰਦਰ ਤੁਹਾਨੂੰ ਲੰਘ ਜਾਣ ਲਈ ਮੁਸਕੁਰਾ ਕੇ ਰਸਤਾ ਦੇ ਰਿਹਾ ਹੋਵੇ। ਸਾਰੇ ਅਮਰੀਕਨ ਤੈਰਨਾ ਜਾਣਦੇ ਹਨ। ਇੱਕ ਵਿਅਕਤੀ ਨੂੰ ਤੈਰਨਾ ਨਹੀਂ ਸੀ ਆਉਂਦਾ ਅਤੇ ਅਜਿਹੀ ਅਦਭੁਤ ਚੀਜ਼ ਨੂੰ ਦੇਖਣ ਲਈ 100-100 ਮੀਲ ਤੋਂ ਲੋਕ ਆਉਂਦੇ ਸਨ। ਅਮਰੀਕਨਾਂ ਲਈ ਸਮੁੰਦਰ ਮਨੋਰੰਜਨ ਦਾ ਸਭ ਤੋਂ ਵੱਡਾ ਸਾਧਨ ਹੈ। ਸਾਡੇ ਦੇਸ਼ ਦੇ ਬਹੁਤ ਵੱਡੇ ਹਿੱਸੇ ਨਾਲ ਸਮੁੰਦਰ ਲੱਗਦਾ ਹੈ, ਪਰ ਇਸ ਦਾ ਵਿਕਾਸ ਕਰਨ ਵੱਲ ਸਾਡਾ ਧਿਆਨ ਨਹੀਂ ਗਿਆ ਅਤੇ ਇਹਨਾਂ ਥਾਵਾਂ ਦੀ ਜਦੋਂ ਵੀ ਕੋਈ ਖਬਰ ਆਉਂਦੀ ਹੈ ਤਾਂ ਜਾਂ ਬੇੜੀ ਉਲਟਣ ਦੀ ਜਾਂ ਤੂਫਾਨ ਨਾਲ ਤਬਾਹੀ ਦੀ ਹੀ ਖਬਰ ਆਉਂਦੀ ਹੈ।
ਅਸੀਂ ਸਮੁੰਦਰ ਨਾਲ ਅਜੇ ਦੋਸਤੀ ਨਹੀਂ ਪਾਈ। ਸਮੁੰਦਰੀ ਕਿਨਾਰਿਆਂ ਨੂੰ ਸਾਫ਼ ਰੱਖਣਾ ਅਤੇ ਸਮੁੰਦਰ ਦੇ ਕਿਨਾਰੇ ਜੁੜੇ ਹਜ਼ਾਰਾਂ ਲੱਖਾਂ ਲੋਕਾਂ ਲਈ ਸੁਰੱਖਿਆ ਪ੍ਰਬੰਧ ਕਰਨਾ ਇਲਾਕੇ ਦੀ ਨਗਰਪਾਲਿਕਾ ਦਾ ਕਰਤੱਵ ਹੈ। ਸਮੁੰਦਰ ਦੇ ਕਿਨਾਰੇ ਕੋਈ ਚੀਜ਼ ਸੁੱਟਣੀ ਇੱਕ ਜੁਰਮ ਹੈ। ਉੱਥੇ ਸਫਾਈ ਦੇ ਉਦੇਸ਼ ਨਾਲ ਹਰ 20-25 ਕਦਮਾਂ ਉੱਤੇ ਢੋਲ ਰੱਖੇ ਗਏ ਹੁੰਦੇ ਹਨ। ਜਦੋਂ ਕੋਈ ਵਿਅਕਤੀ ਡੂੰਘੇ ਪਾਣੀਆਂ ਵਿੱਚ ਚਲਾ ਜਾਵੇ ਤਾਂ ਉਸਨੂੰ ਖਤਰੇ ਦੀ ਚੇਤਾਵਨੀ ਦਿੱਤੀ ਜਾਂਦੀ ਹੈ, ਪਰ ਉਸਨੂੰ ਰੋਕਿਆ ਨਹੀਂ ਜਾਂਦਾ। ਜੇ ਅਜਿਹਾ ਵਿਅਕਤੀ ਹੋਰ ਅੱਗੇ ਜਾਣਾ ਚਾਹੁੰਦਾ ਤਾਂ ਭਾਵੇਂ ਜਾਵੇ, ਪਰ ਫਿਰ ਵੀ ਲੋੜ ਪੈਣ ਉੱਤੇ ਉੱਪਰ ਨਿਰੰਤਰ ਉੱਡ ਰਿਹਾ ਹੈਲੀਕਾਪਟਰ ਉਹਨੂੰ ਬਚਾ ਲਏਗਾ। ਕਿਸੇ ਵੱਲੋਂ ਕਿਸੇ ਪ੍ਰਕਾਰ ਦਾ ਦਖਲ ਨਹੀਂ ਦਿੱਤਾ ਜਾਂਦਾ। ਕੋਈ ਕਿਸੇ ਦੇ ਮਨੋਰੰਜਨ ਵਿੱਚ ਵਿਘਨ ਨਹੀਂ ਪਾਉਂਦਾ। ਕੋਈ ਵੀ ਅਣਸੁਖਾਵਾਂ ਨਹੀਂ ਵਾਪਰਦਾ। ਕੋਈ ਪੂਰਨ ਭਾਰਤ ਨੰਗਾ ਹੋ ਕੇ ਵਿਚਰਨਾ ਚਾਹੇ ਤਾਂ ਉਸ ਲਈ ਵੀ ਪ੍ਰਬੰਧ ਹੈ, ਪਰ ਉੱਧਰ ਕੇਵਲ ਨਾਂਗੇ ਹੀ ਜਾ ਸਕਦੇ ਹਨ। ਸਮੁੰਦਰ ਦੇ ਕਿਨਾਰਿਆਂ ਉੱਤੇ ਇਸਤਰੀਆਂ, ਪੁਰਸ਼, ਬੱਚੇ ਇਸ ਤਰ੍ਹਾਂ ਖੁੱਲ੍ਹ ਕੇ ਵਿਚਰਦੇ ਹਨ ਕਿ ਮੇਰੀ ਸੁੰਗੜੀ ਹੋਈ ਕਲਮ ਉਹਨਾਂ ਦੀ ਖੁੱਲ੍ਹ ਨੂੰ ਬਿਆਨ ਨਹੀਂ ਕਰ ਸਕਦੀ। ਹੈਰਾਨੀ ਦੀ ਗੱਲ ਤਾਂ ਇਹ ਹੈ ਕਿ ਕੁਝ ਵੀ ਅਸੁਭਾਵਿਕ ਪ੍ਰਤੀਤ ਨਹੀਂ ਹੁੰਦਾ। ਕੋਈ ਵਿਅਕਤੀ ਭਾਵੇਂ ਕਿਸੇ ਵੀ ਸੱਭਿਆਚਾਰ ਵਿੱਚੋਂ ਗਿਆ ਹੋਵੇ, ਉੱਥੇ ਉਹਨਾਂ ਵਾਂਗ ਵਿਚਰਨ ਲਈ ਸਹਿਜੇ ਹੀ ਤਿਆਰ ਹੋ ਜਾਂਦਾ ਹੈ। ਬੇੜੀ ਰੱਖਣਾ ਲਗਭਗ ਹਰ ਅਮਰੀਕਨ ਦਾ ਸੁਪਨਾ ਹੈ। ਅਮਰੀਕਾ ਦੀ ਅਮੀਰੀ ਇਸ ਗੱਲ ਤੋਂ ਨਹੀਂ ਮਾਪੀ ਜਾਂਦੀ ਕਿ ਉਸ ਕੋਲ ਸਰਮਾਇਆ ਕਿੰਨਾ, ਸਗੋਂ ਇਸ ਗੱਲ ਤੋਂ ਮਾਪੀ ਜਾਂਦੀ ਹੈ ਕਿ ਉਸ ਕੋਲ ਮਨੋਰੰਜਨ ਦੇ ਸਾਧਨ ਕਿੰਨੇ ਹਨ। ਸਾਡੇ ਕੋਲ ਸਮਾਂ ਹੈ, ਸਾਧਨ ਨਹੀਂ। ਉਹਨਾਂ ਕੋਲ ਸਾਧਨ ਵਧੇਰੇ ਹਨ, ਸਮਾਂ ਘੱਟ ਹੈ। ਜੋੜਾ ਕਿਸੇ ਵੀ ਉਮਰ ਦਾ ਹੋਵੇ, ਸਮੁੰਦਰ ਦੇ ਕਿਨਾਰੇ ਆ ਕੇ ਉਹ ਆਪਣੇ ਆਪ ਨੂੰ ਜਵਾਨ ਅਨੁਭਵ ਕਰਦਾ ਹੈ। ਅਸੀਂ ਅਜਿਹੀ ਥਾਂ ਜਾ ਕੇ ਬੱਚਿਆਂ ਦਾ ਹੀ ਫਿਕਰ ਕਰਦੇ ਰਹਿੰਦੇ ਹਾਂ। ਉੱਥੇ ਬੱਚਿਆਂ ਨੂੰ ਪੂਰੀ ਖੁੱਲ੍ਹ ਦਿੱਤੀ ਜਾਂਦੀ ਹੈ। ਜਿਨ੍ਹਾਂ ਨੂੰ ਪਾਣੀ ਨਾਲ ਮੋਹ ਹੈ, ਉਹਨਾਂ ਦੀਆਂ ਸਾਰੀਆਂ ਭੁੱਖਾਂ ਇੱਥੇ ਆ ਕੇ ਸ਼ਾਂਤ ਹੋ ਜਾਂਦੀਆਂ ਹਨ। ਸਮੁੰਦਰੀ ਕਿਨਾਰਿਆਂ ਉੱਤੇ ਸਮੁੰਦਰ ਅਤੇ ਜਵਾਨੀ ਦੀ ਭਰਮਾਰ ਵੇਖ ਕੇ ਮੇਰੀਆਂ ਅੱਖਾਂ ਚੁੰਧਿਆ ਜਾਂਦੀਆਂ ਰਹੀਆਂ ਹਨ। ਇਹ ਕਿਸੇ ਚੀਜ਼ ਉੱਤੇ ਨਹੀਂ ਸਨ ਟਿਕਦੀਆਂ। ਜੇ ਮੈਨੂੰ ਮੁੜ ਅਮਰੀਕਾ ਜਾਣ ਦਾ ਅਵਸਰ ਮਿਲਿਆ ਤਾਂ ਸਭ ਤੋਂ ਪਹਿਲਾਂ ਫਲੋਰੀਡਾ ਜਾਵਾਂਗਾ। ਅਮਰੀਕਾ ਵਿੱਚ ਬੱਚੇ ਰਾਜਕੁਮਾਰਾਂ ਵਾਂਗ ਪਲਦੇ ਹਨ ਅਤੇ ਉਹਨਾਂ ਦੇ ਮਨੋਰੰਜਨ ਦੇ ਇੰਨੇ ਸਾਧਨ ਹਨ ਕਿ ਵੱਡਿਆਂ ਦਾ ਬੱਚੇ ਬਣਨ ਨੂੰ ਦਿਲ ਕਰ ਆਉਂਦਾ ਹੈ। ਸਭ ਤੋਂ ਵੱਡੀ ਅਤੇ ਸਭ ਤੋਂ ਵੱਧ ਰਮਣੀਕ ਅਤੇ ਸਭ ਦੇ ਦਿਲਾਂ ਨੂੰ ਧੂਹ ਪਾਉਣ ਵਾਲੀ ਥਾਂ ਹੈ ਕੈਲੀਫੋਰਨੀਆ ਵਿਚਲਾ ਡਿਜ਼ਨੀਲੈਂਡ। ਮੈਨੂੰ ਫਿਕਰ ਸੀ ਕਿਧਰੇ ਇਹ ਥਾਂ ਵੇਖਣੀ ਰਹਿ ਨਾ ਜਾਏ, ਪਰ ਮੇਰੇ ਚੰਗੇ ਭਾਗਾਂ ਨੂੰ ਜਿਸ ਯੂਨੀਵਰਸਿਟੀ ਵਿੱਚ ਮੈਂ ਜਾਣਾ ਸੀ ਇਹ ਉਹਦੇ ਰਸਤੇ 'ਚ ਆਉਂਦੀ ਸੀ। ਫਲੋਰੀਡਾ 'ਚ ਨਵੇਂ ਅਤੇ ਵਧੇਰੇ ਵਿਸ਼ਾਲ ਡਿਜ਼ਨੀਲੈਂਡ ਉਸਰਿਆ ਅਤੇ ਡਿਜ਼ਨੀਲੈਂਡ ਅਮਰੀਕਾ ਦੀ ਪਛਾਣ ਬਣ ਗਿਆ ਹੈ। ਮਨੋਰੰਜਨ ਦੀਆਂ ਹੋਰ ਵੀ ਅਨੇਕਾਂ ਥਾਵਾਂ ਹਨ, ਪਰ ਡਿਜ਼ਨੀਲੈਂਡ ਤੋਂ ਸਭ ਥੱਲੇ ਹਨ। ਮਨ ਪਰਚਾਵੇ ਲਈ ਭਰਪੂਰ ਸੰਭਾਵਨਾਵਾਂ ਵਾਲਾ ਇਹ ਇੱਕ ਵੱਖਰਾ ਸੰਸਾਰ ਹੈ। ਸ਼ਾਇਦ ਹੀ ਕੋਈ ਵਿਅਕਤੀ ਕਹਿ ਸਕੇ ਕਿ ਉਸਨੇ ਸਾਰਾ ਡਿਜ਼ਨੀਲੈਂਡ ਵੇਖਿਆ ਹੈ। ਇਸ ਥਾਂ ਨੂੰ ਇੰਨੇ ਸੋਹਣੇ ਢੰਗ ਨਾਲ ਸਜਾਇਆ ਗਿਆ ਹੈ। ਇਹ ਇੰਨੀ ਵਿਸ਼ਾਲ ਥਾਂ ਹੈ ਕਿ ਵੇਖਣ ਅਤੇ ਮਾਨਣ ਲਈ ਸਵੇਰ ਤੋਂ ਸ਼ਾਮ ਤੱਕ ਲਗਾਤਾਰ ਘੁੰਮਦਿਆਂ ਵੀ ਇੱਕ ਹਫ਼ਤਾ ਲੱਗ ਜਾਏ। ਸੰਸਾਰ ਦਾ ਕੋਈ ਅਜਿਹਾ ਝੂਟਾ ਨਹੀਂ ਜਿਹੜਾ ਇੱਥੇ ਨਹੀਂ ਹੈ। ਇੱਥੇ ਲੱਗੇ ਝੂਟੇ ਇੰਨੇ ਸ਼ਕਤੀਸ਼ਾਲੀ, ਤੇਜ਼, ਵੱਡੇ ਅਤੇ ਦਿਲ ਦਹਿਲਾਉਣ ਵਾਲੇ ਹਨ ਕਿ ਹਰ ਝੂਟੇ ਮਗਰੋਂ ਜਿਉਂਦੇ ਬਚ ਨਿਕਲਣ ਉੱਤੇ ਆਪਣੇ ਆਪ ਨੂੰ ਵਧਾਈ ਦੇਣ ਨੂੰ ਮਨ ਕਰਦਾ ਹੈ। ਜਿਹੜੇ ਝੂਟੇ ਸਾਡੇ ਮੇਲਿਆਂ ਉੱਤੇ ਲੱਗਦੇ ਹਨ, ਜੇ ਉਹਨਾਂ ਦੀ ਪੱਧਰ ਨੂੰ ਦਰਸਾਉਣਾ ਹੋਵੇ ਤਾਂ ਕਿਹਾ ਜਾ ਸਕਦਾ ਹੈ ਕਿ ਉਹਨਾਂ ਦੇ ਹਦਵਾਣੇ ਦੇ ਸਾਹਮਣੇ ਇਹ ਰਾਈ ਦਾ ਦਾਣਾ ਹਨ। ਜਦੋਂ ਵੇਖਿਆ ਕਿ ਛੋਟੇ ਛੋਟੇ ਬੱਚੇ ਹੱਸਦੇ ਖੇਡਦੇ ਝੂਟੇ ਮਾਣ ਰਹੇ ਸਨ ਤਾਂ ਮਨ ਤਕੜਾ ਕਰਕੇ ਮੈਂ ਵੀ ਸਾਰੇ ਝੂਟੇ ਮਾਣੇ। ਹਰ ਝੂਟਾ ਭਾਵੇਂ 1-2 ਮਿੰਟ ਦਾ ਹੀ ਹੁੰਦਾ ਹੈ, ਪਰ ਉਸਦੀ ਕਿਸਮ ਅਤੇ ਰਫ਼ਤਾਰ ਅਜਿਹੀ ਹੁੰਦੀ ਹੈ ਕਿ ਤੁਸੀਂ ਸਮਝਦੇ ਹੋ ਕਿ ਹੁਣ ਬਚਣਾ ਸੰਭਵ ਨਹੀਂ। ਪਰ ਸਭ ਪਾਸੇ ਪ੍ਰਬੰਧ ਇੰਨਾ ਪੱਕਾ ਅਤੇ ਸੁਰੱਖਿਅਤ ਹੁੰਦਾ ਹੈ ਕਿ ਕੋਈ ਹਾਦਸਾ ਨਹੀਂ ਵਾਪਰਦਾ। ਅਨੇਕਾਂ ਝੂਟੇ ਇੰਨੇ ਡਰਾਉਣੇ ਹਨ ਕਿ ਸ਼ਾਇਦ ਹੀ ਕਿਸੇ ਅਜਿਹੇ ਝੂਟੇ ਨੂੰ ਕੋਈ ਦੂਜੀ ਵਾਰ ਲੈਣ ਦਾ ਸਾਹਸ ਕਰ ਸਕੇ। ਡਿਜ਼ਨੀਲੈਂਡ ਇੱਕ ਵੱਖਰੀ ਦੁਨੀਆ ਹੀ ਨਹੀਂ, ਇੱਕ ਵੱਖਰਾ ਅਨੁਭਵ ਵੀ ਹੈ, ਅਤੇ ਇਸ ਅਨੁਭਵ ਦੀ ਕਿਸੇ ਹੋਰ ਅਨੁਭਵ ਨਾਲ ਤੁਲਨਾ ਨਹੀਂ ਕੀਤੀ ਜਾ ਸਕਦੀ।
एक झूटे राही उत्थे बंबर हवाई जहाज़ वालियां कलाबाजियां वाला अनुभव करवाया जाता है ते बहुत उच्चे जाके बंदे नूं पुट्ठा कर दिता जाता है ते सिर परने होया व्यक्ति सोचता है कि अगले एतवार उहदी आत्मा की शांति की अरदास हो रही होएगी। इस झूटे नूं याद करके मैं हुण वी दहल जाता हाँ। डिजनीलैंड की एक दिन की टिकट लगभग 1000 रुपए है ते 5 दिनों की टिकट 4000 रुपए है। इन्ना महंगा होने के बावजूद एक लाहेवंद तजर्बा है। अमरीकनों की मैं ये गल चंगी लगी है कि वह अपने अंदरले बच्चे ते बचपन नूं सदा जिउंदा रखते हैं। बच्चे तो बच्चे होने ही हैं, वड्डे भी बच्चे बन जाते हैं। डिजनीलैंड जिहियां थावां लोगों की उम्र नूं लमेरा करन दा रोल निभाउंदियां हन। डिजनीलैंड विच हज़ारां लोग काम करते हैं ते वो तुहाडे नाल इन्ने प्यार ते सत्कार नाल पेश आउंदे हन कि अपने आप में एक मनोरंजन प्रतीत होने लग पैंदा है। वो तुहाडा इन्ना ख्याल ध्यान रखेंगे जिवें तुसी दुनिया के सब तो वध सत्कार योग व्यक्ति होवो। अजिहे विहार नाल तुहाडी रूह तक प्रसन्न हो जाती है। सारा वातावरण तियां वाला हो निबड़ता है। अमरीका विच मनोरंजन दियां इन्नियां थावां हन कि उन्हां नूं वेख के ते उत्थे विचर रहे हज़ारां ही लोगों नूं वेख के समझ नहीं आउंदी कि सब कुछ संभव किवें हो रहा है। मैं उन्हां लोकां तों सिख्या है कि हर वेले सियाणे बणन दा यतन नहीं करना चाहिए। मैं उन्हां लोकां तों सिख्या कि जबत साडी शख्सियत दा मुख लक्षण होना चाहिए। मैं उन्हां लोकां विच वेख्या कि वह किसी दावत समय बहस नहीं करते। उन्होंने ही मैनूं सिखाया कि बेलोड़े उपदेश नहीं देने चाहिए। साडे देश विच साडे कोल अपने काम करन लई तां समां नहीं, दूजियां नूं सलाह ते उपदेश देण लई असी सदा तैयार रहिंदे हां। साडी बहुती गलबात अजिही प्रकार दी हुंदी है जिवें कोई सहुरा अपने जवाई नूं इक चंगा पति बणन दा उपदेश दे रहा होवे। अजिहे उपदेशां दा उही मुल हुंदा है जिन्ना शराब पीण तों पहलां कीती गई बहस दा। कैलीफोर्निया विच हॉलीवुड फिल्मां दा संसार दा सब तों वड्डा केंद्र है। ये बड़ी रमणीक थां है। इत्थों दे घरां दा मुल करोड़ां रुपए है। सुभाविक ही हरेक व्यक्ति का यह थां वेखण नूं मन करता है। इस जग्यासा नूं ध्यान च रखदिआं ते अपनी वपारक बिरती अनुसार अमरीका की एक फिल्म कंपनी ने एक वक्खरा स्टूडियो बनाया होया है जिथे फिल्म नाल संबंधित हर चीज़ वापरदी विखाई जाती है। वो दिखाते हैं कि किवें हड़ लिआंदा जांदा है, किवें अग लाई जांदी, किवें लड़ाई फिल्माई जांदी है। वो तुहाडियां अखां सामने भूचाल वापरदा विखा देणगे। हस्पताल, बाजार, दफ्तर, कारखाना, रेलवे स्टेशन, अदालत, थाना, घर, दुकाना, होटल आदि सब कुछ तुहाडियां अखां सामने खिलार दिता जाता है। तुहानू फिल्मी अदाकारा वांग रोल करदिआं वड्डी स्क्रीन उत्ते विखा देणगे। एक अजिहा दृश है जिसनू वेखदिआं अखां झपकण तों इनकार कर दिंदियां हन। डाकुआं दी लड़ाई, समुंदरी तूफान, जहाज़ां दी टक्कर, मार ताड़, इमारतों का ढह ढेरी हो जाना आदि सब कुछ अजिहे ढंग नाल फिल्माया जाता है कि तुसी फिल्मां बनाउण दी बुझारत नूं बुझ लैंदे हो ते इस उपरंत फिल्म वेख के प्रभावित होना मुश्किल हो जाता है। हॉलीवुड विच एक सड़क है जिस उत्ते सितारियां दी शक्ल विच फिल्मी अदाकारां दे नां उकरे हुए हैं ते हर अदाकार दा सुपना इस सड़क उत्ते सितारे वांग अपना नां उकरवाउणा है। इन्हां सितारियां दी परंपरा है तो ही असी फिल्मी अदाकारा सितारे कहते हैं। फिल्मों भी अजे असी बहुत पछड़े हुए हाँ। साड़िया फिल्मों में कारज की रफ्तार बड़ी हौली है तो अदाकारी उचेच का प्रगटावा है। अमरीका तो मगरों भारत संसार विच सब तो वध फिल्मां बनाउंदा है पर साड़िया फिल्मां गुणात्मक ते तकनीकी पक्षों अजे बहुत पिछे हैं। हॉलीवुड के विश्व प्रसिद्ध अदाकार भी तुहानू आम सधारण व्यक्तियों वांग विचरदे मिल पैणगे। एक कलाकार भी निता प्रति दीआं चीज़ां उवें ही खरीददे हन जिवें आम सधारण व्यक्ति। किसे थां कोई भीड़ नहीं जुड़दी। इन्हां अदाकारां दा आम सधारण बच्चियां वांग विचरना बहुत चंगा लगा। निरसंदेह अदाकार बहुत अमीर हन ते महंगे घरां च रहिंदे हन पर इन्हां दे दिमाग सुजे हुए नहीं। इन्हां दा नाम भावें सितारियां च होवे इन्हां दे पैर धरती उत्ते हुंदे हन। ये जिहड़ा भी रोल करदे हन उसका पहलां बड़ी गंभीरता नाल अध्ययन ते अभ्यास करदे हन। ये अपने कसब नाल इंसाफ करदे हन।
अमरीका दियां बड़ियां फिल्मां विश्व भर च विखाइया जांदियां हन, सो इन्हां दी सर्वपक्षी पद्धर बड़ी उच्ची हुंदी है। भावें इस थां दी टिकट लगभग 500 रुपए है, पर मेहरबान दोस्तां दे हुंदिआं ना कुछ महंगा प्रतीत हुंदा है ना पहुँच तो बाहर। अमरीका विच किसी भी मनोरंजन वाली थां उत्ते तुसीं एक ही टिकट लैणी हुंदी है, अंदर सब कुछ मुफ्त हुंदा है, किसी प्रकार की कोई पाबंदी या रुकावट नहीं। चाहो तो सवेर तो रात तक एक ही चीज़ में मुड़ मुड़ वेखते रहो। तुसी किधरे भी जाओ, जदों बाहर निकलोंगे तो तुहानू अवश्य प्रतीत होएगा कि सौदा लाहेवंद सी। गाहक की तसली करवानी अमरीकन व्यापार का पहला असूल है। अमरीका विच खाण पीण भी एक प्रकार का मनोरंजन है। अमरीका की 26 करोड़ की आबादी विचों 3/4 नालों भी वधेरे लोग अपना सारा खाण पीन होटलों करते हैं। जेड़े घर भोजन खाते हैं वो बनिया बनाया बाहरों ले आते हैं, उसनों गर्म ठंडा ही करते हैं। खाण पीन इन्ना खुला तो सस्ता है कि ना केवल सब भुखा मिट जाती हैं सगों नज़र भी रज जाती है। आम करके होटलों में बहरे नहीं होंगे, तुम भोजन के बदे पैसे दे के अंदर जाओ तो जो तुहाडा दिल करे खाओ, जो दिल करे पियो, तो जिन्ना मर्जी खाओ पियो। पकवान इन्ने कि तुसी सारियां दा चम्मच चम्मचा भी लो तो तसला भर जाए। होटलों में खाण पीण दी अवस्था इन्नियां सस्तियां हन कि घर रोटी पकाउणी महंगी प्रतीत हुंदी है। बेशुमार होटल हैं, बेशुमार पकवान हैं, चीनी, जापानी, मैक्सीकन, फ्रांसीसी, भारती, ईरानी, अरबी, अनेक प्रकार के भोजन तुहाडी उडीक विच हन। मैनूं प्रतीत हुंदा है कि होटल का काम अमरीका का सब तो वड्डा काम है। अमरीका विच होटल इन्ने हन ते हर एक दी पहुँच विच हन कि शाम नूं घर विच रहण नूं मन नहीं करदा। इवें ना केवल लखां लोकां नूं रुजगार मिलिया होया है, सगों खाण पीण वालियां लई भी सौदा बचत वाला है। बेवक्ते काम तो मुड़दे लोग पक्या पकाया भोजन घर लै आउंदे हन ते टैलीविज़न सामने बह के पींदे ते खांदे हन। खाण पीण की सफाई, खाण पीण का सस्ता होना ते अंतां दी वन सुवनता हैरान करन वाली है। सारा अमरीका बड़ा खांदा पींदा है क्योंकि चीज़ा ही बड़िया स्वाद हुंदियां हन। मैं सोचदा कि भारतीय नारी रसोई दियां नीहां विच ही चिणी जा रही है ते फुलके बनाउण दा अमल तलण भुन्नण ते तड़कण दी कारवाई विच ही उहदा जीवन लंघ जांदा है। कुवैत, इराक, ईरान आदि विच फुलके जां नान बनाउण दा काम बेकरियां ने सांभ लिया है। अमरीका विच भारतीय घरां विच मैं बाज़ारों लियांदे फुलके खाधे हन जिहड़े 6-6 महीने खराब नहीं हुंदे। मेरा विश्वास है कि भारतीय नारी उदों ही उन्नति करेगी जदों उहदी पोशाक यूरोपीन पोशाक वांग चुस्त अते उसदी रसोई अमरीकन रसोई वांग फुर्तीली हो जाएगी। जिस दौर चों असीं लंघ रहे हां उस दौर विच्चों यूरोप ते अमरीका लंघ चुकिया है। अमरीका विच खाण पीण दी परमार है। रज के खाण ते भज भज के काम करना अमरीकी जीवन दा आधार है। अमरीकना दे मनोरंजन दी राजधानी लास वेगास है, जिहड़ा नवेडा सूबे दे विशाल मारूथल विच मृग तृष्णा वांग है। ये भारतीय दृष्टि तो संसार की जुए की राजधानी है, जिथे पहुँचने लई संसार का हर जुएबाज तरस रहा है। यह स्थान उस प्रकार के जुए का अड्डा नहीं जिस प्रकार का संकल्प असी पालिया होया है। ये जुआ घट ते मनोरंजन वधेरे है ते सब कुछ इन्नी सुचजता ते ईमानदारी नाल कीता जांदा है कि सलीके वाला व्यापार ही प्रतीत हुंदा है। इन्नी चमक दमक वाली थां मैं संसार च होर किधरे नहीं वेखी। लोकां दीआं जेबां विच्चों जिस सौख नाल इत्थे पैसे कढे जांदे हन ते जिस शौक नाल पैसे जिते हारे जांदे हन वो मनुख दी समझ लई इक वंगार है। मैं कहना चाहवांगा कि इत्थों दे अनेकां जुएबाज साडे देश दे अखौती संतां नालों वधेरे ईमानदार ते सच। नवेडा सूबा एक विशाल मारूथल है। इत्थों दे गवर्नर नूं किसे वेले फुरना फुरिया कि इस सूबे विच लोग ताई आउणगे जे उहनां नूं ओ कुछ करन दी आग्या दित्ती जावे जिस दी इच्छा सब मनुखां च होवे पर आग्या ना होवे। सो उहदियां कोशिशां नाल इस सूबे विच जुए नूं कानूनी मानता मिल गई। यही नहीं, इत्थे सब पुठी चीज़ करन दी आग्या है।
ਵੇ ਸਵਾਵਾਂ ਦਾ ਧੰਦਾ ਵੀ ਕਾਨੂੰਨੀ ਪੱਖ ਤੋਂ ਦੂਜੇ ਧੰਦਿਆਂ ਵਾਂਗ ਪ੍ਰਮਾਨ ਹੈ। ਨੰਗੇ ਨਾਚ ਇੱਥੋਂ ਦੇ ਹੋਟਲਾਂ ਵਿੱਚ ਇੱਕ ਆਮ ਜਿਹੀ ਗੱਲ ਹਨ। ਇਸ ਸਭ ਕੁਝ ਨੂੰ ਇੰਨਾ ਮਨਮੋਹਣਾ ਬਣਾ ਦਿੱਤਾ ਗਿਆ ਹੈ ਕਿ ਸਾਧੂ ਸੰਤ ਵੀ ਡੋਲ ਜਾਣ। ਸਾਡੇ ਅਰਥਾਂ ਵਿੱਚ ਇਹ ਜੂਆ ਹੈ, ਪਰ ਉਹਨਾਂ ਲਈ ਮਨੋਰੰਜਨ ਹੈ। ਸਥਿਤੀ ਲਗਭਗ ਲਾਟਰੀ ਪਾਉਣ ਵਾਂਗ ਹੈ, ਕਿਸੇ ਨੂੰ ਲੁੱਟਿਆ ਨਹੀਂ ਜਾਂਦਾ। ਇੱਥੇ ਹੋਰ ਵੀ ਸਹੂਲਤਾਂ ਹਨ। ਕੋਈ ਵੀ ਜੋੜਾ $25 ਫੀਸ ਭਰ ਕੇ ਵਿਆਹ ਕਰ ਸਕਦਾ ਅਤੇ ਇੰਨੀ ਹੀ ਫੀਸ ਨਾਲ ਤਲਾਕ ਲੈ ਸਕਦਾ। ਇਸ ਕੰਮ ਨੂੰ ਕੇਵਲ 5 ਮਿੰਟ ਲੱਗਦੇ ਹਨ ਅਤੇ ਹੋਟਲਾਂ ਵਿੱਚ ਹੀ ਦਫ਼ਤਰ ਅਤੇ ਗਿਰਜੇ ਬਣੇ ਹੋਏ ਹਨ। ਦੂਰ ਦੂਰ ਤੋਂ ਲੋਕਾਂ ਨੂੰ ਲਿਆਉਣ ਦਾ ਬੜਾ ਵਧੀਆ ਪ੍ਰਬੰਧ ਹੈ। ਜੇ ਬੱਸ ਦਾ ਕਿਰਾਇਆ $50 ਹੈ ਤਾਂ ਤੁਹਾਨੂੰ ਕੇਵਲ $5 ਵਿੱਚ ਇੱਥੇ ਲਿਆਂਦਾ ਜਾਏਗਾ। ਉਹ ਆਪਣੇ ਕੋਲੋਂ ਤੁਹਾਨੂੰ ਜੂਆ ਖੇਡਣ ਲਈ $10 ਦੇਣਗੇ। $5 ਦਾ ਖਾਣੇ ਦਾ ਕੂਪਨ ਵੀ ਮਿਲੇਗਾ। ਖਾਣੇ ਵਿੱਚ ਜੋ ਕੁਝ ਮਿਲਦਾ ਹੈ ਉਹ ਹੈਦਰਾਬਾਦ ਦੇ ਨਵਾਬ ਨੇ ਵੀ ਨਹੀਂ ਖਾਧਾ ਹੋਣਾ। ਉਹ ਮਨੁੱਖੀ ਬਿਰਤੀ ਨੂੰ ਜਾਣਦੇ ਹਨ। ਉਹ ਮਨੁੱਖ ਅੰਦਰ ਛੁਪੇ ਹੋਏ ਜੂਏਬਾਜ਼ ਨੂੰ ਪਛਾਣਦੇ ਹਨ ਅਤੇ ਉਹਨੂੰ ਜਗਾਉਂਦੇ ਹਨ। ਲਾਸ ਵੇਗਾਸ ਲਗਭਗ 6 ਲੱਖ ਦੀ ਆਬਾਦੀ ਵਾਲਾ ਸ਼ਹਿਰ ਹੈ। ਜੰਗਲ ਵਿੱਚ ਮੰਗਲ ਤਾਂ ਤੁਸੀਂ ਸੁਣਿਆ ਹੋਏਗਾ, ਪਰ ਮਾਰੂਥਲ ਵਿੱਚ ਸਵਰਗ ਇੱਥੇ ਹੀ ਉਸਰਿਆ ਹੋਇਆ ਹੈ। ਇੱਥੋਂ ਦੀ ਯੂਨੀਵਰਸਿਟੀ ਵਿੱਚ ਜੂਆ ਖਿਡਾਉਣ ਦਾ 4 ਸਾਲ ਦਾ ਕੋਰਸ ਹੈ। ਜੂਆ ਖੇਡਣ ਵਾਲਿਆਂ ਲਈ ਵੀ ਕੋਰਸ ਹਨ। ਹਰ $100 ਵਿੱਚੋਂ $97 ਵਾਪਸ ਕੀਤੇ ਜਾਂਦੇ ਹਨ, ਪਰ ਕਿਉਂਕਿ ਕਰੋੜਾਂ ਰੁਪਏ ਦਾ ਜੂਆ ਖੇਡਿਆ ਜਾਂਦਾ ਹੈ, ਨਫ਼ਾ ਲੱਖਾਂ ਤੱਕ ਪੁੱਜਦਾ ਹੈ। ਕੋਈ ਝਗੜਾ ਨਹੀਂ, ਕੋਈ ਤਕਰਾਰ ਨਹੀਂ, ਸਭ ਕੁਝ ਸਾਫ਼ ਸੁਥਰਾ ਅਤੇ ਸਪੱਸ਼ਟ ਹੈ। ਇੱਕ ਇੱਕ ਹੋਟਲ ਵਿੱਚ 10-10 ਹਜ਼ਾਰ ਵਿਅਕਤੀ ਭਾਂਤ ਭਾਂਤ ਦਾ ਜੂਆ ਖੇਡਦੇ ਹਨ। ਖਿਡਾਉਣ ਦਾ ਕੰਮ ਆਮ ਕਰਕੇ ਇਸਤਰੀਆਂ ਕਰਦੀਆਂ ਹਨ। ਸੰਸਾਰ ਵਿੱਚ ਜੂਏ ਦੀਆਂ ਜਿੰਨੀਆਂ ਪ੍ਰਸਿੱਧ ਕਿਸਮਾਂ ਹਨ ਉਹ ਇੱਥੇ ਖੇਡੀਆਂ ਜਾਂਦੀਆਂ ਹਨ। ਇੱਥੇ ਜੂਆ ਲੁੱਟਣ ਵਾਂਗ ਨਹੀਂ ਖੇਡਿਆ ਜਾਂਦਾ, ਜਿਤਾਉਣ ਦੀ ਭਾਵਨਾ ਨਾਲ ਖਿਡਾਇਆ ਜਾਂਦਾ। ਜੂਆ ਖੇਡਦਿਆਂ ਪੀਣ ਵਾਲੀ ਹਰ ਚੀਜ਼ ਮੁਫਤ ਹੈ। ਸਭ ਕੁਝ ਇੰਨਾ ਦਿਲ ਲੁਭਾਉਣਾ ਹੈ ਕਿ ਹਾਰਨ ਵਾਲੇ ਅਤੇ ਜਿੱਤਣ ਵਾਲੇ ਦੋਵੇਂ ਇੱਕੋ ਪ੍ਰਕਾਰ ਦੀ ਖੁਸ਼ੀ ਅਨੁਭਵ ਕਰਦੇ ਹਨ। ਬਹੁਤੇ ਵਿਅਕਤੀ ਜਿੱਤ ਕੇ ਹੀ ਜਾਂਦੇ ਹਨ। ਹਰ ਇੱਕ ਵਿਅਕਤੀ ਇੱਕ ਵਾਰੀ ਜਿੱਤਦਾ ਜ਼ਰੂਰ ਹੈ, ਪਰ ਹੋਰ ਜਿੱਤਣ ਦੀ ਲਾਲਸਾ ਦੇ ਨੂੰ ਖੇਡਦਾ ਰਹਿੰਦਾ। ਮੈਂ ਆਪ ਜਦੋਂ ਹਜ਼ਾਰਾਂ ਲੋਕਾਂ ਨੂੰ ਖੇਡਦੇ ਵੇਖਿਆ ਤਾਂ $5 ਦੇ ਸਿੱਕੇ ਲੈ ਕੇ ਖੇਡਣਾ ਸ਼ੁਰੂ ਕੀਤਾ ਅਤੇ ਲਗਭਗ 4 ਘੰਟੇ ਖੇਡਣ ਉਪਰੰਤ $16 ਜਿੱਤ ਗਿਆ। ਮੈਂ ਹਿੰਦੁਸਤਾਨੀ ਸਾਂ, ਹੋਰ ਨਾ ਖੇਡਿਆ। ਇੱਥੇ ਬਹੁਤਾ ਜੂਆ ਵੀ ਮਸ਼ੀਨਾਂ ਨਾਲ ਖੇਡਿਆ ਜਾਂਦਾ, ਪਰ ਵੱਡੀਆਂ ਰਕਮਾਂ ਵਾਲਾ ਜੂਆ ਖਿਡਾਇਆ ਜਾਂਦਾ। ਇਸ ਸ਼ਹਿਰ ਵਿੱਚ ਮਨੁੱਖ ਦੀ ਸਿਰਜਣਾਤਮਕ ਸ਼ਕਤੀ ਅਤੇ ਸਮਰੱਥਾ ਵੇਖਣ ਵਾਲੀ ਹੈ। ਕਈ ਜੂਏਬਾਜ਼ ਇੱਥੇ ਆਏ ਅਤੇ ਇੱਥੇ ਹੀ ਵੱਸ ਗਏ। ਤੁਹਾਡੇ ਕੋਲ ਪੈਸਾ ਹੋਣਾ ਚਾਹੀਦਾ, ਕੁਝ ਵੀ ਤੁਹਾਡੀ ਪਹੁੰਚ ਤੋਂ ਬਾਹਰ ਨਹੀਂ। ਇੱਥੇ ਲੋਕ ਦਿਨੇ ਸੌਂਦੇ ਹਨ ਅਤੇ ਸ਼ਾਮ ਨੂੰ ਨਿਕਲਦੇ ਹਨ। ਬਿਜਲੀ ਦੀ ਜਿਹੜੀ ਚਕਾ ਚੌਂਦ ਇੱਥੇ ਵੇਖਣ ਨੂੰ ਮਿਲੀ ਉਹ ਨਾ ਨਿਊਯਾਰਕ ਵਿੱਚ ਸੀ, ਨਾ ਹੀ ਵਾਸ਼ਿੰਗਟਨ, ਨਾ ਲੰਡਨ, ਨਾ ਪੈਰਿਸ। ਇੱਥੇ ਹੋਟਲ ਇੰਨੇ ਵੱਡੇ ਹਨ ਕਿ 20-20 ਹਜ਼ਾਰ ਵਿਅਕਤੀ ਇੱਕ ਹੀ ਹੋਟਲ ਵਿੱਚ ਰਹਿ ਸਕਦੇ ਹਨ। ਬਹੁਤੀ ਭੀੜ ਛੁੱਟੀਆਂ ਵਾਲੇ ਦਿਨ ਹੁੰਦੀ ਹੈ, ਪਰ ਹੋਟਲ ਸਾਰਾ ਹਫ਼ਤਾ ਭਰੇ ਰਹਿੰਦੇ ਹਨ। ਇਹ ਨਿਰੰਤਰ ਮੇਲੇ ਦਾ ਸ਼ਹਿਰ ਹੈ। ਇਸ ਸ਼ਹਿਰ ਵਿੱਚ ਵਿਚਰਦਿਆਂ ਪੁੰਨ ਪਾਪ, ਨੇਕੀ ਬਦੀ ਆਦਿ ਸਭ ਸੰਕਲਪ ਅਰਥ ਗੁਆ ਬੈਠਦੇ ਹਨ। ਭਾਵੇਂ ਜੂਏ ਦਾ ਸ਼ਹਿਰ ਹੈ, ਪਰ ਲੋਕ ਇੰਨੇ ਸ਼ਰੀਫ ਅਤੇ ਸਲੀਕੇ ਵਾਲੇ ਹਨ ਕਿ ਸਭ ਕੁਝ ਚੰਗਾ ਚੰਗਾ ਅਤੇ ਸੋਹਣਾ ਸੋਹਣਾ ਪ੍ਰਤੀਤ ਹੁੰਦਾ ਹੈ। ਇੱਥੋਂ ਦੇ ਹੋਟਲਾਂ ਵਿੱਚ ਨਾਚ ਅਤੇ ਮਨੋਰੰਜਨ ਦੇ ਸਾਰੇ ਪ੍ਰਬੰਧ ਜੀਵਨ ਭਰ ਯਾਦ ਰਹਿਣ ਵਾਲੇ ਅਨੁਭਵ ਹਨ। ਇੱਥੇ ਵਿਚਰਦਿਆਂ ਇੰਝ ਲੱਗਦਾ ਜਿਵੇਂ ਪਰੀਆਂ ਦੇ ਦੇਸ਼ ਵਿੱਚੋਂ ਲੰਘ ਰਹੇ ਹੋਈਏ। ਇਸ ਸ਼ਹਿਰ ਦੀ ਖੂਬੀ ਇਹ ਹੈ ਕਿ ਇੱਥੇ ਤੁਹਾਨੂੰ ਦੁਨੀਆ ਦੇ ਹਰ ਦੇਸ਼ ਦਾ ਵਿਅਕਤੀ ਮਿਲ ਜਾਏਗਾ। ਅਸੀਂ ਇੱਕ ਸੜਕ ਉੱਤੇ ਜਾ ਰਹੇ ਸਾਂ ਕਿ ਪਿੱਛੋਂ ਕਿਸੇ ਨੇ ਪੰਜਾਬੀ 'ਚ ਆਵਾਜ਼ ਮਾਰੀ। ਇਹ ਲੁਧਿਆਣੇ ਦਾ ਇੱਕ ਪਹਿਲਵਾਨ ਸੀ ਜਿਹੜਾ ਉੱਥੇ ਟੈਕਸੀ ਚਲਾਉਂਦਾ ਸੀ। ਉਸ ਸਾਨੂੰ ਸਵਾਰੀ ਦੀ ਪੇਸ਼ਕਸ਼ ਕੀਤੀ, ਪਰ ਇਸ ਸ਼ਹਿਰ ਵਿੱਚ ਟੈਕਸੀ ਵਿੱਚ ਉਹੀ ਲੋਕ ਬੈਠਦੇ ਹਨ ਜਿਨ੍ਹਾਂ ਨੂੰ ਕਾਹਲ ਹੋਵੇ। ਸਾਨੂੰ ਕਾਹਲ ਨਹੀਂ ਸੀ। ਅਸੀਂ ਉਹਦੀ ਸੁੱਖ ਸਾਂਦ ਪੁੱਛੀ। ਉਹਨੇ ਆਪਣੀ ਚਿੰਤਾ ਪ੍ਰਗਟਾਈ ਕਿ ਉਹਦੇ ਬੱਚੇ ਵੱਡੇ ਹੋ ਰਹੇ ਸਨ, ਸੋ ਉਹ ਉਹਨਾਂ ਦੇ ਜਵਾਨ ਹੋਣ ਤੋਂ ਪਹਿਲਾਂ ਹੀ ਉੱਥੋਂ ਚਲੇ ਜਾਣਾ ਚਾਹੁੰਦਾ ਸੀ। ਇਹ ਸ਼ਹਿਰ ਅਜਿਹਾ ਹੈ ਕਿ ਇੱਥੇ ਜਿਹੜਾ ਇੱਕ ਵਾਰੀ ਟਿਕ ਗਿਆ ਉਹ ਭਾਗਾਂ ਨਾਲ ਹੀ ਨਿਕਲਦਾ ਹੈ। ਇਸ ਸ਼ਹਿਰ ਵਿੱਚ ਕੰਮਾਂ ਦੀ ਭਰਮਾਰ ਹੈ,
ਅਤੇ ਮਾਇਆ ਦਾ ਆਦਾਨ ਪ੍ਰਦਾਨ ਜਿਸ ਤੇਜ਼ੀ ਨਾਲ ਇੱਥੇ ਹੁੰਦਾ ਹੈ ਹੋਰ ਕਿਧਰੇ ਵੀ ਨਹੀਂ ਹੁੰਦਾ। ਅਸੀਂ 3 ਦਿਨ ਇਸ ਸ਼ਹਿਰ ਵਿੱਚ ਰਹੇ ਪਰ ਪੁਲਿਸ ਦਾ ਇੱਕ ਵੀ ਸਿਪਾਹੀ ਕਿਧਰੇ ਨਹੀਂ ਦਿਸਿਆ। ਜੂਏਬਾਜ਼ਾਂ ਦੀ ਸ਼ਰਾਫਤ ਹੈਰਾਨ ਕਰਨ ਵਾਲੀ ਸੀ। ਜੇ ਮੈਨੂੰ ਕੋਈ ਪੁੱਛੇ ਅਮਰੀਕਾ ਦਾ ਸਭ ਤੋਂ ਵੱਡਾ ਉਦਯੋਗ ਕਿਹੜਾ ਹੈ ਤਾਂ ਮੈਂ ਕਹਾਂਗਾ ਮਨੋਰੰਜਨ। ਅਮਰੀਕਨਾਂ ਦੇ ਮਨੋਰੰਜਨ ਦੇ ਸਥਾਨ ਅਸਲ ਵਿੱਚ ਧਰਤੀ ਉੱਤੇ ਉਸਾਰੇ ਸੁਪਨੇ ਹਨ ਜਿਹੜੇ ਬੜੀ ਮਿਹਨਤ ਨਾਲ ਉਸਾਰੇ ਗਏ ਹਨ। ਅਮਰੀਕਨ ਸੰਸਾਰ ਦੇ ਸਭ ਤੋਂ ਵੱਡੇ ਸੁਪਨ ਸਾਜ਼ ਹਨ। ਉਹਨਾਂ ਨੂੰ ਇਸ ਗੱਲ ਦਾ ਮਾਣ ਹੈ ਕਿ ਉਹ ਜੋ ਕੁਝ ਵੀ ਕਰਨਗੇ ਉਸਦੀ ਦੁਨੀਆ ਭਰ 'ਚ ਨਕਲ ਕੀਤੀ ਜਾਏਗੀ। ਮੈਂ ਆਪ ਸਮਾਜਵਾਦ ਦਾ ਹਾਮੀ ਹਾਂ ਪਰ ਮਨੋਰੰਜਨ ਦੇ ਪੱਖੋਂ ਮੈਂ ਅਮਰੀਕਾ ਦਾ ਮਤਵਾਲਾ ਹਾਂ। ਦੁਸ਼ਮਣ ਵੀ ਜਦੋਂ ਕੋਈ ਚੰਗਾ ਕੰਮ ਕਰੇ ਪ੍ਰਸ਼ੰਸਾ ਕਰਨ ਦੀ ਦਲੇਰੀ ਹੋਣੀ ਚਾਹੀਦੀ ਹੈ। ਅਮਰੀਕਾ ਸੁਪਨੇ ਸਿਰਜਦਾ ਨਹੀਂ, ਸੁਪਨੇ ਵੇਚਦਾ ਵੀ ਹੈ। ਧੰਨਵਾਦ। ਪੰਜਵਾਂ ਅੰਗ, ਅਮਰੀਕਾ ਵਿੱਚ ਵਸਦੇ ਪੰਜਾਬੀ। ਮੈਂ ਵੀ ਸੁਣਿਆ ਹੋਇਆ ਸੀ ਕਿ ਪੰਜਾਬੀ ਅਤੇ ਆਲੂ ਦੁਨੀਆ ਦੇ ਹਰ ਹਿੱਸੇ 'ਚ ਮਿਲਦੇ ਹਨ। ਇਸੇ ਭਰਮ ਭਰੀ ਭਾਵਨਾ ਅਧੀਨ ਮੈਂ ਸੋਚਦਾ ਸਾਂ ਕਿ ਜਦੋਂ ਅਮਰੀਕਾ ਦੇ ਅੱਡੇ 'ਤੇ ਮੇਰਾ ਜਹਾਜ਼ ਉਤਰੇਗਾ ਤਾਂ ਉੱਥੇ ਪੰਜਾਬੀਆਂ ਦੀ ਗਿਣਤੀ ਇੰਨੀ ਕੁ ਹੋਏਗੀ ਜਿੰਨੀ ਲੁਧਿਆਣੇ ਦੇ ਸਟੇਸ਼ਨ 'ਤੇ ਹੁੰਦੀ ਹੈ। ਪਰ ਅਜਿਹਾ ਕੁਝ ਵੀ ਨਾ ਵਾਪਰਿਆ। ਅਮਰੀਕਾ ਵਿੱਚ 7 ਧਰਮਾਂ ਦੇ ਭਾਰਤੀਆਂ ਨੇ ਆਪਣੇ ਆਪਣੇ ਧਾਰਮਿਕ ਸਥਾਨ ਬਣਾਏ ਹੋਏ ਹਨ ਜਿੱਥੇ ਉਹ ਅਕਸਰ ਮਿਲਦੇ ਹਨ ਅਤੇ ਲੜਦੇ ਝਗੜਦੇ ਹਨ। ਹੋਰ ਥਾਵਾਂ ਉੱਤੇ ਉਹ ਦਿਖਾਈ ਨਹੀਂ ਦਿੰਦੇ। ਭਾਵੇਂ ਪੰਜਾਬੀ 100 ਤੋਂ ਵੱਧ ਦੇਸ਼ਾਂ ਵਿੱਚ ਜਾ ਵਸੇ ਹਨ ਪਰ ਉਹਨਾਂ ਦੇ ਮਨ ਪਾਉਂਦੇ ਟਿਕਾਣੇ ਇੰਗਲੈਂਡ, ਕੈਨੇਡਾ ਅਤੇ ਅਮਰੀਕਾ ਹਨ। ਸੋ ਇਹਨਾਂ ਦੇਸ਼ਾਂ ਵਿੱਚ ਹੀ ਉਹਨਾਂ ਨੇ ਵਧੇਰੇ ਸਮੱਸਿਆਵਾਂ ਦਾ ਸਾਹਮਣਾ ਕੀਤਾ ਹੈ ਅਤੇ ਵਧੇਰੇ ਝਗੜੇ ਵੀ ਪੈਦਾ ਕੀਤੇ ਹਨ। ਪੰਜਾਬੀ ਥਾਈਲੈਂਡ, ਮਲਾਇਆ, ਸਿੰਗਾਪੁਰ, ਕੀਨੀਆ, ਹੋਲੈਂਡ, ਆਸਟ੍ਰੇਲੀਆ, ਸਵਿਟਜ਼ਰਲੈਂਡ, ਸਵੀਡਨ, ਡੈਨਮਾਰਕ ਆਦਿ ਵਿੱਚ ਵੀ ਹਨ। ਪਰ ਇਹਨਾਂ ਦੇਸ਼ਾਂ ਵਿੱਚ ਇੱਕ ਤਾਂ ਉਹਨਾਂ ਦੀ ਗਿਣਤੀ ਵਰਣਨਯੋਗ ਨਹੀਂ, ਦੂਜੀ ਉਹ ਮਾਨਸਿਕ ਤੌਰ ਉੱਤੇ ਵਧੇਰੇ ਸੰਤੁਸ਼ਟ ਅਤੇ ਚੁੱਪ ਹਨ। ਅਮੀਰ ਪੰਜਾਬੀਆਂ ਦੀ ਗਿਣਤੀ ਇੰਗਲੈਂਡ, ਕੈਨੇਡਾ ਅਤੇ ਅਮਰੀਕਾ ਵਿੱਚ ਹੀ ਕੀਤੀ ਜਾ ਸਕਦੀ ਹੈ। ਆਰੰਭ ਵਿੱਚ ਪੰਜਾਬੀ ਰੋਜ਼ਗਾਰ ਦੀ ਭਾਲ ਵਿੱਚ ਇਹਨਾਂ ਦੇਸ਼ਾਂ 'ਚ ਅੱਪੜੇ ਸਨ ਅਤੇ ਉਹਨਾਂ ਨੇ ਫੌਲਾਦ ਦੀਆਂ ਫੈਕਟਰੀਆਂ ਵਿੱਚ ਸਖ਼ਤ ਮਿਹਨਤ ਦੇ ਕੰਮ ਨੂੰ ਕਬੂਲਿਆ, ਫੇਰੀਆਂ ਲਾਈਆਂ, ਘਰ ਘਰ ਜਾ ਕੇ ਚੀਜ਼ਾਂ ਵੇਚੀਆਂ ਅਤੇ ਹੌਲੀ ਹੌਲੀ ਹੋਰ ਕਿੱਤਿਆਂ ਵਿੱਚ ਪ੍ਰਵੇਸ਼ ਕੀਤਾ ਸੀ। ਦੁਨੀਆ ਭਰ ਵਿੱਚ ਫੈਲੇ ਹੋਣ ਦੇ ਪੱਖੋਂ ਮੈਨੂੰ ਚੀਨੀ ਵਧੇਰੇ ਸਫਲ ਪ੍ਰਤੀਤ ਹੋਏ ਹਨ। ਉਹ ਰੇਲ ਦੀਆਂ ਲਾਈਨਾਂ ਵਿੱਚ ਆਉਣ ਵਾਲੇ ਅਤੇ ਰਸੋਈਏ ਬਣ ਕੇ ਵਿਦੇਸ਼ਾਂ 'ਚ ਗਏ ਅਤੇ ਆਪਣੇ ਸਾਊ ਸੁਭਾਅ, ਮਿਹਨਤੀ ਬਿਰਤੀ, ਸਫਾਈ ਦੀ ਆਦਤ ਸਦਕਾ ਜਿੱਥੇ ਵੀ ਗਏ ਉੱਥੇ ਹੀ ਸਫਲ ਹੋਏ ਅਤੇ ਉਹਨਾਂ ਨੇ ਆਪਣੇ ਵੱਖਰੇ ਚੀਨੀ ਨਗਰ ਵਸਾ ਲਏ। ਚੀਨੀਆਂ ਦਾ ਸਭ ਥਾਵਾਂ 'ਤੇ ਸਤਿਕਾਰ ਹੈ। ਜਦੋਂ ਵਿਦੇਸ਼ਾਂ 'ਚ ਗਏ ਪੰਜਾਬੀ ਪੌਂਡਾਂ ਅਤੇ ਡਾਲਰਾਂ ਨੂੰ ਰੁਪਇਆਂ ਨਾਲ ਜ਼ਰਬ ਕਰਦੇ ਹਨ ਤਾਂ ਉਹਨਾਂ ਨੂੰ ਬਚਪਨ 'ਚ ਯਾਦ ਕੀਤੇ ਪਹਾੜੇ ਹੀ ਸਭ ਤੋਂ ਵੱਧ ਲਾਭਕਾਰੀ ਗਿਆਨ ਪ੍ਰਤੀਤ ਹੁੰਦਾ ਹੈ ਕਿਉਂਕਿ ਇਵੇਂ ਪੌਂਡਾਂ ਅਤੇ ਡਾਲਰਾਂ ਨੂੰ ਰੁਪਇਆਂ 'ਚ ਵਟਾ ਕੇ ਉਹਨਾਂ ਨੂੰ ਆਪਣੇ ਅਮੀਰ ਹੋਣ ਦਾ ਅਹਿਸਾਸ ਹੁੰਦਾ ਹੈ। ਜਦੋਂ ਕਿ ਸਥਾਨਕ ਲੋਕਾਂ ਦੀ ਹਾਲਤ ਨਾਲ ਆਪਣਾ ਟਾਕਰਾ ਕਰਕੇ ਉਹਨਾਂ ਨੂੰ ਆਪਣੀ ਗਰੀਬੀ ਦਾ ਇਹ ਅਹਿਸਾਸ ਨਹੀਂ ਹੁੰਦਾ, ਸਗੋਂ ਇਹ ਅਹਿਸਾਸ ਵੀ ਹੁੰਦਾ ਹੈ ਕਿ ਅੰਗਰੇਜ਼ਾਂ ਅਤੇ ਅਮਰੀਕਨਾਂ ਦੀ ਨਜ਼ਰ ਵਿੱਚ ਉਹ ਮਾਮੂਲੀ ਕਾਮੇ ਹਨ ਅਤੇ ਉਹ ਆਪਣੇ ਝਗੜਾਲੂ ਸੁਭਾਅ, ਸਫਾਈ ਦੀ ਘਾਟ ਆਦਿ ਕਾਰਨ ਉਹਨਾਂ ਦੀ ਨਫ਼ਰਤ ਦਾ ਸ਼ਿਕਾਰ ਵੀ ਹਨ। ਉਹ ਲੋਕ ਸਾਨੂੰ ਗੁਲਾਮ ਹਬਸ਼ੀਆਂ ਨਾਲ ਹੀ ਜੋੜਦੇ ਹਨ। ਅਸੀਂ ਜਿੰਨਾ ਮਰਜ਼ੀ ਰੋਸ ਪ੍ਰਗਟਾਈਏ ਉਹਨਾਂ ਦੀ ਸੋਚ ਅਸੀਂ ਨਹੀਂ ਬਦਲ ਸਕਦੇ। ਇੰਗਲੈਂਡ ਵਿੱਚ ਕਈ ਪੰਜਾਬੀਆਂ ਨੂੰ ਵੇਖ ਕੇ ਮੈਨੂੰ ਇੰਝ ਲੱਗਦਾ ਹੈ ਜਿਵੇਂ ਉਹ ਅੰਗਰੇਜ਼ ਦੀ ਲੰਮੀ ਗੁਲਾਮੀ ਤੋਂ ਅੱਕੇ ਨਹੀਂ ਸਨ ਅਤੇ ਉਹਨਾਂ ਦੀ ਹੋਰ ਗੁਲਾਮੀ ਕਰਨ ਲਈ ਉਹਨਾਂ ਦੇ ਦੇਸ਼ 'ਚ ਜਾ ਪਹੁੰਚੇ ਹਨ। ਉਹਨਾਂ ਦੀ ਹਾਲਤ ਉਹਨਾਂ ਪੰਜਾਬੀਆਂ ਵਾਲੀ ਹੋਈ ਹੈ ਜਿਹੜੇ ਮਹਾਰਾਜਾ ਰਣਜੀਤ ਸਿੰਘ ਉਪਰੰਤ ਅੰਗਰੇਜ਼ੀ ਫੌਜਾਂ ਉੱਤੇ ਇਸ ਇੱਛਾ ਨਾਲ ਹਮਲਾ ਕਰਨ ਗਏ ਸਨ ਕਿ ਉਹ ਅੰਗਰੇਜ਼ਾਂ ਨੂੰ ਮਾਰ ਕੇ ਉਹਨਾਂ ਦੀਆਂ ਮਹਿਮਾਂ ਚੁੱਕ ਲਿਆਉਣਗੇ। ਵਿਦੇਸ਼ਾਂ ਵਿੱਚ ਕਮਾਏ ਪੈਸੇ ਨਾਲ ਪੰਜਾਬੀ ਪੰਜਾਬ ਵਿੱਚ ਹੋਰ ਜ਼ਮੀਨਾਂ ਖਰੀਦਣ ਲੱਗੇ ਅਤੇ ਪੰਜਾਬ ਦੀਆਂ ਜ਼ਮੀਨਾਂ ਦੇ ਭਾਅ ਵੱਧ ਗਏ। ਜਵਾਨ ਉੱਧਰ ਟੁਰ ਗਏ, ਬੁੱਢੇ ਮਾਪੇ ਪੁੱਤਰਾਂ ਨੂੰ ਉਡੀਕਦੇ ਮੁੱਕ ਗਏ। ਘਰਾਂ ਨੂੰ ਅਜਿਹੇ ਤਾਲੇ ਲੱਗੇ ਕਿ ਕਦੀ ਨਾ ਖੁੱਲ੍ਹੇ ਅਤੇ ਜ਼ਮੀਨਾਂ ਬੇਗਾਨਿਆਂ ਦੇ ਵੱਸ ਪੈ ਗਈਆਂ। ਉਹਨਾਂ ਦਾ ਕਮਾਇਆ ਉਹਨਾਂ ਦੀਆਂ ਅੱਖਾਂ ਸਾਹਮਣੇ ਰੁੜ ਗਿਆ। ਉਦਾਸੀ ਅਤੇ ਮਾਯੂਸੀ ਨੇ ਉਹਨਾਂ ਨੂੰ ਸ਼ਰਾਬੀ ਬਣਾਇਆ।
ਉਹ ਵਸਤਾਂ ਵਿੱਚੋਂ ਤਸੱਲੀ ਭਾਲਣ ਲੱਗੇ ਅਤੇ ਅੰਦਰੋਂ ਟੁੱਟਦੇ ਗਏ। ਉਹਨਾਂ ਦੀ ਹਾਲਤ ਇਸ ਕਰਕੇ ਵੀ ਤਰਸਯੋਗ ਸੀ ਕਿ ਉਹ ਸੋਚ ਦੇ ਪੱਖੋਂ ਪੂੰਜੀਵਾਦ ਦੇ ਵਿਰੋਧੀ ਸਨ, ਪਰ ਵਿਹਾਰ ਦੇ ਪੱਖੋਂ ਉਹਦੇ ਪ੍ਰਸ਼ੰਸਕ ਸਨ। ਉਹਨਾਂ ਨੇ ਤਲਵਾਰ ਵਾਲੇ ਹੱਥ ਵਿੱਚ ਢਾਲ ਅਤੇ ਢਾਲ ਵਾਲੇ ਹੱਥ ਵਿੱਚ ਤਲਵਾਰ ਫੜੀ ਹੋਈ ਹੈ। ਇਹਨਾਂ ਪੰਜਾਬੀਆਂ ਦੀ ਹਾਲਤ ਉਸ ਵਿਅਕਤੀ ਵਾਲੀ ਹੈ ਜਿਹੜਾ ਇੱਕ ਹੱਥ ਨਾਲ ਦੋ ਹਦਵਾਣੇ ਚੁੱਕਣ ਦਾ ਯਤਨ ਕਰਦਾ ਹੈ। ਇੰਗਲੈਂਡ ਵਿੱਚ ਹਿੰਦੁਸਤਾਨੀਆਂ ਨੂੰ ਪਾਕਿਸਤਾਨੀ ਹੀ ਸਮਝਿਆ ਜਾਂਦਾ ਹੈ ਅਤੇ ਉਹਨਾਂ ਨੂੰ ਹਰਾਮੀ ਕਹਿ ਕੇ ਸੰਬੋਧਨ ਕੀਤਾ ਜਾਂਦਾ ਹੈ। ਇੰਗਲੈਂਡ ਦਿਨੋਂ ਦਿਨ ਗਰੀਬ ਹੋ ਰਿਹਾ ਹੈ ਅਤੇ ਬੇਰੁਜ਼ਗਾਰੀ ਵੱਧ ਰਹੀ ਹੈ। ਇਸ ਸਭ ਲਈ ਅੰਗਰੇਜ਼ ਏਸ਼ੀਆਈ ਲੋਕਾਂ ਨੂੰ ਕੋਸਦੇ ਹਨ। ਪੰਜਾਬ ਦੇ ਬਹੁਤ ਸਾਰੇ ਸਕੂਲ ਅਧਿਆਪਕ ਇੰਗਲੈਂਡ ਕੈਨੇਡਾ ਪਹੁੰਚੇ ਹਨ। ਉਹ ਸਭ ਕੁਝ ਮਹਿਸੂਸ ਕਰਦੇ ਹਨ ਅਤੇ ਵੱਸ ਲੱਗੇ ਤਾਂ ਲਿਖਦੇ ਵੀ ਹਨ। ਉਹਨਾਂ ਦੀਆਂ ਕਵਿਤਾਵਾਂ ਕਹਾਣੀਆਂ ਵਿੱਚ ਆਪਣੇ ਦੇਸ਼ ਦਾ ਹੀਰਵਾ ਝਲਕਦਾ ਹੈ। ਉਹ ਵਿਦੇਸ਼ਾਂ ਵਿੱਚ ਕੋਈ ਪ੍ਰਭਾਵਸ਼ਾਲੀ ਰੋਲ ਨਾ ਨਿਭਾ ਸਕਣ ਕਾਰਨ ਮਾਨਤਾ ਪ੍ਰਾਪਤੀ ਲਈ ਆਪਣੇ ਪਿੰਡ ਅਤੇ ਆਪਣੀ ਧਰਤੀ ਨੂੰ ਤਰਸਦੇ ਹਨ। ਉਹ ਲੰਘ ਗਏ ਦਰਿਆਵਾਂ ਵਿੱਚ ਮੁੜ ਟੁੱਬੀਆਂ ਲਾਉਣੀਆਂ ਲੋਚਦੇ ਹਨ। ਅਮਰੀਕਾ ਵਿੱਚ ਸਥਿਤੀ ਕੁਝ ਭਿੰਨ ਹੈ, ਪਰ ਮਨ ਦੀ ਹਾਲਤ ਇੱਕੋ ਜਿਹੀ ਹੈ। ਉੱਥੇ ਵੀ ਆਪਣੇ ਦੇਸ਼ ਲਈ ਉਦਰੇਵਾਂ ਹੈ। ਉੱਥੇ ਪੰਜਾਬੀਆਂ ਨੇ ਜਦੋਂ ਘਰ ਕਾਰ ਅਤੇ ਹੋਰ ਵਸਤਾਂ ਉਸਾਰ ਲਈਆਂ ਤਾਂ ਉੱਥੋਂ ਦੀ ਆਰਥਿਕ ਪ੍ਰਣਾਲੀ ਨੇ ਉਹਨਾਂ ਨੂੰ ਆਪਣੇ ਉਸ ਕਲਾਵੇ ਵਿੱਚ ਲੈ ਲਿਆ ਜਿਹੜਾ ਕੁਝ ਚਿਰ ਮਗਰੋਂ ਕੈਦ ਭਾਸਣ ਲੱਗ ਪੈਂਦਾ। ਉਹ ਮਸ਼ੀਨੀ ਜ਼ਿੰਦਗੀ ਵਿੱਚ ਅਜਿਹੇ ਢੰਗ ਨਾਲ ਗ੍ਰਸੇ ਗਏ ਹਨ ਕਿ ਨਿਕਲਣ ਦਾ ਕੋਈ ਰਾਹ ਨਹੀਂ। ਕੱਚੇ ਘਰਾਂ 'ਚ ਰਹਿਣ ਵਾਲੇ ਪੰਜਾਬੀਆਂ ਨੇ ਉੱਥੇ ਜਦੋਂ ਪੱਕੇ ਘਰ ਖਰੀਦੇ ਅਤੇ ਵੱਡੇ ਬਿੱਲਾਂ ਦੀ ਅਦਾਇਗੀ ਆਰੰਭ ਹੋਈ ਤਾਂ ਉਹਨਾਂ ਨੂੰ ਪਤਾ ਲੱਗਾ ਕਿ ਨਵੇਂ ਘਰ ਤਾਂ ਪਹਿਲੇ ਘਰਾਂ ਨਾਲੋਂ ਵੀ ਵਧੇਰੇ ਕੱਚੇ ਸਨ। ਉਹ ਆਪਣੀਆਂ ਬੀਵੀਆਂ ਨੂੰ ਪਿਆਰ ਵੀ ਕਰਦੇ ਹਨ ਤਾਂ ਇੰਝ ਲੱਗਦਾ ਹੈ ਜਿਵੇਂ ਇੱਕ ਮਸ਼ੀਨ ਦੂਜੀ ਮਸ਼ੀਨ ਨਾਲ ਖੈਬੜ ਰਹੀ ਹੋਵੇ। ਉਹਨਾਂ ਦੀ ਹਾਲਤ ਘਰੋਂ ਦੌੜ ਕੇ ਆਏ ਬੱਚਿਆਂ ਵਾਲੀ ਹੈ। ਪੰਜਾਬੀਆਂ ਦੇ ਦੁਖਾਂਤ ਦਾ ਇੱਕ ਵੱਡਾ ਕਾਰਨ ਮੈਨੂੰ ਇਹ ਪ੍ਰਤੀਤ ਹੋਇਆ ਕਿ ਪੰਜਾਬੀ ਆਮ ਕਰਕੇ ਜਗੀਰਦਾਰੀ ਬਿਰਤੀ ਦੇ ਮਾਲਕ ਹਨ, ਜਦੋਂ ਕਿ ਵੱਸ ਰਹੇ ਹਨ ਅਤਿਅੰਤ ਵਿਕਸਿਤ ਪੂੰਜੀਵਾਦੀ ਸਮਾਜ ਵਿੱਚ। ਸੋ ਉਹਨਾਂ ਦੇ ਅੰਦਰ ਟੁੱਟ ਭੱਜ ਵਧੇਰੇ ਤੇਜ਼ੀ ਨਾਲ ਵਾਪਰ ਰਹੀ ਹੈ। ਔਖੇ ਤੱਤੇ ਗੰਦੇ ਅਤੇ ਭਾਰੇ ਕੰਮਾਂ ਨੇ ਉਹਨਾਂ ਨੂੰ ਪੈਸੇ ਵਿੱਚੋਂ ਤਸੱਲੀ ਲੱਭਣ ਲਈ ਮਜਬੂਰ ਕੀਤਾ ਹੈ। ਖਾਨਦਾਨ ਕਿੱਤਾ ਧਰਮ ਅਤੇ ਜਾਤ ਦੀ ਥਾਂ ਪੈਸਾ ਪ੍ਰਧਾਨ ਹੋ ਗਿਆ ਹੈ, ਪਰ ਨਾ ਉਹ ਆਪਣੀ ਜਾਤ ਭੁੱਲਦੇ ਹਨ ਨਾ ਧਰਮ ਨੂੰ ਛੱਡਦੇ ਹਨ। ਇਵੇਂ ਉਹ ਪੂੰਜੀਵਾਦੀਆਂ ਰਜਵਾੜਿਆਂ ਵਾਂਗ ਵਿਚਰਨ ਲੱਗ ਪਏ ਹਨ। ਅਮਰੀਕਾ ਵਿੱਚ ਵਸਦੇ ਪੰਜਾਬੀ ਜਾਤ ਪਾਤ ਪ੍ਰਤੀ ਵਧੇਰੇ ਸੁਚੇਤ ਹਨ। ਜਿਨ੍ਹਾਂ ਤੋਂ ਮਾਨਤਾ ਭਾਲਦੇ ਹਨ ਉਹਨਾਂ ਤੋਂ ਨਿੰਦਾ ਹੀ ਪ੍ਰਾਪਤ ਹੁੰਦੀ ਹੈ। ਜਦੋਂ ਵਿਅਕਤੀ ਜਵਾਨ ਹੁੰਦਾ ਹੈ ਜਾਂ ਵਿਦਿਆਰਥੀ ਉਮਰ ਵਿੱਚ ਹੁੰਦਾ ਹੈ ਤਾਂ ਉਹ ਹੋਸਟਲ ਵਿੱਚ ਰਹਿਣਾ ਪ੍ਰਵਾਨ ਕਰਦਾ ਹੈ। ਆਰੰਭ ਵਿੱਚ ਉਸਨੂੰ ਹੋਸਟਲ ਦੇ ਜੀਵਨ ਵਿਚਲੀਆਂ ਖੁੱਲ੍ਹਾਂ ਦਾ ਪਤਾ ਲੱਗਦਾ ਹੈ, ਪਰ ਕੁਝ ਅਰਸੇ ਮਗਰੋਂ ਹੀ ਉਹਦੇ ਮਨ ਦੀ ਇੱਛਾ ਪੈਦਾ ਹੁੰਦੀ ਕਿ ਉਹਦਾ ਆਪਣਾ ਚੁੱਲ੍ਹਾ ਹੋਵੇ, ਆਪਣਾ ਘਰ ਹੋਵੇ। ਬੇਗਾਨੀਆਂ ਥਾਵਾਂ ਉੱਤੇ ਕੁਝ ਦਿਨ ਘੁੰਮਣ ਉਪਰੰਤ ਹੀ ਅਕੇਵਾਂ ਮਹਿਸੂਸ ਹੋਣ ਲੱਗ ਪੈਂਦਾ ਹੈ, ਜਦੋਂ ਕਿ ਆਪਣੇ ਛੋਟੇ ਜਿਹੇ ਸ਼ਹਿਰ ਦੀਆਂ ਨਿੱਕੀਆਂ ਤੰਗ ਗਲੀਆਂ ਨੂੰ ਹਜ਼ਾਰਾਂ ਵਾਰੀ ਕੱਚਦਿਆਂ ਵੀ ਅਸੀਂ ਨਹੀਂ ਥੱਕਦੇ। ਵਿਦੇਸ਼ਾਂ ਵਿੱਚ ਮੈਂ ਅਨੇਕਾਂ ਇਸਤਰੀਆਂ ਨੂੰ ਮਿਲਿਆ, ਪਰ ਤਸੱਲੀ ਮੈਨੂੰ ਆਪਣੀ ਪਤਨੀ ਦੀ ਯਾਦ ਵਿੱਚੋਂ ਹੀ ਮਿਲੀ ਅਤੇ ਅਮਰੀਕਾ ਦੀਆਂ ਇਸਤਰੀਆਂ ਮੈਨੂੰ ਪਲਾਸਟਿਕ ਦੀਆਂ ਗੁੱਡੀਆਂ ਪ੍ਰਤੀਤ ਹੋਈਆਂ, ਸੋਹਣੀਆਂ ਪਰ ਨਿੱਘ ਅਤੇ ਮੋਹ ਤੋਂ ਖਾਲੀ। ਆਰੰਭ ਵਿੱਚ ਮੈਨੂੰ ਸਭ ਕੁਝ ਚੰਗਾ ਚੰਗਾ ਸੋਹਣਾ ਸੋਹਣਾ ਲੱਗਾ, ਪਰ ਮੈਨੂੰ ਜਲਦੀ ਮਹਿਸੂਸ ਹੋਇਆ ਕਿ ਵਿਦੇਸ਼ਾਂ 'ਚ ਵਸਦੇ ਪੰਜਾਬੀਆਂ ਦਾ ਹਾਸਾ ਬਹੁਤਾ ਲੰਮਾ ਨਹੀਂ ਅਤੇ ਹਾਸਾ ਸੁਭਾਵਿਕ ਵੀ ਨਹੀਂ। ਮੈਂ ਉਹਨਾਂ ਦੇ ਵਾਤਾਵਰਣ ਨੂੰ ਉਸ ਧਿਆਨ ਨਾਲ ਵੇਖਣਾ ਸ਼ੁਰੂ ਕੀਤਾ ਜਿਸ ਧਿਆਨ ਨਾਲ ਕੋਈ ਦਰਜੀ ਸੂਈ ਵਿੱਚ ਧਾਗਾ ਪਾਉਂਦਾ ਹੈ। ਤਵੀਤ ਅਤੇ ਝੰਡੇ 'ਚ ਅੰਤਰ ਇਹ ਹੁੰਦਾ ਹੈ ਕਿ ਤਵੀਤ ਲੁਕੋ ਕੇ ਰੱਖਣਾ ਹੁੰਦਾ ਹੈ ਅਤੇ ਜਦਕਿ ਝੰਡਾ ਉੱਚੇ ਤੋਂ ਉੱਚਾ ਲਹਿਰਾਉਣਾ ਹੁੰਦਾ ਹੈ। ਮੈਨੂੰ ਉਹਨਾਂ ਦਾ ਝੰਡਾ ਤਾਂ ਦਿਸਦਾ ਸੀ, ਪਰ ਤਵੀਤ ਮੇਰੇ ਤੋਂ ਲੁਕਿਆ ਹੋਇਆ ਸੀ। ਸੋ ਮੈਂ ਫੈਸਲਾ ਕੀਤਾ ਕਿ ਮੈਂ ਉਹਨਾਂ ਦੀ ਤਵੀਤ ਵੀ ਵੇਖਾਂਗਾ। ਮੈਂ ਸੰਗਾਊ ਪ੍ਰੇਮੀ ਦੀ ਥਾਂ ਦਲੇਰ ਤਜਰਬੇਕਾਰ ਪਤੀ ਵਜੋਂ ਵਿਚਰਨ ਦਾ ਫੈਸਲਾ ਕੀਤਾ ਅਤੇ ਸੁਰਮੇ ਵਾਲੀਆਂ ਆਪਣੀਆਂ ਅੱਖਾਂ ਧੋ ਦਿੱਤੀਆਂ। ਪੰਜਾਬੀ ਹੋਣ ਦੇ ਨਾਤੇ ਮੈਂ ਬਹੁਤਾ ਪੰਜਾਬੀਆਂ ਦੇ ਘਰਾਂ ਵਿੱਚ ਹੀ ਰਿਹਾ। ਇਹਨਾਂ ਘਰਾਂ 'ਚ ਰਹਿੰਦਿਆਂ ਮੈਨੂੰ ਆਪਣੇ ਲੋਕਾਂ ਦੇ ਜੀਵਨ ਅੰਦਰ ਝਾਤ ਮਾਰਨ ਦਾ ਅਵਸਰ ਮਿਲਿਆ। ਮੇਰੀ ਦਿਲੀ ਭਾਵਨਾ ਇਹ ਰਹੀ ਕਿ ਸਾਰੇ ਭਾਰਤ ਵਾਸੀ ਖੁਸ਼ਹਾਲ ਹੋਣ,
मैं पंजाबियों नूं हर थां खुशहाल वेखना चाहुंदा हाँ। पंजाबी आम करके खुशहाल हन। जिहड़ियां चीज़ां वस्तां इत्थे महाराजियां कोल वी हन नहीं, ओह इत्थे आम पंजाबियों कोल हन। चीज़ां वस्तां दे पक्खों उहनां दी हर इच्छा लगभग पूरी हो जाती है, पर वो अंदरों खुश नहीं। जेकर उहनां दे बसंती बगीचियां दे पिछे वेख्या जाए तो उदासी भरी पतझड़ सहजी विखाई देण लग पैंदी है। अमरीका विच रहिंदिआं जिस नूं जिन्ने वरे होए हन वो उन्ना वधेरे उदास है। इस उदासी नूं लुकाउण भुलाउण ते टालण दे वी अनेकां साधन हन जिहड़े वरते जा रहे हन, पर उहनां दी हालत उस इस्तरी वाली है जिहदे गहिणिआं दी दूजे प्रशंसा करदे हन पर उहनूं आप पता है कि गहिणे नकली हन। ਇਹ ਗੱਲ ਉਹਨਾਂ ਲੋਕਾਂ ਨੂੰ ਮਿਲ ਕੇ ਹੀ ਸਮਝ ਆਉਂਦੀ ਹੈ ਕਿ ਆਪਣਾ ਸੱਭਿਆਚਾਰ ਕੀ ਹੁੰਦਾ ਹੈ। ਉਹਨਾਂ ਦੇ ਸਰੀਰ ਰੱਜੇ ਹੋਏ ਹਨ ਪਰ ਉਹਨਾਂ ਦੀਆਂ ਆਤਮਾਵਾਂ ਭਟਕ ਰਹੀਆਂ ਹਨ। ਉਹਨਾਂ ਕੋਲ ਤੇਜ਼ ਰਫ਼ਤਾਰ ਕਾਰਾਂ ਹਨ ਪਰ ਕੋਈ ਮੰਜ਼ਿਲ ਨਹੀਂ। ਆਪਣੀ ਸਮੁੱਚੀ ਯਾਤਰਾ ਵਿੱਚ ਆਪਣੇ ਦੋਸਤਾਂ ਮਿੱਤਰਾਂ ਤੋਂ ਇਲਾਵਾ ਮੈਨੂੰ ਕੇਵਲ ਦੋ ਵਿਅਕਤੀ ਮਿਲੇ ਜਿਨ੍ਹਾਂ ਨੇ ਆਪਣੇ ਮਨ ਦੀ ਹਾਲਤ ਨੂੰ ਬਿਨਾਂ ਪਲੇਥਣ ਲਾਏ ਬਿਆਨ ਕੀਤਾ। ਉਹਨਾਂ ਦੇ ਵਿਜੋਗੇ ਹੋਏ ਚਿਹਰੇ ਅੱਜ ਵੀ ਮੇਰੀਆਂ ਅੱਖਾਂ ਅੱਗੇ ਤਰ ਰਹੇ ਹਨ। ਉਹਨਾਂ ਦੀਆਂ ਅੱਖਾਂ ਵਿੱਚ ਤਰਦੇ ਅੱਥਰੂ ਅੱਜ ਵੀ ਮੈਨੂੰ ਬੇਚੈਨ ਕਰਦੇ ਹਨ। ਮੈਂ ਯੂਰਪ ਅਤੇ ਅਮਰੀਕਾ ਦੀ ਸੈਰ 'ਤੇ ਖੁਸ਼ ਹੋਣ ਲਈ ਗਿਆ ਸਾਂ। ਮੇਰੀ ਝੋਲੀ ਭਾਵੇਂ ਨਵੇਂ ਅਨੁਭਵਾਂ ਨਾਲ ਭਰੀ ਗਈ ਹੈ ਪਰ ਸਮੁੱਚੇ ਤੌਰ ਉੱਤੇ ਮੈਂ ਉਦਾਸ ਹੋ ਕੇ ਮੁੜਿਆ ਹਾਂ। ਮੈਨੂੰ ਪਹਿਲਾਂ ਵੀ ਆਪਣਾ ਦੇਸ਼ ਬੜਾ ਗਰੀਬ ਲੱਗਦਾ ਸੀ ਪਰ ਹੁਣ ਤਾਂ ਇੰਨਾ ਗਰੀਬ ਲੱਗਦਾ ਕਿ ਮੈਨੂੰ ਕਿਸੇ ਵੀ ਚੀਜ਼ ਦਾ ਮਾਣ ਨਹੀਂ ਰਿਹਾ। ਮੈਨੂੰ ਉਦਾਸੀ ਇਸ ਗੱਲ ਦੀ ਹੈ ਕਿ ਜਿਹੜੇ ਇਸ ਦੀ ਗਰੀਬੀ ਨੂੰ ਆਪਣੀ ਅਮੀਰੀ 'ਚ ਪਲਟਾਉਣ ਗਏ ਸਨ ਉਹ ਤਾਂ ਉੱਥੇ ਗੁਆਚ ਗਏ ਹਨ। ਮੈਂ ਵੀ ਗੁਆਚ ਗਿਆ ਅਤੇ ਆਪਣੇ ਆਪ ਨੂੰ ਲੱਭ ਰਿਹਾ ਹਾਂ। ਉਹ ਵਾਪਸ ਮੁੜਨਾ ਚਾਹੁੰਦੇ ਹਨ ਪਰ ਫਾਸਲਾ ਬਹੁਤ ਲੰਮਾ ਹੈ ਅਤੇ ਉਹਨਾਂ ਨੂੰ ਆਪ ਵੀ ਮਹਿਸੂਸ ਹੁੰਦਾ ਹੈ ਕਿ ਉਹ ਰਾਹ ਭੁੱਲ ਗਏ ਹਨ। ਸੱਚ ਤਾਂ ਇਹ ਹੈ ਕਿ ਉਹ ਆਪਣੇ ਆਪ ਨੂੰ ਲੱਭ ਰਹੇ ਹਨ। ਉਹ ਆਸ ਲਾਈ ਬੈਠੇ ਹਨ ਕਿ ਕੁਝ ਨਾ ਕੁਝ ਅਜਿਹਾ ਵਾਪਰ ਜਾਏਗਾ ਕਿ ਸਭ ਕੁਝ ਠੀਕ ਹੋ ਜਾਏਗਾ, ਪਰ ਉਹ ਜਾਣਦੇ ਹਨ ਕਿ ਅਜਿਹਾ ਕੁਝ ਵੀ ਕਦੇ ਵੀ ਨਹੀਂ ਵਾਪਰੇਗਾ। ਮਰੀ ਹੋਈ ਮਾਂ ਦੀ ਬੁੱਕਲ ਵਿੱਚ ਨਹੀਂ ਮੁੜਿਆ ਜਾ ਸਕਦਾ। ਉਹਨਾਂ ਕੋਲ ਅੱਗੇ ਜਾਣ ਦਾ ਰਾਹ ਤਾਂ ਹੈ, ਪਿੱਛੇ ਮੁੜਨ ਲਈ ਹਿੰਮਤ ਨਹੀਂ। ਉਹ ਭਰੇ ਪਰਿਵਾਰਾਂ ਨੂੰ ਛੱਡ ਕੇ ਗਏ ਸਨ ਪਰ ਉਹਨਾਂ ਦੀਆਂ ਮਾਵਾਂ ਉਹਨਾਂ ਨੂੰ ਉਡੀਕਦੀਆਂ ਪਿੱਛੇ ਮੁੜ ਗਈਆਂ ਹਨ। ਉਹਨਾਂ ਨੇ ਆਪਣੇ ਪਿਓਆਂ ਦੀਆਂ ਅੱਖਾਂ ਦੇ ਓਪਰੇਸ਼ਨ ਲਈ ਪੈਸੇ ਭੇਜੇ ਸਨ, ਉਹਨਾਂ ਦੀ ਜੋਤ ਮੁੜ ਆਈ ਹੈ ਪਰ ਉਹਨਾਂ ਨੂੰ ਕੁਝ ਵੀ ਵਿਖਾਈ ਨਹੀਂ ਦਿੰਦਾ। ਜਦੋਂ ਉਹ ਆਉਣਗੇ ਤਾਂ ਉਹਨਾਂ ਦੇ ਭਾਣਜੇ ਭਤੀਜੇ ਉਹਨਾਂ ਨੂੰ ਇੱਕ ਵਿੱਥ ਉੱਤੇ ਖੜੋ ਕੇ ਹੀ ਵੇਖਣਗੇ। ਇਹ ਵਿੱਥ ਤੇਜ਼ ਤੋਂ ਤੇਜ਼ ਜਹਾਜ਼ ਵੀ ਨਹੀਂ ਲੰਘ ਸਕਦੇ। ਉਹਨਾਂ ਦੀ ਹਾਲਤ ਅੱਖ ਵਿੱਚ ਰੁਕੇ ਅੱਥਰੂ ਵਾਲੀ ਹੈ। ਉਹਨਾਂ ਦੀ ਹਾਲਤ ਮਾਲ ਰੋਡ ਉੱਤੇ ਇਕੱਲੇ ਜਾਂਦੇ ਯਾਤਰੂ ਵਾਲੀ ਹੈ। ਅਮਰੀਕੀ ਸੱਭਿਆਚਾਰ ਇੰਨਾ ਸ਼ਕਤੀਸ਼ਾਲੀ ਹੈ ਕਿ ਇੱਕ ਵਾਰੀ ਬੰਦੇ ਨੂੰ ਪੂਰੀ ਤਰ੍ਹਾਂ ਭੰਨ ਤੋੜ ਕੇ ਉਹਨੂੰ ਆਪਣੇ ਅਨੁਸਾਰ ਜ਼ਰੂਰ ਢਾਲਦਾ ਹੈ। ਅਮਰੀਕੀ ਸੱਭਿਆਚਾਰ ਕੁੱਕੜ ਵਾਂਗ ਪਹਿਲਾਂ ਤੁਹਾਨੂੰ ਆਪਣੇ ਦਾਣੇ ਵਾਂਗ ਖਿਲਾਰ ਲੈਂਦਾ ਹੈ ਫਿਰ ਤੁਹਾਨੂੰ ਚੁਗਦਾ ਹੈ। ਮੋਟੀ ਅਕਲ ਅਤੇ ਮੋਟੀ ਚਮੜੀ ਵਾਲੇ ਪੰਜਾਬੀ ਖੁਸ਼ ਹਨ। ਦੂਜਿਆਂ ਨਾਲੋਂ ਉਹਨਾਂ ਦਾ ਅੰਤਰ ਇਹ ਹੈ ਕਿ ਉਹ ਕੁਝ ਦੇਰ ਮਗਰੋਂ ਪਛਤਾਉਣਗੇ ਪਰ ਉਹ ਪਛਤਾਉਣਗੇ ਜ਼ਰੂਰ। ਸ਼ੁਰੂ ਵਿੱਚ ਸਾਰੇ ਹੀ ਬੜੀਆਂ ਜੋਸ਼ੀਲੀਆਂ ਚਿੱਠੀਆਂ ਲਿਖਦੇ ਹਨ, ਰੰਗਦਾਰ ਫੋਟੋਆਂ ਵੀ ਭੇਜਦੇ ਹਨ, ਪਰ ਜਿਉਂ ਹੀ ਉਹ ਫੈਲਣ ਲੱਗਦੇ ਹਨ ਤਾਂ ਆਲੇ ਦੁਆਲੇ ਦੇ ਹੁਜਕੇ ਲੱਗਣ ਲੱਗ ਪੈਂਦੇ ਹਨ। ਉਹ ਕੱਟੇ ਹੋਏ ਪਰਾਂ ਵਾਲੇ ਪੰਛੀ ਹੋ ਨਿਬੜਦੇ ਹਨ। ਅਮਰੀਕਾ ਬੜਾ ਡਾਢਾ ਮੁਲਕ ਹੈ, ਅਮਰੀਕਾ ਬੜਾ ਬੇਰਹਿਮ ਮੁਲਕ ਹੈ, ਅਮਰੀਕਾ ਬੜਾ ਨਿਰਮੋਹੀ ਦੇਸ਼ ਹੈ। ਅਮਰੀਕਾ ਵਿੱਚ ਉਹ ਆਪਣੇ ਵਤਨ ਵਾਲੀ ਸੁਗੰਧ ਨਹੀਂ ਆਉਂਦੀ। ਹਰ ਪੰਜਾਬੀ ਅਤੇ ਭਾਰਤੀ ਨੂੰ ਅਮਰੀਕਾ ਵਿੱਚ ਆਰੰਭ ਦੇ ਕੁਝ ਵਰੇ ਚਰਖੜੀ 'ਤੇ ਚੜ੍ਹਨਾ ਪੈਂਦਾ। ਜਦੋਂ ਕੁਝ ਸੁਖਾਲਾ ਹੁੰਦਾ ਹੈ ਉਦੋਂ ਹੀ ਪਤੀ ਪਤਨੀ ਵਿਚਕਾਰ ਸੰਬੰਧ ਵਿਗੜਨੇ ਸ਼ੁਰੂ ਹੋ ਜਾਂਦੇ ਹਨ। ਬਹੁਤ ਘੱਟ ਘਰ ਹਨ ਜਿੱਥੇ ਪਤੀ ਪਤਨੀ ਵਿਚਕਾਰ ਸੰਬੰਧ ਸੁਖਾਵੇਂ ਹਨ। ਬਹੁਤ ਘੱਟ ਘਰ ਹਨ ਜਿੱਥੇ ਸੱਸ ਸਹੁਰੇ ਦੀ ਪ੍ਰਸ਼ੰਸਾ ਹੁੰਦੀ ਹੈ। ਆਮ ਕਰਕੇ ਪਤਨੀਆਂ ਨੇ ਆਪਣੇ ਪਤੀ ਤਬਲੇ ਵਾਂਗ ਕਸੇ ਹੋਏ ਹਨ ਅਤੇ ਪਤੀ ਆਪਣੀ ਪਤਨੀ ਦਾ ਮਨਚਾਇਆ ਰਾਗ ਹੀ ਅਲਾਪਦੇ ਹਨ। ਕੇਵਲ ਜੱਦੋ ਜਹਿਦ ਦੇ ਵਰ੍ਹਿਆਂ ਵਿੱਚ ਹੀ ਪਤੀ ਪਤਨੀ ਇੱਕ ਬੋਲੀ ਬੋਲਦੇ ਹਨ। ਜਦੋਂ ਪੰਜਾਬੀ ਸੁਖਾਲੇ ਹੁੰਦੇ ਹਨ ਤਾਂ ਉਹ ਦਿਖਾਵੇ ਦੇ ਰੋਗ ਦਾ ਸ਼ਿਕਾਰ ਹੁੰਦੇ ਹਨ। ਰਿਸ਼ਤੇਦਾਰਾਂ ਵੱਲੋਂ ਉੱਧਰ ਬੁਲਾਏ ਜਾਣ ਦੀ ਮੰਗ ਜ਼ੋਰ ਫੜਦੀ ਹੈ। ਉਹ ਉੱਧਰ ਬੈਠੇ ਹੁੰਦੇ ਹਨ,
ਰਿਸ਼ਤੇਦਾਰ ਇੰਦਰ ਆਪਸ ਵਿੱਚ ਲੜਨ ਲੱਗ ਪੈਂਦੇ ਹਨ। ਇਸ ਨੁਕਤੇ ਉੱਤੇ ਪਤੀ ਪਤਨੀ ਵਿਚਕਾਰ ਤੇਰੇ ਮੇਰੇ ਦਾ ਤਕਰਾਰ ਹੁੰਦਾ ਹੈ। ਸਮੁੱਚੇ ਤੌਰ 'ਤੇ ਅਮਰੀਕਾ ਵਿੱਚ ਪੁਰਸ਼ਾਂ ਦੇ ਮੁਕਾਬਲੇ ਇਸਤਰੀਆਂ ਦੀ ਸਥਿਤੀ ਵਧੇਰੇ ਮਜ਼ਬੂਤ ਹੈ। ਪੰਜਾਬੀ ਟੱਬਰਾਂ ਵਿੱਚ ਵੀ ਇੰਝ ਹੀ ਵਾਪਰਦਾ ਹੈ। ਅਮਰੀਕਾ ਦੀਆਂ ਵਾਸੀ ਬਣੀਆਂ ਲਗਭਗ ਅਨਪੜ੍ਹ ਪੰਜਾਬੀ ਕੁੜੀਆਂ ਇੱਧਰ ਦੇ ਡਾਕਟਰਾਂ ਇੰਜੀਨੀਅਰਾਂ ਨੂੰ ਵਿਆਹ ਕੇ ਉੱਧਰ ਲੈ ਜਾਂਦੀਆਂ ਹਨ। ਅਮਰੀਕਾ ਦੇ ਵਾਸੀ ਬਣੇ ਮਜ਼ਦੂਰੀ ਕਰਦੇ ਲਗਭਗ ਅਨਪੜ੍ਹ ਪੰਜਾਬੀ ਮੁੰਡੇ ਇੱਧਰ ਦੀਆਂ ਚੰਗੀਆਂ ਪੜ੍ਹੀਆਂ ਲਿਖੀਆਂ ਕੁੜੀਆਂ ਵਿਆਹ ਕੇ ਲੈ ਜਾਂਦੇ ਹਨ। ਜਦੋਂ ਬੁਨਿਆਦ ਵਿੱਚ ਹੀ ਮਾਨਸਿਕ ਅਸਾਵਾਂਪਣ ਹੋਵੇ ਤਾਂ ਝਗੜੇ ਉਪਜਦਿਆਂ ਦੇਰ ਨਹੀਂ ਲੱਗਦੀ। ਇਹ ਰਿਸ਼ਤੇ ਸੁਖਾਵੇਂ ਨਹੀਂ, ਇਹ ਰਿਸ਼ਤੇ ਸੁਖਾਵੇਂ ਹੋ ਹੀ ਨਹੀਂ ਸਕਦੇ। ਬੜੇ ਸੋਹਣੇ ਘਰਾਂ ਵਿੱਚ ਇਹ ਜੋੜੇ ਖੈਬੜਦੇ ਹਨ, ਝਗੜਦੇ ਹਨ ਅਤੇ ਇੱਕ ਦੂਜੇ ਉੱਤੇ ਤੋਮਤਾਂ ਲਗਾਉਂਦੇ ਹਨ। ਕੁਝ ਦਿਨਾਂ ਦੇ ਤਕਰਾਰ ਮਗਰੋਂ ਫਿਰ ਦੋਸਤੀ ਦਾ ਹੱਥ ਵਧਾਉਂਦੇ ਹਨ ਅਤੇ ਫਿਰ ਲੜਨ ਲੱਗ ਪੈਂਦੇ ਹਨ। ਤਰਸ ਤਾਂ ਉਹਨਾਂ 'ਤੇ ਆਉਂਦਾ ਜਿਹੜੇ ਉੱਥੇ ਅਣਵਿਆਹੇ ਸਾਥ ਵੀ ਨਿਭਾਉਂਦੇ ਹਨ ਅਤੇ ਆਪਣੇ ਮਾਪਿਆਂ ਦੀ ਖੁਸ਼ੀ ਲਈ ਇੱਧਰ ਵਿਆਹ ਕਰਕੇ ਨੂੰਹ ਰਾਣੀ ਨੂੰ ਜੋੜਾਂ ਅਤੇ ਦਮੇ ਦੇ ਮਰੀਜ਼ ਆਪਣੇ ਮਾਪਿਆਂ ਦੀ ਸੇਵਾ 'ਚ ਅਰਪਣ ਕਰ ਜਾਂਦੇ ਹਨ। ਇਹ ਘੁੱਗੀਆਂ ਆਪਣੇ ਕੰਤਾਂ ਨੂੰ ਉਡੀਕਦੀਆਂ ਖਰਬੂਜੇ ਤੋਂ ਕਰੇਲਾ ਬਣ ਜਾਂਦੀਆਂ ਹਨ। ਕਿਸਮਤ ਆਪੋ ਆਪਣੀ। ਅਮਰੀਕਾ ਵਿੱਚ ਸਮੁੱਚਾ ਮਾਹੌਲ ਇਸ ਪ੍ਰਕਾਰ ਦਾ ਹੈ ਕਿ ਕਿਸੇ ਨੂੰ ਕਿਸੇ ਦੀ ਪਰਵਾਹ ਨਹੀਂ। ਤਲਾਕ ਦਾ ਕਾਨੂੰਨ ਇਸਤਰੀ ਦੇ ਪੱਖ ਵਿੱਚ ਹੈ ਅਤੇ ਤਲਾਕ ਦੀ ਧਮਕੀ ਅਕਸਰ ਇਸਤਰੀ ਦਿੰਦੀ ਹੈ ਅਤੇ ਇਹ ਧਮਕੀ ਦਿਨ ਵਿੱਚ ਕਈ ਵਾਰ ਦਿੱਤੀ ਜਾਂਦੀ ਹੈ। ਜਿੱਥੇ ਇਸਤਰੀ ਪੁਰਸ਼ ਨਾਲੋਂ ਵਧੇਰੇ ਕਮਾਉਂਦੀ ਹੈ ਉੱਥੇ ਪਤਨੀ ਬੈਠ ਕੇ ਹੁਕਮ ਦਿੰਦੀ ਹੈ, ਪਤੀ ਖਲੋ ਕੇ ਸੁਣਦਾ ਹੈ। ਪਤਨੀਆਂ ਹੌਲੀ ਹੌਲੀ ਆਪਣੇ ਰਿਸ਼ਤੇਦਾਰਾਂ ਨੂੰ ਬੁਲਾ ਕੇ ਆਪਣੇ ਘਰ ਦੇ ਨੇੜੇ ਤੇੜੇ ਟਿਕਾ ਲੈਂਦੀਆਂ ਹਨ ਅਤੇ ਪਤੀ ਦੇ ਰਿਸ਼ਤੇਦਾਰਾਂ ਨੂੰ ਇਵੇਂ ਵੇਖਦੀਆਂ ਹਨ ਜਿਵੇਂ ਝਟਕਾਈ ਬੱਕਰੇ ਨੂੰ ਵੇਖਦਾ ਹੈ। ਅਜਿਹੇ ਪਤੀ ਆਪਣੇ ਮਾਪਿਆਂ ਨਾਲੋਂ ਟੁੱਟ ਜਾਂਦੇ ਹਨ, ਭੈਣਾਂ ਭਰਾਵਾਂ ਤੋਂ ਦੂਰ ਹੋ ਜਾਂਦੇ ਹਨ। ਇਹ ਪਿੱਛੇ ਕਿਸੇ ਦੇ ਜੰਮੇ ਮਰੇ ਤੋਂ ਚਿੱਠੀ ਪੱਤਰ ਵੀ ਨਹੀਂ ਲਿਖ ਸਕਦੇ। ਸਭ ਤੋਂ ਦੁਖੀ ਵਨਗੀ ਅਜਿਹੇ ਹੀ ਵਿਅਕਤੀਆਂ ਦੀ ਹੈ। ਮੈਂ ਅਜਿਹੀ ਇੱਕ ਵਾਕਫ 'ਤੇ ਕਰ ਰਿਹਾ ਅਤੇ ਉਹਨੇ ਮੈਨੂੰ ਆਪਣੀ ਜਿਹੜੀ ਕਥਾ ਸੁਣਾਈ ਉਸ ਨਾਲ ਮੈਂ ਧੁਰ ਅੰਦਰ ਤੱਕ ਹਿੱਲ ਗਿਆ ਸਾਂ। ਕੁਝ ਇਸਤਰੀਆਂ ਨਾਲ ਵੀ ਇਵੇਂ ਹੀ ਵਾਪਰਦਾ ਹੈ। ਸਾਡੇ ਦੇਸ਼ ਵਿੱਚ ਵੀ ਬੜਾ ਕੁਝ ਵਾਪਰਦਾ ਹੈ ਪਰ ਵਿਦੇਸ਼ ਵਿੱਚ ਕੋਈ ਕਿਸੇ ਦਾ ਸਹਾਰਾ ਨਹੀਂ ਬਣ ਸਕਦਾ। ਸੋ ਉੱਥੇ ਜੋ ਕੁਝ ਵਾਪਰਦਾ ਹੈ ਵਧੇਰੇ ਦੁਖਦਾਈ ਹੁੰਦਾ ਹੈ। ਉੱਥੇ ਮੈਨੂੰ ਸਮਝ ਆਈ ਕਿ ਕੁੜੀਆਂ ਨੂੰ ਚਿੜੀਆਂ ਕਿਉਂ ਕਹਿੰਦੇ ਹਨ। ਚਿੜੀ ਨੂੰ ਜਿਹੜਾ ਵੀ ਪੰਛੀ ਮਿਲਦਾ ਹੈ ਉਹ ਉਸ ਨਾਲੋਂ ਤਾਕਤਵਰ ਅਤੇ ਜ਼ਾਬਰ ਹੁੰਦਾ ਹੈ। ਮੈਂ ਅਜਿਹੀ ਇੱਕ ਚਿੜੀ ਇੱਕ ਬਾਜ਼ ਦੇ ਪੰਜੇ ਵਿੱਚ ਵੇਖੀ ਸੀ। ਮੈਨੂੰ ਇਸ ਗੱਲ ਦੀ ਭਰਪੂਰ ਖੁਸ਼ੀ ਹੈ ਕਿ ਮੇਰੇ ਦੋਸਤਾਂ ਦੇ ਮੇਰੀਆਂ ਭਾਬੀਆਂ ਨਾਲ ਸੰਬੰਧ ਬੜੇ ਸੁਖਾਵੇਂ ਹਨ, ਪਰ ਉਹਨਾਂ ਨੂੰ ਆਪਣੇ ਬੱਚਿਆਂ ਦੀ ਚਿੰਤਾ ਹੈ ਅਤੇ ਬੁਢਾਪੇ ਵਿੱਚ ਉਹਨਾਂ ਨੂੰ ਇਕੱਲੇ ਰਹਿ ਜਾਣ ਦਾ ਡਰ ਹੈ। ਸਾਡੇ ਦੇਸ਼ ਵਿੱਚ ਇਸਤਰੀਆਂ ਅਤੇ ਵਿਸ਼ੇਸ਼ ਕਰਕੇ ਪਤਨੀਆਂ ਬੜੀਆਂ ਹੰਢ ਅਨੁਸਾਰ ਹਨ। ਭਾਰਤੀ ਪਤਨੀਆਂ ਆਪਣੇ ਪਤੀਆਂ ਨਾਲ ਇਵੇਂ ਵਿਚਰਦੀਆਂ ਅਤੇ ਧਿਆਨ ਰੱਖਦੀਆਂ ਹਨ ਜਿਵੇਂ ਉਹਨਾਂ ਦੀਆਂ ਮਾਵਾਂ ਹੋਣ। ਸਾਡੇ ਦੇਸ਼ ਦੀਆਂ ਇਸਤਰੀਆਂ ਕਿਸੇ ਵੀ ਰੂਪ ਜਾਂ ਰਿਸ਼ਤੇ ਵਿੱਚੋਂ ਉਹ ਮਾਵਾਂ ਵਾਂਗ ਹੀ ਵਿਚਰਦੀਆਂ ਹਨ। ਉਹ ਪਤੀਆਂ ਨਾਲ ਰਹਿੰਦੀਆਂ ਨਹੀਂ, ਉਹਨਾਂ ਨੂੰ ਪਾਲਦੀਆਂ ਹਨ। ਅਮਰੀਕਾ 'ਚ ਵੱਸਦੇ ਕਿਸੇ ਭਾਰਤੀ ਜਾਂ ਪੰਜਾਬੀ ਦੇ ਘਰ ਜਿਉਂ ਜਿਉਂ ਧੀ ਜਵਾਨ ਹੁੰਦੀ ਹੈ ਮਾਪਿਆਂ ਦੀ ਚਿੰਤਾ ਵੱਧਦੀ ਹੈ। ਇਹ ਚਿੰਤਾ ਮਾਪਿਆਂ ਨੂੰ ਭਾਰਤ ਵਿੱਚ ਵੀ ਹੁੰਦੀ ਹੈ ਪਰ ਉਸ ਚਿੰਤਾ ਅਤੇ ਸਾਡੀ ਚਿੰਤਾ ਵਿੱਚ ਢੇਰ ਅੰਤਰ ਹੈ। ਸਕੂਲਾਂ ਵਿੱਚ ਬੱਚਿਆਂ ਨੂੰ ਸਿਖਾਇਆ ਜਾਂਦਾ ਹੈ ਉਹ ਆਪਣੇ ਫੈਸਲੇ ਆਪ ਕਰਨ। ਖੁਰਾਕ ਚੰਗੀ ਹੋਣ ਕਰਕੇ ਧੀਆਂ ਜਲਦੀ ਜਵਾਨ ਹੋ ਜਾਂਦੀਆਂ ਹਨ। ਧੀਆਂ ਦਾ ਜਵਾਨ ਹੋਣਾ ਟਾਲਿਆ ਨਹੀਂ ਜਾ ਸਕਦਾ। ਜਵਾਨੀ, ਅਤੇ ਉਹ ਵੀ ਅਮਰੀਕਾ ਦੀ ਜਵਾਨੀ, ਕਿਸੇ ਰੋਕ ਟੋਕ ਦੀ ਪਰਵਾਹ ਨਹੀਂ ਕਰਦੀ ਅਤੇ ਫੈਸਲਾ ਕਰਨ ਲੱਗਿਆਂ ਉਹ ਅੱਗੇ ਪਿੱਛੇ ਨਹੀਂ ਵੇਖਦੀ। ਅਚਾਨਕ ਧੀ ਇੱਕ ਦਿਨ ਕਿਸੇ ਮੁੰਡੇ ਨੂੰ ਨਾਲ ਲੈ ਕੇ ਆ ਜਾਏਗੀ। ਅਚਾਨਕ ਉਸ ਮੁੰਡੇ ਨਾਲ ਕਈ ਦਿਨਾਂ ਲਈ ਕਿਧਰੇ ਚਲੀ ਜਾਏਗੀ। ਅਚਾਨਕ ਉਹ ਕਿਸੇ ਹੋਰ ਆਦਮੀ ਨਾਲ ਘਰ ਮੁੜ ਆਏਗੀ। ਅਚਾਨਕ ਉਹ ਉਸ ਨਾਲ ਵਿਆਹ ਕਰਨ ਦਾ ਫੈਸਲਾ ਕਰ ਲਏਗੀ। ਉਹ ਇੰਨਾ ਕੁਝ ਅਚਾਨਕ ਕਰਨ ਲੱਗ ਪੈਂਦੀ ਹੈ ਕਿ ਪਿਤਾ ਦੇ ਸਿਰ ਦੇ ਵਾਲ ਲੋਪ ਹੋ ਜਾਂਦੇ ਹਨ ਅਤੇ ਮਾਂ ਆਪਣੇ ਆਪ ਨੂੰ ਦਵਾਈਆਂ ਦੇ ਹਵਾਲੇ ਕਰ ਲੈਂਦੀ ਹੈ। ਹਰ ਕਿਸੇ ਨੂੰ ਪਤਾ ਹੁੰਦਾ ਹੈ ਕਿ ਇਵੇਂ ਵਾਪਰੇਗਾ, ਪਰ ਹਰ ਕੋਈ ਉਸ ਡਾਕਟਰ ਵਾਂਗ ਸੋਚਦਾ ਹੈ ਜਿਹੜਾ ਸਮਝਦਾ ਹੈ ਕਿ ਉਹ ਕਿਸੇ ਨਾ ਕਿਸੇ ਤਰ੍ਹਾਂ ਮੌਤ ਨੂੰ ਟਾਲ ਲਏਗਾ। ਸਾਡੇ ਸੱਭਿਆਚਾਰ ਦੇ ਸੰਸਕਾਰ ਇੰਨੇ ਸ਼ਕਤੀਸ਼ਾਲੀ ਹਨ ਕਿ ਇਹ ਸਥਿਤੀ ਮਾਪਿਆਂ ਤੋਂ ਬਰਦਾਸ਼ਤ ਨਹੀਂ ਹੁੰਦੀ। ਮਾਪਿਆਂ ਦੇ ਜੀਵਨ ਵਿੱਚ ਇਹ ਉਹ ਸਮਾਂ ਹੁੰਦਾ ਜਦੋਂ ਉਹ ਅੱਖਾਂ ਨਾਲ ਵੇਖਦੇ ਘੱਟ ਹਨ ਅਤੇ ਰੋਂਦੇ ਵੱਧ ਹਨ।
ਉਹਨਾਂ ਦੀ ਹਾਲਤ ਉਸ ਕਿਸਾਨ ਵਾਲੀ ਹੁੰਦੀ ਹੈ ਜਿਹਦੇ ਸਾਹਮਣੇ ਉਹਦੀ ਫਸਲ ਉੱਤੇ ਗੜੇ ਪੈ ਰਹੇ ਹੋਣ ਜਾਂ ਉਸ ਕੰਜੂਸ ਵਾਲੀ ਜਿਸ ਦੀ ਥੈਲੀ ਗੁਆਚ ਜਾਵੇ। ਅਮਰੀਕਾ ਵਿੱਚ ਵਸਦੇ ਮਾਪਿਆਂ ਲਈ ਪੁੱਤਰਾਂ ਦੇ ਅਜਿਹੇ ਕਾਰਨਾਮੇ ਬਰਦਾਸ਼ਤ ਕਰਨੇ ਫਿਰ ਵੀ ਸੌਖੇ ਹਨ, ਪਰ ਧੀਆਂ ਦੀਆਂ ਅਜਿਹੀਆਂ ਹਰਕਤਾਂ ਉਹ ਬਰਦਾਸ਼ਤ ਨਹੀਂ ਕਰ ਸਕਦੇ। ਜਿਨ੍ਹਾਂ ਦੇ ਕੇਵਲ ਪੁੱਤਰ ਹਨ ਉਹ ਵੀ ਸੁਖੀ ਨਹੀਂ। ਅਜਿਹੇ ਮਾਪੇ ਪੁੱਤਰਾਂ ਦੇ ਤਰਲੇ ਕਰਦੇ ਰਹਿੰਦੇ ਹਨ ਕਿ ਉਹ ਜੋ ਮਰਜ਼ੀ ਕਰਨ ਪਰ ਵਿਆਹ ਕਿਸੇ ਭਾਰਤੀ ਕੁੜੀ ਨਾਲ ਹੀ ਕਰਵਾਉਣ। ਜਿਹੜੇ ਪੁੱਤਰ ਪੰਜਾਬੀ ਕੁੜੀ ਨਾਲ ਵਿਆਹ ਕਰਵਾਉਣਾ ਮੰਨ ਲੈਣ ਉਹ ਮਾਪੇ ਆਪਣੇ ਆਪ ਨੂੰ ਬੜਾ ਭਾਗਸ਼ਾਲੀ ਸਮਝਦੇ ਹਨ। ਸੱਚ ਤਾਂ ਇਹ ਹੈ ਕਿ 16 ਸਾਲਾਂ ਦੀ ਉਮਰ ਵਿੱਚ ਹੀ ਬੱਚੇ ਆਪਣੇ ਮਾਪਿਆਂ ਨੂੰ ਝਿੜਕਣ ਲੱਗ ਪੈਂਦੇ ਹਨ। ਇਹ ਬੱਚੇ ਧਰਮ ਤੋਂ ਬੇਮੁੱਖ ਤਾਂ ਹੁੰਦੇ ਹੀ ਹਨ, ਆਪਣੀ ਬੋਲੀ, ਦੇਸ਼, ਸੱਭਿਆਚਾਰ ਅਤੇ ਮਾਪਿਆਂ ਤੋਂ ਵੀ ਬੇਮੁੱਖ ਹੋ ਜਾਂਦੇ ਹਨ। ਮਾਪੇ ਕਹਿੰਦੇ ਹਨ ਕਿ ਉਹਨਾਂ ਨੇ ਬੱਚਿਆਂ ਨੂੰ ਬੜੀ ਮਿਹਨਤ ਕਰਕੇ ਪੜ੍ਹਾਇਆ ਹੈ, ਜਦੋਂ ਕਿ ਬੱਚੇ ਕਹਿੰਦੇ ਹਨ ਕਿ ਉਹਨਾਂ ਨੇ ਉਹਨਾਂ ਦੀ ਜ਼ਿੰਦਗੀ ਬਰਬਾਦ ਕਰ ਦਿੱਤੀ ਹੈ। ਇਸ ਪੜਾਅ ਉੱਤੇ ਮਾਪਿਆਂ ਅਤੇ ਬੱਚਿਆਂ ਦਾ ਆਪਸੀ ਰਿਸ਼ਤਾ ਬਨਾਵਟੀ ਬਣ ਜਾਂਦਾ ਹੈ। ਬੱਚੇ ਅਕਸਰ ਮਾਪਿਆਂ ਨੂੰ ਪੁੱਛਦੇ ਹਨ, ਤੁਸੀਂ ਆਪਣੀ ਵਸੀਅਤ ਲਿਖ ਦਿੱਤੀ ਹੈ ਕਿ ਨਹੀਂ? ਕਈ ਬੱਚੇ ਮਾਂ ਨੂੰ ਕਹਿੰਦੇ ਹਨ, ਇਸ ਮੂਰਖ ਆਦਮੀ ਨਾਲੋਂ ਚੰਗੇਰਾ ਤੈਨੂੰ ਕੋਈ ਪਤੀ ਨਹੀਂ ਸੀ ਲੱਭਿਆ। ਇੱਕ ਥਾਂ ਉੱਤੇ ਇੱਕ ਵਿਅਕਤੀ ਦੀਆਂ ਦੋ ਧੀਆਂ ਸਥਾਨਕ ਕਾਲਜ 'ਚ ਪੜ੍ਹਦੀਆਂ ਹੋਣ ਦੇ ਬਾਵਜੂਦ ਘਰ ਨਹੀਂ ਸਨ ਰਹਿ ਰਹੀਆਂ, ਕਿਉਂਕਿ ਘਰ ਵਿੱਚ ਉਹਨਾਂ ਨੂੰ ਅਗਰਬੱਤੀ ਦੀ ਬੂਹ ਆਉਂਦੀ ਸੀ। ਮੇਰੇ ਇੱਕ ਮਿੱਤਰ ਨੇ ਵੇਚਣ ਦੇ ਇਰਾਦੇ ਨਾਲ ਮਕਾਨ ਪਾਇਆ ਹੋਇਆ ਸੀ ਅਤੇ ਉਹਨੇ ਆਪਣੀ ਪਤਨੀ ਨੂੰ ਕਿਹਾ ਹੋਇਆ ਸੀ ਕਿ ਘਰ ਵਿੱਚ ਉਹ ਬੱਚਿਆਂ ਨੂੰ ਪਰੇਸ਼ਾਨ ਕਰਨ ਵਾਲੀ ਘਿਓ ਜਾਂ ਹਲਦੀ ਮਿਰਚਾਂ ਦੀ ਬੂਹ ਨਹੀਂ ਆਉਣੀ ਚਾਹੀਦੀ। ਜਦੋਂ ਬੱਚੇ 16 ਸਾਲਾਂ ਦੇ ਹੋ ਜਾਣ ਤਾਂ ਅਚਾਨਕ ਮਾਪਿਆਂ ਨੂੰ ਪਤਾ ਲੱਗਦਾ ਹੈ ਕਿ ਉਹ ਇਕੱਲੇ ਰਹਿ ਗਏ ਹਨ। ਅਮਰੀਕਨ ਮਾਪਿਆਂ ਨੂੰ ਆਪਣੇ ਬੱਚਿਆਂ ਦੇ ਅਜਿਹੇ ਵਿਹਾਰ ਦੀ ਆਦਤ ਹੀ ਨਹੀਂ, ਸਗੋਂ ਉਹ ਤਾਂ ਬੱਚਿਆਂ ਨੂੰ ਆਪ ਵੀ ਕਹਿ ਦਿੰਦੇ ਹਨ ਕਿ ਹੁਣ ਵੱਡੇ ਹੋ ਗਏ ਹਨ, ਸੋ ਉਹ ਹੁਣ ਆਪਣੇ ਰਾਹ ਪੈਣ। ਅਸੀਂ ਭਾਰਤੀ ਟੱਬਰ 'ਚ ਰਹਿਣ ਦੇ ਆਦੀ ਹਾਂ ਅਤੇ ਸਾਡੇ ਲਈ ਬੱਚਿਆਂ ਵੱਲੋਂ ਤਿਆਗੇ ਜਾਣ ਜਿਹਾ ਦੁੱਖ ਹੋਰ ਕੋਈ ਨਹੀਂ ਹੁੰਦਾ। ਬਹੁਤੀਆਂ ਹਾਲਤਾਂ ਵਿੱਚ ਸਾਡੀ ਦੂਜੀ ਅਤੇ ਹਰ ਹਾਲਤ ਵਿੱਚ ਤੀਜੀ ਪੀੜ੍ਹੀ ਅਮਰੀਕਾ ਦੇ ਵਿਸ਼ਾਲ ਪ੍ਰਵਾਹ ਵਿੱਚ ਗੁਆਚ ਜਾਂਦੀ ਹੈ। ਅਮਰੀਕਾ ਹਰ ਕਿਸੇ ਨੂੰ ਆਪਣੇ ਤਾਣੇ ਪੇਟੇ 'ਚ ਰਲਾ ਲੈਂਦਾ ਹੈ। ਜਦੋਂ ਮਾਪੇ ਬੁੱਢੇ ਹੋ ਜਾਂਦੇ ਹਨ ਤਾਂ ਉਹਨਾਂ ਨੂੰ ਆਪਣਾ ਦੇਸ਼ ਅਤੇ ਆਪਣਾ ਸੱਭਿਆਚਾਰ ਸਤਾਉਂਦਾ, ਪਰ ਬਲਦ ਚੋਰੀ ਹੋ ਜਾਣ ਉਪਰੰਤ ਘਰ ਨੂੰ ਰੋਪੜੀ ਜਿੰਦਾ ਮਾਰਨ ਦਾ ਕੋਈ ਲਾਭ ਨਹੀਂ ਹੁੰਦਾ। ਸਭ ਕੁਝ ਲੁਟਾ ਕੇ ਜਿਹੜੇ ਹੋਸ਼ ਵਿੱਚ ਆਉਂਦੇ ਹਨ ਉਹਨਾਂ ਨਾਲ ਕੋਈ ਹਮਦਰਦੀ ਨਹੀਂ ਕਰਦਾ। ਅਮਰੀਕਾ ਵਿੱਚ ਬੁਢਾਪੇ ਵਿੱਚ ਗੁਜ਼ਾਰੇ ਲਈ ਖੁੱਲ੍ਹੇ ਪੈਸੇ ਮਿਲਦੇ ਹਨ, ਪਰ ਜੀਵਨ ਦੀ ਤਸੱਲੀ ਕੇਵਲ ਪੈਸਿਆਂ ਨਾਲ ਨਹੀਂ ਹੁੰਦੀ। ਉੱਥੇ ਹਰ ਕਿਸੇ ਨਾਲ ਇਵੇਂ ਵਾਪਰਦਾ ਹੈ, ਸੋ ਸਾਰੇ ਰੋ ਧੋ ਕੇ ਚੁੱਪ ਕਰ ਰਹਿੰਦੇ ਹਨ। ਅਮਰੀਕਾ ਵਿੱਚ ਵਸਦੇ ਭਾਰਤੀ ਮਾਪਿਆਂ ਕੋਲ ਗੱਲਬਾਤ ਦਾ ਇੱਕ ਸਦੀਵੀ ਵਿਸ਼ਾ ਹੁੰਦਾ ਹੈ, ਆਪਣੀ ਸੰਤਾਨ ਨੂੰ ਲੰਮੀਆਂ ਲੰਮੀਆਂ ਗਾਲਾਂ ਕੱਢਣਾ। ਇਸ ਪੜਾਅ ਉੱਤੇ ਮਾਪਿਆਂ ਦੀ ਹਾਲਤ ਗਲੇ ਵਿੱਚ ਰੁਕੀ ਹਿਚਕੀ ਵਾਲੀ ਹੋ ਜਾਂਦੀ ਹੈ। ਮੈਨੂੰ ਜਿਹੜੀ ਗੱਲ ਨੇ ਵਧੇਰੇ ਚਿੰਤਿਤ ਕੀਤਾ ਉਹ ਹੈ ਕਿ ਜਿਹੜੇ ਲੋਕ ਇੱਧਰੋਂ ਗਏ ਹਨ ਉਹਨਾਂ ਦਾ ਮਾਨਸਿਕ ਵਿਕਾਸ ਨਹੀਂ ਹੋਇਆ, ਉਹ ਸਗੋਂ ਪਹਿਲੇ ਨਾਲੋਂ ਵੀ ਨਿਕਲ ਗਏ ਹਨ। ਪ੍ਰਤੀਤ ਹੁੰਦਾ ਹੈ ਕਿ ਕੁਝ ਵੀ ਪੜ੍ਹਨ ਲਈ ਉਹਨਾਂ ਕੋਲ ਵਕਤ ਹੀ ਨਹੀਂ, ਉਹ ਅੰਤਾਂ ਦੇ ਅੰਧ ਵਿਸ਼ਵਾਸੀ ਬਣ ਜਾਂਦੇ ਹਨ। ਉੱਥੇ ਧਿਆਨ ਨੂੰ ਖਿੱਚਣ ਵਾਲੇ ਇੰਨੇ ਸਾਧਨ ਹਨ ਕਿ ਪੜ੍ਹਨ ਜਿਹੇ ਕੰਮ ਵੱਲ ਕਿਸੇ ਕੋਲ ਸਮਾਂ ਦੇਣ ਲਈ ਨਹੀਂ ਹੈ। ਇੱਧਰੋਂ ਇੱਕ ਵਿਅਕਤੀ ਇੰਜੀਨੀਅਰ ਬਣ ਕੇ ਗਿਆ ਸੀ ਅਤੇ ਉਹਨੂੰ ਨਿਊਯਾਰਕ ਨੇੜੇ ਰਹਿੰਦਿਆਂ 10 ਵਰੇ ਹੋ ਗਏ ਸਨ। ਉਹ ਇੱਕ ਪੈਟਰੋਲ ਪੰਪ ਚਲਾ ਰਿਹਾ ਸੀ। ਉਹਨੇ ਮੈਨੂੰ ਪੁੱਛਿਆ ਕਿ ਕੈਲੀਫੋਰਨੀਆ 'ਚ ਪੈਟਰੋਲ ਪੰਪ ਕਿਹੋ ਜਿਹੇ ਹਨ। ਉਹਨੇ ਮੈਨੂੰ ਦੱਸਿਆ ਕਿ ਉਸ ਕੋਲ ਅਖਬਾਰ ਪੜ੍ਹਨ ਲਈ ਸਮਾਂ ਹੀ ਨਹੀਂ, ਉਸ ਕੋਲ ਚਿੱਠੀ ਲਿਖਣ ਲਈ ਵੀ ਸਮਾਂ ਨਹੀਂ, ਉਸ ਕੋਲ ਕਿਸੇ ਨਾਲ ਟੈਲੀਫੋਨ ਉੱਤੇ ਵੀ ਗੱਲਬਾਤ ਕਰਨ ਦਾ ਸਮਾਂ ਨਹੀਂ ਹੈ, ਉਸ ਕੋਲ ਕਿਸੇ ਚੀਜ਼ ਵਾਸਤੇ ਸਮਾਂ ਨਹੀਂ ਸੀ। ਜੇ ਸਮਾਂ ਹੁੰਦਾ ਤਾਂ ਵੀ ਕੁਝ ਪੜ੍ਹਨ ਦੀ ਸੰਭਾਵਨਾ ਨਹੀਂ ਸੀ। ਉਹ ਉਨਾ ਕੁ ਸਿਆਣਾ ਰਹਿ ਗਿਆ ਸੀ ਜਿੰਨੀ ਕੁ ਸਿਆਣਪ ਉਹਨੂੰ ਆਪਣਾ ਕੰਮ ਚਲਾਉਣ ਲਈ ਲੋੜੀਂਦੀ ਸੀ। ਮੈਂ ਮੰਦਰਾਂ ਗੁਰਦੁਆਰਿਆਂ ਵਿੱਚ ਵੀ ਗਿਆ ਅਤੇ ਉੱਥੇ ਜਿਹੜੀਆਂ ਅੰਧ ਵਿਸ਼ਵਾਸੀ ਕਥਾਵਾਂ ਸੁਣਾਈਆਂ ਜਾ ਰਹੀਆਂ ਸਨ ਉਹ ਸੁਣਨੀਆਂ ਮੇਰੇ ਲਈ ਮੁਸ਼ਕਿਲ ਹੋ ਗਈਆਂ ਸਨ, ਪਰ ਉਹ ਲੋਕ ਉਹਨਾਂ ਉੱਤੇ ਖੁਸ਼ ਹੋ ਕੇ ਡਾਲਰਾਂ ਦਾ ਮੀਂਹ ਵਰਾ ਰਹੇ ਸਨ। ਪੰਜਾਬ ਵਿੱਚ ਰਹਿੰਦਿਆਂ ਅਸੀਂ ਜਾਤ ਪਾਤ ਵੱਲ ਧਿਆਨ ਨਹੀਂ ਦਿੰਦੇ, ਪਰ ਅਮਰੀਕਾ ਵਿੱਚ ਵਸਦੇ ਪੰਜਾਬੀ ਅਨੇਕਾਂ ਆਧਾਰਾਂ ਉੱਤੇ ਵੰਡੇ ਹੋਏ ਹਨ।
ਉਹ ਹਰ ਗੱਲ ਵਿੱਚ ਜਾਤ ਪਾਤ ਇਲਾਕੇ ਅਤੇ ਗੋਤ ਦੀ ਚਰਚਾ ਨਾਲੋਂ ਨਾਲ ਕਰਦੇ ਹਨ। ਇੰਗਲੈਂਡ ਵਿੱਚ ਤਾਂ ਸਥਿਤੀ ਹੋਰ ਵੀ ਨਿਗਰੀ ਹੋਈ ਹੈ। ਰਾਮਗੜੀਆਂ ਦਾ ਵੱਖਰਾ ਗੁਰਦੁਆਰਾ, ਜੱਟਾਂ ਦਾ ਵੱਖਰਾ, ਮਾਲਵੇ ਵਾਲੇ ਵੱਖ ਹਨ, ਮਾਝੇ ਅਤੇ ਦੁਆਬੇ ਵਾਲੇ ਵੱਖ। ਪੰਜਾਬ ਦੇ ਸਿੱਖ ਅਫਰੀਕਾ 'ਚੋਂ ਆਏ ਸਿੱਖਾਂ ਨਾਲ ਨਹੀਂ ਬੋਲਦੇ, ਖੱਤਰੀ ਜੱਟਾਂ ਨਾਲ ਨਹੀਂ ਬੋਲਦੇ, ਜੱਟ ਕੰਬੂਆਂ ਨਾਲ ਨਹੀਂ ਬੋਲਦੇ। ਧਾਰਮਿਕ ਸਥਾਨਾਂ ਉੱਤੇ ਕਬਜ਼ਿਆਂ ਲਈ ਜੋ ਡਾਂਗ ਸੋਟਾ ਚੱਲਦਾ ਹੈ, ਤੌਬਾ ਤੌਬਾ, ਉੱਥੇ ਸਭ ਕੁਝ ਮੁੱਲ ਵਿਕਦਾ ਹੈ ਅਤੇ ਹਰ ਇੱਕ ਚੀਜ਼ ਲਈ ਮੁੱਲ ਤਾਰਨਾ ਪੈਂਦਾ ਹੈ। ਸੋ ਸਭ ਦਾ ਆਪਸ ਵਿੱਚ ਰਿਸ਼ਤਾ ਬਰਾਬਰੀ ਵਾਲਾ ਹੈ। ਕੋਈ ਆਪਣੇ ਆਪ ਨੂੰ ਦੂਜੇ ਤੋਂ ਨੀਵਾਂ ਨਹੀਂ ਸਮਝਦਾ। ਸਾਰੇ ਮੋਹਰੀ ਹਨ, ਆਗੂ ਹਨ, ਜਥੇਦਾਰ ਹਨ, ਉੱਚਾ ਬੋਲਦੇ ਹਨ, ਵੰਗਾਰਦੇ ਹਨ, ਅਣਖ ਦੀ ਲੜਾਈ ਲੜਦੇ ਹਨ, ਆਪਣੇ ਆਪਣੇ ਢੰਗ ਨਾਲ ਸਾਰੇ ਧਰਮ ਦੀ ਸੇਵਾ ਕਰ ਰਹੇ ਹਨ। ਐਤਵਾਰ ਦਾ ਦਿਨ ਉਹਨਾਂ ਦਾ ਇਸੇ ਮਨੋਰੰਜਨ 'ਚ ਲੰਘਦਾ ਹੈ। ਸਭ ਦਾ ਆਪਸ ਵਿੱਚ ਰਿਸ਼ਤਾ ਸ਼ਰੀਕੇ ਵਾਲਾ ਹੈ। ਹਰ ਕਿਸੇ ਵਿੱਚ ਝਟਪਟ ਅਮੀਰ ਬਣੇ ਵਿਅਕਤੀ ਵਾਲਾ ਘੁਮੰਡ ਹੈ। ਜਦੋਂ ਮਾਨਸਿਕ ਵਿਕਾਸ ਰੁਕ ਜਾਏ ਤਾਂ ਮਨੁੱਖ ਆਪਣੀ ਸਥਿਤੀ ਨੂੰ ਵਿਗਾੜਨ ਦੇ ਰਾਹ ਪੈ ਜਾਂਦਾ ਹੈ। ਤਿੜਕੇ ਹੋਏ ਮਨਾਂ ਵਾਲੇ ਲੋਕ ਕਿਵੇਂ ਵਿਚਰਦੇ ਹਨ, ਇਹ ਵੇਖਣ ਲਈ ਤੁਹਾਨੂੰ ਇੰਗਲੈਂਡ, ਕੈਨੇਡਾ, ਅਮਰੀਕਾ ਜਾਣਾ ਪਏਗਾ। ਉੱਥੇ ਵੀ ਜਿਹੜਾ ਪੈਸੇ ਉਧਾਰ ਲਵੇ, ਜੇ ਉਹ ਵਾਪਸ ਨਹੀਂ ਕਰਦਾ ਤਾਂ ਵਿਗੜ ਜਾਂਦੀ ਹੈ, ਵਾਪਸ ਕਰਨ ਵਾਲੇ ਦੀ ਵੀ ਵਿਗੜੀ ਜਾਂਦੀ ਹੈ। ਵਿਗੜਨੀ ਤਾਂ ਹੈ ਹੀ, ਬਹਾਨਾ ਕੋਈ ਬਣ ਜਾਏ। ਕੋਈ ਕਿਸੇ ਦੇ ਘਰ ਨਹੀਂ ਜਾਂਦਾ ਕਿਉਂਕਿ ਸਾਰੇ ਰੱਜੇ ਪੁੱਜੇ ਹਨ। ਜਦੋਂ ਕਦੇ ਸਬੱਬ ਨਾਲ ਦੋ ਟੱਬਰ ਮਿਲ ਬੈਠਣ ਤਾਂ ਕਿਸੇ ਤੀਜੇ ਟੱਬਰ ਦੀ ਪੱਗ ਉੱਛਲਦੀ ਹੈ। ਮੈਂ ਵੇਖਿਆ ਕਿ ਸਾਨੂੰ ਗੱਲਾਂ ਵਿੱਚੋਂ ਆਨੰਦ ਨਹੀਂ ਮਿਲਦਾ, ਆਨੰਦ ਤਾਂ ਚੁਗਲੀਆਂ ਵਿੱਚੋਂ ਮਿਲਦਾ ਹੈ। ਚੁਗਲੀ ਵਿੱਚੋਂ ਫੋੜੇ ਉੱਤੇ ਖੁਰਕ ਕਰਨ ਵਾਲਾ ਆਨੰਦ ਮਿਲਦਾ ਹੈ। ਪੰਜਾਬਣਾਂ ਕੋਲ ਅਣਗਿਣਤ ਗਹਿਣੇ ਅਤੇ ਕੱਪੜੇ ਹਨ, ਪਰ ਉਹਨਾਂ ਨੇ ਮੰਦਰ ਗੁਰਦੁਆਰੇ ਤੋਂ ਸਿਵਾਏ ਕਿਧਰੇ ਜਾਣਾ ਹੀ ਨਹੀਂ ਹੁੰਦਾ। ਸੋ ਮੰਦਰਾਂ ਗੁਰਦੁਆਰਿਆਂ ਵਿੱਚ ਰੇਸ਼ਮ ਅਤੇ ਗਹਿਣਿਆਂ ਦੀ ਨੁਮਾਇਸ਼ ਲੱਗਦੀ ਹੈ। ਮੈਂ ਵੇਖ ਕੇ ਹੈਰਾਨ ਹੋਇਆ ਹਾਂ ਕਿ ਪੈਸੇ ਦੇ ਜ਼ੋਰ ਨਾਲ ਬੰਦਾ ਆਪਣੇ ਆਪ ਨਾਲ ਕਿਹੋ ਜਿਹੇ ਭੱਦੇ ਮਖੌਲ ਕਰਦਾ ਹੈ। ਪੂਰੇ ਕੱਪੜੇ ਮੈਂ ਸ਼ਾਇਦ ਹੀ ਕਿਸੇ ਨੂੰ ਪਾਏ ਵੇਖੇ ਹੋਣ। ਕੱਪੜੇ ਜਾਂ ਤੰਗ ਹੁੰਦੇ ਹਨ ਜਾਂ ਇਹੋ ਜਿਹੇ ਜਿਵੇਂ ਕਿਸੇ ਨੇ ਤੰਬੂ ਆਪਣੇ ਆਪ ਉੱਤੇ ਸੁੱਟਿਆ ਹੋਵੇ। ਸੁਰਖੀ ਪਾਊਡਰ ਵੀ ਬੜਾ ਵਰਤਿਆ ਜਾਂਦਾ ਹੈ ਤਾਂ ਕਿ ਕਰੂਪਤਾ ਹੋਰ ਚਮਕੇ। ਕਈਆਂ ਨੂੰ ਵੇਖ ਕੇ ਇੰਝ ਲੱਗਦਾ ਜਿਵੇਂ ਲਿਪਸਟਿਕ ਉਹਨਾਂ ਨੇ ਸੈਂਡਲਾਂ ਨੂੰ ਲਾ ਲਈ ਹੋਵੇ ਅਤੇ ਪੋਲਿਸ਼ ਮੂੰਹ ਨੂੰ। ਜਦੋਂ ਪੰਜਾਬੀ ਪੁਰਸ਼ ਜੁੜ ਖਲੋਂਦੇ ਹਨ ਤਾਂ ਵਾਪਰੀਆਂ ਘਟਨਾਵਾਂ ਦੀ ਚੀਰ ਫਾੜ ਕਰਦੇ ਹਨ, ਚੀਜ਼ਾਂ ਖਰੀਦਣ ਵੇਚਣ ਲਈ ਵਰਤੇ ਗਏ ਦਾਓ ਪੇਚਾਂ ਦਾ ਵੇਰਵਾ ਦਿੰਦੇ ਹਨ ਅਤੇ ਸਿੱਧ ਕਰਕੇ ਵਿਛੜਦੇ ਹਨ ਕਿ ਉਹਨਾਂ ਨੇ ਅਮਰੀਕਾ ਵਿੱਚ ਆ ਕੇ ਬੜੀ ਸਿਆਣਪ ਵਾਲਾ ਕੰਮ ਕੀਤਾ ਹੈ। ਉਹਨਾਂ ਕੋਲ ਡਾਲਰਾਂ ਦੇ ਸਿਵਾਏ ਵਿਚਾਰਨ ਵਾਲਾ ਕੋਈ ਮਹੱਤਵਪੂਰਨ ਵਿਸ਼ਾ ਨਹੀਂ ਹੁੰਦਾ। ਸੋ ਉਹ ਡਾਲਰਾਂ ਨਾਲ ਇੱਕ ਦੂਜੇ ਨੂੰ ਮਾਪਦੇ ਹਨ। ਸਭ ਕੁਝ ਬੜਾ ਅਜੀਬ ਅਜੀਬ ਲੱਗਦਾ ਹੈ। ਮੈਨੂੰ ਤਾਂ ਉਹਨਾਂ ਦੀਆਂ ਗੱਲਾਂ ਸੁਣ ਸੁਣ ਕੇ ਇੰਝ ਲੱਗਦਾ ਰਿਹਾ ਜਿਵੇਂ ਇੱਕ ਬਹੁਤ ਗਰੀਬ ਮਾਪਿਆਂ ਦਾ ਮੁੰਡਾ ਕਿਸੇ ਅਮੀਰ ਰਿਸ਼ਤੇਦਾਰ ਦੇ ਘਰ ਵਿਆਹ ਉੱਤੇ ਪਹਿਲੀ ਵਾਰ ਗਿਆ ਹੋਵੇ। ਇੰਨੀਆਂ ਵੱਡੀਆਂ ਗੱਲਾਂ ਵਿੱਚ ਮੈਂ ਕੀ ਯੋਗਦਾਨ ਪਾ ਸਕਦਾ ਸਾਂ। ਸੋ ਮੈਂ ਸੁਣਦਾ ਰਿਹਾ, ਮੈਂ ਵੇਖਦਾ ਰਿਹਾ। ਸਾਰੇ ਇੱਕ ਦੂਜੇ ਦਾ ਪਿਛੋਕੜ ਜਾਣਦੇ ਹਨ, ਸੋ ਉਹ ਵਡਿਆਉਣ ਦੀ ਭਾਸ਼ਾ ਵਿੱਚ ਇੱਕ ਦੂਜੇ ਨੂੰ ਨਿੰਦਦੇ ਹਨ। ਪੰਜਾਬੀਆਂ ਦੀ ਸਿਫਤ ਇਹ ਹੈ ਕਿ ਉਹ ਭਾਵੇਂ ਕਹੀ ਕੁਹਾੜਾ ਹੋ ਰਹੇ ਹੋਣ, ਲੰਗਰ ਨਿਰੰਤਰ ਚੱਲਦਾ ਹੈ। ਅਮਰੀਕਾ ਵਿੱਚ ਪੰਜਾਬੀਆਂ ਦੇ ਘਰ ਬਹੁਤ ਵੱਡੇ ਹਨ, ਸ਼ਾਇਦ ਇਸ ਕਰਕੇ ਕਿ ਇੱਥੋਂ ਤੰਗ ਘਰਾਂ ਵਿੱਚੋਂ ਗਏ ਹੋਣ ਕਰਕੇ ਉਹ ਆਪਣੇ ਛੋਟੇਪਣ ਨੂੰ ਵੱਡੇ ਘਰਾਂ ਰਾਹੀਂ ਢੱਕਦੇ ਹਨ। ਕਈ ਵਾਰੀ ਪਰੰਪਰਾ ਹੀ ਅਜਿਹੀ ਹੁੰਦੀ ਹੈ। ਸ਼ਾਇਦ ਮੈਂ ਵੀ ਉੱਥੇ ਰਹਿਣ ਦੀ ਹਾਲਤ ਵਿੱਚ ਐਵੇਂ ਹੀ ਕਰਦਾ। ਮਹੀਨੇ ਬੀਤ ਜਾਂਦੇ ਹਨ, ਕੋਈ ਕਿਸੇ ਦੇ ਘਰ ਨਹੀਂ ਜਾਂਦਾ। ਕਿਸੇ ਦਾ ਘਰ ਆ ਜਾਣਾ ਇਹਨਾਂ ਲੋਕਾਂ ਨੂੰ ਸੱਚੀ ਖੁਸ਼ੀ ਦਿੰਦਾ ਹੈ। ਕਿਸੇ ਚੀਜ਼ ਦੀ ਘਾਟ ਨਹੀਂ, ਅੰਤਾਂ ਦੇ ਸੁੱਖ ਸਾਧਨ ਹਨ, ਪਰ ਗੱਲਬਾਤ ਬਹੁਤਾ ਚਿਰ ਨਹੀਂ ਚੱਲ ਸਕਦੀ ਅਤੇ ਖਾਣ ਪੀਣ ਬਹੁਤਾ ਚਿਰ ਭਰਮਾ ਨਹੀਂ ਸਕਦਾ। ਉੱਥੇ ਰਹਿੰਦਿਆਂ ਮੈਂ ਸਿੱਖ ਲਿਆ ਸੀ ਕਿ ਉਹਨਾਂ ਲੋਕਾਂ ਨੂੰ ਕਿਹੜੀਆਂ ਗੱਲਾਂ 'ਚ ਦਿਲਚਸਪੀ ਹੈ। ਪੰਜਾਬੀ ਕਿਧਰੇ ਵੀ ਚਲਾ ਜਾਏ ਉਹ ਕਮੀਨਾ ਨਹੀਂ ਹੁੰਦਾ, ਉਹ ਸਭ ਕੁਝ ਤੁਹਾਡੇ ਅੱਗੇ ਰੱਖ ਦਏਗਾ। ਉਹਨਾਂ ਦੇ ਘਰ ਸਾਡੇ ਕਈ ਰਿਆਸਤੀ ਰਾਜਿਆਂ ਦੇ ਮਹਿਲਾਂ ਨਾਲੋਂ ਸੋਹਣੇ ਹਨ। ਪਰ ਅਮਰੀਕਾ ਦਾ ਸਭ ਤੋਂ ਵੱਡਾ ਗੁਣ ਦੋਸ਼
ਇਹ ਹੈ ਕਿ ਕੋਈ ਕਿਸੇ ਦੀ ਪਰਵਾਹ ਨਹੀਂ ਕਰਦਾ। ਤੁਸੀਂ ਵੱਡੇ ਹੋ, ਛੋਟੇ ਹੋ, ਅਮੀਰ ਹੋ, ਗਰੀਬ ਹੋ, ਡਾਕਟਰ ਹੋ, ਜਮਾਦਾਰ ਹੋ, ਕਿਸੇ ਨੂੰ ਪਰਵਾਹ ਨਹੀਂ। ਇਹ ਬੇਪਰਵਾਹੀ ਲਾਪਰਵਾਹੀ ਦੀ ਹੱਦ ਤੱਕ ਹੈ। ਇਹ ਲਾਪਰਵਾਹੀ ਏਸ਼ੀਆਈ ਲੋਕਾਂ ਨੂੰ ਬੇਚੈਨ ਕਰਦੀ ਹੈ, ਸੋ ਉਹ ਮਾਨਤਾ ਪ੍ਰਾਪਤੀ ਲਈ ਆਪਣੇ ਵਤਨ ਮੁੜਦੇ ਹਨ, ਰਿਸ਼ਤੇਦਾਰਾਂ ਨੂੰ ਮਿਲਦੇ ਹਨ, ਤੋਹਫ਼ੇ ਵੰਡਦੇ ਹਨ, ਆਪਣੀ ਵਾਹ ਵਾਹ ਕਰਵਾ ਕੇ ਕੁਝ ਚਿਰ ਲਈ ਆਪਣੇ ਆਪ ਨੂੰ ਧਰਵਾਸ ਦਿੰਦੇ ਹਨ। ਕਲਪਨਾ ਕਰੋ, ਹੀਰ ਦਾ ਕੀ ਹਾਲ ਹੋਵੇ ਜੇ ਉਸ ਵੱਲ ਕੋਈ ਧਿਆਨ ਹੀ ਨਾ ਦੇਵੇ। ਕਲਪਨਾ ਕਰੋ, ਤੁਸੀਂ ਮੇਲੇ 'ਚ ਘੁੰਮ ਰਹੇ ਹੋਵੋ ਅਤੇ ਤੁਹਾਨੂੰ ਕੋਈ ਪਛਾਣਨ ਵਾਲਾ ਨਾ ਹੋਵੇ। ਅਸੀਂ ਬਹੁਤ ਕੁਝ ਮਾਨਤਾ ਪ੍ਰਾਪਤ ਕਰਨ ਲਈ ਕਰਦੇ ਹਾਂ, ਇਹ ਮਾਨਤਾ ਉੱਥੇ ਨਹੀਂ ਮਿਲਦੀ। ਪੰਜਾਬੀ ਦੋ ਸੱਭਿਆਚਾਰਾਂ 'ਚ ਵੰਡਿਆ ਜੀਵਨ ਜੀ ਰਹੇ ਹਨ। ਉਹਨਾਂ ਦੀ ਸਥਿਤੀ ਸਾਹਿਬਾਂ ਵਾਲੀ ਹੈ, ਜਿਸ ਦਾ ਤਨ ਮਿਰਜ਼ੇ ਵੱਲ ਅਤੇ ਮਨ ਮਾਪਿਆਂ ਵੱਲ ਸੀ। ਪੰਜਾਬੀਆਂ ਦੀ ਸਥਿਤੀ ਦੁਚਿੱਤੀ ਵਿੱਚ ਗ੍ਰਸੇ ਬੰਦੇ ਵਰਗੀ ਹੈ। ਜਦੋਂ ਭਾਰਤ ਵਿੱਚ ਵਸਦੇ ਆਪਣੇ ਰਿਸ਼ਤੇਦਾਰਾਂ ਨਾਲ ਆਪਣੀ ਤੁਲਨਾ ਕਰਦੇ ਹਨ ਤਾਂ ਪ੍ਰਸੰਨ ਹੁੰਦੇ ਹਨ, ਪਰ ਜਦੋਂ ਅਮਰੀਕਨਾਂ ਨਾਲ ਆਪਣਾ ਬਰ ਮੇਚਦੇ ਹਨ ਤਾਂ ਉਦਾਸ ਹੀ ਹੁੰਦੇ ਹਨ। ਉਹਨਾਂ ਨੂੰ ਆਪਣੇ ਬੇਗਾਨੀ ਹੋਣ ਦਾ ਅਹਿਸਾਸ ਵੀ ਹੁੰਦਾ ਹੈ। ਅਮਰੀਕਨ ਸਾਨੂੰ ਹੈਰਾਨੀ ਨਾਲ ਵੇਖਦੇ ਹਨ ਅਤੇ ਇਹ ਹੈਰਾਨੀ ਸਾਨੂੰ ਦੁਖੀ ਕਰਦੀ ਹੈ। ਸਾਡੀਆਂ ਜੜ੍ਹਾਂ ਉਸ ਧਰਤੀ ਵਿੱਚ ਨਹੀਂ ਹਨ, ਅਸੀਂ ਉਸ ਧਰਤੀ ਵਿੱਚ ਦਰੱਖਤਾਂ ਵਾਂਗ ਨਹੀਂ ਉੱਗ ਸਕਦੇ। ਸਾਡੀ ਹਾਲਤ ਗਮਲਿਆਂ ਵਿੱਚ ਉੱਗੇ ਬੂਟਿਆਂ ਵਾਲੀ ਹੈ। ਅਸੀਂ ਇੱਕ ਹੱਦ ਤੋਂ ਵੱਧ ਵਿਕਾਸ ਨਹੀਂ ਕਰ ਸਕਦੇ। ਉੱਥੇ ਰਹਿੰਦੇ ਪੰਜਾਬੀਆਂ ਨੂੰ ਪਤਾ ਹੈ ਕਿ ਉਹਨਾਂ ਦੇ ਬਨਵਾਸੋਂ ਪਰਤਣ ਉੱਤੇ ਕੋਈ ਦੀਵਾਲੀ ਨਹੀਂ ਮਨਾਏਗਾ, ਇਸੇ ਕਰਕੇ ਉਹ ਬਨਵਾਸ ਤੋਂ ਪਰਤਣ ਲਈ ਤਿਆਰ ਨਹੀਂ। ਕਈ ਬੰਦੇ ਉੱਥੇ ਮੈਨੂੰ ਬੱਦਲ ਵਾਂਗ ਭਰੇ ਹੋਏ ਲੱਗੇ, ਪਰ ਉਹਨਾਂ ਨੂੰ ਵਰਨ ਲਈ ਕੋਈ ਥਾਂ ਨਹੀਂ ਸੀ ਲੱਭ ਰਹੀ। ਕਈ ਬੰਦੇ ਮੈਨੂੰ ਸੁੱਕੇ ਸਰੋਵਰ ਵਾਂਗ ਗੁੰਮ ਸੁੰਮ ਦਿਖਾਈ ਦਿੱਤੇ ਅਤੇ ਕਈਆਂ ਦੀਆਂ ਅੱਖਾਂ ਵਿੱਚ ਮੈਨੂੰ ਪੁਸ਼ਤਾਂ ਦੇ ਜਗਰਾਤੇ ਵਿਖਾਈ ਦਿੱਤੇ। ਆਪਣੇ ਦੇਸ਼ ਵਿੱਚ ਅਨੇਕਾਂ ਨੁਕਸ ਹਨ, ਪਰ ਕਿਉਂਕਿ ਇਹ ਸਾਡਾ ਆਪਣਾ ਹੈ ਇਸ ਲਈ ਸਭ ਕੁਝ ਬਰਦਾਸ਼ਤ ਕਰਨ ਯੋਗ ਹੈ। ਉੱਥੇ ਖਾਣ ਪੀਣ ਦੀਆਂ ਵਸਤਾਂ ਬਹੁਤ ਹਨ, ਪਰ ਮਨ ਦਾ ਰੱਜ ਨਹੀਂ। ਉੱਥੇ ਰਹਿੰਦਿਆਂ ਇੰਝ ਲੱਗਦਾ ਜਿਵੇਂ ਮਹਿੰਗੇ ਕਿਰਾਏ ਦੇ ਮਕਾਨ 'ਚ ਰਹਿ ਰਹੇ ਹੋਈਏ, ਘਰ ਵਿੱਚ ਨਹੀਂ। ਜਿਹੜੇ ਉੱਥੇ ਟਿਕ ਗਏ ਹਨ ਉਹ ਉੱਥੇ ਦੇ ਢੰਗ ਤਰੀਕਿਆਂ ਅਨੁਸਾਰ ਢਲ ਗਏ ਹਨ, ਪਰ ਸਾਡੀ ਜੀਵਨ ਜਾਂਚ ਹੋਰ ਹੈ, ਉਹਨਾਂ ਦੀ ਹੋਰ। ਉੱਥੇ ਅਸੀਂ ਮਹਿਮਾਨਾਂ ਵਾਂਗ ਵਿਚਰਦੇ ਹਾਂ। ਸਾਡਾ ਉੱਥੇ ਜ਼ੋਰ ਨਹੀਂ ਚੱਲਦਾ, ਉੱਥੇ ਅਸੀਂ ਆਪਣੀ ਮਨਵਾ ਨਹੀਂ ਸਕਦੇ, ਉਹਨਾਂ ਦੀ ਮੰਨ ਕੇ ਸਬਰ ਕਰਨਾ ਪੈਂਦਾ ਹੈ। ਉੱਥੇ ਅਸੀਂ ਖੁੱਲ੍ਹ ਕੇ ਲੜ ਵੀ ਨਹੀਂ ਸਕਦੇ, ਉਨਾ ਹੀ ਲੜ ਸਕਦੇ ਹਾਂ ਜਿੰਨੇ ਦੀ ਉਹ ਆਗਿਆ ਦੇਣ। ਉੱਥੇ ਸਮਝੌਤਿਆਂ ਵਾਲਾ ਜੀਵਨ ਜਿਉਣਾ ਪੈਂਦਾ ਹੈ। ਅਮਰੀਕੀ ਸੱਭਿਆਚਾਰ ਦਾ ਖਾਸਾ ਹੈ ਕਿ ਕੁਝ ਹੀ ਵਰ੍ਹਿਆਂ ਵਿੱਚ ਇਹ ਬੰਦੇ ਤੋਂ ਸੋਚਣ ਦੀ ਆਦਤ ਖੋਹ ਲੈਂਦਾ ਹੈ ਅਤੇ ਫਿਰ ਉਸਨੂੰ ਭੰਭੀਰੀ ਵਾਂਗ ਘੁਮਾਉਂਦਾ ਹੈ। ਜਿਹੜੇ ਸੋਚਣ ਦੀ ਜ਼ਿੱਦ ਕਰਦੇ ਹਨ ਉਹ ਦੁਖੀ ਹੁੰਦੇ ਹਨ। ਕੀ ਗੁਆਇਆ ਕੀ ਪਾਇਆ ਦੀ ਸੋਚ ਉਹਨਾਂ ਨੂੰ ਤੰਗ ਕਰਦੀ ਹੈ। ਅਜਿਹਾ ਵਿਅਕਤੀ ਬਾਹਰੋਂ ਸਾਬਤਾ ਸਬੂਤਾ ਲੱਗਦਾ ਹੈ, ਪਰ ਟੁੱਟ ਭੱਜ ਤਾਂ ਅੰਤਰ ਮਨ 'ਚ ਵਿਆਪਰਦੀ ਹੈ। ਇਸ ਟੁੱਟ ਭੱਜ ਨੂੰ ਵਸਤਰਾਂ ਦੇ ਠੁੰਮਣੇ ਨਹੀਂ ਦਿੱਤੇ ਜਾ ਸਕਦੇ। ਜਦੋਂ ਬੰਦੇ ਦੇ ਜਜ਼ਬੇ ਠੰਡੇ ਪੈ ਜਾਣ ਉਹ ਵਸਤਾਂ ਵਿੱਚੋਂ ਤਸੱਲੀ ਭਾਲਦਾ ਹੈ। ਧੰਨਵਾਦ। ਛੇਵਾਂ ਅੰਗ, ਅਮਰੀਕੀ ਜੀਵਨ ਜਾਂਚ। ਕਿਸੇ ਨੇ ਪੁੱਛਿਆ, ਸਾਰੀ ਦੁਨੀਆ ਅਮਰੀਕਾ ਵੇਖਣ ਲਈ ਕਿਉਂ ਉਤਾਵਲੀ ਹੈ? ਉੱਤਰ ਮਿਲਿਆ, ਹਰ ਇੱਕ ਵਿਅਕਤੀ ਵਿੱਚ ਚਿੜੀਆਘਰ ਵੇਖਣ ਦੀ ਇੱਕ ਬੁਨਿਆਦੀ ਅਤੇ ਬਲਵਾਨ ਇੱਛਾ ਹੁੰਦੀ ਹੈ। ਇਹ ਇੱਛਾ ਹੀ ਉਹਨੂੰ ਅਮਰੀਕਾ ਲੈ ਜਾਂਦੀ ਹੈ। ਅਮਰੀਕਾ ਸੰਸਾਰ ਦਾ ਸਭ ਤੋਂ ਵਧੀਆ ਚਿੜੀਆਘਰ ਹੈ, ਜਿੱਥੇ ਹਰ ਕੌਮ, ਹਰ ਨਸਲ, ਹਰ ਧਰਮ, ਹਰ ਬੋਲੀ ਅਤੇ ਹਰ ਵੰਨਗੀ ਦੇ ਜੀਵ ਮਿਲ ਜਾਣਗੇ। ਸੰਸਾਰ ਦੇ ਕਿਸੇ ਵੀ ਹੋਰ ਦੇਸ਼ ਵਿੱਚ ਇੰਨੀ ਦਲੇਰੀ ਨਹੀਂ ਕਿ ਦੁਨੀਆ ਭਰ ਦੇ ਲੋਕਾਂ ਨੂੰ ਸੈਨਤਾਂ ਕਰ ਕਰਕੇ ਆਪਣੇ ਕੋਲ ਬੁਲਾ ਲਵੇ। ਅਮਰੀਕਾ ਵਿੱਚ ਇਹ ਦਲੇਰੀ ਹੈ। ਸਭ ਕੁਝ ਦੇ ਬਾਵਜੂਦ ਅਮਰੀਕਾ ਦੇ ਹਰ ਵਾਸੀ ਨੂੰ ਇਸ ਗੱਲ ਦਾ ਡੂੰਘਾ ਅਹਿਸਾਸ ਹੈ ਕਿ ਉਹ ਬਾਹਰੋਂ ਆਇਆ ਹੈ। ਕੇਵਲ ਚਿੱਟੀ ਚਮੜੀ ਵਾਲੇ ਪ੍ਰਾਚੀਨ ਅੰਗਰੇਜ਼ ਐਂਗਲੋ ਸੈਕਸਨ ਅਤੇ ਉਹ ਵੀ ਈਸਾਈ ਧਰਮ ਦੀ ਪ੍ਰੋਟੈਸਟੈਂਟ ਸ਼ਾਖ ਨਾਲ ਸੰਬੰਧ ਰੱਖਣ ਵਾਲੇ ਲੋਕ ਹੀ ਆਪਣੇ ਆਪ ਨੂੰ ਅਮਰੀਕਨ ਮੰਨਦੇ ਹਨ। ਅੰਗਰੇਜ਼ਾਂ ਨੇ ਅਮਰੀਕਾ ਦਾ ਰੰਗ ਰੂਪ ਇਵੇਂ ਬਦਲ ਦਿੱਤਾ ਹੈ
ਜਿਵੇਂ ਲਲਾਰੀ ਦੇ ਤਸਲੇ ਵਿੱਚੋਂ ਨਿਕਲਣ ਨਾਲ ਕੱਪੜੇ ਦਾ ਰੰਗ ਬਦਲ ਜਾਂਦਾ ਹੈ। ਅਮਰੀਕਾ ਦੇ ਆਦਿਵਾਸੀ ਤਾਂ ਵਿਚਾਰੇ ਹੀ ਬਣ ਕੇ ਰਹਿ ਗਏ ਹਨ। ਅਫਰੀਕਾ ਵਿੱਚੋਂ ਲਿਆਂਦੇ ਨੀਗਰੋ ਲੋਕਾਂ ਨੂੰ ਭਾਵੇਂ ਇਬਰਾਹਿਮ ਲਿੰਕਨ ਨੇ ਆਜ਼ਾਦ ਕਰਵਾ ਦਿੱਤਾ ਸੀ, ਪਰ ਉਹਨਾਂ ਦੇ ਉਧਰੇ ਮਨ ਅਜੇ ਵੀ ਭਟਕ ਰਹੇ ਹਨ। ਜੋ ਹਾਲ ਸਾਡੇ ਦੇਸ਼ ਵਿੱਚ ਹਰੀਜਨਾਂ ਦਾ ਹੈ, ਅਮਰੀਕਾ ਵਿੱਚ ਲਗਭਗ ਉਹੋ ਜਿਹੀ ਸਥਿਤੀ ਨੀਗਰੋ ਲੋਕਾਂ ਦੀ ਹੈ। ਇਹਨਾਂ ਲੋਕਾਂ ਦੇ ਚਿਹਰਿਆਂ ਉੱਤੇ ਘੋਰ ਉਦਾਸੀ ਹੈ। ਉਹਨਾਂ ਦੀ ਮਿਹਨਤ ਨਾਲ ਉਸਰਿਆ ਅਮਰੀਕਾ ਉਹਨਾਂ ਨੂੰ ਅਪਣਾਉਣ ਤੋਂ ਇਨਕਾਰੀ ਹੈ। ਗਾਲਾਂ ਇਹਨਾਂ ਲੋਕਾਂ ਦੇ ਹੋਠਾਂ ਉੱਤੇ ਆ ਕੇ ਪੱਬਾਂ ਭਾਰ ਵਾਪਸ ਮੁੜ ਜਾਂਦੀਆਂ ਹਨ। ਇਹਨਾਂ ਲੋਕਾਂ ਦੇ ਛਿੱਲੇ ਹੋਏ ਮਨਾਂ ਦਾ ਪਰਛਾਵਾਂ ਬਹੁਤ ਡੂੰਘਾ ਹੈ। ਜਿੱਥੇ ਲੋਕ ਰਹਿੰਦੇ ਹਨ ਉੱਥੇ ਦੂਰ ਦੂਰ ਤੱਕ ਉਦਾਸੀ ਦੀ ਸੰਘਣੀ ਧੁੰਦ ਪਸਰੀ ਹੁੰਦੀ ਹੈ। ਮੈਨੂੰ ਇਹਨਾਂ ਲੋਕਾਂ ਦੇ ਚਿਹਰਿਆਂ ਉਤਲੇ ਨੈਣ ਨਕਸ਼ਾਂ ਵਿੱਚੋਂ ਉਹ ਜ਼ਖਮ ਵਿਖਾਈ ਦਿੱਤੇ ਜਿਸ ਦੀ ਮਰਮ ਅਮਰੀਕਾ ਕੋਲ ਨਹੀਂ। ਮੇਰਾ ਵਿਸ਼ਵਾਸ ਹੈ ਕਿ ਲੋਕ ਇੱਕ ਦਿਨ ਆਪਣੇ ਮੂੰਹਾਂ ਉੱਤੇ ਸਦੀਆਂ ਤੋਂ ਬੱਝੀਆਂ ਪੱਟੀਆਂ ਖੋਲ੍ਹ ਕੇ ਜਦੋਂ ਦਹਾੜਨਗੇ ਤਾਂ ਸ਼ੇਰ ਵੀ ਡਰ ਜਾਣਗੇ। ਜਦੋਂ ਵੀ ਮੈਂ ਕਿਸੇ ਨੀਗਰੋ ਨੂੰ ਧਿਆਨ ਨਾਲ ਵੇਖਿਆ, ਉਸ ਵਿੱਚ ਲੰਮੇ ਅਰਸੇ ਤੋਂ ਗਿੱਲੇ ਗੋਹੇ ਦੀ ਅੱਗ ਵਾਂਗ ਕੁਝ ਬਲਦਾ ਬੁੱਝਦਾ ਦਿਖਾਈ ਦਿੱਤਾ। ਪਤਾ ਨਹੀਂ ਕਿਉਂ ਮੇਰੇ ਮਨ ਵਿੱਚ ਇਹ ਵਿਚਾਰ ਬੈਠਿਆ ਹੋਇਆ ਹੈ ਕਿ ਕਾਲਾ ਰੰਗ ਲੁੱਟੇ ਹੋਏ ਲੋਕਾਂ ਦੇ ਕਸ਼ਟਾਂ ਦੀ ਕਲਖ ਨਾਲ ਬਣਿਆ ਹੈ। ਅਮਰੀਕਾ ਵਿੱਚ ਨੀਗਰੋ ਲੋਕਾਂ ਨਾਲ ਹਰ ਖੇਤਰ ਵਿੱਚ ਵਿਤਕਰਾ ਹੁੰਦਾ ਹੈ। ਇਸ ਵਿਤਕਰੇ ਦੀ ਤਾਲ ਇੰਨੀ ਬਾਰੀਕ ਅਤੇ ਤਿੱਖੀ ਹੈ ਕਿ ਉਹ ਬੰਦਾ ਤੜਪ ਪੈਂਦਾ ਹੈ, ਪਰ ਉਹ ਉਭਾਸਰ ਨਹੀਂ ਸਕਦਾ। ਇਹ ਇੱਕ ਅਜਿਹਾ ਸਵਾਲ ਹੈ ਜਿਸ ਦਾ ਜਵਾਬ ਅਮਰੀਕਾ ਨੂੰ ਕਦੇ ਨਾ ਕਦੇ ਹਨੇਰੇ ਜਾਂ ਸਵੇਰੇ ਦੇਣਾ ਹੀ ਪਏਗਾ। ਇਹ ਇੱਕ ਸਵਾਲ ਹੈ ਜਿਸ ਨੂੰ ਸਦਾ ਲਈ ਟਾਲਿਆ ਨਹੀਂ ਜਾ ਸਕਦਾ। ਅਮਰੀਕਾ ਅਤੇ ਯੂਰਪ ਵਿੱਚ ਘੁੰਮ ਕੇ ਮੈਂ ਵੇਖਿਆ ਹੈ ਕਿ ਵਿਤਕਰਾ ਹਰ ਦੇਸ਼ ਵਿੱਚ ਹੈ। ਇਹ ਵੱਖਰੀ ਗੱਲ ਹੈ ਕਿ ਇਸ ਵਿਤਕਰੇ ਦੀ ਕਿਸਮ ਅਤੇ ਆਧਾਰ ਵੱਖਰੇ ਵੱਖਰੇ ਹਨ। ਸਾਡੇ ਦੇਸ਼ ਵਿੱਚ ਜਾਤ ਪਾਤ ਹੈ, ਅਮਰੀਕਾ ਵਿੱਚ ਨੀਗਰੋ ਹਨ। ਉੱਥੇ ਦੇਸ਼ ਦਾ ਉੱਤਰੀ ਭਾਗ ਦੱਖਣੀ ਭਾਗ ਨਾਲ ਵਿਤਕਰਾ ਕਰਦਾ ਹੈ। ਵਿਤਕਰੇ ਰਹਿਤ ਸਮਾਜ ਮਨੁੱਖ ਜਾਤੀ ਦਾ ਇੱਕ ਸੁਪਨਾ ਹੈ ਜਿਸ ਦੇ ਦੁਮੇਲ ਬਹੁਤ ਦੂਰ ਹਨ। ਮੇਰਾ ਵਿਸ਼ਵਾਸ ਹੈ ਕਿ ਸਮਾਜਵਾਦ ਵਿੱਚ ਮਨੁੱਖ ਵਿਤਕਰੇ ਦੂਰ ਕਰਨ ਦਾ ਯਤਨ ਤਾਂ ਕਰੇਗਾ, ਪਰ ਉੱਥੇ ਵੀ ਕੇਵਲ ਆਰਥਿਕ ਵਿਤਕਰੇ ਹੀ ਦੂਰ ਹੋ ਸਕਣਗੇ ਅਤੇ ਨਵੇਂ ਪ੍ਰਕਾਰ ਦੇ ਵਿਤਕਰੇ ਉੱਭਰ ਆਉਣਗੇ। ਅਮਰੀਕਾ ਨੂੰ ਵੇਖ ਕੇ ਮਨੁੱਖੀ ਇਤਿਹਾਸ ਵਿੱਚ ਦਿਲਚਸਪੀ ਜਾਗਦੀ ਹੈ। ਅਸੀਂ ਇਤਿਹਾਸ ਪੜ੍ਹਦੇ ਹਾਂ ਆਪਣਾ ਅਤੀਤ ਜਾਣਨ ਲਈ, ਅਸੀਂ ਅਮਰੀਕਾ ਜਾਂਦੇ ਹਾਂ ਆਪਣਾ ਭਵਿੱਖ ਜਾਣਨ ਵੇਖਣ ਲਈ। ਅਮਰੀਕਾ ਨੇ ਸੰਸਾਰ ਲਈ ਸਭ ਪ੍ਰਕਾਰ ਦੀਆਂ ਚੰਗੀਆਂ ਅਤੇ ਮਾੜੀਆਂ ਚੀਜ਼ਾਂ ਅਤੇ ਵਰਤਾਰਿਆਂ ਦੇ ਮਾਡਲ ਸਿਰਜੇ ਹੋਏ ਹਨ। ਉਹ ਚੰਗੇ ਅਤੇ ਮਾੜੇ ਦੋਹਾਂ ਖੇਤਰਾਂ ਵਿੱਚ ਦੂਜਿਆਂ ਨਾਲੋਂ ਅੱਗੇ ਹੈ। ਅਮਰੀਕਾ ਵਿੱਚ ਹਰ ਕਿਸੇ ਨੂੰ ਬੰਨ ਬਹਾਲਣ ਦੀ ਸ਼ਕਤੀ ਹੈ। ਇਸ ਦੇਸ਼ ਵਿੱਚ ਕਈ ਦੀਵੇ ਸੂਰਜ ਹੋ ਨਿਬੜੇ ਹਨ। ਇਹ ਵੀ ਸੱਚ ਹੈ ਕਿ ਅਮਰੀਕਾ ਨੇ ਕਈ ਦੇਸ਼ਾਂ ਦੀ ਆਰਥਿਕਤਾ ਨਾਲ ਬਲਾਤਕਾਰ ਕੀਤਾ ਹੈ। ਸਭ ਕੁਝ ਵੇਖ ਸੁਣ ਕੇ ਮੈਂ ਤਾਂ ਇਹੀ ਕਹਾਂਗਾ ਕਿ ਅਮਰੀਕਾ ਬਾਰੇ ਕੋਈ ਇਕਹਿਰੀ ਰਾਏ ਨਹੀਂ ਦਿੱਤੀ ਜਾ ਸਕਦੀ। ਜਿਵੇਂ ਕੁਝ ਔਰਤਾਂ ਅਤੇ ਮਰਦ ਕਿਸੇ ਵੀ ਹੋਰ ਔਰਤ ਜਾਂ ਮਰਦ ਵਰਗੇ ਨਹੀਂ ਹੁੰਦੇ, ਉਵੇਂ ਹੀ ਅਮਰੀਕਾ ਇੱਕ ਵੱਖਰੀ ਹੀ ਵੰਨਗੀ ਹੈ। ਕਈਆਂ ਨੂੰ ਇਹ ਸੂਰਜਮੁਖੀ ਦਾ ਖਿੜਿਆ ਹੋਇਆ ਖੇਤ ਵਿਖਾਈ ਦਿੰਦਾ, ਕਈਆਂ ਨੂੰ ਲੁੱਕਦਾ ਪੀਪਾ। ਅਮਰੀਕਾ ਰਾਜਕਾਲ ਦਾ ਇੱਕ ਨਾਂ ਹੈ, ਇਹ ਵਰਤ ਵਰਤਾਰੇ ਦੀ ਇੱਕ ਵੱਖਰੀ ਜਾਂਚ ਹੈ। ਅਮਰੀਕਾ ਨੂੰ ਵੇਖ ਕੇ ਆਪਣੇ ਦੇਸ਼ ਦੀ ਸਥਿਤੀ ਦਾ ਉਵੇਂ ਹੀ ਖਿਆਲ ਆਉਂਦਾ ਹੈ ਜਿਵੇਂ ਦਿੱਲੀ 'ਚ ਘੁੰਮਦਿਆਂ ਇੱਕ ਕਿਸਾਨ ਨੂੰ ਬਹੁਤ ਦੂਰ ਮਿੱਟੀ ਘੱਟੇ ਵਿੱਚ ਲਪੇਟੇ ਸੁੱਤ ਉਣੀਂਦੇ ਸੁਸਤ ਚਾਲ ਚੱਲਦੇ ਸੁੰਗੜੇ ਹੋਏ ਆਪਣੇ ਪਿੰਡ ਦਾ ਖਿਆਲ ਆਉਂਦਾ ਹੈ। ਮੈਨੂੰ ਸੁੱਝ ਨਹੀਂ ਰਿਹਾ ਕਿ ਮੈਂ ਤੁਹਾਨੂੰ ਕਿਵੇਂ ਮਹਿਸੂਸ ਕਰਵਾਵਾਂ ਕਿ ਰੱਬ ਨੇ ਸਾਡੇ ਨਾਲ ਕੀ ਜ਼ੁਲਮ ਕੀਤੇ ਹਨ। ਨਿਰਸੰਦੇਹ ਸਾਡੀਆਂ ਲਗਭਗ ਸਾਰੀਆਂ ਸਮੱਸਿਆਵਾਂ ਸਾਡੀ ਕਮਜ਼ੋਰ ਆਰਥਿਕ ਸਥਿਤੀ ਦੀ ਦੇਣ ਹਨ। ਵਿਉਂਤਬੰਦੀ ਦੀ ਘਾਟ ਆਪਣੇ ਦੇਸ਼ ਦੀ ਮੈਨੂੰ ਸਭ ਤੋਂ ਵੱਡੀ ਸਮੱਸਿਆ ਪ੍ਰਤੀਤ ਹੋਈ ਹੈ। ਸਾਡੇ ਦੇਸ਼ ਵਿੱਚ ਵੱਡੀ ਪੱਧਰ ਉੱਤੇ ਤਬਦੀਲੀ ਵਾਪਰ ਰਹੀ ਹੈ, ਪਰ ਕਿਉਂਕਿ ਅਸੀਂ ਪਰੰਪਰਾਵਾਂ ਨਾਲ ਚੰਬੜੇ ਹੋਏ ਹਾਂ, ਤਬਦੀਲੀ ਨੂੰ ਅਸੀਂ ਖਿੜੇ ਮੱਥੇ ਸਵੀਕਾਰ ਨਹੀਂ ਕਰ ਰਹੇ। ਸਾਡੀ ਉੱਨਤੀ ਨਕਲ ਮਾਰਾਂ ਵਾਲੀ ਉੱਨਤੀ ਹੈ। ਅਸੀਂ ਆਪਣੀ ਮੌਲਿਕ ਸੱਜਰੀ ਅਤੇ ਨਿਵੇਕਲੀ ਹੋਂਦ ਨਹੀਂ ਉਸਾਰ ਸਕੇ।
ਸਾਨੂੰ ਭੁਲੇਖਿਆ ਹੈ ਕਿ ਅਸੀਂ ਆਰਥਿਕ ਖੇਤਰ ਵਿੱਚ ਸੁਤੰਤਰ ਹੋ ਰਹੇ ਹਾਂ, ਜਦੋਂ ਕਿ ਸੱਚ ਇਹ ਹੈ ਕਿ ਸਾਨੂੰ ਵਧੇਰੇ ਤੋਂ ਵਧੇਰੇ ਖੇਤਰਾਂ ਵਿੱਚ ਅਮਰੀਕਾ ਉੱਤੇ ਨਿਰਭਰ ਕਰਨਾ ਪੈ ਰਿਹਾ ਹੈ। ਉਦਾਹਰਣ ਵਜੋਂ, ਸਾਨੂੰ ਨਹੀਂ ਪਤਾ ਕਿ ਸਾਡੀ ਧਰਤੀ ਦੇ ਕਿਹੜੇ ਭਾਗ ਥੱਲੇ ਤੇਲ ਹੈ, ਪਰ ਅਮਰੀਕਨਾਂ ਨੂੰ ਪਤਾ ਹੈ। ਉਹ ਦੱਸਣ ਲਈ ਕਰੋੜਾਂ ਰੁਪਏ ਮੰਗਦੇ ਹਨ। ਆਪਣੇ ਯਤਨਾਂ ਨਾਲ ਤੇਲ ਦਾ ਪਤਾ ਲਾਉਣ ਲਈ ਸਾਨੂੰ 2.5 ਗੁਣਾ ਰਕਮ ਖਰਚਣੀ ਪਏਗੀ, ਸੋ ਅਸੀਂ ਅਮਰੀਕਾ ਨੂੰ ਕਰੋੜਾਂ ਰੁਪਏ ਦੇਣ ਲਈ ਮਜਬੂਰ ਹਾਂ। ਹਰ ਖੇਤਰ ਵਿੱਚ ਇਵੇਂ ਵਾਪਰ ਰਿਹਾ ਹੈ। ਅਸੀਂ ਨਵੇਂ ਨਵੇਂ ਢੰਗਾਂ ਨਾਲ ਗੁਲਾਮ ਬਣਾਏ ਜਾ ਰਹੇ ਹਾਂ। ਬਹੁਤੇ ਅਮਰੀਕਨ ਉਹ ਹਨ ਜਿਨ੍ਹਾਂ ਦੇ ਵੱਡੇ ਵਡੇਰਿਆਂ ਨੂੰ ਇੰਗਲੈਂਡ ਤੋਂ ਦੇਸ਼ ਨਿਕਾਲਾ ਦਿੱਤਾ ਗਿਆ ਸੀ। ਅਨੇਕਾਂ ਉਹ ਹਨ ਜਿਨ੍ਹਾਂ ਦੇ ਵੱਡੇ ਵਡੇਰੇ ਡਾਕੂ, ਲੁਟੇਰੇ ਅਤੇ ਧਾੜਵੀ ਸਨ। ਉਹਨਾਂ ਵਿੱਚ ਸਾਹਸੀ ਹੋਣ ਦਾ ਗੁਣ ਸੀ। ਉਹਨਾਂ ਵਿਸ਼ਾਲ ਅਤੇ ਖੁੱਲ੍ਹੇ ਪਏ ਅਮਰੀਕਾ ਉੱਤੇ ਕਬਜ਼ਾ ਕਰ ਲਿਆ। ਜਿਸ ਨੇ ਜੋ ਮੱਲ ਲਿਆ ਉਹ ਉਹਦੀ ਜਾਇਦਾਦ ਹੋ ਗਿਆ। ਅਮਰੀਕਾ ਵਿੱਚ ਸੈਂਕੜੇ ਮੀਲ ਲੰਮੀਆਂ ਸੜਕਾਂ ਅਤੇ ਸੈਂਕੜੇ ਵੱਡੇ ਪੁਲ ਨਿੱਜੀ ਮਲਕੀਅਤ ਹਨ। ਇਹਨਾਂ ਜਾਇਦਾਦਾਂ ਦੇ ਮਾਲਕ ਇਹਨਾਂ ਸੜਕਾਂ ਉੱਤੋਂ ਲੰਘਣ ਵਾਲਿਆਂ ਤੋਂ ਰਾਹਦਾਰੀ ਲੈਂਦੇ ਹਨ। ਅਮਰੀਕਾ ਅਥਾਹ ਅਵਸਰਾਂ ਦਾ ਦੇਸ਼ ਹੈ। ਤੁਹਾਡੇ ਵਿੱਚ ਯੋਗਤਾ ਹੋਣੀ ਚਾਹੀਦੀ ਹੈ, ਉਹਨੂੰ ਪ੍ਰਗਟਾਉਣ ਦਾ ਮੌਕਾ ਅਤੇ ਸਰਮਾਇਆ ਅਮਰੀਕਾ ਦਏਗਾ। ਤੁਸੀਂ ਹੱਸੋਗੇ ਤਾਂ ਸਾਰਾ ਅਮਰੀਕਾ ਤੁਹਾਡੇ ਨਾਲ ਹੱਸੇਗਾ, ਪਰ ਰੋਵੋਗੇ ਤੁਸੀਂ ਇਕੱਲੇ। ਅਮਰੀਕਾ ਸਫਲ ਵਿਅਕਤੀ ਦਾ ਸਾਥ ਦਿੰਦਾ ਹੈ, ਹਾਰੇ ਹੋਏ ਵਿਅਕਤੀ ਨੂੰ ਅਮਰੀਕਾ ਨਹੀਂ ਪਛਾਣਦਾ। ਜਿਹੜੇ ਕਿਸੇ ਵੇਲੇ ਨੰਬਰ 1 ਸਨ, ਉਹ ਦੇਣਦਾਰੀਆਂ ਵਿੱਚ ਅਜਿਹੇ ਉਲਝੇ ਕਿ ਸਦਾ ਲਈ ਲੋਪ ਹੋ ਗਏ। ਅਨੇਕਾਂ ਫਿਲਮਾਂ ਦੇ ਹੀਰੋ ਸਿਨੇਮਿਆਂ ਦੇ ਗੇਟਕੀਪਰ ਬਣਨ ਲਈ ਮਜਬੂਰ ਹੋਏ। ਅਜਿਹੀ ਉਥਲ ਪੁਥਲ ਸਾਡੇ ਦੇਸ਼ ਵਿੱਚ ਵੀ ਵਾਪਰਦੀ ਹੈ, ਪਰ ਅਮਰੀਕਾ 'ਚ ਬੜੀ ਤੇਜ਼ੀ ਨਾਲ ਵਾਪਰਦੀ ਹੈ। ਸਭ ਕੁਝ ਪੈਸੇ ਉੱਤੇ ਆਧਾਰਿਤ ਹੈ, ਸੋ ਉਸ ਜੀਵਨ ਵਿੱਚ ਰਿਸ਼ਤੇ ਨਾਤੇ, ਦੋਸਤੀਆਂ ਦੁਸ਼ਮਣੀਆਂ ਓਨੀਆਂ ਪੱਕੀਆਂ ਨਹੀਂ ਜਿੰਨੀਆਂ ਸਾਡੇ ਦੇਸ਼ ਵਿੱਚ ਹਨ। ਗਰੀਬੀ ਦੇ ਕਈ ਲਾਭ ਵੀ ਹਨ। ਇੱਕ ਲਾਭ ਇਹ ਹੈ ਕਿ ਇੱਕ ਦੂਜੇ ਉੱਤੇ ਨਿਰਭਰਤਾ ਵਧੇਰੇ ਹੋਣ ਕਰਕੇ ਸਾਡੇ ਰਿਸ਼ਤੇ ਵਧੇਰੇ ਹੰਢਣਸਾਰ ਹਨ। ਅਮਰੀਕਾ ਵਿੱਚ ਸਭ ਕੁਝ ਬੜਾ ਪੱਕਾ ਹੈ, ਪਰ ਕੁਝ ਵੀ ਹੰਢਣਸਾਰ ਨਹੀਂ। ਅਮਰੀਕਾ ਵਿੱਚ ਜਿਹੜੇ ਲੋਕ ਮੁੱਢ ਵਿੱਚ ਬੌੜੇ, ਉਹਨਾਂ ਨੇ ਇੰਗਲੈਂਡ ਵਿਚਲੀਆਂ ਰਵਾਇਤਾਂ ਦੇ ਉਲਟ ਵਰਤ ਵਰਤਾਰਾ ਸਥਾਪਿਤ ਕੀਤਾ। ਇੰਗਲੈਂਡ ਵਿੱਚ ਲੋਕ ਸੜਕ ਦੇ ਖੱਬੇ ਪਾਸੇ ਚੱਲਦੇ ਹਨ, ਅਮਰੀਕਾ ਨੇ ਸੱਜੇ ਪਾਸੇ ਚੱਲਣ ਦੀ ਪਿਰਤ ਪਾਈ। ਅਸੀਂ ਬਿਜਲੀ ਦਾ ਬੱਲਬ ਜਾਂ ਪੱਖਾ ਸਵਿੱਚ ਨੂੰ ਉੱਪਰੋਂ ਥੱਲੇ ਕਰਕੇ ਜਗਾਉਂਦੇ ਚਲਾਉਂਦੇ ਹਾਂ, ਪਰ ਅਮਰੀਕਨ ਥੱਲੋਂ ਉੱਪਰ ਕਰਦੇ ਹਨ। ਅਸੀਂ ਤਾਰੀਖ ਲਿਖਣ ਵੇਲੇ ਪਹਿਲਾਂ ਦਿਨ, ਫਿਰ ਮਹੀਨਾ, ਅੰਤ ਵਿੱਚ ਸਾਲ ਲਿਖਦੇ ਹਾਂ। ਅਮਰੀਕਾ ਵਿੱਚ ਪਹਿਲਾਂ ਮਹੀਨਾ, ਫਿਰ ਦਿਨ, ਮਗਰੋਂ ਸਾਲ ਲਿਖਿਆ ਜਾਂਦਾ ਹੈ। ਅਸੀਂ ਪਹਿਨਣ ਸਮੇਂ ਕੱਪੜੇ ਦਾ ਚਮਕਦਾਰ ਪਾਸਾ ਬਾਹਰ ਰੱਖਦੇ ਹਾਂ, ਅਮਰੀਕਨ ਇਸ ਨੂੰ ਅੰਦਰਲੇ ਪਾਸੇ ਰੱਖਦੇ ਹਨ। ਅਸੀਂ ਬੜੇ ਸੌਖੇ ਹੋ ਕੇ ਭੋਜਨ ਖਾਣ ਲਈ ਬੈਠਦੇ ਹਾਂ, ਉਹ ਪੂਰਾ ਲਿਬਾਸ ਪਾ ਕੇ ਖਾਣਾ ਖਾਂਦੇ ਹਨ। ਅਸੀਂ ਸਵੇਰੇ ਨਹਾਉਂਦੇ ਹਾਂ, ਉਹ ਰਾਤ ਨੂੰ ਨਹਾਉਂਦੇ ਹਨ। ਅਸੀਂ ਹੋਟਲ ਵਿੱਚ ਭੋਜਨ ਪਹਿਲਾਂ ਖਾਂਦੇ ਹਾਂ, ਪੈਸੇ ਮਗਰੋਂ ਅਦਾ ਕਰਦੇ ਹਾਂ, ਉੱਥੇ ਪੈਸੇ ਪਹਿਲਾਂ ਲਏ ਜਾਂਦੇ ਹਨ, ਭੋਜਨ ਮਗਰੋਂ ਮਿਲਦਾ ਹੈ। ਇਹੀ ਹਾਲ ਪੈਟਰੋਲ ਪੰਪਾਂ 'ਤੇ ਹੈ। ਮਾਇਕ ਪੱਖੋਂ ਅਸੀਂ ਹੁਣ ਕੱਪੜੇ ਪਾਉਣ ਦੇ ਯੋਗ ਹੋਏ ਹਾਂ, ਜਦੋਂ ਕਿ ਅਮਰੀਕਨ ਕੱਪੜੇ ਪਾ ਪਾ ਕੇ ਥੱਕ ਗਏ ਹਨ, ਸੋ ਉਹ ਕੱਪੜੇ ਲਾਉਣ ਵਿੱਚ ਰੁੱਝੇ ਹੋਏ ਹਨ। ਜਿੰਨੇ ਇਕਹਿਰੇ, ਢਿੱਲੇ ਅਤੇ ਬੇਮੇਜ ਕੱਪੜੇ ਅਮਰੀਕਨ ਪਾਉਂਦੇ ਹਨ, ਦੁਨੀਆ ਦੇ ਕਿਸੇ ਹੋਰ ਦੇਸ਼ ਦੇ ਲੋਕ ਨਹੀਂ ਪਹਿਨਦੇ। ਅਸੀਂ ਆਪਣੀ ਹੀਣਤਾ ਕਾਰਨ ਵਧੇਰੇ ਕੱਪੜੇ ਪਾਉਂਦੇ ਹਾਂ, ਕੱਪੜਿਆਂ ਵੱਲ ਵਧੇਰੇ ਧਿਆਨ ਦਿੰਦੇ ਹਾਂ। ਸਾਨੂੰ ਖਾਣ ਹੰਢਾਉਣ ਦੇ ਅਵਸਰ ਹੁਣ ਮਿਲੇ ਹਨ। ਇਹੀ ਕਾਰਨ ਹੈ ਕਿ ਸਾਡੇ ਸਮਾਜਿਕ ਸਮਾਗਮਾਂ ਉੱਤੇ ਜਾਂ ਕੱਪੜੇ ਦਿੱਤੇ ਜਾਂਦੇ ਹਨ ਜਾਂ ਖਾਣ ਦਾ ਸਮਾਨ। ਸੰਸਾਰ ਦੇ ਬਾਕੀ ਦੇਸ਼ਾਂ ਵਿੱਚ ਪੁਰਸ਼ ਚੁਸਤ ਹਨ ਅਤੇ ਇਸਤਰੀਆਂ ਪਛੜੀਆਂ ਹੋਈਆਂ, ਪਰ ਅਮਰੀਕਾ ਵਿੱਚ ਬਿਲਕੁਲ ਉਲਟ ਹੈ। ਜਿਹੜੇ ਪੰਜਾਬੀ ਜਾਂ ਭਾਰਤੀ ਅਮਰੀਕਨ ਇਸਤਰੀਆਂ ਨਾਲ ਵਿਆਹ ਕਰਵਾਉਂਦੇ ਹਨ, ਉਹਨਾਂ ਨੂੰ ਪਤਨੀ ਨਹੀਂ ਮਿਲਦੀ, ਥਾਣੇਦਾਰ ਨਹੀਂ ਮਿਲਦੀ ਹੈ। ਅਜਿਹੇ ਪਤੀ ਅਸਲ ਵਿੱਚ ਪਹਿਲਾਂ ਹੀ ਸੁੰਗੜੇ ਹੁੰਦੇ ਹਨ, ਫੈਲਣ ਦੇ ਚਾਅ ਵਿੱਚ ਉਹ ਹੋਰ ਸੁੰਗੜ ਜਾਂਦੇ ਹਨ। ਅਜਿਹੇ ਪਤੀਆਂ ਦੀਆਂ ਸਭ ਬਗਾਵਤਾਂ ਕੁਚਲ ਦਿੱਤੀਆਂ ਜਾਂਦੀਆਂ ਹਨ। ਅਜਿਹੇ ਪਤੀਆਂ ਨੂੰ ਵੇਖ ਕੇ ਇੰਝ ਲੱਗਦਾ ਹੈ ਕਿ ਜਿਵੇਂ ਕੋਈ ਕੋਇਲ ਕਾਂ ਦੇ ਆਲ੍ਹਣੇ ਵਿੱਚ ਪਹੁੰਚ ਜਾਵੇ। ਬਹੁਤੀਆਂ ਅਮਰੀਕਨ ਇਸਤਰੀਆਂ ਦੇ ਸੁਭਾਅ ਕਾਵਾਂ ਵਾਲੇ ਹਨ। ਸਾਡੇ ਦੇਸ਼ ਦੀਆਂ ਉੱਚੇ ਕੱਦ ਵਾਲੀਆਂ ਡਿਗਰੀਆਂ ਦੀ ਅਮਰੀਕਾ ਵਿੱਚ ਕਦਰ ਨਹੀਂ।
ਉੱਥੇ ਸਭ ਕੁਝ ਉਹਨਾਂ ਦੀ ਲੋੜ ਅਨੁਸਾਰ ਕਰਨਾ ਪੈਂਦਾ ਹੈ। ਸਾਡੇ ਦੇਸ਼ ਦਾ ਵਿੱਦਿਅਕ ਪ੍ਰਬੰਧ ਸਾਡੇ ਦਿਮਾਗਾਂ ਵਿੱਚ ਬੇਲੋੜੀ ਸੂਚਨਾ ਤਾਂ ਭਰ ਦਿੰਦਾ ਹੈ, ਪਰ ਇਹ ਨਾ ਸਾਨੂੰ ਗਿਆਨ ਦਿੰਦਾ, ਨਾ ਹੀ ਜੀਵਨ ਨੂੰ ਅਮਲੀ ਪੱਧਰ ਉੱਤੇ ਜਿਉਣ ਦਾ ਸਲੀਕਾ। ਨਤੀਜਾ ਇਹ ਹੁੰਦਾ ਹੈ ਕਿ ਮਨ ਆਪ ਮੁਹਾਰੇ ਯਥਾਰਥ ਨਾਲੋਂ ਇੱਕ ਵਿੱਥ ਜਿਹੀ ਰੱਖ ਕੇ ਟੁਰਨ ਲੱਗ ਪੈਂਦਾ ਹੈ। ਸਾਡੇ ਦੇਸ਼ ਵਿੱਚ ਇਸਤਰੀ ਇੰਨੀ ਪਛੜੀ ਹੋਈ ਹੈ ਕਿ ਉਹਨੂੰ ਵੇਖ ਕੇ ਉਤਸ਼ਾਹ ਨਹੀਂ ਮਿਲਦਾ, ਸਗੋਂ ਤਰਸ ਹੀ ਆਉਂਦਾ ਹੈ। ਇਸਤਰੀ ਦੀ ਨਿਗਰੀ ਹੋਈ ਹਾਲਤ ਦਾ ਨਤੀਜਾ ਇਹ ਹੈ ਕਿ ਸਾਡੇ ਦੇਸ਼ ਵਿੱਚ ਪੁਰਸ਼ ਦਾ ਜੀਵਨ ਵੀ ਸੁੰਗੜਿਆ ਅਤੇ ਸਰਾਪਿਆ ਹੋਇਆ ਹੈ। ਅਮਰੀਕਾ ਵਿੱਚ ਇਸਤਰੀ ਦੀ ਸਥਿਤੀ ਪੁਰਸ਼ ਦੇ ਬਰਾਬਰ ਤਾਂ ਹੈ ਹੀ, ਕਈ ਖੇਤਰਾਂ ਵਿੱਚ ਇਹ ਪੁਰਸ਼ਾਂ ਨਾਲੋਂ ਵੀ ਚੰਗੇਰੀ ਹੈ। ਅਮਰੀਕਾ ਰਹਿੰਦਿਆਂ ਅਤੇ ਘੁੰਮਦਿਆਂ ਕਈ ਥਾਈਂ ਜਦੋਂ ਵੀ ਮੈਂ ਕਿਸੇ ਪੁਰਸ਼ ਨੂੰ ਕੋਈ ਗੱਲ ਪੁੱਛੀ ਤਾਂ ਉਹਦਾ ਉੱਤਰ ਉਹਦੇ ਨਾਲ ਵਾਲੀ ਇਸਤਰੀ ਨੇ ਹੀ ਦਿੱਤਾ। ਸ਼ੁਰੂ ਵਿੱਚ ਮੈਨੂੰ ਇਉਂ ਲੱਗਿਆ ਜਿਵੇਂ ਇੱਥੋਂ ਦੇ ਲੋਕਾਂ ਦਾ ਸਲੀਕਾ ਹੈ ਕਿ ਪੁਰਸ਼ ਨਾਲ ਇਸਤਰੀ ਗੱਲ ਕਰੇਗੀ ਅਤੇ ਇਸਤਰੀ ਨਾਲ ਪੁਰਸ਼, ਪਰ ਥੋੜ੍ਹੀ ਹੀ ਚਿਰ ਮਗਰੋਂ ਮੈਨੂੰ ਪਤਾ ਲੱਗਾ ਕਿ ਅਮਰੀਕਾ ਦੇ ਬਹੁਤੇ ਪੁਰਸ਼ ਬਗਲੋਲ ਹਨ, ਜਦੋਂ ਕਿ ਇਸਤਰੀਆਂ ਚੌਕਸ ਅਤੇ ਚੁਸਤ ਹਨ। ਇਹ ਵੀ ਅਮਰੀਕਾ ਵਿੱਚ ਘੁੰਮ ਕੇ ਪਤਾ ਲੱਗਦਾ ਹੈ ਕਿ ਇਸਤਰੀਆਂ ਕਿੰਨੇ ਹੀ ਉਹ ਕੰਮ ਕਰ ਸਕਦੀਆਂ ਹਨ ਜਿਨ੍ਹਾਂ ਦਾ ਭਾਰਤ ਵਿੱਚ ਕਿਆਸ ਵੀ ਨਹੀਂ ਕੀਤਾ ਜਾ ਸਕਦਾ। ਉਹ ਟਰੱਕ ਚਲਾਉਂਦੀਆਂ ਹਨ, ਚੌਕੀਦਾਰਾਂ ਕਰਦੀਆਂ ਹਨ, ਟੈਕਸੀਆਂ ਚਲਾਉਂਦੀਆਂ ਹਨ, ਖੇਤਾਂ ਵਿੱਚ ਕੰਬਾਈਨਾਂ ਚਲਾਉਂਦੀਆਂ ਹਨ, ਦਫ਼ਤਰਾਂ ਅਤੇ ਦੁਕਾਨਾਂ ਵਿੱਚ ਤਾਂ ਉਹ ਪੁਰਸ਼ਾਂ ਨਾਲੋਂ ਵਧੇਰੇ ਥਾਵਾਂ ਉੱਤੇ ਕੰਮ ਕਰਦੀਆਂ ਹੀ ਹਨ। ਉਹਨਾਂ ਨੇ ਸਮੁੱਚੇ ਜੀਵਨ ਨੂੰ ਸੋਹਣਾ, ਕੂੜਾ ਅਤੇ ਨਿਯਮਬੱਧ ਬਣਾਇਆ ਹੋਇਆ ਹੈ। ਸੋਹਣਾ ਬਣਨਾ ਅਤੇ ਸੋਹਣਾ ਪ੍ਰਤੀਤ ਹੋਣਾ ਉਹਨਾਂ ਦਾ ਧਰਮ ਹੈ। ਉਹਨਾਂ ਦੀ ਸੁੰਦਰਤਾ ਤੁਹਾਡੇ ਤੋਂ ਆਪ ਮੁਹਾਰੇ ਪ੍ਰਸ਼ੰਸਾ ਕਰਵਾਏਗੀ। ਤੁਸੀਂ ਉਹਨਾਂ ਦੀ ਪ੍ਰਸ਼ੰਸਾ ਕਰੋ, ਉਹ ਬਲਿਹਾਰਵੀਂ ਮੁਸਕਰਾਹਟ ਨਾਲ ਤੁਹਾਡੀ ਝੋਲੀ ਭਰ ਦੇਣਗੀਆਂ। ਉਹਨਾਂ ਦੇ ਚਿਹਰੇ ਇੰਨੇ ਸੋਹਣੇ ਹੁੰਦੇ ਹਨ ਕਿ ਦਿਲ ਕਰਦਾ ਇਹਨਾਂ ਨੂੰ ਚੁੰਮ ਕੇ ਇਹਨਾਂ ਵਿੱਚ ਆਪ ਲੁਕ ਜਾਈਏ। ਜਹਾਜ਼ ਵਿੱਚ ਕੈਲੀਫੋਰਨੀਆ ਤੋਂ ਫਲੋਰੀਡਾ ਜਾ ਰਿਹਾ ਸਾਂ। ਮੈਂ ਹੀ ਥੋੜ੍ਹਾ ਜਿਹਾ ਟੇਢਾ ਹੋ ਕੇ ਬੈਠਾ ਸਾਂ ਅਤੇ ਇੱਕ ਹੋਸਟੈਸ ਦੀ ਚਾਹ ਦੇ ਸਮਾਨ ਵਾਲੀ ਰੇਹੜੀ ਮੇਰੇ ਗੋਡੇ ਨਾਲ ਕਿਸਰ ਗਈ। ਉਹ ਉੱਥੇ ਹੀ ਬਹਿ ਕੇ ਮੇਰਾ ਗੋਡਾ ਮਲਣ ਲੱਗ ਪਈ ਅਤੇ 8-9 ਵਾਰੀ ਮੇਰਾ ਹਾਲ ਪੁੱਛਣ ਆਉਂਦੀ ਰਹੀ। ਉੱਥੇ ਮੈਨੂੰ ਆਪਣੇ ਦੇਸ਼ ਦੀ ਇੱਕ ਘਟਨਾ ਯਾਦ ਆਈ। ਇੱਕ ਬੱਸ ਵਿੱਚ ਜਾ ਰਿਹਾ ਸਾਂ ਕਿ ਇੱਕ ਦੁਰਘਟਨਾ ਕਾਰਨ ਇੱਕ ਆਦਮੀ ਦੀਆਂ ਲੱਤਾਂ ਬੱਸ ਦੇ ਫੱਟਿਆਂ ਵਿੱਚ ਉਲਝ ਗਈਆਂ। ਇੱਕ ਡਾਕਟਰ ਨੇ ਦੂਜੇ ਡਾਕਟਰ ਨੂੰ ਕਿਹਾ ਕਿ ਇਹਨੂੰ ਬਾਹਰ ਕੱਢਣ ਵਾਸਤੇ ਇਹਦੀ ਲੱਤ ਵੱਢਣੀ ਪਏਗੀ। ਕੋਲ ਖਲੋਤੇ ਇੱਕ ਬੰਦੇ ਨੇ ਕਿਹਾ, ਡਾਕਟਰ ਸਾਹਿਬ ਜੇ ਫੱਟਾ ਵੱਢ ਲਈਏ ਤਾਂ ਵੀ ਬੰਦਾ ਬਾਹਰ ਕੱਢਿਆ ਜਾ ਸਕਦਾ। ਡਾਕਟਰ ਦਾ ਉੱਤਰ ਸੀ, ਹਾਂ ਇਹ ਵੀ ਠੀਕ ਹੈ। ਮੇਰੇ ਗੋਡੇ ਨੂੰ ਕੁਝ ਨਹੀਂ ਸੀ ਹੋਇਆ, ਪਰ ਜਿੰਨਾ ਧਿਆਨ ਜਹਾਜ਼ ਵਿੱਚ ਉਸ ਵੱਲ ਦਿੱਤਾ ਜਾ ਰਿਹਾ ਸੀ ਉਨਾ ਧਿਆਨ ਪ੍ਰਾਪਤ ਕਰਨ ਦੀ ਆਦਤ ਨਾ ਹੋਣ ਕਾਰਨ ਮੈਨੂੰ ਸੁੱਝ ਨਹੀਂ ਸੀ ਰਿਹਾ ਕਿ ਮੈਂ ਕੀ ਕਹਾਂ। ਉਹ ਮੈਨੂੰ ਬਾਰ ਬਾਰ ਪੁੱਛਦੀ ਰਹੀ, ਤੁਸੀਂ ਕੀ ਲਓਗੇ, ਕੀ ਪੀਓਗੇ। ਉਹਦੇ ਵਿਹਾਰ ਵਿੱਚ ਕੁਝ ਵੀ ਬਨਾਵਟੀ ਨਹੀਂ ਸੀ। ਦੂਜੇ ਪਾਸੇ ਸਾਡੇ ਦੇਸ਼ ਵਿੱਚ ਇਸਤਰੀ ਹਰ ਅਜਨਬੀ ਪੁਰਸ਼ ਨੂੰ ਸ਼ੱਕ ਅਤੇ ਡਰ ਦੀ ਨਜ਼ਰ ਨਾਲ ਦੇਖਦੀ ਹੈ। ਸੱਚ ਵੀ ਇਹ ਹੈ ਕਿ ਸਾਡੇ ਦੇਸ਼ ਵਿੱਚ ਪੁਰਸ਼ ਅਣਜਾਣ ਇਸਤਰੀ ਨਾਲ ਸ਼ਿਕਾਰੀ ਬਘਿਆੜ ਦੀ ਦ੍ਰਿਸ਼ਟੀ ਨਾਲ ਵਿਚਰਦੇ ਹਨ। ਅਮਰੀਕਾ ਦੀ ਇਸਤਰੀ ਨੇ ਦੇਸ਼ ਦੀ ਖੁਸ਼ਹਾਲੀ 'ਚ ਪੂਰਾ ਯੋਗਦਾਨ ਪਾਇਆ ਹੈ। ਉੱਥੇ 80 ਸਾਲ ਦੀਆਂ ਬੁੱਢੀਆਂ ਵੀ ਕੁੜੀਆਂ ਪ੍ਰਤੀਤ ਹੁੰਦੀਆਂ ਹਨ ਅਤੇ ਪੂਰੇ ਜੋਸ਼ ਨਾਲ ਜੀਵਨ ਜਿਉਂਦੀਆਂ ਹਨ, ਜਦੋਂ ਕਿ ਸਾਡੇ ਦੇਸ਼ ਵਿੱਚ ਮੁਟਿਆਰਾਂ ਵੀ ਮਾਈਆਂ ਪ੍ਰਤੀਤ ਹੁੰਦੀਆਂ ਹਨ। ਅਮਰੀਕਾ ਜਵਾਨਾਂ ਦਾ ਦੇਸ਼ ਹੈ ਅਤੇ ਜਵਾਨ ਬਣੇ ਰਹਿਣ ਲਈ ਜੋ ਕੁਝ ਵੀ ਲੋੜੀਂਦਾ ਉਹ ਅਮਰੀਕਾ ਕੋਲ ਹੈ। ਉੱਥੇ ਕਿਸੇ ਨੂੰ ਬੁੱਢਾ ਕਹਿਣਾ ਗਾਲ ਕੱਢਣ ਵਾਂਗ ਹੈ। ਬੰਗਾਲੀ ਨਾਵਲਾਂ ਦੇ ਪ੍ਰਭਾਵ ਕਾਰਨ ਜਦੋਂ ਵੀ ਮੈਂ ਕਿਸੇ ਸਮਾਜ ਜਾਂ ਕਿਸੇ ਸੱਭਿਆਚਾਰ ਨੂੰ ਨਿਰਖਦਾ ਪਰਖਦਾ ਹਾਂ ਤਾਂ ਮੇਰੇ ਮਨ ਵਿੱਚ ਪੈਮਾਨਾ ਇਹ ਹੁੰਦਾ ਹੈ ਕਿ ਉਸ ਸੱਭਿਆਚਾਰ ਜਾਂ ਸਮਾਜ ਵਿੱਚ ਵਿਧਵਾ ਦੀ ਸਥਿਤੀ ਕੀ ਹੈ। ਆਪਣੇ ਦੇਸ਼ ਵਿੱਚ ਵਿਧਵਾ ਦੀ ਹਾਲਤ ਨੂੰ ਬਿਆਨ ਕਰਨਾ ਇਸ ਸਫ਼ਰਨਾਮੇ ਵਿੱਚ ਯੋਗ ਨਹੀਂ ਹੋਏਗਾ, ਪਰ ਯੂਰਪ ਅਤੇ ਅਮਰੀਕਾ ਵਿੱਚ ਵਿਧਵਾ ਦੂਜੀਆਂ ਇਸਤਰੀਆਂ ਵਾਂਗ ਹੀ ਭਰਪੂਰ ਜੀਵਨ ਜਿਉਂਦੀ ਹੈ। ਜੇ ਮੈਂ ਵਿਆਹ ਤੋਂ ਪਹਿਲਾਂ ਬੰਗਾਲੀ ਨੋਵਲ ਪੜ੍ਹੇ ਹੁੰਦੇ ਤਾਂ ਮੈਂ ਨਿਸ਼ਚੈ ਇੱਕ ਵਿਧਵਾ ਨਾਲ ਵਿਆਹ ਕਰਵਾਉਣਾ ਸੀ। ਸਾਡੇ ਦੇਸ਼ ਵਿੱਚ ਵਿਧਵਾ ਦੀ ਹਾਲਤ ਫੱਟੀ ਹੋਈ ਚਾਦਰ ਵਾਲੀ ਹੁੰਦੀ ਹੈ। ਅਮਰੀਕਾ ਦੇ ਬੱਚੇ ਇੰਨੇ ਸੋਹਣੇ ਅਤੇ ਗੋਭਲੇ ਹਨ ਕਿ ਦਿਲ ਕੀਤਾ ਕਿ ਇੱਕ ਦੋ ਚੋਰੀ ਕਰਕੇ ਲੈ ਜਾਵਾਂ। ਉੱਥੋਂ ਦੇ ਤੰਦਰੁਸਤ ਅਤੇ ਉਤਸ਼ਾਹ ਨਾਲ ਭਰੇ ਬੱਚਿਆਂ ਨੂੰ ਵੇਖ ਕੇ ਮਹਿਸੂਸ ਹੋਇਆ ਕਿ ਸਾਡੇ ਬੱਚੇ ਸਰੀਰਕ ਭੁੱਖ ਕਾਰਨ ਰੋਂਦੇ ਹੀ ਰਹਿੰਦੇ ਹਨ।
ਦੁੱਖ ਇਸ ਗੱਲ ਦਾ ਹੈ ਕਿ ਅਸੀਂ ਆਪਣੀ ਖੁਰਾਕ ਵਿੱਚੋਂ ਉਹ ਚੀਜ਼ਾਂ ਕੱਢ ਦਿੱਤੀਆਂ ਹਨ ਜਿਹੜੀਆਂ ਸਰੀਰ ਨੂੰ ਰਿਸ਼ਟ ਪੁਸ਼ਟ ਬਣਾਉਂਦੀਆਂ ਹਨ। ਅਮਰੀਕਾ ਵਿੱਚ ਬੱਚੇ ਨੂੰ ਪਾਲਣਾ ਬਹੁਤ ਹੀ ਮਹਿੰਗਾ ਕੰਮ ਹੈ। ਉੱਥੇ ਸਾਰੇ ਕੰਮ ਧੰਦੇ ਨਿੱਜੀ ਖੇਤਰ ਵਿੱਚ ਹੋਣ ਕਰਕੇ ਪ੍ਰਸੂਤ ਛੁੱਟੀ ਨਹੀਂ ਮਿਲਦੀ। ਉੱਥੇ ਬੱਚੇ ਨੂੰ ਜਨਮ, ਉਹਨੂੰ ਪਾਲਣ ਦੀ ਖੁਸ਼ੀ ਅਤੇ ਅਨੁਭਵ ਪ੍ਰਾਪਤ ਕਰਨ ਵਾਸਤੇ ਦਿੱਤਾ ਜਾਂਦਾ ਹੈ। ਇੱਕ ਗੱਲ ਉੱਥੇ ਦੀ ਇਹ ਚੰਗੀ ਲੱਗੀ ਕਿ ਲੜਕੇ ਅਤੇ ਲੜਕੀ 'ਚ ਕੋਈ ਅੰਤਰ ਨਹੀਂ। ਮੈਂ ਤਾਂ ਇਹ ਕਹਾਂਗਾ ਕਿ ਉੱਥੇ ਮਾਪਿਆਂ ਦੀ ਪਹਿਲੀ ਪਸੰਦ ਧੀ ਦੀ ਹੁੰਦੀ ਹੈ। ਮਾਵਾਂ ਲਈ ਧੀਆਂ ਨੂੰ ਪਾਲਣਾ, ਸਜਾਉਣਾ ਅਤੇ ਸਿਖਾਉਣਾ ਵਧੇਰੇ ਤਸੱਲੀ ਭਰਿਆ ਹੁੰਦਾ ਹੈ। ਸਾਡੇ ਦੇਸ਼ ਵਿੱਚ ਇੱਛਾ ਭਾਵੇਂ ਪੁੱਤਰਾਂ ਦੀ ਕੀਤੀ ਜਾਂਦੀ ਹੈ ਪਰ ਵਧੇਰੇ ਤਸੱਲੀ ਧੀਆਂ ਨੂੰ ਪਾਲ ਕੇ ਹੁੰਦੀ ਹੈ। ਪੁੱਤਰ ਵਿਆਹ ਤੱਕ ਹੀ ਪੁੱਤਰ ਰਹਿੰਦੇ ਹਨ ਜਦੋਂ ਕਿ ਧੀਆਂ ਸਾਰੀ ਉਮਰ ਧੀਆਂ ਰਹਿੰਦੀਆਂ ਹਨ। ਮੇਰਾ ਵਿਸ਼ਵਾਸ ਹੈ ਕਿ ਜੇ ਪੁਰਸ਼ ਇਸਤਰੀ ਦਾ ਸਤਿਕਾਰ ਕਰਨਾ ਸਿੱਖ ਲਏ ਤਾਂ ਬਿਨਾਂ ਕਿਸੇ ਲਾਗਤ ਦੇ ਜੀਵਨ ਦੀ ਪੱਧਰ ਉੱਚੀ ਕੀਤੀ ਜਾ ਸਕਦੀ ਹੈ। ਅਮਰੀਕਾ ਵਿੱਚ ਮੁੰਡਿਆਂ ਦੇ ਮੁਕਾਬਲੇ ਲੜਕੀਆਂ ਨੂੰ ਕੰਮ ਜਲਦੀ ਮਿਲਦਾ, ਸੋ ਉਹ ਵਧੇਰੇ ਵਿਸ਼ਵਾਸ ਨਾਲ ਵਿਚਰਦੀਆਂ ਹਨ। ਮਾਂ ਬਣਨ ਦੀ ਇੱਛਾ ਅਮਰੀਕੀ ਇਸਤਰੀ ਦਾ ਵੀ ਸੁਪਨਾ ਹੈ। ਅਮਰੀਕਾ ਵਿੱਚ ਬੱਚੇ ਦੇ ਨਾਂ ਨਾਲ ਪਿਤਾ ਦਾ ਨਹੀਂ ਮਾਂ ਦਾ ਨਾਂ ਲਿਖਿਆ ਜਾਂਦਾ। ਮਾਵਾਂ ਬੱਚਿਆਂ ਨੂੰ ਬੜੀ ਜ਼ਿੰਮੇਵਾਰੀ ਨਾਲ ਪਾਲਦੀਆਂ ਹਨ ਪਰ ਜਿਉਂ ਜਿਉਂ ਘਰ ਟੁੱਟ ਰਹੇ ਹਨ ਤਿਉਂ ਤਿਉਂ ਬੱਚਿਆਂ ਦੀ ਸਥਿਤੀ ਸਮੱਸਿਆਵਾਂ ਸਿਰਜ ਰਹੀ ਹੈ। ਸਮੁੱਚੇ ਤੌਰ ਉੱਤੇ ਯੂਰਪ ਅਤੇ ਅਮਰੀਕਾ ਵਿੱਚ ਜੀਵਨ ਇੰਨਾ ਤੇਜ਼ ਰਫਤਾਰ ਹੈ ਕਿ ਬੱਚਿਆਂ ਨੂੰ ਪਾਲਣ ਦਾ ਸਬਰ ਮੁੱਕਦਾ ਜਾ ਰਿਹਾ ਹੈ। ਇਹ ਵੀ ਇੱਕ ਕਾਰਨ ਹੈ ਕਿ ਇਹਨਾਂ ਮੁਲਕਾਂ ਵਿੱਚ ਆਬਾਦੀ ਵਧਣ ਦੀ ਬਜਾਏ ਘੱਟ ਰਹੀ ਹੈ। ਆਬਾਦੀ ਦੇ ਘਟਣ ਦੀ ਸਮੱਸਿਆ ਫਰਾਂਸ ਵਿੱਚ ਚਿੰਤਾ ਦਾ ਕਾਰਨ ਬਣੀ ਹੋਈ ਹੈ। ਅਮਰੀਕਾ ਨੂੰ ਜਿੰਨੇ ਨਵੇਂ ਕਾਮਿਆਂ ਦੀ ਲੋੜ ਹੈ ਉਨੇ ਪੈਦਾ ਨਹੀਂ ਹੋ ਰਹੇ। ਸਾਡੇ ਦੇਸ਼ ਵਿੱਚ ਜਦੋਂ ਚੰਗੇਰੇ ਜੀਵਨ ਦੀਆਂ ਸੰਭਾਵਨਾਵਾਂ ਪੈਦਾ ਹੋਣਗੀਆਂ ਤਾਂ ਅਸੀਂ ਵੀ ਆਬਾਦੀ ਦੇ ਵਾਧੇ ਉੱਤੇ ਰੋਕ ਲਾ ਸਕਾਂਗੇ। ਨਿਰਸੰਦੇਹ ਅਮਰੀਕਾ ਬਹੁਲਤਾਵਾਂ ਦਾ ਦੇਸ਼ ਹੈ। ਜਿਨ੍ਹਾਂ ਵਸਤਾਂ ਦੀ ਸਾਡੇ ਦੇਸ਼ ਵਿੱਚ ਘਾਟ ਹੈ ਅਮਰੀਕਾ ਵਿੱਚ ਉਹਨਾਂ ਦੇ ਢੇਰ ਲੱਗੇ ਹੋਏ ਹਨ ਅਤੇ ਜਿਨ੍ਹਾਂ ਚੀਜ਼ਾਂ ਲਈ ਅਸੀਂ ਤਰਸਦੇ ਹਾਂ ਉੱਥੇ ਉਹਨਾਂ ਦੀ ਕੋਈ ਪਰਵਾਹ ਨਹੀਂ ਕਰਦਾ। ਅਮਰੀਕਾ ਵਿੱਚ ਬਦਾਮ ਦੀ ਗਿਰੀ ਮੂੰਗਫਲੀ ਤੋਂ ਸਸਤੀ ਹੈ। ਫਲ ਸਬਜ਼ੀ ਤੋਂ ਸਸਤੇ ਹਨ। ਮੀਟ ਵੀ ਸਬਜ਼ੀ ਤੋਂ ਸਸਤਾ ਹੈ। ਸਬਜ਼ੀ ਤਾਂ ਸਸਤੀ ਹੈ ਹੀ। ਦੁੱਧ ਅਤੇ ਫਲਾਂ ਦੇ ਜੂਸ ਇੰਨੇ ਸਸਤੇ ਹਨ ਕਿ ਇਹਨਾਂ ਦੀ ਕਿਸੇ ਨੂੰ ਪਰਵਾਹ ਨਹੀਂ। ਬਚਪਨ ਵਿੱਚ ਹੀ ਮੇਰੇ ਮਨ 'ਚ ਇਹ ਗੱਲ ਬੈਠੀ ਸੀ ਕਿ ਜਦੋਂ ਮੈਂ ਖੁਸ਼ਹਾਲ ਹੋ ਜਾਵਾਂਗਾ ਤਾਂ ਸਵੇਰੇ ਨਾਸ਼ਤੇ ਵੇਲੇ ਕਿਸੇ ਫਲ ਦੇ ਜੂਸ ਦਾ ਇੱਕ ਗਲਾਸ ਪੀਆ ਕਰਾਂਗਾ। ਪਰ ਅਜੇ ਤੱਕ ਮੈਂ ਨਿੰਬੂ ਪੀਣ ਦੇ ਯੋਗ ਹੀ ਹੋਇਆ ਹਾਂ। ਜਿਸ ਢੰਗ ਨਾਲ ਮਹਿੰਗਾਈ ਵੱਧ ਰਹੀ ਹੈ ਉਸ ਨਾਲ ਮੈਨੂੰ ਡਰ ਹੈ ਕਿ ਕਿਧਰੇ ਨਿੰਬੂ ਵੀ ਨਾ ਖੋ ਲਿਆ ਜਾਏ। ਅਮਰੀਕਾ ਵਿੱਚ ਆਮਦਨ ਦਾ ਲਗਭਗ 10% ਭਾਗ ਹੀ ਰਸੋਈ ਉੱਤੇ ਖਰਚ ਹੁੰਦਾ ਹੈ। ਖਾਣ ਪੀਣ ਇੰਨਾ ਸਸਤਾ ਹੈ ਕਿ ਧਿਆਨ ਦੇਣ ਯੋਗ ਪੱਖ ਨਹੀਂ ਰਿਹਾ। ਆਪਣੇ ਦੇਸ਼ ਵਿੱਚ ਜਦੋਂ ਲੋਕਾਂ ਨੂੰ ਮੈਂ ਰੋਟੀ ਦੀ ਸਮੱਸਿਆ ਨਾਲ ਝਗੜਦੇ ਵੇਖਦਾ ਤਾਂ ਮੈਂ ਧੁਰ ਅੰਦਰ ਤੱਕ ਸੁੰਗੜ ਜਾਂਦਾ ਅਤੇ ਚੁੱਪ ਅਤੇ ਗੈਰ ਗੰਭੀਰ ਅਤੇ ਉਦਾਸ ਹੋ ਜਾਂਦਾ ਹਾਂ। ਅਮਰੀਕਾ ਵਿੱਚ ਵਪਾਰ ਦਾ ਬੋਲਬਾਲਾ ਹੈ। ਦੁਕਾਨਾਂ ਵਿੱਚ ਸਭ ਕੁਝ ਇਸ ਢੰਗ ਨਾਲ ਸਜਿਆ ਹੁੰਦਾ ਹੈ ਕਿ ਮੱਲੋ ਮੱਲੀ ਚੀਜ਼ਾਂ ਖਰੀਦਣ ਨੂੰ ਦਿਲ ਕਰ ਆਉਂਦਾ ਹੈ। ਕਿਸੇ ਨੂੰ ਵੀ ਕਿਸੇ ਚੀਜ਼ ਦੀ ਲੋੜ ਨਹੀਂ ਪਰ ਫਿਰ ਵੀ ਲੋਕ ਖਰੀਦੀ ਜਾ ਰਹੇ ਹਨ। ਖਰੀਦਣ ਦੀ ਇਹ ਨਿਰੰਤਰ ਲਾਲਸਾ ਤਿਆਗੀ ਜੀਵਨ ਜਿਉਣ ਵਾਲੇ ਭਾਰਤੀਆਂ ਲਈ ਬੜੀ ਅਜੀਬ ਵਰਤਾਰਾ ਪ੍ਰਤੀਤ ਹੁੰਦੀ ਹੈ। ਭਾਰਤ ਦੀ ਕੇਂਦਰੀ ਬਿਰਤੀ ਤਿਆਗ ਵਾਲੀ ਹੈ ਜਦੋਂ ਕਿ ਅਮਰੀਕਾ ਦੀ ਕੇਂਦਰੀ ਬਿਰਤੀ ਵੱਧ ਤੋਂ ਵੱਧ ਪ੍ਰਾਪਤ ਕਰਨ ਦੀ ਹੈ। ਅਸੀਂ ਆਤਮਾ ਦੀ ਚੂਲ ਦੁਆਲੇ ਘੁੰਮਦੇ ਹਾਂ, ਉਹ ਸਰੀਰ ਦੇ ਚਲਾਏ ਚੱਲਦੇ ਹਨ। ਸਾਡੇ ਕੋਲ ਅਧਿਆਤਮਕ ਅਮੀਰੀ ਹੈ ਪਰ ਪਦਾਰਥਕ ਪੱਖੋਂ ਅਸੀਂ ਬੜੇ ਗਰੀਬ ਹਾਂ। ਦੂਜੇ ਪਾਸੇ ਯੂਰਪ ਅਤੇ ਅਮਰੀਕਾ ਕੋਲ ਪਦਾਰਥਕ ਅਮੀਰੀ ਹੈ ਪਰ ਅਧਿਆਤਮਕ ਪੱਖੋਂ ਲਗਭਗ ਕੰਗਾਲ ਹਨ। ਜੇ ਭਾਰਤ ਦਾ ਅਧਿਆਤਮਵਾਦ ਅਤੇ ਪੱਛਮ ਦਾ ਪਦਾਰਥਵਾਦ ਇੱਕ ਦੂਜੇ ਦੇ ਰੰਗ ਵਿੱਚ ਰੰਗੇ ਜਾਣ ਤਾਂ ਅਦਭੁਤ ਕ੍ਰਿਸ਼ਮਾ ਵਾਪਰ ਸਕਦਾ ਹੈ। ਇਹ ਹੈਰਾਨੀ ਦੀ ਗੱਲ ਨਹੀਂ ਕਿ ਸੰਸਾਰ ਭਰ ਦੇ ਧਾਰਮਿਕ ਆਗੂ ਅਤੇ ਤਿਆਗੀ ਸਾਧ ਸੰਤ ਉੱਥੇ ਖੁੱਲ੍ਹੀਆਂ ਬਾਹਾਂ ਨਾਲ ਸਵੀਕਾਰੇ ਜਾਂਦੇ ਹਨ ਪਰ ਉੱਥੋਂ ਦੇ ਪਦਾਰਥਵਾਦੀ ਜੀਵਨ ਅਤੇ ਕਾਮ ਦੇ ਖੇਤਰ ਵਿੱਚ ਖੁੱਲ੍ਹਾ ਅਤੇ ਅਥਾਹ ਸੰਭਾਵਨਾਵਾਂ ਦੇ ਖੇਤਰ ਵਿੱਚ ਉਹ ਜਲਦੀ ਹੀ ਗੋਤੇ ਖਾਣ ਲੱਗ ਜਾਂਦੇ ਹਨ। ਜਦੋਂ ਲੋਕ ਸਾਡੇ ਸਾਧਾਂ ਸੰਤਾਂ ਦੀ ਮਾਇਆ ਦੀ ਭੁੱਖ ਨੂੰ ਵੇਖਦੇ ਹਨ ਤਾਂ ਬੁਝਾਰਤ ਬੁੱਝ ਲਏ ਜਾਣ ਵਾਂਗ ਇਹਨਾਂ ਵਿੱਚ ਰੁਚੀ ਵਿਖਾਉਣੋਂ ਹਟ ਜਾਂਦੇ ਹਨ। ਉਸ ਦੇਸ਼ ਵਿੱਚ ਕਿਸੇ ਸਾਧ ਦਾ ਸਾਧ ਬਣੇ ਰਹਿਣਾ ਲਗਭਗ ਅਸੰਭਵ ਹੈ। ਇਹੀ ਕਾਰਨ ਹੈ ਕਿ ਅਮਰੀਕਾ ਵਿੱਚ ਨਾ ਤਾਂ ਸਾਧ ਬਣਨਾ ਸੰਭਵ ਹੈ ਅਤੇ ਨਾ ਹੀ ਸਮਾਧੀ ਲਾਉਣੀ।
ਉੱਥੇ ਲਗਭਗ ਹਰ ਸਮਾਧੀ ਭੰਗ ਹੁੰਦੀ ਰਹੀ ਹੈ। ਇੱਕ ਗੱਲ ਹੋਰ ਕਹਿਣੀ ਚਾਹਾਂਗਾ ਕਿ ਪੱਛਮ ਦੇ ਲੋਕਾਂ ਨੂੰ ਧੋਖਾ ਦੇਣਾ ਸੰਭਵ ਨਹੀਂ, ਉਹਨਾਂ ਨੂੰ ਬਹੁਤੇ ਅਰਸੇ ਤੱਕ ਮੂਰਖ ਨਹੀਂ ਬਣਾਇਆ ਜਾ ਸਕਦਾ। ਪਰ ਨਾਲ ਇਹ ਵੀ ਕਹਿਣਾ ਚਾਹਾਂਗਾ ਕਿ ਉਹਨਾਂ ਵਿੱਚ ਬਹੁਤ ਕੁਝ ਵੇਖ ਕੇ ਅਣਡਿੱਠ ਕਰਨ ਦੀ ਆਦਤ ਹੈ। ਅਸੀਂ ਕਾਮ ਕ੍ਰੋਧ ਲੋਭ ਮੋਹ ਆਦਿ ਤਿਆਗਣ ਦੇ ਉਪਦੇਸ਼ ਤਾਂ ਦਿੰਦੇ ਹਾਂ, ਪਰ ਵਾਸਤਵ ਵਿੱਚ ਅਸੀਂ ਉਹਨਾਂ ਨਾਲੋਂ ਵੀ ਵਧੇਰੇ ਇਹਨਾਂ ਕੁਰੀਤੀਆਂ ਦਾ ਸ਼ਿਕਾਰ ਹਾਂ। ਸਾਡੇ ਦੇਸ਼ ਵਿੱਚ ਪਖੰਡ ਬਹੁਤ ਹੈ, ਉੱਥੇ ਸਭ ਕੁਝ ਸਲਾਹੁਣ ਯੋਗ ਨਹੀਂ, ਪਰ ਪਖੰਡ ਉੱਥੇ ਵੇਖਣ ਨੂੰ ਨਹੀਂ ਮਿਲੇਗਾ। ਅਸੀਂ ਬਹੁਤ ਕੁਝ ਇਹ ਧਿਆਨ ਵਿੱਚ ਰੱਖ ਕੇ ਕਰਦੇ ਹਾਂ ਕਿ ਲੋਕ ਕੀ ਕਹਿਣਗੇ। ਅਮਰੀਕਾ ਵਿੱਚ ਹਰ ਕੋਈ ਆਪਣੀ ਮਰਜ਼ੀ ਕਰਦਾ ਅਤੇ ਕਿਸੇ ਨੂੰ ਪਰਵਾਹ ਨਹੀਂ ਕਿ ਦੂਜੇ ਕੀ ਕਹਿਣਗੇ ਅਤੇ ਕੀ ਸੋਚਣਗੇ। ਕਿਸੇ ਦੂਜੇ ਵਾਸਤੇ ਸੋਚਣ ਕਹਿਣ ਦੀ ਕਿਸੇ ਕੋਲ ਵਿਹਲੀ ਨਹੀਂ। ਹਰ ਇੱਕ ਅਮਰੀਕਨ ਘਰ ਵਿੱਚ ਲਗਭਗ 3 ਘਰਾਂ ਦਾ ਸਮਾਨ ਪਿਆ ਹੋਇਆ ਹੈ। ਉੱਥੇ ਘਰ ਨਾਲ ਉਸ ਪ੍ਰਕਾਰ ਦਾ ਮੋਹ ਨਹੀਂ ਜਿਹੋ ਜਿਹਾ ਸਾਡੇ ਦੇਸ਼ ਵਿੱਚ ਵੇਖਣ ਨੂੰ ਮਿਲਦਾ ਹੈ। ਬੱਚਿਆਂ ਦੇ ਭਵਿੱਖ ਬਾਰੇ ਮਾਪੇ ਚਿੰਤਤ ਨਹੀਂ, ਉਹਨਾਂ ਦੇ ਵਿਆਹ ਕਰਨ ਦਾ ਉਹਨਾਂ ਨੂੰ ਫਿਕਰ ਨਹੀਂ, ਆਪਣੇ ਬੁਢਾਪੇ ਦੀ ਉਹਨਾਂ ਨੂੰ ਪਰਵਾਹ ਨਹੀਂ, ਉੱਥੇ ਰਿਸ਼ਤੇਦਾਰੀਆਂ ਦਾ ਭਾਰਤ ਵਾਲਾ ਜੰਜਾਲ ਨਹੀਂ। ਸੋ ਉਹਨਾਂ ਦੇ ਜੀਵਨ ਵਿੱਚ ਬਹੁਤ ਕੁਝ ਅਜਿਹਾ ਹੈ ਹੀ ਨਹੀਂ ਜਿਹੜਾ ਸਾਡੇ ਜੀਵਨ ਵਿੱਚ ਬਹੁਤ ਮਹੱਤਵਪੂਰਨ ਹੈ। ਹਰ ਕਿਸੇ ਕੋਲ ਆਪਣੀ ਕਾਰ, ਟੈਲੀਫੋਨ ਹੋਣ ਕਰਕੇ ਸਮੇਂ ਦੀ ਬਹੁਤ ਬੱਚਤ ਹੋ ਸਕਣੀ ਸੰਭਵ ਹੈ। ਨਤੀਜਾ ਇਹ ਹੈ ਕਿ ਉੱਥੇ ਹਰ ਇੱਕ ਦਾ ਜੀਵਨ ਬੜਾ ਚੁਸਤ ਹੈ। ਆਪਣੇ ਦੇਸ਼ ਵਿੱਚ ਅਸੀਂ ਬਹੁਤਾ ਸਮਾਂ ਆਪਣੇ ਆਲੇ ਦੁਆਲੇ ਦੇ 4-5 ਮੀਲ ਦੇ ਖੇਤਰ ਵਿੱਚ ਗੁਜ਼ਾਰਦੇ ਹਾਂ, ਜਦਕਿ ਉੱਥੇ ਇਹ ਖੇਤਰ ਲਗਭਗ 100 ਮੀਲ ਹੈ। 100-200 ਮੀਲ ਨੂੰ ਤਾਂ ਗਿਣਦੇ ਹੀ ਨਹੀਂ। ਸਫ਼ਰ ਨੂੰ ਸਾਡੇ ਦੇਸ਼ ਵਿੱਚ ਸਿਰ ਦਰਦੀ ਗਿਣਿਆ ਜਾਂਦਾ ਹੈ, ਜਦਕਿ ਪੱਛਮ ਵਿੱਚ ਇਹ ਬੜਾ ਸੁਖਾਵਾਂ ਮਨ ਪਰਚਾਵਾ ਹੈ। ਸੰਸਾਰ ਵਿੱਚ ਅਮਰੀਕਾ ਸਭ ਤੋਂ ਵੱਧ ਅਮੀਰ ਅਤੇ ਤੇਜ਼ ਰਫ਼ਤਾਰ ਦੇਸ਼ ਹੈ, ਪਰ ਕਈ ਖੇਤਰਾਂ ਵਿੱਚ ਉਹ ਪੁਰਾਣੀਆਂ ਰੀਤਾਂ ਨਾਲ ਹੀ ਚਿੰਬੜਿਆ ਹੋਇਆ ਹੈ। ਸੰਸਾਰ ਭਰ ਵਿੱਚ ਨਾਪਤੋਲ ਦੀ ਮੀਟ੍ਰਿਕ ਪ੍ਰਣਾਲੀ ਲਾਗੂ ਹੋ ਗਈ ਹੈ, ਪਰ ਅਮਰੀਕਨ ਅਜੇ ਵੀ ਕਿਲੋਗ੍ਰਾਮਾਂ, ਕਿਲੋਮੀਟਰਾਂ ਆਦਿ ਥਾਂ ਪਾਉਂਡਾਂ ਅਤੇ ਮੀਲਾਂ ਨਾਲ ਹੀ ਕੰਮ ਚਲਾ ਰਹੇ ਹਨ। ਅਨੇਕਾਂ ਹੋਰ ਖੇਤਰਾਂ ਵਿੱਚ ਵੀ ਉਹ ਬਾਕੀ ਦੀ ਦੁਨੀਆ ਨਾਲੋਂ ਵੱਖਰੇ ਹਨ। ਅਮਰੀਕਾ ਕਈ ਪੱਖਾਂ ਤੋਂ ਬੜਾ ਪੁਰਾਣਾ ਅਤੇ ਪੁਰਾਤਨਤਾ ਨੂੰ ਸਾਂਭ ਸਾਂਭ ਰੱਖਣਾ ਉਹਨਾਂ ਦਾ ਸ਼ੌਕ ਪ੍ਰਤੀਤ ਹੁੰਦਾ ਹੈ। ਉਹਨਾਂ ਕੋਲ ਸਭ ਕੁਝ ਨਵਾਂ ਹੈ, ਸੋ ਉਹ ਸੰਸਾਰ ਭਰ ਵਿੱਚੋਂ ਪੁਰਾਣੀਆਂ ਵਸਤਾਂ ਖਰੀਦ ਕੇ ਆਪਣੇ ਅਜਾਇਬ ਘਰਾਂ 'ਚ ਰੱਖ ਰਹੇ ਹਨ। ਉਹ ਪੁਰਾਣੀਆਂ ਚੀਜ਼ਾਂ ਨੂੰ ਸਜਾ ਸਜਾ ਰੱਖਦੇ ਹਨ। ਸਾਡੇ ਦੇਸ਼ ਦੀਆਂ ਅਨੇਕ ਪੁਰਾਣੀਆਂ ਮੂਰਤੀਆਂ ਉਹਨਾਂ ਦੇ ਅਜਾਇਬ ਘਰਾਂ ਵਿੱਚ ਵੇਖੀਆਂ ਜਾ ਸਕਦੀਆਂ ਹਨ। ਇਸ ਰੁਚੀ ਦਾ ਕਾਰਨ ਇਹ ਹੈ ਕਿ ਅਮਰੀਕਾ ਨੂੰ ਆਪਣੀ ਪਰੰਪਰਾ ਦੀ ਅਣਹੋਂਦ ਦਾ ਡੂੰਘਾ ਅਹਿਸਾਸ ਹੈ। ਦੂਜੇ ਪਾਸੇ ਜਦੋਂ ਆਪਣੇ ਦੇਸ਼ ਵਿੱਚ ਢਹਿ ਰਹੇ ਕਿਲਿਆਂ, ਪੁਰਾਣੀਆਂ ਹਵੇਲੀਆਂ ਨੂੰ ਸਾਂਭ ਸਾਂਭ ਰੱਖਣ ਦੀ ਗੱਲ ਚੱਲਦੀ ਹੈ, ਤਾਂ ਹੈਰਾਨੀ ਇਸ ਗੱਲ ਦੀ ਹੁੰਦੀ ਹੈ ਕਿ ਅਮਰੀਕਨਾਂ ਦੀ ਸੋਚ ਦਾ ਸ਼ਿਕਾਰ ਹੋ ਕੇ ਅਸੀਂ ਵੀ ਇਹਨਾਂ ਚੀਜ਼ਾਂ ਨੂੰ ਸੰਭਾਲਣ ਲੱਗ ਪਏ ਹਾਂ। ਮੇਰਾ ਵਿਚਾਰ ਹੈ ਕਿ ਸਾਡੇ ਕੋਲ ਸਭ ਕੁਝ ਬੜਾ ਪੁਰਾਣਾ ਹੈ, ਜਦਕਿ ਸਾਨੂੰ ਨਵੀਨਤਾ ਦੀ ਲੋੜ ਹੈ। ਮੈਂ ਇਸ ਗੱਲ ਦੇ ਪੱਖ ਵਿੱਚ ਹਾਂ ਕਿ ਖੰਡਰ ਬਣੇ ਕਿਲਿਆਂ ਉੱਤੇ ਸਮਾਂ ਅਤੇ ਧਨ ਖਰਚਣ ਦੀ ਥਾਂ ਉਹਨਾਂ ਥਾਵਾਂ ਉੱਤੇ ਆਧੁਨਿਕ ਇਮਾਰਤਾਂ ਉਸਾਰੀਆਂ ਜਾਣ। ਵਿਦੇਸ਼ੀ ਪੁਸਤਕਾਂ ਦੇ ਪ੍ਰਭਾਵ ਅਧੀਨ ਅਸੀਂ ਖੁਰਾਕ ਦੇ ਖੇਤਰ ਵਿੱਚ ਵੀ ਅਮਰੀਕੀ ਸੋਚ ਦਾ ਸ਼ਿਕਾਰ ਹੋ ਰਹੇ ਹਾਂ। ਉਦਾਹਰਨ ਵਜੋਂ ਅਮਰੀਕਾ ਵਿੱਚ ਹਰ ਵਿਅਕਤੀ ਸਾਲ ਵਿੱਚ ਔਸਤ 100 ਕਿਲੋਗ੍ਰਾਮ ਚੀਨੀ ਵਰਤਦਾ ਹੈ, ਜਦੋਂ ਕਿ ਸਾਡੇ ਦੇਸ਼ ਵਿੱਚ ਇਹ ਔਸਤ 5 ਕਿਲੋਗ੍ਰਾਮ ਵੀ ਨਹੀਂ। ਇਹੀ ਹਾਲ ਦੁੱਧ ਮੱਖਣ ਆਦਿ ਹੈ। ਸਾਡੇ ਡਾਕਟਰ ਅਮਰੀਕੀ ਪੁਸਤਕਾਂ ਦੇ ਪ੍ਰਭਾਵ ਅਧੀਨ ਸਾਡੀ ਪਹਿਲਾਂ ਹੀ ਘੱਟ ਖੁਰਾਕ ਨੂੰ ਹੋਰ ਘਟਾਉਣ ਉੱਤੇ ਜ਼ੋਰ ਦੇ ਰਹੇ ਹਨ। ਸਮੁੱਚੇ ਤੌਰ ਉੱਤੇ ਸਾਡੇ ਦੇਸ਼ ਦੀ ਬਹੁਗਿਣਤੀ ਦੀਆਂ ਸਰੀਰਕ ਸਮੱਸਿਆਵਾਂ ਖੁਰਾਕ ਦੀ ਘਾਟ ਦਾ ਨਤੀਜਾ ਹਨ। ਸਾਡੇ ਦੇਸ਼ ਵਿੱਚ ਛੋਟਾ ਜਿਹਾ ਵਰਗ ਹੀ ਹੈ ਜੋ ਵਾਧੂ ਖੁਰਾਕ ਦੀਆਂ ਉਪਜਾਈਆਂ ਸਮੱਸਿਆਵਾਂ ਨਾਲ ਪੀੜਤ ਹੈ। ਅਜਿਹੇ ਘਰਾਂ ਵਿੱਚ ਸਾਰੇ ਕੰਮ ਨੌਕਰਾਂ ਤੋਂ ਕਰਵਾਉਣ ਦੀ ਪ੍ਰਵਿਰਤੀ ਕਾਰਨ ਮਾਲਕ ਬਿਮਾਰ ਹੀ ਰਹਿੰਦੇ ਹਨ। ਅਮਰੀਕਨ ਬਹੁਤ ਖਾਂਦੇ ਪੀਂਦੇ ਹਨ, ਪਰ ਉਹ ਸਰੀਰਕ ਕੰਮ ਵੀ ਬਹੁਤ ਕਰਦੇ ਹਨ, ਸੋ ਸਮੁੱਚੇ ਤੌਰ 'ਤੇ ਉਹ ਤੰਦਰੁਸਤ ਹਨ। ਅਮਰੀਕਾ ਵਿੱਚ ਸਭ ਕੁਝ ਮਸ਼ੀਨਾਂ ਨਾਲ ਬਣਦਾ ਹੈ, ਸੋ ਉੱਥੇ ਹੱਥ ਨਾਲ ਬਣੀਆਂ ਚੀਜ਼ਾਂ ਦੀ ਕਦਰ ਵਧੇਰੀ ਹੈ, ਜਦੋਂ ਕਿ ਭਾਰਤ ਵਿੱਚ ਸਥਿਤੀ ਉਲਟ ਹੈ। ਅਮਰੀਕਾ ਵਿੱਚ ਮਸ਼ੀਨਾਂ ਦੀ ਵਰਤੋਂ ਇੰਨੀ ਵਿਆਪਕ ਪੱਧਰ ਉੱਤੇ ਹੁੰਦੀ ਹੈ ਕਿ ਮਹੀਨਿਆਂ ਦੇ ਕੰਮ ਘੰਟਿਆਂ ਵਿੱਚ ਹੋ ਜਾਂਦੇ ਹਨ। ਸਾਡੇ ਦੇਸ਼ ਵਿੱਚ ਸਮੇਂ ਸਿਰ ਕੇਵਲ ਸੂਰਜ ਹੀ ਚੜ੍ਹਦਾ ਹੈ।
ਉੱਥੇ ਘੁੰਮਦਿਆਂ ਜਦੋਂ ਕੰਮ ਨੂੰ ਜਲਦੀ ਨਿਪਟਾਉਣ ਉੱਤੇ ਜ਼ੋਰ ਦੇਣ ਵਾਲੇ ਮੁਹਾਵਰੇ ਅਤੇ ਨਾਅਰੇ ਪੜ੍ਹੇ ਸੁਣੇ ਤਾਂ ਆਪਣੇ ਦੇਸ਼ ਵਿੱਚ ਕੰਮ ਨੂੰ ਲਮਕਾਉਣ ਟਾਲਣਾ ਬਾਰੇ ਮੁਹਾਵਰੇ ਅਖਾਣ ਯਾਦ ਆਏ। ਉੱਥੇ ਕਿਸੇ ਵੀ ਖੇਤਰ ਵਿੱਚ ਦੇਰੀ ਲਾਹੇਬੰਦੀ ਨਹੀਂ, ਜਦੋਂ ਕਿ ਅਸੀਂ ਆਮ ਕਹਿੰਦੇ ਹਾਂ ਸਹਿਜ ਪੱਕੇ ਸੋ ਮਿੱਠਾ ਹੋਏ, ਸਿਦਕਾਂ ਦੇ ਬੇੜੇ ਪਾਰ ਸਬਰ ਦਾ ਫਲ ਮਿੱਠਾ ਆਦਿ। ਅਮਰੀਕਾ ਨੂੰ ਵੇਖ ਕੇ ਭਾਰਤ ਇੱਕ ਰੁਕੀ ਹੋਈ ਘੜੀ ਪ੍ਰਤੀਤ ਹੁੰਦਾ ਹੈ। ਅਮਰੀਕਾ ਵਿੱਚ ਜੇ ਤੁਸੀਂ ਜਾਓ ਤਾਂ ਉਹਨਾਂ ਦਾ ਫੋਟੋਆਂ ਖਿੱਚਣ ਖਿਚਵਾਉਣ ਦਾ ਝੱਲ ਤੁਹਾਨੂੰ ਬੜਾ ਹੈਰਾਨ ਕਰੇਗਾ। ਫੋਟੋਗ੍ਰਾਫੀ ਦਾ ਸਮਾਨ ਬਣਾਉਣ ਵਾਲੀਆਂ ਕੰਪਨੀਆਂ ਨੇ ਲੋਕਾਂ ਦੀ ਸਵੈ ਪ੍ਰਸ਼ੰਸਾ ਅਤੇ ਆਤਮ ਮਹਿਮਾ ਦੀ ਭੁੱਖ ਅਤੇ ਲਾਲਸਾ ਨੂੰ ਸਮਝ ਕੇ ਹਰ ਇੱਕ ਦੇ ਹੱਥ ਕੈਮਰਾ ਫੜਾ ਦਿੱਤਾ ਹੈ। ਉਹ ਇੰਨੀਆਂ ਤਸਵੀਰਾਂ ਖਿੱਚਦੇ ਹਨ ਕਿ ਪ੍ਰਤੀਤ ਹੁੰਦਾ ਜਿਵੇਂ ਇਸ ਸੰਸਾਰ ਵਿੱਚ ਫੋਟੋਆਂ ਖਿਚਵਾਉਣ ਲਈ ਹੀ ਆਏ ਹੋ। ਸਾਡੇ ਦੇਸ਼ ਵਿੱਚ ਵੀ ਉਹਨਾਂ ਕੰਪਨੀਆਂ ਦੇ ਪ੍ਰਭਾਵ ਅਧੀਨ ਇਹ ਪ੍ਰਵਿਰਤੀ ਵੱਧ ਰਹੀ ਹੈ। ਕੋਈ ਸਮਾਂ ਸੀ ਜਦੋਂ ਅਸੀਂ ਮਹਾਂਪੁਰਸ਼ਾਂ ਦੀਆਂ ਤਸਵੀਰਾਂ ਚਿੱਤਰਾਂ ਨਾਲ ਆਪਣੇ ਘਰਾਂ ਦੀਆਂ ਕੰਧਾਂ ਸਜਾਉਂਦੇ ਸਾਂ, ਪਰ ਹੁਣ ਤਾਂ ਘਰ ਆਏ ਗਏ ਨੂੰ ਮੱਲੋ ਮੱਲੀ ਆਪਣੀਆਂ ਐਲਬਮਾਂ ਵਿਖਾਈਆਂ ਜਾਂਦੀਆਂ ਹਨ। ਅਮਰੀਕਾ ਫੋਟੋ ਖਿਚਵਾਉਣ ਤੋਂ ਫਿਲਮ ਬਣਾਉਣ ਦੀ ਪ੍ਰਵਿਰਤੀ ਦਾ ਸ਼ਿਕਾਰ ਹੋ ਗਿਆ ਹੈ। ਇੱਕ ਘਰ ਵਿੱਚ ਮੈਂ ਵੇਖਿਆ ਕਿ ਐਨਸਾਈਕਲੋਪੀਡੀਆ ਵਾਲੀ ਜਿਲਦ ਵਾਲੀਆਂ ਕਈ ਪੁਸਤਕਾਂ ਪਈਆਂ ਸਨ। ਆਪਣੇ ਮਿੱਤਰ ਨੂੰ ਮੈਂ ਪੁੱਛਿਆ ਕਿ ਇਹਨਾਂ ਨੂੰ ਕੌਣ ਪੜ੍ਹਦਾ ਹੈ, ਤਾਂ ਉੱਤਰ ਮਿਲਿਆ ਇਹ ਵਿਸ਼ਵ ਕੋਸ਼ ਨਹੀਂ ਤਸਵੀਰਾਂ ਦੀਆਂ ਐਲਬਮਾਂ ਹਨ। ਨਿਰਸੰਦੇਹ ਵਧੇਰੇ ਫੋਟੋਆਂ ਖਿਚਵਾਉਣੀਆਂ ਕੈਮਰੇ ਰਾਹੀਂ ਫੜਾ ਮਾਰਨ ਵਾਲਾ ਅਮਲ ਹੈ। ਅਮਰੀਕਨ ਜੀਵਨ ਵਿੱਚ ਬਹੁਤ ਕੁਝ ਫਜ਼ੂਲ ਹੈ, ਵਾਧੂ ਹੈ, ਨਿਰਰਥਕ ਹੈ, ਸੋ ਉਹਨਾਂ ਨੂੰ ਵੇਖ ਕੇ ਸਮਝ ਨਹੀਂ ਆਉਂਦੀ ਕਿ ਉਹਨਾਂ ਨੂੰ ਮਾਨਵ ਜਾਤੀ ਦੀ ਕਿਹੜੀ ਵੰਗੀ 'ਚ ਰੱਖਿਆ ਜਾਵੇ। ਉਹਨਾਂ ਕੋਲ ਮਿਲਣ ਗਿਲਣ ਦੇ ਸਾਰੇ ਸਾਧਨ ਹਨ, ਪਰ ਉਹ ਅੰਤਾਂ ਦੇ ਇਕੱਲੇ ਹਨ। ਉਹਨਾਂ ਕੋਲ ਖੁਆਉਣ ਪਿਲਾਉਣ ਦੀ ਅਥਾਹ ਸਮਰੱਥਾ ਹੈ, ਪਰ ਉਹਨਾਂ ਦੇ ਘਰ ਕੋਈ ਨਹੀਂ ਆਉਂਦਾ। ਉਹਨਾਂ ਕੋਲ ਆਰਾਮ ਕਰਨ ਦੇ ਸਾਰੇ ਸੁੱਖ ਸਾਧਨ ਹਨ, ਪਰ ਉਹਨਾਂ ਵਿੱਚ ਟਿਕ ਕੇ ਬਹਿਣ ਦੀ ਪ੍ਰਵਿਰਤੀ ਨਹੀਂ। ਉਹ ਦੁਨੀਆ ਦੇ ਸਭ ਤੋਂ ਅਮੀਰ ਲੋਕ ਹਨ, ਪਰ ਹਰ ਕੋਈ ਕੰਨਾਂ ਤੱਕ ਕਰਜ਼ੇ ਵਿੱਚ ਡੁੱਬਿਆ ਹੋਇਆ ਹੈ। ਉਹ ਦੂਜਿਆਂ ਦਾ ਧਿਆਨ ਖਿੱਚਣ ਲਈ ਹਰ ਸਿੱਧਾ ਪੁੱਠਾ ਕਾਰਜ ਕਰਦੇ ਹਨ, ਪਰ ਕੋਈ ਕਿਸੇ ਦੂਜੇ ਵੱਲ ਧਿਆਨ ਨਹੀਂ ਦਿੰਦਾ। ਉਹਨਾਂ ਦੇ ਅਖਬਾਰ ਬਹੁਤ ਭਾਰੇ ਹਨ, ਪਰ ਉਹਨਾਂ ਨੂੰ ਪੜ੍ਹਨ ਦਾ ਕਿਸੇ ਕੋਲ ਸਮਾਂ ਨਹੀਂ। ਉਹ ਬੱਦਲਾਂ ਵਾਂਗ ਭਰੇ ਹੋਏ ਹਨ, ਪਰ ਵਰਨ ਲਈ ਕੋਈ ਥਾਂ ਨਹੀਂ। ਅਮਰੀਕਾ ਨੂੰ ਵੇਖ ਕੇ ਇੰਝ ਪ੍ਰਤੀਤ ਹੁੰਦਾ ਹੈ ਜਿਵੇਂ ਕੋਈ ਜੂਏ ਘਰ ਵਿੱਚ ਸ਼ਰਾਬ ਪੀ ਕੇ ਸਮਾਧੀ ਲਾਉਣ ਦਾ ਯਤਨ ਕਰ ਰਿਹਾ ਹੋਵੇ। ਧੰਨਵਾਦ।